ना बोल दियो जी बच्चियां दे पहला एक दा गुरफतेह ईश्वर जोत सिंह इका बच्चा आ छोटा तो नहीं है हाँ इधर क्या नाम है चौथे मुंडे का नाम बोले जी जवाक का केड़ा एक मिनट बोल दोबारा बोल देने आए भजन वीर कले कले दोबारा दसो मैनू एक तो भजनवीर सिंह दूसरा लड़का ईश्वर जोत सिंह गुरफतेह सिंह अनमोल प्रीत सिंह चार बच्चे हैं जदों एक दो दिन कहूँगा उदों तुसीं दौड़ना है हाँ जी मारूंगा मैं है जा दौड़ना ध्यान करो भी इधर पुत्र एक दो तीन वेरी गुड वेरी गुड वेरी गुड बल्ले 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 आया खचा कमरों चक दे पड़े शाबाश हो रहा जो बच्चे तैयार हो इधर हाँ जी रेशम सिंह आज भी इतने रेशम सिंह तेरी कितनी उम्र है भाई 12 साल 8 साल वाली कराओ पहला 8 वाली कराओ पहला बहुत सोहना भाई वेरी गुड 8 साल तक के बच्चे जेड़े सहजवीर सिंह सहजवीर अगे बोलो जी जी 7 या 8 साल की उम्र हो बच्चे आ जान अपने आप आगमजोत सिंह आगमजोत सिंह होर केड़ा हाँ जी बोलो है कोई और नहीं होर भी जेड़ा बच्चा कोई 7-8 साल का इत्थों आ सकता है ਇਹਦੇ ਵਿੱਚ ਹੋਰ ਐਡਜਸਟਮੈਂਟ ਕਰ ਦਿਓ ਜੀ हाँ ये भी विच करा जीवन सिंह है 8-9 साल का आ 3 बच्चे हो गए मैडम जी केड़े नाम इधर पासे निशानी आउणा जी हां जीवन सिंह हो गया जी आ 3 बच्चे हुण दौड़ लगे जीवन सिंह सहजवीर एक सहजवीर सिंह मुंडे दा नाम क्या आगमजोत एक आगमजोत सिंह 3 बच्चे ठीक है जी ठीक है कोई होर इन्हां दी उम्र दा बच्चा हैगा तो दौड़ सकदा होर कर दो एडजस्टमेंट जे होंदी है जी किसी बच्चे दी एक रेशम सिंह है बच्चा रेशम सिंह रेशम आ जा बेटा कितनी उम्र आ जा चलू चल बड़ा चलो कोई नहीं छोटो पिछे पिछे हो जा बड़े पिछे भाई मैं 1 2 3 कहना नाल बिसल बज के फिर दौड़ पैना तुम हैं यार मानदा ही नहीं आ जा रही वो आया बुगे छूट चलो ध्यान रखना पुत्र ध्यान है इधर देख मैं जे 3 कहना जे दौड़ पाना तुम हैं 1 2 3 शाबाश वेरी गुड खचा कमर चक दे पड़े बल्ले बल्ले वाह वाह शाबाश हेलो लवप्रीत है जी लवप्रीत
ਹਾਂਜੀ ਛੱਡੋ ਜੀ ਹੋਰ ਜਿਹੜੇ ਰਹਿ ਗਏ। ਆਪਾਂ ਤਾਂ ਉੱਧਰ ਹੋ ਪਰੇ ਹੋ ਜਿਹੜੇ ਦਿਨ ਨਹੀਂ ਉੱਧਰ 15 ਜਿਹੜੇ ਬੱਚਿਆਂ ਨੇ ਦੌੜਨਾ ਇੱਧਰ ਲਾਈਨ ਦੇ ਪਿਛਲੇ ਪਾਸੇ ਆ ਜਾਣ ਸਾਰੇ ਹੀ ਬੱਚੇ। ਇੱਥੇ ਪਤਾ ਨਹੀਂ ਲੱਗਦਾ ਕਿਹੜਾ ਦੌੜਨੇ ਵਾਲਾ ਰਹਿੰਦਾ। ਜਿਹੜੇ ਬੱਚਿਆਂ ਨੇ ਦੌੜਨਾ ਸਾਰੇ ਲਾਈਨ ਦੇ ਪਿਛਲੇ ਪਾਸੇ ਆ ਜਾਣ ਤਾਂ ਕਿ ਉਹਨਾਂ ਦੀ ਉਮਰ ਦਾ ਜਿਹੜਾ ਮੈਚ ਦੇਖ ਕੇ ਦੜਾਏ ਜਾ ਸਕਣ। ਚਾਰ ਛੱਡ ਦਿੰਦੇ ਆ ਜੀ। ਹਾਂਜੀ ਹੋਰ ਹੈ ਕੋਈ ਬੱਚਾ ਦੌੜਨੇ ਵਾਲਾ ਪਿਛਲੇ ਪਾਸੇ ਆ ਜਾਣ ਭਾਈ। ਇਹਨਾਂ ਨੂੰ ਇਕੱਠੇ ਹੀ ਛੱਡ ਦਿਓ ਮਾਸਟਰ ਜੀ ਹੁਣ ਸਾਰਿਆਂ ਨੂੰ। ਹਾਂਜੀ ਜਿਹੜੇ ਹੈਗੇ ਬੱਚੇ ਸਾਰੇ ਇਕੱਠੇ ਛੱਡ ਦਿਓ ਹੁਣ। ਜੇ ਇੱਕ ਉਮਰ ਦੇ ਜਿਹੜੇ ਇਕੱਠੇ ਛੱਡ ਦਿੰਦੇ। ਹਾਂਜੀ ਹਾਂਜੀ ਠੀਕ ਹੈ। ਮੇਰੇ ਹਾਣ ਤੱਕ ਲਿਆਓ ਹੁਣ। ਕਿਹੜੇ ਬੱਚੇ ਜੀਵਨ ਦੀ ਹੋ ਗਈ। ਜੀਵਨ 9 ਸਾਲਾਂ ਪਹਿਲੇ ਅੱਜ ਲਿਆਂਦਾ ਕੁੜੀਆਂ ਭਾਈ ਪਿੱਛੇ ਆ ਜਾਓ। ਪਹਿਲੇ ਬੱਚੇ ਦੌੜ ਨਹੀਂ ਤੋਂ ਉੱਧਰ ਖੜ ਜਾਓ। ਜਿਹੜੇ ਬੱਚੇ ਦੌੜਦੇ ਉੱਧਰ ਹੋ ਜਾਓ। ਆ ਜਾਓ ਇਹਨਾਂ ਦੇ ਕੁੜੀਆਂ ਦੇ ਲਿਖੋ ਨਾ। 4 ਲੜਕੀਆਂ ਨਾ ਦੌੜਾ ਆ 4 ਲੜਕੀਆਂ ਹੁਣ ਚਲੋ ਉੱਥੇ ਖੜ ਜਾਓ। ਉੱਥੇ ਲਾਈਨ ਹਾਂਜੀ ਨਾਂ ਬੋਲ ਦਿਓ ਜੀ ਪਹਿਲਾਂ। ਨਾਂ ਦੱਸੋ। ਹਾਂਜੀ ਨਾਲ ਦੀ ਨਾਲ ਮਾਸਟਰ ਜੀ ਨਾਂ ਬੋਲ ਦਿਓ ਬੱਚਿਆਂ ਦਾ। ਚਾਰ ਬੱਚੇ ਦੜਾਏ ਜਾ ਰਹੇ ਨੇ। ਲੜਕੀਆਂ ਸੁਖਰੀਤ ਕੌਰ, ਮਨਵੀਰ ਕੌਰ, ਜਸਕੀਰਤ ਕੌਰ ਤੇ ਹਰਸ਼ਪ੍ਰੀਤ ਕੌਰ। ਤਿਆਰ ਰਹੋ ਬੱਚਿਓ। ਆਪਣੀ ਕੁੜੀ ਦਾ ਸੁਖਰੀਤ ਮਨਜੀਤ ਜਸਕੀਰਤ। ਹਾਂਜੀ ਤਿਆਰ ਹੋ ਭਾਈ। 1 2 3 ਵੈਰੀ ਗੁੱਡ ਖਿੱਚੋ। ਸ਼ਾਬਾਸ਼ ਬਲਾ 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 ਵਾਹ ਜੀ ਵਾਹ। ਬਲਾ ਆ ਜਾਓ ਫਾਸਟ। ਵਾਹ ਜੀ ਵਾਹ ਵੈਰੀ ਗੁੱਡ ਵੈਰੀ ਗੁੱਡ। ਹੈਲੋ ਹੈ ਬੜਿਆ ਦਾ ਬੋਲੋ। ਰੇਸ਼ਮ ਸਿੰਘ ਦਾ ਬੋਲਿਓ। ਕਿਹੜੇ 1 ਮਿੰਟ ਸਮਾਜੇ ਭਾਈ। ਪਿੱਛੇ ਦੜਾ ਇਹਨਾਂ ਨੂੰ ਅੱਧੇ ਅੱਧੇ ਕਰਕੇ ਛੱਡ ਲਓ ਜੀ। ਨਹੀਂ ਆ ਜਾ ਅੱਧੇ ਅੱਧੇ ਕਰਕੇ ਛੱਡ ਲਓ ਮਾਸਟਰ ਜੀ। ਨਹੀਂ ਬਸ ਬਾ ਉਮਰ ਨੂੰ ਦੇਖ ਕੇ ਮੈਂ ਆਪੇ ਛੱਡ ਦਾਂ। ਤੂੰ ਕਿੰਨੇ ਉਮਰ ਜੀ ਦੇਖ ਕੇ ਕਰ। ਨਾਮ ਲਿਖੇ ਵੇ ਇਹਨਾਂ ਦੇ। ਪਹਿਲਾਂ ਖੁਸ਼ਹਾਲ ਸਿੰਘ ਬੋਲੋ। ਹਾਂਜੀ ਖੁਸ਼ਹਾਲ ਕੌਣ ਆ ਤੁਹਾਡੇ? ਖੁਸ਼ਹਾਲ ਸਿੰਘ। 1 ਮਿੰਟ ਇੱਧਰ ਦੇਖੋ। ਨਾਂ ਬੋਲ ਦਿਓ ਜੀ ਇੱਕ ਵਾਰੀ। ਬੜਾ ਨਹੀਂ ਹੈ ਨਹੀਂ 10 ਵਾਲੇ ਨਾਂ ਬੋਲ ਦਿਓ ਜੀ। ਪਿੱਛੇ ਆਪਾਂ ਨੇ ਖੜਤਾ ਸਹੀ ਯਾਰ। ਤੁਸੀਂ ਪਿੱਛੇ ਤੱਕ ਚਲੋ ਬਸ। ਇਹ ਨਾਮ ਬੋਲੂਗਾ ਉਹ ਆਇਓ ਪਿੱਛੇ ਕਰ ਬਾਕੀਆਂ ਨੂੰ। ਫਿਰ ਤੂੰ ਕਿ ਖੜਾ ਤੂੰ ਪਿੱਛੇ ਕਰ। ਆਏਗਾ ਬੜਾ ਜੜ ਬੋਲ ਨਾ ਡਿੱਕਾ ਲੱਗਣਾ। ਉਹ ਮੈਂ ਨਾਮ ਬੁਲਾ। ਮੈਂ 1 ਮਿੰਟ ਪਿੱਛੇ ਹੋ ਜਾਣਾ। ਬੱਚਿਆਂ ਦੇ ਨਾਂ ਬੋਲ ਦਿਓ ਜੀ ਪਹਿਲਾਂ। ਖੁਸ਼ਹਾਲ ਸਿੰਘ ਬੋਲਿਓ। ਖੁਸ਼ਹਾਲ ਖੜ ਜਵੇ ਇੱਥੇ। ਖੁਸ਼ਹਾਲ ਹੱਥ ਖੜਾ ਕਰਦੇ ਕਰੋ। ਹਰਮਨਜੋਤ ਸਿੰਘ। ਹਰਮਨਜੋਤ ਕਿਹੜਾ? ਚੱਲ ਪੁੱਤ। ਹਰਸ਼ਦੀਪ ਸਿੰਘ। ਹਰਸ਼ਦੀਪ ਸਿੰਘ। ਹੱਥ ਖੜਾ ਕਰਦੇ ਕਰੋ। ਬਾਅਦ ਚ ਕਰ ਦੂੰਗਾ। ਕਿਹੜੇ ਗੁਰਤੇਜ ਕਿਹੜੇ?
ਬੋਲ ਕੇ ਨਾਲ ਗੁਰਤੇਜ ਪੁੱਛੀ ਕਿ ਕਿਹੜਾ ਕੱਢ ਲੂੰਗਾ ਗੁਰਤੇਜ ਕੌਣ ਆ? ਇਹ ਵੱਡਾ ਇਹ ਵੱਡਾ ਜਾਂ ਬਾਅਦ ਚ ਜਾ ਰਹੇ ਆ ਬੱਚੇ ਇਹ 12 ਵਾਲੇ ਇੱਕ ਇੱਧਰ ਦੇਖਦੇ ਕੋਈ ਇੱਧਰ ਨਾ ਚਾਰ ਚਾਰ ਛੱਡ ਆਹ ਪਾ ਲਓ ਹਲੇ 3 ਛੱਡ ਦੋ ਹਰਸ਼ ਹਰਸ਼ ਹੈਗਾ ਹਰਸ਼ ਉਹ ਤਿੰਨੇ ਛੱਡ ਦਿਓ। ਉਹ ਛੋਟਾ ਜਿਹਾ ਉਹਨਾਂ 'ਚ ਪਾ ਲਓ ਉਹ ਪਰ ਲਾ ਤਿੰਨ ਬੱਚੇ ਇੱਕ ਮਿੰਟ ਹੈਂ? 4 ਬੱਚੇ ਆ ਜੀ ਇਹ ਇੱਕ ਮਿੰਟ ਰੁਕਿਆ ਜੀ ਇੱਕ ਮਿੰਟ। ਚੌਥਾ ਬੱਚਾ ਚੌਥਾ ਕਿਹੜਾ ਨੇ ਲਾਓ ਤੁਸੀਂ ਪਹਿਲਾਂ ਬੋਲ ਲੈ ਇੱਕ ਰੇਸ਼ਮ ਸਿੰਘ ਇੱਕ ਹਰਸ਼ਦੀਪ ਸਿੰਘ ਹਰਮਨਜੋਤ ਸਿੰਘ ਖੁਸ਼ਹਾਲ ਸਿੰਘ 4 ਬੱਚੇ ਆ ਜੀ ਜਾਂ ਤੁਹਾਨੂੰ 3 ਕਹੂੰਗਾ ਜੇ ਦੌੜਨਾ ਹੈ ਧਿਆਨ ਰੱਖਿਓ ਭਾਈ 1 2 3 ਵੈਰੀ ਗੁੱਡ ਚੱਕਦੇ ਫਟੇ ਬਲਾ ਬਲਾ ਬਈ ਬਲਾ ਆਜੋ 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 ਖੇਜਾ ਕਿੱਧਰ ਹੈ ਜੋ ਏ ਲਾ ਚਲੋ ਜੀ ਹੋਰ ਲਓ ਲਾਈਨ ਜੀ ਬਾਈ ਜੀ ਤੁਸੀਂ ਦੌੜਨਾ ਫਿਰ ਇੱਧਰ ਆਓ ਤੁਸੀਂ ਸਾਈਡ ਪਰ ਇਹਦਾ ਉਲਝਣ ਵਾਲੀ ਸਾਨੂੰ ਪਈ ਜਾਂਦੀ ਆ 60 ਸਾਲਾਂ ਦੜਾਉਨੇ ਆਪਣੇ ਨਾਲ ਦੀ ਚੋਟੀਦਾਰ ਲਿਆਓ ਜੀ ਬੰਦਾ ਹਾਂ ਹਾਂ ਨਹੀਂ ਨਹੀਂ ਹਾਂ ਹਾਂ ਬਾਈ ਬਜ਼ੁਰਗਾਂ ਦੀ ਵੀ ਹੁਣ ਚੱਲਦਾ ਰਹੇ ਹਾਂਜੀ ਨਾਮ ਬੋਲ ਦਿਓ ਇੱਕ ਵਾਰੀ ਦੌੜਨੇ ਚਾਹੁੰਦੇ ਉਹਨਾਂ ਦੀ ਵੀ ਦੌੜ ਲਗਾਈ ਜਾ ਸਕਦੀ ਆ ਬਾਈ ਜੀ ਸੁਰਮੁਖ ਸਿੰਘ ਤਿਆਰ ਆ ਦੌੜਨ ਵਾਸਤੇ ਆ ਨਾਲ ਜਿਨ੍ਹਾਂ ਦਾ ਮੇਲ ਜੋਲ ਜਿਹਾ ਲੱਗਦਾ ਕੋਈ ਦੇਖੋ ਹੋ ਤਿਆਰ ਭਾਈ ਚਲੋ ਜੀ ਨਾ ਬੋਲ ਦਿਓ ਮਾਸਟਰ ਜੀ ਇੱਕ ਵਾਰੀ ਨਾ ਬੋਲਿਓ ਬੱਚਿਆਂ ਦੇ ਫੋਟੋ ਬੂਟਾ ਖਿੱਚ ਲਓ ਯਾਰ ਕਿਤੇ ਕੋਈ ਨਾ ਬੋਲ ਦਿਓ ਜੀ ਬੱਚਿਆਂ ਦੇ ਪਹਿਲਾਂ ਤੂੰ ਵੀ ਆ ਜਾ ਛੋਟਾ ਜੀ ਇੱਕ ਮਿੰਟ ਆ ਜਾ ਵਿੱਚ ਆ ਜਾ ਅੱਛਾ ਆ ਜਿਹੜੇ ਬਾਜਲੇ ਪਿੱਛੇ ਹੋ ਜਾਓ ਇੱਧਰ ਆ ਜਾ ਪੁੱਤ ਜਿਹੜੇ ਬਾਜਲੇ ਬੱਚੇ ਪਤਾ ਨਹੀਂ ਲੱਗ ਗੁਰਤੇਜ ਸਿੰਘ ਰੇਸ਼ਮ ਸਿੰਘ ਕੌਣ ਆ ਉਹ ਤਾਂ ਬਾਹਰ ਰੇਸ਼ਮ ਤਾਂ ਹੋ ਲਿਆ ਜੀ ਠੀਕ ਆ ਲਵਪ੍ਰੀਤ ਚਲ ਇੱਕ ਮਿੰਟ ਨਾ ਛੱਡ ਆਪਣਾ ਨਾਮ ਦੱਸ ਤੇਰਾ ਨਾਂ ਕੀ ਹੈ ਹੈ ਸੁਖਪ੍ਰੀਤ ਚੱਲ ਲਿਖ ਲਓ ਇੱਥੇ ਨਵੇਂ ਲਿਖ ਲਓ ਉਮਰ ਕਿੰਨੀ ਹੈ ਤੇਰੀ 12 ਲਿਖ ਲੈ ਉਹਨੇ ਲਿਖ ਲੈਣਾ ਨਹੀਂ ਜੇ ਕੋਈ ਗੱਲ ਨਾਮ ਕੀ ਤੇਰਾ ਖੋਖਬੀ ਜੀ ਆ ਨੋਟ ਕਰਨ ਦੀ ਕਿਰਪਾਲਤਾ ਕਰਨੀ ਖੋਖਬੀ ਜੀ ਹੈਂ? ਖੋਖਬੀ ਸਿੰਘ ਸੁਖਪ੍ਰੀਤ ਸਿੰਘ ਆ ਰਿਹਾ ਇੱਕ ਤਾਂ ਠੀਕ ਹੈ। ਦੂਸਰਾ ਗੁਰਤੇਜ ਸਿੰਘ ਹੈ ਗੁਰਤੇਜ ਸਿੰਘ ਗੁਰਤੇਜ ਸਿੰਘ ਹਾਂਜੀ ਹਾਂਜੀ ਗੁਰਸਿਮਰਨ ਸਿੰਘ ਜੀ ਗੁਰਸਿਮਰਨ ਸਿੰਘ ਗੁਰਵਿੰਦਰ ਸਿੰਘ ਗੁਰਵਿੰਦਰ ਸਿੰਘ 4 ਬੱਚੇ ਆ ਰਹੇ ਨੋਟ ਕਰੋ ਜੀ ਹਾਂਜੀ ਆਉਣ ਤੋਂ ਛੱਡੋ ਜੀ ਹੈ ਨਹੀਂ ਦੌੜਾਉਣ ਦੇ ਥੋੜੇ ਬੜੇ ਲੱਗੇ ਚਲ ਕੋਈ ਨੀ, ਫੇਰ ਦੂਜੀ ਵਾਰ ਜਿਹੜੇ ਰਹਿ ਗਏ ਬਾਅਦ ਚ ਸਹੀ ਬਣਿਆ ਇੱਕ ਗਰੁੱਪ ਦੀ- ਪਤਾ ਨਹੀਂ ਲੱਗਦਾ ਹਾਂਜੀ ਛੱਡੋ ਜੀ ਛੱਡ ਦੇ ਟਾਈਮ ਬਹੁਤ ਹੋ ਜਾਂਦਾ ਨੋਟ ਕਰ ਲਿਆ ਉਹਨਾਂ ਨੇ ਨੋਟ ਕਰ ਲਿਆ ਵਿੱਚੇ ਛੱਡ ਦੇ 11 ਪਾ ਦਿੰਦੇ ਆ ਨਾ 11 ਇਹਨੂੰ ਅਗਲੇ ਚ ਪਾ ਦੇਂਗੇ ਰਾਉਂਡ ਚ 4 ਬੱਚੇ ਹੋਊਗਾ ਜੀ ਗੁਰਤੇਜ ਲਵਪ੍ਰੀਤ ਸੁਖਪ੍ਰੀਤ ਗੁਰਸਿਮਰਨ ਸਿੰਘ ਇੱਕ ਬੱਚਾ ਹੋਰ ਤੇਰਾ ਕੀ ਨਾਮ ਨਹੀਂ ਨਹੀਂ ਉੱਥੇ ਬਦਲੀ ਇਹਦੇ ਇੱਕ ਮਿੰਟ ਆ ਜਾ ਉੱਥੇ ਫੇਰ ਬਦਲੀ ਇੱਕ ਹੋਰ ਜਿਹੜਾ ਪੰਜਵਾਂ ਕਿੱਥੇ ਪੰਜਵਾਂ ਬੱਚੇ ਦਾ ਨਾਮ ਦੱਸੋ ਜੀ ਪੰਜਵਾਂ ਬੱਚਾ ਕਿਹੜਾ ਪਾਇਆ ਉਹ ਪਾਇਆ ਤਾਂ ਆ ਜਾ ਉਰੇ ਕਹਿਣਾ ਹੋਇਆ ਚਲੋ ਠੀਕ ਹੈ ਇਹੀ ਜਿਹੜੇ 4 ਨਾਮ ਬੋਲੇ ਛੱਡਣ ਲੱਗਿਆ ਜੀ ਫਿਰ ਚਲੋ ਇੱਕ ਮਿੰਟ ਰੁਕ ਠੀਕ ਹੈ ਜੀ ਹੁਣ ਰੁਕ
ਚਲੋ ਜੀ ਧਿਆਨ ਰੱਖਣਾ, ਜੇ 3 ਕਹਿਣਾ ਉਦੋਂ ਚੱਲਣਾ। 1 2 3। ਓ ਵੈਰੀ ਗੁੱਡ, ਚੱਕਦੇ ਫੁੱਟੇ ਵੀ ਆ ਲਾ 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 ਓ ਬਲੇ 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 ਲਾ ਓਏ। ਅਗਲੇ ਬੱਚੇ ਨਹੀਂ ਓ ਬੱਲੇ ਬੱਲੇ 4 ਬੰਦੇ ਹੋ ਗਏ ਬਈ ਹੁਣ। ਜਿਹੜੇ ਹੁਣ ਦੜਾਏ ਜਾ ਰਹੇ ਆ 4 ਬੱਚੇ। ਅਰਸ਼ ਸਿੰਘ ਜੀ, ਅਰਸ਼ ਸਿੰਘ 12 ਸਾਲਾਂ ਚ। ਗੁਰਵਿੰਦਰ ਸਿੰਘ ਜੀ, ਗੁਰਵਿੰਦਰ ਸਿੰਘ ਦੂਜਾ ਬੱਚਾ। ਲਵਪ੍ਰੀਤ ਸਿੰਘ, ਲਵਪ੍ਰੀਤ ਸਿੰਘ। ਹਰਜੀਤ ਸਿੰਘ ਹਰਜੀਤ ਸਿੰਘ 12 ਸਾਲਾਂ ਚ। ਇਹ ਦੌੜ ਦੇ ਵਿੱਚ 4 ਬੱਚੇ ਆ ਰਹੇ ਆ ਜੀ। ਛੱਡੀਏ ਜੀ। ਵੈਰੀ ਗੁੱਡ ਵੈਰੀ ਗੁੱਡ। ਇੱਧਰ ਧਿਆਨ ਰੱਖਣਾ ਪੁੱਤ, ਜਦ 3 ਕਹਿਣਾ ਜੇ ਦੌੜਨਾ। 1 2 3। ਓ ਕਚੜਾ ਬਲਾ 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 ਏ ਚੱਕਦੇ ਫੁੱਟੇ। ਚਲੋ ਜੀ ਆ ਜਾਓ ਹੁਣ, ਆ ਜਾਓ। ਸ਼ਾਬਾਸ਼। ਬਾਈ ਕੋਈ 13 14 ਸਾਲ ਦਾ ਹੈ ਲੜਕਾ, ਕੋਈ ਹੋਰ? 2 ਬੱਚੇ ਆ। ਲਾਗ ਨੂੰ ਹੋ ਜਾਓ ਬਾਈ ਜੀ, ਤੁਸੀਂ ਇੱਧਰ ਆਓ, ਜੇ ਡਿੱਕਾ ਲੱਗ ਇੱਧਰ ਆ ਜਾਓ। ਆ ਤਾਰ ਪਿੱਛੇ ਕਰ, ਤਾਰ ਚ ਨਾ ਉਲਝ ਜਾਓ। ਹੋਰ ਦੇਖੋ ਮੁੰਡਾ ਕੋਈ 14 ਸਾਲਾਂ ਚ ਹੋਰ ਹੈ ਕੋਈ ਹਾਂਜੀ। ਉਹ ਬੜੇ ਹੋਰ ਕਿੰਨੇ ਰਹਿ ਗਏ ਬੱਚੇ ਜੀ? ਬਸ 2 ਹੀ ਰਹਿ ਗਏ ਜੀ। ਨਾਮ ਕਿਆ? ਹੈ ਮਨਪ੍ਰੀਤ ਸਿੰਘ 14 ਸਾਲੇ ਚ। ਜੁਗਰਾਜ ਸਿੰਘ 2 ਬੱਚੇ। ਇੱਕ ਮਨਪ੍ਰੀਤ ਸਿੰਘ, ਜੁਗਰਾਜ ਸਿੰਘ, ਇੱਕ ਬੱਚਾ ਹੋਰ। ਤੇਰਾ ਕੀ ਨਾਮ ਹੈ? ਮੈਂ ਦੇ ਹੈ ਇੰਦਰਜੀਤ, ਇੱਕ ਇੰਦਰਜੀਤ ਸਿੰਘ। 3 ਬੱਚੇ। ਆ ਲਾਈਨ ਮੜ ਜੀ ਕਲੀਅਰ ਕਰ ਦਿਓ, ਸਾਈਡ ਤੇ ਹੋ ਜਾਓ ਜੀ। ਤੀਜੇ ਬੰਦੇ ਮੁੰਡੇ ਦਾ ਨਾਮ ਬੋਲੋ ਜੀ। ਕਿੱਥੇ? ਇੱਕ ਚੌਥਾ ਬੱਚਾ ਇੰਦਰਜੀਤ ਸਿੰਘ। ਪਿੱਛੇ ਲਾਈਨ ਵਧਾਉਣੀ ਤਾਂ ਨਹੀਂ ਇਹਨਾਂ ਦੀ? ਤਿੰਨੇ ਹੈ ਜੀ, ਚੌਥੇ 4 ਨਹੀਂ ਹੈਗੇ ਜੀ। ਨਾਲੇ ਫਿਰ ਮੈਂ ਬੋਲਦਾ 3 ਬੱਚੇ 4 ਆ ਜੀ। ਆ ਲਾਸਟ ਵਾਲੇ ਦਾ ਨਾਮ ਬੋਲਿਓ ਜਿਹੜੇ ਇੱਧਰ ਖੜਾ। ਇੰਦਰਜੀਤ ਸਿੰਘ ਜੀ ਲਾਸਟ। ਠੀਕ ਹੈ ਜੀ, ਆਉਣ ਦਿਓ। ਹਮਾਰੀ ਲਾਈਨ ਕਲੀਅਰ। ਲਾਈਨ ਕਲੀਅਰ ਕਰ ਦਿਓ ਜੀ। ਕਲੀਅਰ ਕਰੋ ਲਾਈਨ ਜੀ। ਕਲੀਅਰ। ਇਹਦਾ ਪਿੱਛੇ ਡਿਸਟੈਂਸ ਵਧਾਉਣਾ ਤਾਂ ਨਹੀਂ ਹੈਗਾ ਜੀ? ਡਿਸਟੈਂਸ ਤਾਂ ਨਹੀਂ ਵਧਾਉਣਾ? ਵੱਡੇ ਬੱਚੇ ਬਹੁਤ ਆ ਕੋਈ ਨਹੀਂ। ਠੀਕ ਹੈ ਜੀ। ਚਲੋ ਧਿਆਨ ਰੱਖਣਾ ਪੁੱਤਰੋ, ਜੇ ਮੈਂ 3 ਕਹਿਣਾ ਚੱਲਣਾ। 1 2 3। ਸ਼ਾਬਾਸ਼। ਓ ਸ਼ਾਬਾਸ਼, ਵੈਰੀ ਗੁੱਡ। ਕਿਤੇ ਕੰਮ ਨੂੰ ਆ ਲੈ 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 ਵੈਰੀ ਗੁੱਡ। ਹੋਰ ਹੈ ਜੀ ਕੋਈ? ਆ ਬਜ਼ੁਰਗਾਂ ਦੀ ਆ ਸੁਰਮੁਖ ਸਿੰਘ ਜੀ ਤਿਆਰ ਆ? ਕੋਈ ਬਜ਼ੁਰਗਾਂ ਦੇ ਵਿੱਚੋਂ ਹੋਰ ਦੌੜ ਲਾਉਣੀ ਹੈ ਕਿਸੇ ਨੇ? ਆ ਸਕਦੇ ਇਹਨਾਂ ਦੇ ਮੁਕਾਬਲੇ? ਨਹੀਂ ਤਾਂ ਇਹ ਖੜੇ ਹੀ ਜੇਤੂ ਕਰਾਰ ਦਿੱਤੇ ਜਾਣਗੇ। ਹਾਂਜੀ ਮੈਂ ਕਹਿੰਦਾ ਕੁਸ਼ਤੀ ਉਹ ਕਰਾ ਦਿਓ ਜੀ ਇਹਨਾਂ ਦੀ। ਹੈ ਜੀ, ਕੁਸ਼ਤੀ ਕਰਾ ਦਿਓ, ਕੁਸ਼ਤੀ ਇਹਨਾਂ ਦੀ। ਕੁਸ਼ਤੀ ਵੀ ਕਰਾਉਂਗੇ ਇਹਨਾਂ ਦਾ, ਸਭ ਕੁਝ ਕਰਾਉਂਗੇ। ਆ ਜਾਓ ਇੱਕ ਮਿੰਟ, ਲਾਈਨ ਤੇ ਖੜ ਜਾਓ, ਖੜੇ ਜੀ। ਆ ਜਾਓ ਜੀ, ਆ ਜਾਓ। ਤਿਆਰ ਹੈ? ਆ ਜਾਓ ਜੀ। ਕੋਈ ਨਹੀਂ ਜੀ, ਜਵਾਬ ਦੇ ਗਏ ਹੈ ਜੀ। ਹੋਰ ਤਾਂ ਨਹੀਂ? ਹਾਂਜੀ ਸਰ ਤਜਿੰਦਰ ਸਿੰਘ ਬਜ਼ੁਰਗਾਂ ਵਾਲੀ ਦੌੜ ਚ। ਚਲੋ ਭਾਈ ਠੀਕ ਹੈ ਜੀ, ਧੰਨਵਾਦ ਜੀ ਸਭ ਦਾ।
ਹੈਲੋ ਹਾਂਜੀ ਜਿਹੜੇ ਮੋਤਬਰ ਵਿਅਕਤੀਆਂ ਕਿਰਪਾ ਕਰਕੇ ਸਟੇਜ ਤੇ ਬਿਰਾਜਮਾਨ ਹੋਣ ਦੀ ਕਿਰਪਾਲਤਾ ਕਰਨ। ਬੱਚਿਆਂ ਨੂੰ ਇਨਾਮ ਤਕਸੀਮ ਕੀਤੇ ਜਾ ਰਹੇ ਹਨ। ਹਾਂਜੀ ਸਟੇਜ ਤੇ ਬੱਚਿਆਂ ਨੂੰ ਜਿਹੜੇ ਬੱਚੇ ਨੂੰ ਬੁਲਾਉਂਗੇ ਉਹਨੇ ਸਟੇਜ ਤੇ ਜਾਣਾ। ਗੱਲ ਦੀ ਗੱਲ ਬੱਚੇ ਸਾਰੇ ਹੇਠਾਂ ਰੁਕਣ। ਹੈਲੋ ਹਾਂਜੀ ਲੰਗਰ ਕਮੇਟੀ ਵੱਲੋਂ ਬੇਨਤੀ ਹੈ ਜੀ, ਆ ਜਨਰੇਟਰ ਦੇ ਨਾਲ ਲੰਗਰ ਪ੍ਰਸ਼ਾਦਾ ਚੱਲ ਰਿਹਾ ਹੈ। ਚਾਹ ਦਾ ਲੰਗਰ ਵੀ ਹੈ, ਜ਼ਰੂਰਤ ਅਨੁਸਾਰ ਜ਼ਰੂਰ ਛਕਣ ਦੀ ਕਿਰਪਾਲਤਾ ਕਰਨੀ ਜੀ। ਹਾਂਜੀ ਸਰਪੰਚ ਸਾਹਿਬ ਉੱਪਰ ਆ ਜਾਓ ਜੀ।
ਹਾਂਜੀ ਮੋਹਨ ਸਿੰਘ ਪੰਜ ਸਾਬਕਾ ਪਹੁੰਚੋ ਜੀ ਸਟੇਜ ਤੇ। ਸਾਬਕਾ ਪੰਜ ਮੋਹਨ ਸਿੰਘ ਜੀ। ਹਾਂਜੀ ਸਭ ਤੋਂ ਜਿਹੜੇ ਪਹਿਲਾਂ ਬੱਚੇ ਆ ਅਵਨੀਤ ਮੰਗਟ, ਪ੍ਰਭਜੀ ਮੰਗਟ, ਬੱਚੇ ਦੋਏ ਉੱਪਰ ਆ ਜਾਣ। ਇੱਕ ਜਿਹੜਾ ਨਾਲ ਬੱਚਾ ਸੀਗਾ ਉਹਦਾ ਨਾਮ ਭਾਈ ਕੀ ਨਾਂ ਹੈ ਬਈ ਇਹਦਾ? ਨਾਂ ਕੀ ਹੈ ਬੱਚੇ ਦਾ? ਆਗਮਜੋਤ। ਵੈਰੀ ਗੁੱਡ। ਖੜ ਜਾ ਬੱਚੇ ਉਰੇ। ਹੈਲੋ ਹਾਂਜੀ ਪਿੰਡ ਟੋਡਰਪੁਰ ਦੇ ਸਰਪੰਚ ਸਾਹਿਬਾਨ ਬੱਚਿਆਂ ਨੂੰ ਇਨਾਮ ਤਕਸੀਮ ਕਰ ਰਹੇ ਹਨ। ਬੀਬੀ ਹਰਬੰਸ ਕੌਰ ਤੇ ਨਾਲ ਹੋਰ ਪਤਵੰਤੇ ਸੱਜਣ ਪੰਚਾਇਤ ਮੈਂਬਰ ਵੀ ਖੜੇ ਆ ਭਾਈ, ਤੇ ਸਾਬਕਾ ਮੈਂਬਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਸਰਦਾਰ ਲਾਭ ਸਿੰਘ ਮੰਗਟ, ਜਿਨ੍ਹਾਂ ਦਾ ਗੁਰਦੁਆਰਾ ਵਿੱਚ ਬਹੁਤ ਵੱਡਾ ਯੋਗਦਾਨ ਆ, ਉਹ ਵੀ ਪਹੁੰਚੇ ਹੋਏ ਨੇ। ਉਹਨਾਂ ਦਾ ਵੀ ਧੰਨਵਾਦ। ਫਸਟ ਬੱਚਾ ਪ੍ਰਭਜੀ ਮੰਗਟ ਆ ਜਾਵੇ ਭਾਈ। ਫੋਟੋ ਭਾਈ ਖਿੱਚ ਲਈ ਜਿੰਦਾ ਤੇਰੇ ਕੋਲ ਹੈਗਾ। ਫੋਟੋਆਂ ਚਾਹੀਦੀਆਂ ਸਾਰਿਆਂ ਦੀਆਂ। ਹਾਂ ਦੂਜਾ ਬੱਚਾ ਅਵਨੀਤ ਕੌਰ, ਅਵਨੀਤ ਮੰਗਟ। ਇਹ ਆਗਮਜੋਤ ਦਾ ਬੱਚੀ ਭਾਈ ਤੀਜੇ ਨੰਬਰ ਤੇ ਆਈ ਸੀਗੀ।
ਹਾਂਜੀ ਗੁਰਫਤਿਹ ਸਿੰਘ ਈਸ਼ਵਰ ਜੋਤ ਭਜਨ ਵੀਰ ਅਨਮੋਲਪ੍ਰੀਤ ਸਿੰਘ ਆਜੋ ਭਾਈ। ਇਸ ਤੋਂ ਬਾਅਦ ਸਹਿਜਵੀਰ ਅਗਮਜੋਤ ਜੀਵਨਜੋਤ ਸਿੰਘ ਤਿਆਰ ਰਹਿਣ ਭਾਈ। ਫਸਟ ਬੱਚਾ ਗੁਰਫਤਿਹ ਸਿੰਘ ਨਾ ਭਜਨਵੀਰ ਸਿੰਘ। ਹਾਂਜੀ ਦੂਜਾ ਬੱਚਾ ਈਸ਼ਵਰਜੋਤ ਸਿੰਘ। ਫਤਿਹਵੀਰ ਸਿੰਘ ਅਨਮੋਲਪ੍ਰੀਤ ਸਿੰਘ ਇਹ ਤੋਂ ਅਗਲਾ ਬੱਚਾ। ਅਨਮੋਲਪ੍ਰੀਤ ਸਿੰਘ ਕਰਾਉਣੇ ਅਨਮੋਲਪ੍ਰੀਤ ਸਿੰਘ। ਸਹਿਜਵੀਰ ਸਿੰਘ ਫਸਟ ਵਿਨਰ ਭਾਈ ਆਜੋ। ਦੂਜੇ ਨੰਬਰ ਤੇ ਜੀਵਨਜੋਤ ਸਿੰਘ, ਤੀਜੇ ਨੰਬਰ ਤੇ ਅਗਮਜੋਤ ਭਾਈ ਤਿਆਰ ਰਹਿਣ ਨਾਲ। ਆਗਮਜੋਤ ਸਿੰਘ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਨਹੀਂ ਹੋਰ ਦੇਣਾ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ। ਹੋਰ ਦੇ ਦੇ ਸੋਨੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਪੇਸਟ ਹੋਣੇ ਕੋਈ ਚੱਕਰ ਨਹੀਂ। ਆਗਮਜੋਤ ਸਿੰਘ ਹਾਂਜੀ ਸੁਖਰੀਤ ਮਨਪ੍ਰੀਤ ਜਸਕੀਰਤ ਹਰਸ਼ਪ੍ਰੀਤ ਕੌਰ ਤਿਆਰ ਰਹਿਣ ਭਾਈ ਆਜੋ। ਸੁਖਰੀਤ ਕੌਰ ਫਸਟ ਨੰਬਰ ਆਜੋ ਭਾਈ। ਉਧਰ ਦੇਖੋ ਬੱਚੇ। ਹਾਂਜੀ ਮਨਵੀਰ ਕੌਰ ਹਰਸ਼ਪ੍ਰੀਤ ਕੌਰ ਜਸਕੀਰਤ ਕੌਰ ਹਰਸ਼ਪ੍ਰੀਤ ਕੌਰ ਕੱਲੇ ਕੱਲੇ ਲੈ ਲਓ ਪੁੱਤ ਕੱਲੇ ਕੱਲੇ। ਆ ਦੂਜੇ ਪਾਸੇ ਨੂੰ ਕਰ ਲਿਆ ਕਰੋ ਜੀ ਟਰੋਫੀ ਨੂੰ। ਇਹ ਵੈਰੀ ਗੁੱਡ ਵੈਰੀ ਗੁੱਡ। ਹਾਂਜੀ ਖੁਸ਼ਹਾਲ ਸਿੰਘ ਹਰਮਨਜੋਤ ਹਰਸ਼ਦੀਪ ਤੇ ਹਰਸ਼। ਇਸ ਤੋਂ ਬਾਅਦ ਗੁਰਤੇਜ ਗੁਰਵਿੰਦਰ ਸੁਖਪ੍ਰੀਤ ਗੁਰਸਿਮਰਨ ਭਾਈ ਤਿਆਰ ਰਹਿਣ। ਆਜੋ ਵੀ ਆਜੋ ਕੋਈ ਚੱਕਰ ਨਹੀਂ ਇਕੱਠੇ ਹੀ ਬੁਲਾਏ ਹੁਣ ਚਲੋ ਜਾ ਰਹੇ ਆ ਬਸ।
ਹਾਂਜੀ ਦੂਜਾ ਜਿਹੜਾ ਗਰੁੱਪ ਹੈ ਗੁਰਤੇਜ, ਗੁਰਵਿੰਦਰ, ਸੁਖਪ੍ਰੀਤ, ਗੁਰਸਿਮਰਨ, 4 ਬੱਚੇ ਆ ਇਹ। ਕੀ ਨਾਂ ਇਹਦਾ ਹੈ? ਗੁਰਤੇਜ ਸਿੰਘ ਫਸਟ ਵਿਨਰ, ਫੜਾਓ ਜੀ ਇਹਨੂੰ। ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ ਬੱਚਾ, ਸੁਖਪ੍ਰੀਤ ਸਿੰਘ, ਹਾਂ ਠੀਕ ਹੈ ਬਾਅਦ ਚ ਕਰਾ ਲੈ। ਗੁਰਸਿਮਰਨ ਸਿੰਘ, ਮੋਢੇ ਪੱਤ ਰੱਖ ਲਓ ਜੀ, ਮੋਢੇ ਪੱਤ। ਨਾਲ ਆ ਜਾਓ ਭਾਈ, ਨਾਲ ਖੜ ਜਾਓ। ਹਾਂਜੀ ਸਰਦਾਰ ਜਗਤਾਰ ਸਿੰਘ ਗੰਡੂਆਂ ਤੋਂ ਭਾਈ ਉਹ ਵੀ ਹਾਜ਼ਰ ਹੋਣ ਇੱਥੇ ਜੀ, ਆ ਜਾਓ। ਹਰਸ਼ਪ੍ਰੀਤ, ਹਰਸ਼ ਸਿੰਘ, ਗੁਰਵਿੰਦਰ, ਲਵਪ੍ਰੀਤ, ਹਰਜੀਤ ਸਿੰਘ, ਫਸਟ ਵਿਨਰ ਹਰਜੀਤ ਸਿੰਘ। ਦੂਸਰਾ ਬੱਚਾ ਗੁਰਵਿੰਦਰ ਸਿੰਘ, ਲਵਪ੍ਰੀਤ ਸਿੰਘ, ਤੇ ਲਾਸਟ ਮਨਪ੍ਰੀਤ ਸਿੰਘ, ਜੁਗਰਾਜ ਸਿੰਘ, ਇੰਦਰਜੀਤ ਸਿੰਘ। ਇਹ ਵੀ ਬੱਚੇ ਆਏ ਨੇ ਭਾਈ। ਫਸਟ ਵਿਨਰ ਜੁਗਰਾਜ ਸਿੰਘ, ਲਿਆਓ ਜੀ, ਆਇਆ ਜੁਗਰਾਜ ਸਿੰਘ। ਦੂਜਾ ਬੱਚਾ ਮਨਪ੍ਰੀਤ ਸਿੰਘ, ਆ ਜਾਓ ਬੱਚੇ। ਆ ਜਾਓ ਤੀਜਾ ਬੱਚਾ ਭਾਈ। ਹੋ ਗਈ ਜੀ, ਚਲੋ ਭਾਈ। ਆ ਥੱਲੇ ਨੂੰ ਕਰ ਲਿਆ ਕਰੋ ਪੁੱਤ ਨੂੰ। ਇਹ ਦੇਖੇ ਟਰੋਫੀ, ਵੈਰੀ ਗੁੱਡ। ਹੋ ਗਿਆ ਜੀ, ਬਾਜੀ ਫਤਿਹ ਕੰਮ। ਉਹ ਸਹਿਜਪ੍ਰੀਤ ਨੂੰ ਮਿਲ ਗਈ ਭਾਈ ਟਰੋਫੀ। ਹੋਰ ਹਾਂ ਹਾਂ ਬਸ ਠੀਕ ਆ। ਹਾਂਜੀ ਬਾਈ ਜੀ, ਹੁਣ ਦੱਸੋ।
ਠੀਕ ਹੈ ਜ਼ਰੂਰ। ਹਾਂਜੀ ਨਗਰ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ, ਹੁਣ ਚੰਦ ਮਿੰਟਾਂ 'ਚ ਉਧਰੋਂ ਝੰਡੀ ਪਹਿਲਵਾਨ ਜੀ ਲੈ ਕੇ ਆਉਣਗੇ ਤੇ ਸਾਰਿਆਂ ਨੂੰ ਉਧਰ ਦੇ ਆਉਣ ਦੀ ਖੇਚਲਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਜੋ ਭਾਈ। ਆ ਮਾਸਟਰ ਜੀ ਦੂਜਾ ਚਲਾ ਦਿਓ ਜੀ ਮੈਕ ਉੱਪਰ ਵਾਲਾ। परम सत्कारयोग मानयोग ते सन्मानयोग सर्व धर्म जोत क्लब पिंड टोडरपुर समूह नगर निवासियों वालों बड़े श्रद्धा ते प्यार दे नाल ये पहला कुश्ती दंगल कराया गया जी। सो धन्यवाद करते हैं सत्कारयोग गुरमुख प्यारियां दा, सत्कारयोग प्रबंधक कमेटी दा नगर खेड़े दा, जिन्हां ने इलाके दे विच गुरुआं पीरां फकीरां दी चलाई हुई परंपरा नूं श्रद्धा दे फुल भेट करके अज नशे चल रहे छेवें दरिया नशे नूं ठल पाउण वास्ते आउण वाली नौजवान पीढ़ी नूं इह सेध दित्ती है ते नगर खेड़े जीए जंत परिवारां दी सुख शांति वास्ते छिंज मेला करा के इलाके दे विच मान हासिल कीता। धन्नवाद करदे हां सत्कारयोग नगर पिंड टोडरपुर सरबत साध संगत दा। सो असीं भी गुरु रूप साध संगत जी धार्मिक समागमां दे विच कुश्ती दंगलां दे विच ते छिंज मेलियां दे विच टूरनामेंटां ते असीं कन्या दे विधि प्रकार ते अज किसानी संघर्ष नूं समर्पित कविता जिहड़ी ये बोल के हाज़री ला जाया करदे हैं। सो लो आप जी दी सेवा दे विच सतगुरां दी बाणी दे विचों एक शब्द बोल के असीं कन्या दे विधि प्रकार ते किसानी संघर्ष नूं समर्पित एक कविता बोल के हाज़री ला जानी है। पेश कर जा रहे हैं, ध्यान देना। आदि गुर नमः युगादि गुर नमः सति गुरुवे नमः श्री गुरु देव जी नमः। सतगुरु जी तेरी बाणी, सतगुरु जी तेरी बाणी जीवन जाच कराउंदी है। ही कोई समझे बैठ संगत विच सबक सिखाउंदी है। ही कोई समझे बैठ संगत विच सबक सिखाउंदी है। एक दा नाम है सच्चा बाकी कूड़ पसारा। एक जोत ते ही उपजिया है सगल संसारा। नहीं होर तो सुनिया ऐसा राग सुनाउंदी है। सतगुरु जी तेरी बाणी जीवन जाच कराउंदी है। सतगुरु जी तेरी बाणी जीवन जाच कराउंदी है। दी दुखी दी सेवा हमें दूर पजा देंदी। दी दुखी दी सेवा हमें दूर पजा देंदी। छोड़ भूमि कौडेरा कचरा है पा देंदी। सबर शुक्र दा बाटा, सबर शुक्र दा बाटा, सबर शुक्र दा बाटा सब दे हाथ पड़ाउंदी है। सतगुरु जी तेरी बाणी जीवन जाच कराउंदी है। सतगुरु जी तेरी बाणी जीवन जाच कराउंदी है।
लो जी इधर सत्कारयोग गुरमुख प्यारिਆਂ ਵੱਲੋਂ बेअंत मैं दे के मान किया गया, गुरु महाराज की गुरबाणी का सत्कार किया गया। धन्यवाद करते हैं, गुरु महाराज चढ़ती कला करे, नगर खेड़े जी जत परवारा सुख शांति बरतावे, मनोकामना पूरियां करे, जय जयकार करावे। लो आप जी की सेवा दे विच एक सानी संघर्ष नूं समर्पित एक कविता जिहड़ी असीं नैट ते भी पाई हुई है भाई, अज आप जी की सेवा दे विच हाजिरी लाउण जा रहे हैं। हाँ बड़े शब्दां ते प्यार दे नाल सुणने वाले बोल रहे हैं। शाही फरमान लिख बाण वालिए, मस्जिद मंदिर ढहाउण वालिए, शाही फरमान लिख बाण वालिए, मस्जिद मंदिर ढहाउण वालिए, लाग डाट सिखा नाल खासी दिलिए नी तेरी खासी दिलिए, किसाना दे तू खून दी प्यासी दिल्ली, सिखा दे तू खून दी प्यासी दिल्ली, कामिया दे खून दी प्यासी दिल्ली। कहने नौ में बादशाह दा शीश लाया, दिल्ली है दयाला देख जीवाया, रूचल पेट के ते सती दास नू आरे नाल चीर दिता मती दास नू, आरे नाल चीर दिता मती दास नू, कीती केड़ी उन्होंने खटासी दिल्लीए नी खटासी दिल्लीए, सिखा दे तू खून दी प्यासी दिल्ली, किसाना दे तू खून दी प्यासी दिल्ली, कामिया दे खून दी प्यासी दिल्ली। साडे सत्कारयोग मनजीत सिंह जी पंच साहब और सत्कारयोग पंचायत मैंबरां वालों नगर खेड़े वाले वालों बेअंत मैं दे के मान किया जा रहा है। सो गुरु महाराज चढ़ती कला करे, हाँ नगर खेड़े जी जंत परिवारों के इलाके में सुख शांति बरतावे जी। सिखनी पाके तेल मिट्टी दा जलाए सिखनी, कद के करा चो मुरवाए सिखनी, पाके तेल मिट्टी दा जलाए सिखनी, हाथियां दे पैरां नाल बन बन के सैकड़े शहीद सिंह कीते बन के, भुले किवें 1984 दिल्लीए नी 84 दिल्लीए, सिखा दे तू खून दी प्यासी दिल्ली, किसाना दे तू खून दी प्यासी दिल्ली, कामिया दे खून दी प्यासी दिल्ली। साडे लहू बिच लत पथ रही है, पिछों सानू जो दे सिर लथ कहनी है, साडे खून नाल लत पथ रही है, पिछों सानू जो दे सिर लथ कहनी है, दुनिया च तेरी नाम साल मिलदी, मुगला फरंगियां दे नाल मिलदी, दुनिया च तेरी नाम साल मिलदी, मुगला फरंगियां दे नाल मिलदी, चाल दुंगियाई वाली खासी दिल्लीए है नी खासी दिल्लीए, सिखा दे तू खून दी प्यासी दिल्लीए, किसाना दे तू खून दी प्यासी दिल्लीए, कामिया दे खून दी प्यासी दिल्लीए।
ओ भारत दे राखा सिंह अर घर की सीधी होके दस सिक्खी नाल वैर की गो वाला हरी बार बार पुछदा करे क्यों विरोध पग दाढ़ी मुछदा करे क्यों विरोध पग दाढ़ी मुछदा सिखां दे तू चरना दी दसी दिल्लीए हाय नी दसी दिल्लीए सिखां दे तू खून दी प्यासी दिल्ली किसानां दे तू खून दी प्यासी दिल्ली कामियां दे खून दी प्यासी दिल्ली कामियां दे खून दी प्यासी दिल्ली लो जी इसी आप जी सेवा के विच किसान मजदूर एकता जिंदाबाद संघर्ष नूं समर्पित है। एक गिफ्ता किसानी संघर्ष की बोल के हाजिरी लाई अस धन्यवाद करते हैं सत्कार जो गुरमुख प्यारे अभियान में की मान करते हैं। सुलो कन्या देवी की पकार है जी ये भी भाई अज बड़ा भागा वाला नगर है जिन्होंने पहला इस छिंज मेले तो मुहूर्त है जो कन्या देवियां तो शुरू किया बड़ा प्यार दिता छोटे छोटे बच्चों को सत्कार दिता आने वाले समय इन्होंने बच्चों के विचों बड़े मल्ला मारनिया ने जाके जहान दे विच सो बहुत इस्ताद का धन्यवाद करते हैं सत्कारयोग प्रबंधक कमेटी गुरमुख प्यारियां दा सत्कारयोग भैणों का वीरों का जिन्हों ने छोटे छोटे बच्चों को छोटी छोटिया बच्चियों को बड़ा प्यार दे के इन्हों का हौसला बढ़ाया। लो कन्या देवी की प्रकार पेश करने जा रहे हैं। हाँ बड़े श्रद्धा के प्यार देना सुनने वाले बोल मई तिया गौआ कामिया दी ना जी इथे कदर किसे न जानी एना टटड़ियां दी सौंदी जी चिड़िया बांगी उडारी पिंजरे बिच क्यों जामो डकी सब नजरा क्यों हो ना सकी पिंजरे बिच क्यों जामो डकी सब नजरा क्यों हो ना सकी खंभ इन्हां दे क्यों कटण नूं दुनिया सोचदियां कुड़ियां चिड़ियां वांगू ऊंचा उड़ना लोचदियां कुड़ियां चिड़ियां वांगू ऊंचा उड़ना लोचदियां पैदा होने तो पहला भी इन्हों मरना पैंदा जौदे जी भी कुड़ी होने का दर्द है जरना पैंदा जौदे जी भी कुड़ी होने का दर्द है जरना पैंदा बेबस हो के रहना हमेशा बेबस हो के रहना हमेशा पिंजरे नोचदियां कुड़ियां चिड़ियां वांगू ऊंचा उड़ना लोचदियां कुड़ियां चिड़ियां वांगू ऊंचा उड़ना लोचदियां बेड़ा डोब दिता बेड़ा डोब दिता अज दे लखारियां लिख दे लखारी माड़े गीत बई लोको किथे लुक जान कुड़ियां बेचारियां लिख दे लखारी माड़े गीत बई लोको ही हुंदी कहंदे सार जग दी आई नी लखारी नू शर्म रब दी भई आई नी लखारी नू शर्म रब दी कर उन्हां दे भी धीआं ने ते आनियां लिख दे लखारी माड़े गीत बई लोको किथे लुक जान कुड़ियां बेचारियां लिख दे लखारी माड़े गीत बई लोको
है कुड़ियां ते पाबंदी आजाद मगर है कुड़ियां ते पाबंदी रखिया जान घरां दे अंदर सदा बना के बंदी रखिया जान घरां दे अंदर सदा बना के बंदी बेवसियां दा जहर पींदियां बेवसियां दा जहर पींदियां रहन दबोचदियां कुड़ियां चिड़ियां वांगू ऊंचा उड़ना लोचदियां कुड़ियां चिड़ियां वांगू ऊंचा उड़ना लोचदियां दिल दिया दिल विच रखण पर ए मुंहों कुछ ना बोलने बेवसियां दा जहर पींदियां दिल दा भेद ना खोलने बेवसियां दा जहर पींदियां दिल दा भेद ना खोलने अंदर बड़बड़ चुन्नी दे नाल अंदर बड़बड़ चुन्नी दे नाल हथड़ू पूंजदियां कुड़ियां चिड़ियां वांगू ऊंचा उड़ना लोचदियां कुड़ियां चिड़ियां वांगू ऊंचा उड़ना लोचदियां लिखारी किन्ना माड़ा सोचदा परसों वाला सुखा मारे नू है टोकदा परसों वाला सुखा मारे नू है टोकदा कर सारे आंदे धियां ने ते आनियां लिख दे लिखारी मारे गीत बई लोको किथे लुक जान कुड़ियां बेचारियां लिख दे लिखारी मारे गीत बई लोको बुरी नजर लोकां दी हो जे जद हो बड़ मुटियारा देश बगाने तोड़न माफे करके सोच बेचारा देश बगाने तोड़न माफे करके सोच बेचारा खुशी दी गमियां रोशन रहने दो बोचदियां कुड़ियां चिड़ियां वांगू ऊंचा उड़ना लोचदियां कुड़ियां चिड़ियां वांगू ऊंचा उड़ना लोचदियां कुड़ियां चिड़ियां वांगू ऊंचा उड़ना लोचदियां। लो जी ऐसे कन्या देवी की पुकार सत्कारयोग नगर निवासी ते दूरों नेड़े आए हुए मेरे बहुत ही सत्कारत व्यक्ति साहबान आप जी को निम्रता सहित बेनती है कि गुरु का लंगर अटुट वरत रहा है। जो भी माई भाई लंगर छकण तो रहता है सो लंगर छकण की कृपालता करे अते जिसने लंगर छक लिया है वो चाह पीण की कृपालता करे। सो तुहाडा अपना ही नगर का काम है, चाह छको लंगर छको, गुरु का लंगर अटुट वरत रहा है। आके सारे रौनकां वधाओ। वाहिगुरू जी का खालसा वाहिगुरू जी की फतेह। वाहिगुरू जी का खालसा वाहिगुरू जी की फतेह। आ गुरु रूप साध संगत जी चंद ही मिनटां दे विच कुश्ती दंगल छिंज मेला शुरू होण जा रहा है। सो जिथे तक साडी आवाज पहुंचती है भाई छेती तो पहला खड़ा पातशाह जी दे विच पहुंचण की कृपालता करो। हाँ नगर खेड़ दी परिक्रमा करके चंडी पातशाह जी खड़ा पातशाह जी दे विच पहुंचने वाले है। सो भाई संगत के चरणों के विच बेनती है कि जिथे तक साडी आवाज पहुंचती है हाँ छिंज मेले ते पहुंचण की कृपालता करो। सो उन्ना चेर असी इस संगत की सेवा दे विच आ गुरु महाराज जी का जस गा के सेवा कर जानी है।
सत्कारयोग प्रबंधक कमेटी गुरमुख प्यारिਆਂ ਵੱਲੋਂ ਬੇਨਤੀ ਹੈ ਕਿ ਪਹਿਲਵਾਨ ਭਾਈਚਾਰੇ ਵਾਸਤੇ जिन्हें भी ਪਹਿਲਵਾਨ ਭਾਈਚਾਰਾ अपने मोटरां दे उत्ते जां दूर नेड़े बैठे ने भाई खाड़ा पातशाह जी दे विच बेनती है कि पहुंचण दी किरपालता करो। ये बेनती साडी प्रवान करियो। पहलवान वीरां वास्ते बेनती है कि जिथे तक साडी आवाज पहुंचदी है भाई खाड़ा पातशाह जी दे विच पहुंचण दी किरपालता करो। चंद ही मिनटां दे विच झंडी पातशाह दी नगर खेड़ दी परिक्रमा करके खाड़ा पातशाह जी दे विच पहुंच जानी है। सो इन्नी क बेनती साडी प्रवान करियो। लो संगत की सेवा के शब्द की हाजरी कलगीधर पातशाह साहिब श्री गुरु गोबिंद सिंह जी महाराज जी के जीवन बला के पेश कर जा रहे हैं जी। उस वेले के बोल है जिस वेले कलगीधर पातशाह साहिब श्री गुरु गोबिंद सिंह जी महाराज जी दो जहाने वाली सरबंस के दानी चमकौर की घड़ी के वड्डे पुत्रां की शहादत के बाद माछीवाड़े बियाबान जंगल च आके सौ गए है। जामा लीरो लीरे ते सारा शरीर कंडिया के नाल झरीटिया पिया तक के शहनशाह पातशाह जी के बल जाते राही ने कलम के राही बयान किया। संगत की सेवा में शब्द की हाजरी है। शब्द है एक एक बोल है जरा दिल के हाथ रख के सुने वाला पेश कर जा रहे हैं। ध्यान अखा तरस दिया सन तेरे दर्शनों अज की तू दर्श दिखाया किथे बाज नीला ते किथे ताज पीला अज की तू फेस बनाया और किथे अतल सी मखमली की विखावा अज की तू चार चुलाया अरशा दे साण वाले अज तू पूंजे ही आसन लाया जन माता गुजरी दा सुता कंडिया दी से विछाई जन माता गुजरी दा सुता कंडिया दी से विछाई सीने नाल ते गिला लई जदों जाद पुत्रां दी आई जन माता गुजरी दा सुता कंडिया दी से विछाई चन माता गुजरी दा सुता कंडे आदि से विछाई अजीत ते जुझार बदने जोरा परते फतेह सिंह छोटे सारे ने रोके पूछया किते गए ने जगर दे टोटे दो चमकार बिछड़े दोने कंधा शहीदी पाई चन माता गुजरी दा सुता कंडे आंदी से विछाई दाता दिया मोड़े पापियां ने हिंदुआ ने खिच खिच के
अंग्रेज ने उतोड़े आंदरा दी डोर बट के जालमा दे गल बिच पाई चन माता गुजरी दा सुता कंडिया दी सेज बछाई गुलाब रंगिया सोच पे के पतने नू आइया लाल मुझे कंडिया ने सोने पप्पा ते बूटिया पाइया थोड़ी ओदे कदमा दी नी मैं चुम के मथे नू लाई चन माता गुजरी दा सुता कंडिया दी सेज बछाई सफरी नू पिया दुखड़े ते टुकड़ा सहना यार ने दा सतर चंगा सानू पट खेड़िया ना रहना कालजे ना लाके सौ गया गम अपने ते पीड़ पराई चन माता गुजरी दा सुता कंडिया दी सेज बछाई चन माता गुजरी दा सुता कंडिया दी सेज बछाई चन माता गुजरी दा सुता कंडिया दी सेज बछाई लो जी सतगुਰਾਂ ਦੇ ਦਰਬਾਰ ਦੇ ਵਿੱਚ सर्व धर्म यूथ क्लब नगर पिंड टोडर तलवड़ों बड़े ही शानदार ते प्यार दे नाल सत्कार जो गुरमुख प्यारिਆਂ ਵੱਲੋਂ पहला कुश्ती दंगल कराया जा रहा है सो भाई पहलवान वीरां दे चरणों च बेनती है ते संगत दे चरणों च बेनती है दर्शक वीर जिथे तक साडी आवाज पहुंचती है भाई छेती तो पहला खड़ा पातशाह जी दे विच पहुंचण दी किरपालता करो चंद ही मिनटां दे विच झंडी पातशाह जी नगर खेड़े दी परिक्रमा करके खड़ा पातशाह जी दे विच पहुंच जानी है भाई सो सत्कार जो गुरमुख प्यारिਆਂ ਵੱਲੋਂ बेनती है कि भाई छिंज मेले ते पहुंच के छिंज मेले की रौनक ਵਧਾਓ ते सत्संग की घड़ी है भाई सत्संग की घड़ी के हाजिरी लवा के अपना जीवन सफल बनाओ सुनो संगत की सेवा के अगले शब्द की हाजिरी इधर कलगीधर पातशाह साहिब श्री गुरु गोबिंद सिंह जी महाराज जी चमकौर की घड़ी ते बड़े पुत्रा की शहादत के बाद माछीवाड़े भी आबान जंगल के विच सौ गए आ इधर सत्कार जो गुरमुख प्यारिਆਂ ਵੱਲੋਂ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਸਾਹਿਬ ਆ ਬੇਅੰਤ ਮਾਇਆ ਦੇ ਕੇ ਮਾਣ ਕਰਦੇ ਆ ਸਤਿਕਾਰਯੋਗ ਕਮੇਟੀ ਦੇ ਮੈਂਬਰਾਂ ਵੱਲੋਂ ਮਾਣ ਆਇਆ ਗੁਰੂ ਮਹਾਰਾਜ ਚੜ੍ਹਦੀ ਕਲਾ ਕਰੇ ਨਗਰ ਖੇੜੇ ਜੀ ਜੰਤ ਪਰਵਾਰਾ ਸੁਖ ਸ਼ਾਂਤੀ ਵਰਤਾਵੇ ਆ ਮਨੋ ਕਾਮਨਾ ਪੂਰੀਆਂ करते सब कार्य रास करे आ पहलवान वीरां दे चरणों च बेनती है कि भाई जिथे तक साडी आवाज पहुंचती है आ खड़ा पातशाह जी दे विच आके खड़ा पातशाह जी नूं सलामी दे के बैठण दी किरपालता करो सो भाई इधर लंगर ते चाह दा लंगर है जिहड़ा प्रसाद दा लंगर अटुट चल रहा है जिन्हें लंगर नहीं छकिया वो भाई लंगर छक सकदा ते खड़ा पातशाह जी दे विच आके पहलवान वीर ने जिहड़े नमस्कार करके खड़ा पातशाह जी दे विच हाजिरी लाओ सुनो चानी मिनटा दे विच झंडी की रस्म है जिहड़ी वो खड़ा पातशाह जी दे विच पहुंच जानी है इधर सरसा नदी के किनारे ते परिवार विछोड़े दे विच विछड़ के परिवार बुढ़ड़ी माता ते चंद ते सूरज वर्गे 7 ते 9 साल के बच्चे गंगू दे पिंड सहेड़ी आ गए
गुरु रूप साध संगत जी जिस वेले गंगू के पिंड सहेड़ी आ गया तो गंगू के दिल के बेईमानी आ गई है जाके सूबे खान वजीदे की कचहरी के चुगली खाधी है तो सूबे खान वजीदे ने सिपाहियों ने हुक्म ला दिता तड़की का वक्त है सखियां सहेलियां तड़के पानी भरन वास्ते जिस वेले खूह जा रही ने तो बुढ़ड़ी माता की चंद से सूरज वर्गे 7 ते 9 साल के बच्चियां ने हथी हथ खड़ियां ते पैरी बेड़ियां पाइयां देखिया ज्यादा हथां दे विचों डोल छुट गया अखां दे विच अथरू आ गई है कलगीधर पातशाह जी महाराज जी परिवार दी सिफतां करदियां होइयां सूबे खान वजीदे नूं ते गंगू नूं फटकारा दे रही उस वेले दा शब्द है जिहड़ा संगत दे सेवा दे विच हाज़री आ शब्द है एक बोल है जिहड़ा दिल ते हाथ रख के सुने वाला पेश कर जा रहे ध्यान भाई जदों वक्त इंसान ते आन पैंदा सब रस्सियां दे बण बण दस जांदे भले बुरे दी कोई नहीं परख करदा ते मित्र है मित्रा तो पासा बट जांदे उमर ने याद है जिन्हां ने साई लोका साई लोका नेकी सच ते नाम दी खट जांदे अड़ियो किने कैद करे सोने सरदार कुड़े किने कैद करे सच्चे सरदार कुड़े तानू हथ कड़िया किस जालम ने जड़िया जिस हाथ कड़िया लाइया कोई हो गदार कुड़े किने कैद करे सच्चे सरदार कुड़े साढ़े सत्कारयोग पंच साहब मनजीत सिंह जी होर छोटे छोटे बच्चों वालों गुरु महाराज जी के दरबार के भी हंट बैठ के सत्कार किया जा रहा है, इतिहास का मान किया जा रहा है। सो गुरु महाराज चढ़ती कला करे, जय जयकार करावे, आ बच्चों दी लंबिया उम्र करे, विद्या दान बख्शे। होर सत्कारयोग गुरमुख प्यारियां वालों कमेटी के मैंबरां वालों हाँ नगर खेड़े वालों मान आया। सो चढ़ती कला करे गुरु महाराज जय जयकार करावे जी। चेहरा हसदा है पर है टेढ़े कांदी उस बुढ़ड़ी माता तो चलो पूछिए सार कुड़े एक ही ने कैद करे सच्चे सरदार कुड़े। कोई हसन हुसैन का मैं इस बछोड़े नू चलो मिंटा कर ले
ते देन ना मार कुड़े कीने कैद करे सच्चे सरदार कुड़े। नहीं रुकते रोके जो दिल हौके लहंदा है गंगू दे धोखे तो सब गीत बेसुरे होए ये तो टूट गई तार कुड़े कीने कैद करे सच्चे सरदार कुड़े कीने कैद करे सोने सरदार कुड़े सच्चे सरदार कुड़े सोने सरदार कुड़े। पानी अगला अच्छा 2 मिनट ने चाह पी ला मेरी है ना कोई गल नहीं महाराज चाह पी के फिर ठीक है भाई ठीक है चाह पी लो नाले मड़िया घरों ताजा जा कर ला। वाहिगुरु जी का खालसा वाहिगुरु जी की फतेह। दूर नेड़े तो आई हुई बहुत ही सत्कारयोग प्यारी साध संगत जीओ, आप जी नूं निमरता सहित बेनती की जाती है कि ये जो प्रोग्राम है तुहाडा अपना प्रोग्राम है। लंगर गुरु का अटुट वरत रहा है, चाह का लंगर चल रहा है। कुछ ही मिनटां दे विच झंडी ला के लैके पहलवान साहब पहुँच रहे हैं। सो जिन्हां मेरे वीरां ने लंगर नहीं छकिया वो लंगर छक लवो, अते जिन्हां ने चाह नहीं पीती वो चाह पी लवो। वाहिगुरु जी का खालसा वाहिगुरु जी की फतेह।
ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀਓ, ਇਸ ਕੁਸ਼ਤੀ ਦੰਗਲ ਮੁਕਾਬਲੇ ਦੇ ਵਿੱਚ ਸਰਦਾਰ ਰਾਏ ਸਿੰਘ ਜੀ ਪਹੁੰਚੇ ਹਨ। ਪਿੰਡ ਹੈ ਇਹਨਾਂ ਦਾ ਕਕਰਾਲਾ ਕਲਾਂ, ਤੇ ਇਹਨਾਂ ਦੇ ਵਿੱਚ ਇੱਕ ਖੂਬੀ ਹੈ ਪਰਮਾਤਮਾ ਵੱਲੋਂ ਬਖਸ਼ੀ ਹੋਈ। ਉਹ ਖੂਬੀ ਕਿਆ ਹੈ? ਉਹ 2 ਕੁਆਂਟਲ 30 ਕਿਲੋ ਦਾ ਹੱਸ ਕੇ, ਪਰ ਉਹ ਕਹਿੰਦੇ ਜੇ 2 ਕੁਆਂਟਲ 40 ਕਿਲੋ ਵੀ ਹੋਵੇ ਮੈਂ ਉਹ ਵੀ ਚੱਕ ਲਵਾਂਗਾ। ਸੋ ਇਹਨਾਂ ਨੂੰ ਵੀ ਮੌਕਾ ਦਿੱਤਾ ਜਾਵੇਗਾ। 2 ਕੁਆਂਟਲ 40 ਕਿਲੋ ਵਜਨ ਚੱਕਦੇ ਹਨ ਸਰਦਾਰ ਰਾਏ ਸਿੰਘ ਜੀ ਕਕਰਾਲਾ ਕਲਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਇਧਰ ਸਤਿਕਾਰਯੋਗ ਪ੍ਰਬੰਧਕ ਕਮੇਟੀ ਵੱਲੋਂ, ਦੰਗਲ ਕਮੇਟੀ ਵੱਲੋਂ ਪਹਿਲਵਾਨ ਵੀਰਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਜਿੱਥੇ ਤੱਕ ਸਾਡੀ ਆਵਾਜ਼ ਪਹੁੰਚਦੀ ਹੈ, ਅੱਜ ਛੇਤੀ ਤੋਂ ਪਹਿਲਾਂ ਖਾੜਾ ਪਾਤਸ਼ਾਹ ਜੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਤੇ ਕੁਸ਼ਤੀ ਦੰਗਲ ਹੈ ਜਿਹੜਾ ਉਹ ਚੰਦ ਹੀ ਮਿੰਟਾਂ ਦੇ ਵਿੱਚ ਝੰਡੀ ਪਾਤਸ਼ਾਹ ਜੀ ਨਗਰ ਖੇੜੇ ਦੀਆਂ ਪਰਿਕਰਮਾ ਕਰਕੇ ਖਾੜਾ ਪਾਤਸ਼ਾਹ ਜੀ ਦੇ ਵਿੱਚ ਪਹੁੰਚਣੇ ਵਾਲੀਆਂ। ਸੋ ਉਹਨਾਂ ਚਿਰ ਅਸੀਂ ਸੰਗਤ ਦੀ ਸੇਵਾ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜੀਵਨ ਬਲਾਸ ਦੇ ਵਿੱਚੋਂ ਇਹ ਸ਼ਬਦ ਗੁਣ ਗਾਣ ਗਾ ਕੇ ਹਾਜ਼ਰੀ ਲਾ ਜਾਣੀ ਹੈ। ਸੋ ਲਓ ਸੰਗਤ ਦੀ ਸੇਵਾ ਦੇ ਵਿੱਚ ਅਗਲੇ ਸ਼ਬਦ ਦੀ ਹਾਜ਼ਰੀ ਹੈ। ਇਧਰ ਬੁੱਢੜੀ ਮਾਤਾ ਤੇ ਚੰਨ ਤੇ ਸੂਰਜ ਵਰਗੇ 7 ਤੇ 9 ਸਾਲ ਦੇ ਬੱਚਿਆਂ ਨੂੰ ਜਿਸ ਵੇਲੇ ਤੜਕੇ ਦੇ ਵਕਤ ਦੇ ਵਿੱਚ ਸਿਪਾਹੀ ਸਰਕਾਰੀ ਰੱਥ ਦੇ ਵਿੱਚ ਬਿਠਾ ਕੇ ਲੈ ਕੇ ਆ ਰਹੇ ਨੇ, ਤਾਂ ਸਖੀਆਂ ਸਹੇਲੀਆਂ ਨੇ ਬੜਾ ਰੋਸ ਪ੍ਰਗਟ ਕੀਤਾ। ਹੱਥਾਂ ਤੋਂ ਡੋਲ ਛੁੱਟ ਗਿਆ ਤੇ ਅੱਖਾਂ 'ਚ ਅਥਰੂ ਆ ਗਿਆ। ਮੁਰਿੰਡੇ ਸ਼ਹਿਰ ਵੱਲੋਂ ਹੁੰਦੇ ਹੋਏ ਸੂਬੇ ਖਾਨ ਵਜੀਦੇ ਦੀ ਕਚਹਿਰੀ ਦੇ ਵਿੱਚ ਜਿਸ ਵੇਲੇ ਬੁੱਢੜੀ ਮਾਤਾ ਤੇ ਚੰਨ ਤੇ ਸੂਰਜ ਵਰਗੇ 7 ਤੇ 9 ਸਾਲ ਦੇ ਬੱਚੇ ਪਹੁੰਚਦੇ ਆ, ਤਾਂ ਸੂਬੇ ਖਾਨ ਵਜੀਦੇ ਦੀ ਕਚਹਿਰੀ ਦੇ ਵਿੱਚ ਹਾਜ਼ਰੀ ਲਾਉਣ ਵਾਸਤੇ ਸਿਪਾਹੀਆਂ ਨੇ ਵੱਡਾ ਗੇਟ ਬੰਦ ਕਰਕੇ ਛੋਟਾ ਮੋਰੀ ਗੇਟ ਖੋਲ ਦਿੱਤਾ ਕਿ ਬੱਚੇ ਨੇ ਜਿਹੜੇ ਸਿਰ ਨੀਵਾਂ ਕਰਕੇ ਸੂਬੇ ਖਾਨ ਵਜੀਦੇ ਦੀ ਕਚਹਿਰੀ ਦੇ ਵਿੱਚ ਹਾਜ਼ਰੀ ਲਾਉਣਗੇ। ਪਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਲਾਲ, ਜਿਨ੍ਹਾਂ ਨੇ ਸੂਬੇ ਖਾਨ ਵਜੀਦੇ ਦੀ ਕਚਹਿਰੀ ਦੇ ਵਿੱਚ ਜਿਸ ਵੇਲੇ ਪੈਰ ਪਾਇਆ ਤਾਂ ਆਪਣੀ ਜੁੱਤੀ ਦੀ ਸੱਜੀ ਨੋਕ ਹੈ ਜਿਹੜੀ ਸੂਬੇ ਖਾਨ ਵਜੀਦੇ ਦੀ ਕਚਹਿਰੀ ਦੇ ਵਿੱਚ ਲਾਈ ਹੈ, ਤਾਂ ਸੂਬਾ ਖਾਨ ਵਜੀਦਾ ਗੁੱਸੇ ਦੇ ਵਿੱਚ ਆ ਗਿਆ ਤੇ ਪਿੱਠ ਕਰਕੇ ਸੂਬੇ ਖਾਨ ਵਜੀਦੇ ਦੀ ਕਚਹਿਰੀ ਦੇ ਵਿੱਚ ਹਾਜ਼ਰੀ ਲਾ ਕੇ ਬੋਲੇ ਸੋ ਨਿਹਾਲ ਤੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾ ਕੇ ਸੂਬੇ ਖਾਨ ਵਜੀਦੇ ਦੀ ਕਚਹਿਰੀ ਗੂੰਜਣ ਲਾ ਦਿੱਤੀ ਹੈ। ਤਾਂ ਸੂਬਾ ਖਾਨ ਵਜੀਦਾ ਬੱਚਿਆਂ ਨੂੰ ਕਹਿੰਦਾ, ਬੱਚਿਓ ਇਹ ਤੁਹਾਡੇ ਪਿਤਾ ਦਾ ਦਰਬਾਰ ਨਹੀਂ ਹੈ, ਸੂਬੇ ਖਾਨ ਵਜੀਦੇ ਦਾ ਦਰਬਾਰ ਹੈ। ਤੁਸੀਂ ਕਹਿਣਾ ਮੰਨੋ। ਸੂਬੇ ਖਾਨ ਵਜੀਦੇ ਨੇ ਅਨੇਕਾਂ ਪ੍ਰਕਾਰ ਦੇ ਰਾਜਾਂ ਦੇ ਲਾਲਚ ਦੇ ਕੇ ਬੱਚਿਆਂ ਨੂੰ ਮੋਹਿਆ, ਤਾਂ ਬੱਚਿਆਂ ਨੇ ਸੂਬੇ ਖਾਨ ਵਜੀਦੇ ਨੂੰ ਮੂੰਹ ਤੋੜਵਾ ਜਵਾਬ ਦਿੱਤਾ। ਤਾਂ ਸੂਬੇ ਖਾਨ ਵਜੀਦੇ ਨੇ ਗੁੱਸੇ ਦੇ ਵਿੱਚ ਆ ਕੇ ਬੱਚਿਆਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰਨ ਵਾਸਤੇ ਭੇਜ ਦਿੱਤਾ। ਜਿਸ ਵੇਲੇ ਠੰਡੇ ਬੁਰਜ ਦੇ ਵਿੱਚ ਪੌਦਾ ਮਹੀਨਾ ਠੰਡ ਪੈ ਰਹੀ ਹੈ ਕਹਿਰ ਦੀ, ਤਾਂ ਕੇਸਰੀ ਦੁਪੱਟੇ ਦੇ ਵਿੱਚ ਬੁੱਢੜੀ ਮਾਤਾ ਚੰਨ ਤੇ ਸੂਰਜ ਵਰਗੇ 9 ਸਾਲ ਦੇ ਤੇ 7 ਸਾਲ ਦੇ ਬੱਚਿਆਂ ਨੂੰ ਸੱਜੀ ਤੇ ਖੱਬੀ ਗੋਦ ਦੇ ਵਿੱਚ ਬੈਠੀ ਰਾਤ ਨੂੰ ਸਾਹਿਬ ਸ੍ਰੀ ਗੁਰੂ
तेग बहादुर जी महाराज जी की शहीदी दी कहानियां सुना के हौसले बुलंद कर रही है। तो बुढ़ड़ी माता उस वे का शब्द है जो संगत की सिमर में हाजिरी लाने जा रहे हैं। शब्द एक एक बोल बड़े शब्द प्यार के सुन पेश करने जा रहे हैं। ध्यान केसरी दुपट्टे चल कोई बैठी माता दो में केसरी दुपट्टे चल कोई बैठी माता दो में केसरी दुपट्टे चल कोई बैठी माता दो में पुत्र दे पुत्र प्यार करके जाए रब करके हे दर्द मुगल सरकार हाय हाय तेरा कख ना रवे हे दर्द मुगल सरकार उजड़ जाए रब करके सुबह होते सारा हाक मार सिपाही ने मुकल चले लाल बुढ़ड़ी जी माई ने सुबह होते सारा हाक मार सिपाही ने मुकल चले लाल बुढ़ड़ी जी माई ने कदी फतेह सिंह कदी जोरा बारताई कदी फतेह सिंह कदी जोरा बारे ताई ताके कारज दे नाल ही कथारे करके जाए रब करके हे दर्द मुगल सरकार हाय हाय तेरा कख ना रवे हे दर्द मुगल सरकार उजड़ जाए रब करके हम टाबूरी वेलों को आंदरा दी अग दी बच्चियां नूं पुछे माता ठंड ते नहीं लगदी हम टाबूरी वेलों को आंदरा दी अग दी बच्चियां नूं पुछे माता ठंड ते नहीं लगदी ओह मां मर जाए जी दी गोद विच सुते पे मां मर जाए जी दी गोद विच सुते पे ढिडों भुखे अखियां दे तारे गर्क जाए रब करके हे दर्द मुगल सरकार हाय हाय तेरा कख ना रवे हे दर्द मुगल सरकार उजड़ जाए रब करके भाई मां करके सुफरीत चली दंदे बच्चे दादी मानू हथ कड़ी बाली मां करके उतानू मचर दिन सुफरीत चली दंदे बच्चे दादी मानू हाँ माता असी ढोल देनी छाड़े ते यकीन रही माता असी ढोल देनी साढ़े ते यकीन रखी असी दशमेश दे दुलारे करके जाए रब करके हे दर्द मुगल सरकार हाय नी तेरा कख ना रवे हे दर्द मुगल सरकार उजड़ जाए रब करके हे दर्द मुगल सरकार करके जाए रब करके सो पहलवान वीर के चरणों च बेनती है पहलवान इधर वीर ने जेडे कोई नहीं लागे ही पहुंचे होया
ਆ ਲਾਗੇ ਮੋਟਰਾਂ ਤੇ ਬੈਠਿਆ, ਕੋਈ ਗੱਲ ਨਹੀਂ। ਆ ਖਾੜਾ ਪਾਤਸ਼ਾਹ ਜੀ ਦੇ ਵਿੱਚ ਝੰਡੀ ਪਾਤਸ਼ਾਹ ਜੀ ਭਾਈ ਪਹੁੰਚਣੇ ਵਾਲੇ ਨੇ, ਉਹ ਸਾਹਮਣੇ ਆ ਰਹੇ ਨੇ। ਨਗਰ ਖੇੜੇ ਸਤਿਕਾਰਯੋਗ ਪ੍ਰਬੰਧਕ ਕਮੇਟੀ ਦੇ ਮੈਂਬਰ, ਸਤਿਕਾਰਯੋਗ ਗ੍ਰਾਮ ਪੰਚਾਇਤ ਸਮੂਹ ਨਗਰ ਨਿਵਾਸੀ ਭਾਈ ਖਾੜਾ ਪਾਤਸ਼ਾਹ ਜੀ ਦੇ ਵਿੱਚ ਚੰਦ ਮਿੰਟਾਂ ਦੇ ਵਿੱਚ ਝੰਡੀ ਪਹੁੰਚ ਜਾਣੀ ਹੈ। ਸੋ ਪਹਿਲਵਾਨ ਵੀਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਜਿੱਥੇ ਤੱਕ ਸਾਡੀ ਆਵਾਜ਼ ਪਹੁੰਚਦੀ ਹੈ, ਭਾਈ ਖਾੜਾ ਪਾਤਸ਼ਾਹ ਜੀ ਦੇ ਵਿੱਚ ਆ ਕੇ ਖਾੜਾ ਪਾਤਸ਼ਾਹ ਜੀ ਨੂੰ ਸਲਾਮੀ ਦੇ ਕੇ ਖਾੜਾ ਪਾਤਸ਼ਾਹ ਜੀ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ, ਤਾਂ ਕਿ ਆਪਾਂ ਛਿੰਝ ਤੋਂ ਪਹਿਲਾਂ ਛਿੰਝ ਮੇਲਾ ਕਰਾ ਕੇ ਸੂਰਜ ਦੇ ਖੜੇ ਖੜੇ ਹੀ ਝੰਡੀ ਦੀ ਕੁਸ਼ਤੀ ਕਰਾ ਸਕੀਏ। ਸੋ ਇੰਨੀ ਕੁ ਬੇਨਤੀ ਹੈ ਜਿਹੜੀ ਪ੍ਰਵਾਨ ਕਰਿਓ। ਆ ਚੰਦ ਮਿੰਟਾਂ ਦੇ ਵਿੱਚ ਉਹ ਸਾਹਮਣੇ ਭਾਈ ਨਗਰ ਖੇੜੇ ਦੇ ਜਿਹੜੇ ਸਤਿਕਾਰਯੋਗ ਗੁਰਮੁਖ ਪਿਆਰੇ ਨੇ, ਹਾਂਜੀ ਸਾਰੇ ਸਮੂਹ ਨਗਰ ਨਿਵਾਸੀ ਗ੍ਰਾਮ ਪੰਚਾਇਤ ਜਿੰਨੇ ਵੀ ਹੈਗੇ ਗੁਰਮੁਖ ਪਿਆਰੇ ਸਾਰੇ ਆ ਕੇ ਆ ਰਹੇ ਨੇ। ਸੋ ਬੇਨਤੀ ਕਰਦੇ ਆ ਭਾਈ ਪਹਿਲਵਾਨ ਵੀਰਾਂ ਦੇ ਚਰਨਾਂ 'ਚ ਕਿ ਤੁਸੀਂ ਵੀ ਛੇਤੀ ਤੋਂ ਪਹਿਲਾਂ ਖਾੜਾ ਪਾਤਸ਼ਾਹ ਜੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਸਾਡੇ ਸਤਿਕਾਰਯੋਗ ਵੀਰ ਹਰਮਨ ਜੀ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਪਹਿਲਵਾਨ ਵੀਰ ਨੇ ਜਿਹੜੇ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਜਿੱਥੇ ਤੱਕ ਆਵਾਜ਼ ਪਹੁੰਚਦੀ ਹੈ ਸਾਡੀ, ਇਹ ਖਾੜਾ ਪਾਤਸ਼ਾਹ ਜੀ ਦੇ ਵਿੱਚ ਆ ਕੇ ਝੰਡੇ ਨੂੰ ਸਲਾਮੀ ਦੇਵੋ, ਖਾੜਾ ਪਾਤਸ਼ਾਹ ਜੀ ਦੇ ਵਿੱਚ ਪਹੁੰਚੋ। ਸੋ ਧੰਨਵਾਦ ਕਰਦੇ ਆ ਸਤਿਕਾਰਯੋਗ ਗੁਰਮੁਖ ਪਿਆਰਿਆਂ ਦਾ, ਜਿਨ੍ਹਾਂ ਨੇ ਆ ਕੇ ਇਸ ਪਹਿਲੇ ਕੁਸ਼ਤੀ ਦੰਗਲ ਦੇ ਵਿੱਚ ਹਾਜ਼ਰੀ ਲਾਉਣੀ ਹੈ। ਸੋ ਇਸ ਕੁਸ਼ਤੀ ਦੰਗਲ ਨੂੰ ਮਾਣ ਦੇਣਾ ਹੈ, ਭਾਈ ਸਤਿਕਾਰ ਦੇਣਾ ਹੈ। ਸੋ ਨਗਰ ਖੇੜੇ ਵਾਲਿਆਂ ਦਾ, ਸਤਿਕਾਰਯੋਗ ਪ੍ਰਬੰਧਕ ਕਮੇਟੀ, ਗੁਰਮੁਖ ਪਿਆਰਿਆਂ ਦਾ, ਗ੍ਰਾਮ ਪੰਚਾਇਤ ਤੇ ਸਮੂਹ ਸਰਬ ਧਰਮ ਜੋਤ ਕਲੱਬ ਪਿੰਡ ਟੋਡਰਪੁਰ ਵਾਲਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਹੈਲੋ, ਹਾਂਜੀ ਸ਼ੇਰ ਖਾਨ ਜੀ ਆ ਜਾਓ। हेलो हेलो साउंड चेक, हेलो मैक चेक, हेलो टोली एक मिनट ढोल बंद कर। हेलो हेलो साउंड चेक, हेलो मैक चेक, हेलो। वाहिगुरु सतनाम श्री वाहिगुरु, सतनाम श्री वाहिगुरु। आ गुरु प्यारी साध संगत जी, सब तो पहला आपो अपनी रसना नूं करिए पवित्र, फतेह दी सांझ नूं पाइए। तुसी सारिਆਂ ने ही फतेह दा जवाब फतेह दे विच देना। कहंदे जी दी जबान दे विच फतेह ते ओदी हर मैदान दे विच फतेह। सारे गज के बोलो वाहिगुरु जी का खालसा श्री वाहिगुरु जी की फतेह। ज्ञान ध्यान किस कर्म ना जाना, सार ना जाना तेरी, सब ते वड्डा सतगुर नानक जिन गल राखी मेरी। डंडौत बंधन नानक बहार सर्ब कला समरथ, डोलन ते राखो प्रभु नानक दे कर हथ। जा बुलावा ता बोला स्वामी, कुदरत कबन हवारी। तन तन सतगुर नानक दाता तेरा नाम ते आइए। कुल गुरुआं नूं करके बंदना, हथ विच मैक उठाइए। करते मेहर मेहर दे दाता, मुख मंग्या बर पाइए। पहला रब दा नाम ते आइए, फिर कारज नूं हथ पाइए। लख खुशियां पात साहियां जे मेरा सतगुर नदर करे। निम के हर नाम दे मेरा मन तन शीतल होए दे महाभाग अनुसार। अज आपां बहुत बड़े भाग्यां, बड़े भागां वालियां साडे गुरुआं पीरां फकीरां दी चलाई हुई पिरत नूं कायम रखदे होए समूह नगर निवासी पिंड टोडरपुर जिला फतेहगढ़ साहब वालों नगर दी सुख शांति लई, माल पशु दी सुख शांति लई, फसलबाड़ी दी सुख शांति लई, बच्चियां दी सुख शांति लई
ਇਲਾਕੇ ਦੀ ਸੁਖ ਸ਼ਾਂਤੀ ਲਈ, ਸਰਬੱਤ ਦੇ ਭਲੇ ਲਈ ਪਹਿਲ ਪਲੋਠੀ ਦੇ ਪੁੱਤ ਵਰਗਾ ਪਹਿਲਾ ਮਹਾਨ ਕੁਸ਼ਤੀ ਦੰਗਲ ਕਰਵਾਏ ਜਾ ਰਹੇ ਹੈ, ਜਿਸ ਦੇ ਵਿੱਚ ਪੰਜਾਬ ਨਹੀਂ ਬਲਕਿ ਹਿੰਦੁਸਤਾਨ ਦੇ ਨਾਮਵਰ ਪਹਿਲਵਾਨ, ਉੱਚ ਕੋਟੀ ਦੇ ਪਹਿਲਵਾਨ, ਕੁਸ਼ਤੀ ਦੇ 73, ਕੁਸ਼ਤੀ ਦੇ ਮਹਾਰਥੀ, ਕੁਸ਼ਤੀ ਦੇ ਰੁਸਤਮ ਆਪਣੀ ਕੁਸ਼ਤੀ ਦੇ ਜੌਹਰ ਦਿਖਾਉਣ ਲਈ ਪਹੁੰਚ ਗਏ ਨੇ ਤੇ ਜੌਹਰ ਦਿਖਾਉਣ ਲਈ ਪਹੁੰਚ ਰਹੇ ਨੇ। ਹੁਣ ਜਿਹੜੇ ਪਹਿਲਵਾਨ ਆਪਣੀ ਕੁਸ਼ਤੀ ਦੇ ਜੌਹਰ ਦਿਖਾਉਣ ਲਈ ਪਹੁੰਚੇ ਨੇ, ਜਿਨ੍ਹਾਂ ਨੂੰ ਸਾਡੀ ਦੰਗਲ ਕਮੇਟੀ ਵੱਲੋਂ ਸੱਦਾ ਪੱਤਰ ਭੇਜਿਆ ਗਿਆ, ਉਹਨਾਂ ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ ਹੈ ਕਿ ਉਹ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਝੰਡੀ ਨਗਰ ਖੇੜੇ ਤੋਂ ਮੱਥਾ ਟੇਕ ਕੇ, ਧਾਰਮਿਕ ਸਥਾਨਾਂ ਤੋਂ ਮੱਥਾ ਟੇਕਦੇ ਹੋਏ, ਨਗਰ ਦੀਆਂ ਪਰਿਕਰਮਾ ਕਰਦੇ ਹੋਏ ਸਮੁੱਚੀ ਦੰਗਲ ਕਮੇਟੀ ਦੀ ਹਾਜ਼ਰੀ ਦੇ ਵਿੱਚ ਅਖਾੜੇ ਪਾਤਸ਼ਾਹ ਵਿੱਚ ਸਬੂਤ ਹੋ ਚੁੱਕੀ ਹੈ। ਝੰਡੀ ਦੇ ਨਾਲ ਤੁਰਨਾ, ਝੰਡੀ ਦੇ ਨਾਲ ਦਮਾਲੜਾ ਬੰਨਣਾ, ਝੰਡੀ ਦੇ ਦਰਸ਼ਨ ਕਰਨੇ ਸ਼ੁਭ ਸ਼ਗਨ ਮੰਨਿਆ ਗਿਆ। ਝੰਡੀ ਸਾਨੂੰ ਸਾਂਝੀਵਾਲਤਾ ਦਾ ਉਪਦੇਸ਼ ਵੀ ਦਿੰਦੀ ਹੈ। ਝੰਡੀ ਨਗਰ ਦੀ ਏਕਤਾ ਦਾ ਵੀ ਪ੍ਰਤੀਕ ਹੈ। ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ। ਦਰਸ਼ਕ ਵੀਰੋ, ਅੱਜ ਤੁਹਾਨੂੰ ਝੰਡੀ ਵਾਲੇ ਘੋਲ ਵੀ ਦਿਖਾਏ ਜਾਣਗੇ। ਦੇਖੋ ਸੂੰਦਾ ਕੌਣ ਬੁਲੰਦੀ, ਚੁੱਕਣੀ ਕਿਸ ਚੋਬਰ ਨੇ ਝੰਡੀ, ਕਿਹੜਾ ਰੋਕੂ ਤੇ ਕਿਹੜਾ ਠਾਊ ਝੰਡੀ, ਕਿਹੜਾ ਰੋਕੂ ਤੇ ਕਿਹੜਾ ਅਠਾਊ ਝੰਡੀ। ਝੰਡੀ ਨਗਰ ਖੇੜੇ ਤੋਂ ਮੱਥਾ ਟੇਕ ਕੇ ਸਮੁੱਚੀ ਸੰਗਤ ਦੀ ਹਾਜ਼ਰੀ ਦੇ ਵਿੱਚ ਅਖਾੜੇ ਪਾਤਸ਼ਾਹ ਸਬੂਤ ਹੋ ਚੁੱਕੀ ਹੈ। ਅਸੀਂ ਸਮੂਹ ਦੰਗਲ ਕਮੇਟੀ ਦਾ, ਸਮੁੱਚੀ ਪ੍ਰਬੰਧਕ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਦੁਬਾਰਾ ਫੇਰ ਬੇਨਤੀ ਕਰਦੇ ਹਾਂ, ਜਿਹੜੇ ਪਹਿਲਵਾਨ ਬਾਹਰ ਮੋਟਰਾਂ ਤੇ ਬੈਠੇ ਨੇ, ਆਪੋ ਆਪਣੀਆਂ ਗੱਡੀਆਂ ਦੇ ਵਿੱਚ ਬੈਠੇ ਨੇ, ਵੱਖ-ਵੱਖ ਘਰਾਂ ਦੇ ਵਿੱਚ ਬੈਠੇ ਨੇ, ਦਰਖਤਾਂ ਦੇ ਹੇਠਾਂ ਬੈਠੇ ਨੇ, ਉਹਨਾਂ ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ ਹੈ ਕਿ ਉਹ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਪਹੁੰਚੋ ਜੀ। ਦੁਬਾਰਾ ਫੇਰ ਬੇਨਤੀ ਕਰਦੇ ਹਾਂ, ਜਿਹੜੇ ਪਹਿਲਵਾਨ ਬਾਹਰ ਮੋਟਰਾਂ ਤੇ ਬੈਠੇ ਨੇ, ਆਪੋ ਆਪਣੀਆਂ ਗੱਡੀਆਂ ਦੇ ਵਿੱਚ ਬੈਠੇ ਨੇ, ਵੱਖ-ਵੱਖ ਘਰਾਂ ਦੇ ਵਿੱਚ ਬੈਠੇ ਨੇ, ਦਰਖਤਾਂ ਦੇ ਹੇਠਾਂ ਬੈਠੇ ਨੇ, ਉਹਨਾਂ ਸਾਰੇ ਪਹਿਲਵਾਨ ਵੀਰਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਉਹ ਛੇਤੀ ਤੋਂ ਛੇਤੀ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਰੁਸਤਮਿੰਦ ਭਾਰਤ ਕੇਸਰੀ ਪ੍ਰਵਿੰਦਰ ਪਹਿਲਵਾਨ ਜੀ ਡੂਮਛੇੜੀ ਉਚੇਚੇ ਤੌਰ ਤੇ ਪਹੁੰਚ ਰਹੇ ਨੇ। ਅੱਜ ਉਸ ਪਹਿਲਵਾਨ ਨੇ ਆਪਣੀ ਕੁਸ਼ਤੀ ਦੇ ਜੌਹਰ ਦਿਖਾਉਣੇ ਨੇ। ਪਾਲਾ ਪਹਿਲਵਾਨ ਜੀ ਜੱਖੇਵਾਲ ਬਿਟਣੀ ਦੇ ਵਿੱਚ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ ਜਾਂਦਾ ਹੈ। ਤਨ ਤਨ ਬਾਬਾ ਢਾਂਗੂ ਵਾਲੇ ਮਹਾਰਾਜ ਦੀ ਪਾਰ ਕਿਰਪਾ ਦਾ ਸਦਕਾ 10 ਤੇ 11 ਤਰੀਕ ਨੂੰ ਬਿਟਣੀ ਦੀ ਪਵਿੱਤਰ ਧਰਤੀ ਤੇ, ਜੱਖੇਵਾਲ ਦੀ ਪਵਿੱਤਰ ਧਰਤੀ ਵੱਡਾ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ। ਪਾਲਾ ਪਹਿਲਵਾਨ ਜੀ ਜੱਖੇਵਾਲ ਉਹ ਵੀ ਚੇਚੇ ਤੌਰ ਤੇ ਇਸ ਕੁਸ਼ਤੀ ਦੰਗਲ ਦੇ ਵਿੱਚ ਪਹੁੰਚ ਰਹੇ ਨੇ। ਉਸ ਪਹਿਲਵਾਨ ਦੇ ਵੀ ਦਰਸ਼ਨ ਕਰਵਾਏ ਜਾਣਗੇ। ਪਹਿਲਵਾਨ ਜਤਿੰਦਰ ਸਿੰਘ ਜੀ ਅਖਾੜਾ ਬਾਬਾ ਪੂਰਨਦਾਸ ਜੀ ਡੂਮਛੇੜੀ, ਉਹ ਵੀ ਖਾੜੇ ਪਾਤਸ਼ਾਹ ਵਿੱਚ ਅੱਜ ਆਪਣੀ ਕੁਸ਼ਤੀ ਦੇ ਜੌਹਰ ਦਿਖਾਉਣਗੇ। ਰਵੀ ਪਹਿਲਵਾਨ ਜੀ ਰੌਣੀ, ਉਸ ਪਹਿਲਵਾਨ ਨੇ ਆਪਣੀ ਕੁਸ਼ਤੀ ਦੇ ਜੌਹਰ ਦਿਖਾਉਣੇ ਨੇ। ਅਗਲੀ ਮੰਚ ਤੋਂ ਸਾਡੇ ਸਟੇਜ ਸੈਕਟਰੀ ਸਾਹਿਬ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬ ਧਰਮ ਯੂਥ ਕਲੱਬ ਟੋਡਰਪੁਰ ਅਤੇ ਸਮੂਹ ਨਗਰ ਵਾਸੀ ਟੋਡਰਪੁਰ ਦੇ ਸਹਿਯੋਗ ਨਾਲ ਜੋ ਅੱਜ ਪਹਿਲਾ ਕੁਸ਼ਤੀ ਦੰਗਲ ਮੇਲਾ ਹੋ ਰਿਹਾ ਹੈ, ਸਾਡੇ ਪਿੰਡ ਦੇ ਪਹਿਲਵਾਨ ਸਰਦਾਰ ਅਵਤਾਰ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ ਆ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ ਅਤੇ ਬਹੁਤ ਹੀ ਮਸ਼ਹੂਰ ਕਮੈਂਟਰ ਸਾਡੇ ਇਲਾਕੇ ਦਾ ਮਾਣ ਸਰਦਾਰ ਆਪਣੇ ਚੀਮਾ ਸਾਹਿਬ ਫਤਿਹਗੜ੍ਹ ਸਾਹਿਬ ਤੋਂ ਪਹੁੰਚੇ, ਉਹਨਾਂ ਦਾ ਵੀ ਬਹੁਤ ਮਾਣ ਸਤਿਕਾਰ, ਜੀ ਆਇਆਂ ਨੂੰ ਵੈਲਕਮ। ਔਰ ਜਿੰਨੇ ਵੀ ਮੇਰੇ ਵੀਰ ਆਲੇ ਦੁਆਲੇ ਖੜੇ ਆ, ਸੋ ਉਹਨਾਂ ਨੂੰ ਨਜ਼ਦੀਕ ਆਉਣ ਦੀ ਕਿਰਪਾਲਤਾ ਮਤਲਬ ਬੇਨਤੀ ਹੈ, ਉਹ ਨੇੜੇ ਆਉਣ ਦੀ ਕਿਰਪਾਲਤਾ ਕਰਨ ਜੀ। ਹਾਂਜੀ ਪਹਿਲਵਾਨ ਜੀ। ਹਾਂਜੀ, ਹੁਣ ਜਿੱਥੇ ਤੱਕ ਸਾਊਂਡ ਦੀ ਆਵਾਜ਼ ਜਾਂਦੀ ਹੈ, ਸਾਰੇ ਕੁਸ਼ਤੀ ਪ੍ਰੇਮੀਆਂ ਨੂੰ, ਖੇਡ ਪ੍ਰੇਮੀਆਂ ਨੂੰ, ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਆਪੋ ਆਪਣੇ ਕੰਮਾਂ ਤੋਂ ਵਿਹਲੇ ਹੋ ਕੇ, ਆਪੋ ਆਪਣੇ ਡੰਗਰਾਂ ਨੂੰ ਕੱਖ ਕੰਡਾ ਪਾ ਕੇ, ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਨੂੰ ਛੱਡ ਕੇ, ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਕਿਰਪਾ ਕਰਕੇ ਆਪ ਅਤੇ ਆਪਣੇ ਬੱਚਿਆਂ ਸਮੇਤ
ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਆ ਕੇ ਖਾੜੇ ਦੀ ਰੌਣਕ ਵਧਾਓ। ਇਹਨਾਂ ਪਹਿਲਵਾਨਾਂ ਦੇ ਮਾਲ ਜੁੱਧ ਦਾ ਆਨੰਦ ਮਾਣੋ। ਇਹਨਾਂ ਪਹਿਲਵਾਨਾਂ ਦੇ ਮਾਣ ਸਨਮਾਨ ਕਰਕੇ ਆਪਣੀਆਂ ਨੇਕ ਕਮਾਈਆਂ ਸਫਲੀਆਂ ਕਰੋ। ਖੇਡ ਪ੍ਰੇਮੀ, ਖੇਡ ਪ੍ਰਮੋਟਰ, ਖੇਡ ਦਾਨੀਆਂ ਦੀ ਲਿਸਟ ਦੇ ਵਿੱਚ ਨਾਂ ਦਰਜ ਕਰਵਾਓ। ਸਿੱਖੀ ਸਿੱਖਿਆ ਗੁਰ ਵਿਚਾਰ ਦੇ ਧਾਰਨੀ ਬਣੋ। ਆਓ ਆਪਾਂ ਸਾਰੇ ਇਕੱਠੇ ਹੋ ਕੇ ਅੱਜ ਕਰੀਏ ਇਹਨਾਂ ਮੱਲਾਂ ਦੀਆਂ ਗੱਲਾਂ ਤੇ ਗਾਈਏ ਨਾ ਯੋਧਿਆਂ ਦੀਆਂ ਵਾਰਾਂ। ਸਾਰੇ ਕੁਸ਼ਤੀ ਪ੍ਰੇਮੀਆਂ ਨੂੰ ਬੇਨਤੀ ਕਰਦੇ ਆ, ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਆ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਆ, ਹੁਮ ਹਮਾ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ ਜੀ। ਦੁਬਾਰਾ ਫੇਰ ਬੇਨਤੀ ਕਰਦੇ ਆ ਕੁਸ਼ਤੀ ਪ੍ਰੇਮੀਆਂ ਨੂੰ, ਖੇਡ ਪ੍ਰੇਮੀਆਂ ਨੂੰ, ਆਪੋ ਆਪਣੇ ਕੰਮਾਂ ਤੋਂ ਵਿਹਲੇ ਹੋ ਕੇ, ਆਪੋ ਆਪਣੇ ਡੰਗਰਾਂ ਨੂੰ ਕੱਖ ਕੰਡਾ ਪਾ ਕੇ, ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਨੂੰ ਛੱਡ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਗੁਰਬਾਣੀ ਦੇ ਅਨੁਸਾਰ ਹੋ ਕਤਰਤ ਮਿਲੋ ਮੇਰੇ ਭਾਈ, ਦੁਬਦਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੈ ਹੋਵੋ ਜੋੜੀ, ਗੁਰਮੁਖ ਬੈਠਾ ਸਫਾ ਵਿਸਾਈ। ਖਾਤਰੀ ਬ੍ਰਾਹਮਣ ਸੂਦ ਬੈਸ, ਉਪਦੇਸ਼ ਚੌ ਵਰਨਾਂ ਨੂੰ ਸਾਂਝਾ, ਸਭੇ ਸਾਂਝੀ ਬਾਲ ਸਦਾਇਨ, ਕੋਈ ਨਾ ਦੱਸੈ ਵਾਰਾ ਜੀਓ, ਨਾ ਕੋਈ ਬੈਰੀ ਨਹੀਂ ਬਿਗਾਨਾ, ਅਬਲੇ ਅੱਲਾ ਨੂਰ ਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ, ਏਕ ਪਿਤਾ ਏਕ ਇਸਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਗੁਰੂ ਮਹਾਰਾਜ ਜੀ ਨੇ ਸਾਰੇ ਧਰਮਾਂ ਨੂੰ ਸਾਂਝਾ ਉਪਦੇਸ਼ ਬਖਸ਼ਿਸ਼ ਕੀਤਾ। ਆਓ ਆਪਾਂ ਸਾਰੇ ਧਰਮਾਂ ਦੇ ਲੋਕ, ਸਾਰੇ ਫਿਰਕਿਆਂ ਦੇ ਲੋਕ ਇਕੱਤਰਤ ਹੋ ਕੇ, ਇਕੱਠੇ ਹੋ ਕੇ ਇਹ ਕੁਸ਼ਤੀ ਦੰਗਲ ਕਰਵਾਈਏ ਤੇ ਕੁਸ਼ਤੀ ਦੰਗਲ ਦਾ ਆਨੰਦ ਮਾਣੀਏ ਜੀ। ਮੰਚ ਤੇ ਜੋ ਵੀ ਸਾਡੀਆਂ ਮਹਾਨ ਸ਼ਖਸੀਅਤਾਂ ਬੈਠੀਆਂ ਨੇ, ਨਗਰ ਦੇ ਪਤਵੰਤੇ ਸੱਜਣ ਬੈਠੇ ਨੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਹੁਣ ਅਸੀਂ ਸਮੁੱਚੀ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਜਾਣਕਾਰੀ ਦੇ ਦੇਣ ਕਿਹੜੇ ਕਿਹੜੇ ਪਹਿਲਵਾਨਾਂ ਨੇ ਜੋੜਾ ਮਲਾਉਣ ਦੀ ਸੇਵਾ ਕਰਨੀ ਹੈ, ਕਿਹੜੇ ਕਿਹੜੇ ਪਹਿਲਵਾਨਾਂ ਨੇ ਮੁਨਸਿਬ ਦੀ ਸੇਵਾ ਕਰਨੀ ਹੈ, ਕਿਹੜੇ ਕਿਹੜੇ ਕਮੇਟੀ ਮੈਂਬਰਾਂ ਨੇ ਆਏ ਹੋਏ ਮਹਿਮਾਨਾਂ ਦੇ ਸਵਾਗਤ ਕਰਨੇ ਨੇ, ਕਿਹੜੇ ਕਿਹੜੇ ਕਮੇਟੀ ਮੈਂਬਰਾਂ ਨੇ ਵਲੰਟੀਅਰ ਦੀ ਸੇਵਾ ਕਰਨੀ ਹੈ, ਕਿਹੜੇ ਕਿਹੜੇ ਕਮੇਟੀ ਮੈਂਬਰਾਂ ਨੇ ਇਨਾਮ ਵੰਡਣ ਦੀ ਸੇਵਾ ਕਰਨੀ ਹੈ। ਕੈਸ਼ ਤੇ ਸੇਵਾ ਜਿਹੜੇ ਵੀਰਾਂ ਨੇ ਕਰਨੀ ਹੈ ਉਹਨਾਂ ਦੇ ਬਾਰੇ ਸਾਨੂੰ ਨਾਂ ਦੱਸ ਦਿਓ, ਅਸੀਂ ਮੈਕ ਦੇ ਰਾਹੀਂ ਉਹਨਾਂ ਦੇ ਨਾਂ ਬੋਲ ਦਈਏ। ਉਹ ਕਮਰ ਕੱਸੇ ਕਰਕੇ ਆਪੋ ਆਪਣੀ ਡਿਊਟੀ ਤੇ ਪਹੁੰਚ ਜਾਣਗੇ, ਆਪੋ ਆਪਣੇ ਵਿਭਾਗ ਸਾਂਭ ਲੈਣਗੇ, ਆਪੋ ਆਪਣੇ ਵਿਭਾਗਾਂ ਦੇ ਵਿੱਚ ਆਪੋ ਆਪਣੇ ਕੰਮ ਸ਼ੁਰੂ ਕਰ ਦੇਣਗੇ ਜੀ। ਅਸੀਂ ਸਮੁੱਚੀ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਦੇ ਹਾਂ ਸੇਵਾਦਾਰ ਵੀਰਾਂ ਦੀ ਲਿਸਟ ਸਾਡੇ ਕੋਲ ਜ਼ਰੂਰ ਪਹੁੰਚਦੀ ਕਰ ਦਿਓ। ਅਸੀਂ ਮੈਕ ਦੇ ਰਾਹੀਂ ਨੂੰ ਬੇਨਤੀ ਕਰ ਦਈਏ ਉਹ ਕਮਰ ਕੱਸੇ ਕਰਕੇ ਆਪੋ ਆਪਣੀ ਡਿਊਟੀ ਤੇ ਪਹੁੰਚ ਜਾਣਗੇ ਜੀ। ਤੇ ਹੁਣ ਬੇਨਤੀ ਕਰਦੇ ਆ ਪਹਿਲਵਾਨ ਵੀਰਾਂ ਨੂੰ, ਸਮਾਂ ਬਹੁਤ ਜ਼ਿਆਦਾ ਹੋ ਗਿਆ। ਜਸਵੀਰ ਪਹਿਲਵਾਨ ਜੀ ਤੇ ਵੈਸੇ ਮੈਨੂੰ ਕਿਹਾ ਸੀ ਕਹਿੰਦੇ ਆਪਾਂ 1 ਵਜੇ ਕੁਸ਼ਤੀ ਦੰਗਲ ਸ਼ੁਰੂ ਕਰਵਾਉਣਾ, ਫਿਰ ਵੀ 2:30 ਪੌਣੇ 3 ਦਾ ਸਮਾਂ ਹੋ ਗਿਆ। 5 ਵਜੇ ਸੂਰਜ ਅਸਤ ਹੋ ਜਾਂਦਾ। ਸਿਰਫ ਆਪਣੇ ਕੋਲੇ 2.25 ਘੰਟੇ ਨੇ। ਆਪਾਂ 2.25 ਘੰਟੇ ਦੇ ਵਿੱਚ ਜਿਹੜਾ ਕੁਸ਼ਤੀ ਦੰਗਲ ਸਮਾਪਤ ਕਰਨਾ ਹੈ। ਪਹਿਲਵਾਨ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਸਹਿਯੋਗ ਦਿਓ। ਜਿਹੜੇ ਪਹਿਲਵਾਨ ਬਾਹਰ ਮੋਟਰਾਂ ਤੇ ਬੈਠੇ ਨੇ, ਆਪੋ ਆਪਣੀਆਂ ਗੱਡੀਆਂ ਦੇ ਬੈਠੇ ਨੇ, ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ ਹੈ ਕਿ ਉਹ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ ਜੀ। ਅਸੀਂ ਸਮੁੱਚੀ ਮੇਲਾ ਕਮੇਟੀ ਦਾ, ਪ੍ਰਬੰਧਕ ਕਮੇਟੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਮੁੱਚੀ ਗ੍ਰਾਮ ਪੰਚਾਇਤ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਹਿਯੋਗੀ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। NRI ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕੁਸ਼ਤੀ ਦੰਗਲ ਦੇ ਵਿੱਚ ਹਿੱਸਾ ਪਾ ਕੇ ਆਪਣੀ ਨੇਕ ਕਮਾਈ ਸਫਲੀ ਕੀਤੀ ਹੈ। ਮੈਂ ਤਾਂ ਇਹੀ ਕਹੂੰਗਾ ਵਾਹਿਗੁਰੂ ਉਹਨਾਂ ਦੇ ਘਰਾਂ ਵਿੱਚ ਕਰੀ ਵਾਧਾ, ਜੋ ਖੁਸ਼ ਹੋ ਕੇ ਫੰਡ ਕਟਾਉਂਦੇ ਨੇ। ਲੰਮੀ ਉਮਰ ਕਰੀ ਉਹਨਾਂ ਸੱਜਣਾ ਦੀ ਜਿਹੜੇ ਰਲ ਮਿਲ ਘੋਲ ਕਰਾਉਂਦੇ ਨੇ, ਜਿਹੜੇ ਰਲ ਮਿਲ ਘੋਲ ਕਰਾਉਂਦੇ ਨੇ। ਵਾਹਿਗੁਰੂ ਨਗਰ ਖੇੜੇ ਤੇ ਮਿਹਰ ਭਰਿਆ ਹੱਥ ਰੱਖੇ। ਝੰਡੀ ਖਾੜੇ ਪਾਸਾ ਸਬੋਧ ਹੋ ਚੁੱਕੀ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਸਵੀਰ ਪਹਿਲਵਾਨ ਜੀ, ਪਥਰੇੜੀ ਜੱਟਾਂ, ਪੰਜਾਬ ਪੁਲਿਸ ਦਾ ਜਵਾਨ ਹੈ, ਆਪ ਭਲਵਾਨੀ ਕੀਤੀ ਹੈ। ਇਹਨਾਂ ਦਾ ਬੇਟਾ ਜਤਿੰਦਰ ਪਹਿਲਵਾਨ ਜੀ, ਬਾਬਾ ਪੂਰਨਦਾਸ ਕੁਸ਼ਤੀ ਖਾੜਾ ਡੂਮਸ਼ੇੜੀ, ਬਹੁਤ ਵਧੀਆ ਚਕੋਟੀ ਦਾ ਪਹਿਲਵਾਨ ਹੈ। ਜਸਵੀਰ ਪਹਿਲਵਾਨ ਜੀ ਪਥਰੇੜੀ ਜੱਟਾਂ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਬਾ ਜੀ ਪਹੁੰਚੇ ਨੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਝੰਡੀ ਲੈ ਕੇ। ਤੇ ਉਧਰ
ਮੇਰਾ ਗੁਰ ਭਾਈ ਕਾਕਾ ਪਹਿਲਵਾਨ ਜੀ ਭੀਖੀ ਤੋਂ ਖਾੜੇ ਦਾ ਪੂਜਨ ਕਰ ਰਹੇ ਨੇ, ਮੱਥਾ ਟੇਕ ਚੁੱਕੇ ਨੇ ਸਮੁੱਚੀ ਪ੍ਰਬੰਧਕ ਕਮੇਟੀ ਦੇ ਮੈਂਬਰ। ਝੰਡੀ ਖਾੜੇ ਪਾਤਸ਼ਾਹ ਸਬੋਧ ਹੋ ਚੁੱਕੀ ਹੈ। ਦਰਸ਼ਕ ਵੀਰਾਂ ਨੂੰ ਬੇਨਤੀ ਕਰਦੇ ਆ, ਪਹਿਲਵਾਨ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਉਹ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ ਪਹੁੰਚੋ ਜੀ। ਠੀਕ ਹੈ ਜੀ। ਹਾਂਜੀ, ਸਾਡੇ ਵੀਰ ਜੀ ਨੇ ਜਾਣਕਾਰੀ ਦਿੱਤੀ ਹੈ ਵੀ ਜਿਹੜਾ ਇਹ ਕੁਸ਼ਤੀ ਦੰਗਲ ਹੈ ਪਹਿਲ ਪਲੋਠੀ ਦੇ ਪੁੱਤ ਵਰਗ ਸਰਬ ਧਰਮ ਯੂਥ ਕਲੱਬ, ਸਰਬ ਧਰਮ ਯੂਥ ਕਲੱਬ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ। ਤੇ ਪਹਿਲਵਾਨ ਵੀਰ ਨੋਟ ਕਰੋ ਜੀ, ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ ਆ ਵੀ ਉਹ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਪਹਿਲਵਾਨ ਸਾਥੀਓ, ਗੁਰਬਾਣੀ ਦੇ ਅਨੁਸਾਰ ਗगन तमामा बाजियो पर्यो निशाने कहो, खेत जो मांडो सूरमा अब जूझन को दाओ, सूरा सो पहचानिया जो लड़ा दीन के हेत, पुरजा पुरजा कट मरे कबू ना साडा खेत, जाओ तो प्रेम खेलन का चाओ, सिर तर तली गली मरी आओ, इत मार्ग पैर त्रीजै सिर दीजै का ना कीजै, पहला मरण कबूल जीवन की साडे आस, हो सबना की रेणका तो आओ हमारे पास, हो सबना की रेणका तो आओ हमारे पास। आजो जी ने नचना खंडे दी धार ते, आजो जी ने नचना खंडे दी धार ते। लो जी, कलबीर पहलवान जी कुश्ती खाड़ा फिरोजपुर रैफर की सेवा ਲਈ खाड़े पातशाह ਵਿੱਚ ਪਹੁੰਚਣਗੇ। काला पहलवान जी संत बाबा प्यारा सिंह कुश्ती खाड़ा श्री चमकौर साहब, ये दो रैफरी अखाड़े पातशाह की हजूरी च पहुंचन जी, दो रैफरी खाड़े पातशाह की हजूरी च पहुंचन जी। हेलो, दुनिया की महान कौम की वारसों फतेह साझी करदे हां। वाहिगुरू जी का खालसा, श्री वाहिगुरू जी की फतेह। पंजाब का सिरमौर जिला फतेहगढ़ साहब और सिरमौर जिले दे विच आइन जे गल करिए सिरमौर पिंड टोडरपुर पहला कुश्ती दंगल और लगने जोर ते टुटने संगल सर्व धर्म यूथ क्लब पिंड टोडरपुर की धरती ते वड्डा गुलाब खिड़िया है। नाल प्रधान भाई हरबन मांगट, नाल वाइस प्रधान हरिंदर मांगट, नाल अमरिंदर मांगट, साडे वीरां ने वड्डी मेहनत की है इस पहले कुश्ती दंगल दे लई। सो जिथे लख लख मुबारकबाद है अज दे कुश्ती दंगल दी, उथे सारी ग्राम पंचायत ते नगर निवासी जिन्हें साडे वीर वधाई दे पात्र है कि पहल पलेठी ते जेठे पुत वर्गे बड़े मुकाबले जिहड़े अखाड़ा पातशाह च होण जा रहे हैं। आदर ऐन जे गल करिए कि तुरले चादरे दे नाल पंजाबी लोक है और कलयुग दा विश्व बतावा कह दिंदी है दुनिया। अमरीक पहलवान दी रौणी ऐन जे गल करिए बैनीबार रैसलिंग अखाड़ा भी चलाउंदे है, जिथे अज उन्हां दे मल दी वड्डी कुश्ती की गलबात जिहड़ी होनी है इस अखाड़ा पातशाह दे विच। सो वो भी साडे दरम्यान पुज गया है। सो मोस्ट वेलकम है साडी सारी प्रबंधक कमेटी वालों अमरीक पहलवान जी रौणी अज दे कुश्ती दंगल दे लई। ऐन जे गल करिए वड्डियां छापा छड्डणगे, उधरों ऐन चिट्टे हरे नीले पीले रंग बिरंगे झंडे और कतक दे सेंटरले दिन और हल्की हल्की ठंडी हवा ऐन शरीरां नूं छूंदी जा रही है और नवे नकोर सच दसा सजना नूं सजण मिलाउंदी जा रही है। सो जिन्ने वीर जिहड़े इस अखाड़ा पातशाह वाल चल के आए है सारे वीरां नूं ऐन साडे हरमन प्रधान मांगट होना वालों वाइस प्रधान हरिंदर मांगट ते अमरिंदर मांगट साडे ऐन सारी मांगट फैमिली वालों मोस्ट वेलकम है और मोस्ट वेलकम है। चलिया होया एक एक कदम जिहड़ा है वो सिर मथे है। बाकी जिन्ने मल साडे दरम्यान पुजे है, जिन्ने मल पुज गया है और आवाज सुन रहे हैं मोटरां ते है साइडां ते बैठे है। चरना दे विच गुजारिश है, समा बहुत हो गया है और कुश्तियां बहुत वड्डियां ने। सो सारे पहलवान जिहड़े नोट करनगे जल्दी दे नाल अखाड़ा पातशाह दे विच बैठ के जिहड़ियां लगातार जिहड़ियां आपो अपनियां हाजरियां लवावांगे उत्ते लिखण दीयां सेवावां जिहड़े वीरां दी है
ਉਹ ਲਵਾਵਾਂਗੇ। ਔਰ ਨਾਲ ਐਨ ਰੈਫਰੀ ਸਾਹਿਬਾਨਾਂ ਦੀਆਂ ਜਿਨ੍ਹਾਂ ਦੇ ਨਾਮ ਭੁੱਲ ਗਏ ਹੈ ਅਖਾੜਾ ਪਾਸ਼ਾ ਦੇ ਵਿੱਚ ਚੱਲਣਗੇ। ਔਰ ਕੁਝ ਹੀ ਸਮੇਂ ਦੇ ਵਿੱਚ ਪਹਿਲੇ ਕੁਸ਼ਤੀ ਦੰਗਲ ਦਾ ਵੱਡਾ ਆਗਾਜ਼ ਜਿਹੜਾ ਹੋ ਜਾਣਾ ਹੈ ਪਿੰਡ ਟੋਡਰਪੁਰ ਦੀ ਧਰਤੀ ਐਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਸਰਮੌਰ ਪਿੰਡ। ਹਾਂਜੀ ਨਾਜ਼ਰ ਪਹਿਲਵਾਨ ਜੀ। ਵਾਹ ਜੀ ਵਾਹ। ਤੇ ਹੁਣ ਮੈਂ ਬੇਨਤੀ ਕਰਦਾ ਕੁਲਦੀਪ ਪਹਿਲਵਾਨ ਜੀ ਲੋਹਾਰ ਮਾਜਰਾ, ਕੁਲਦੀਪ ਪਹਿਲਵਾਨ ਜੀ ਲੋਹਾਰ ਮਾਜਰਾ। ਹਾਂ ਬਹੁਤ ਵਧੀਆ ਖਾੜਾ ਚਲਾ ਰਹੇ ਨੇ ਆਪਣੇ ਨਗਰ ਵਿਖੇ, ਹਰ ਸਾਲ ਬਹੁਤ ਵਧੀਆ ਕੁਸ਼ਤੀ ਦੰਗਲ ਵੀ ਕਰਵਾਉਂਦੇ ਨੇ। ਜੋੜਾ ਮਲਾਉਣ ਦੀ ਸੇਵਾ ਕਰਨਗੇ ਕੁਲਦੀਪ ਪਹਿਲਵਾਨ ਜੀ ਲੋਹਾਰ ਮਾਜਰਾ। ਉਹਨਾਂ ਨੂੰ ਬੇਨਤੀ ਆ ਵੀ ਪਹਿਲੀ ਪਰਚੀ ਬਣਾ ਕੇ ਸਾਡੇ ਕੋਲੇ ਭੇਜੋ। ਪਹਿਲਵਾਨ ਅਮਰੀਕ ਸਿੰਘ ਜੀ ਰੌਣੀ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕਾਲਾ ਪਹਿਲਵਾਨ ਜੀ ਭੂਰੜੇ, ਸੰਤ ਬਾਬਾ ਪਿਆਰਾ ਸਿੰਘ ਜੀ ਕੁਸ਼ਤੀ ਖਾੜਾ ਸ੍ਰੀ ਚਮਕੌਰ ਸਾਹਿਬ ਤੋਂ। ਕਾਲਾ ਪਹਿਲਵਾਨ ਜੀ ਨਗਰ ਭੂਰੜੇ, ਸੰਤ ਬਾਬਾ ਪਿਆਰਾ ਸਿੰਘ ਜੀ ਕੁਸ਼ਤੀ ਖਾੜਾ ਸ੍ਰੀ ਚਮਕੌਰ ਸਾਹਿਬ ਦੇ ਮੁੱਖ ਪ੍ਰਬੰਧਕ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਜੋਗਾ ਪਹਿਲਵਾਨ ਜੀ, ਜੋਗਾ ਪਹਿਲਵਾਨ ਸ੍ਰੀ ਚਮਕੌਰ ਸਾਹਿਬ, ਜੋਗਾ ਪਹਿਲਵਾਨ ਸ੍ਰੀ ਚਮਕੌਰ ਸਾਹਿਬ ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਾਂਜੀ ਖਾਨ ਸਾਹਿਬ ਆ ਜਾਓ, ਫਿਰ ਟਾਈਮ ਨਹੀਂ ਮਿਲਣਾ, ਤੁਸੀਂ ਟਾਈਮ ਮੰਗਣਾ ਆ ਜਾਓ ਹੁਣ। ਇੱਕ ਬਾਈ ਥੋੜੀ ਜੀ ਹਾਜ਼ਰੀ ਲਵਾ ਦੇ, ਬਾਅਦ ਚ ਮੈਂ ਤੇਰਾ ਦੇਖਦੇ ਆ ਸਟੈਮੀਨਰ। ਲਓ ਜੀ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੇਰਾ ਵੀਰ ਹਰਮਨ ਮੰਗਟ ਪਿੰਡ ਟੋਡਰਪੁਰ ਬਹੁਤ ਬਹੁਤ ਵਧਾਈ ਤੇ ਪਿੰਡ ਵਾਸੀਆਂ ਨੂੰ। ਤੇ ਕਿਸਾਨੀ ਅੰਦੋਲਨ ਤੇ ਆਪਾਂ ਬੋਲਦੇ ਆ ਰਹੇ ਹਾਂ ਜਿੱਦਾਂ ਸ਼ੁਰੂ ਹੋਇਆ, ਤੇ ਅੱਜ ਵੀ ਦੋ ਲਾਈਨਾਂ ਤੁਹਾਡੇ ਵਿਚਕਾਰ ਸਾਂਝੀਆਂ ਕਰਨ ਜਾ ਰਹੇ ਹਾਂ। ਤੇ ਜਿਹੜਾ ਗੌਰ ਨਾਲ ਅਸੀਂ ਯੋਧੇ ਪੁੱਤ ਪੰਜਾਬ ਦੇ ਜੰਮਦਿਆਂ ਨੂੰ ਮਿਲਦੀ ਗੁੜਤੀ ਸਰਕਾਰ ਸਾਨੂੰ ਅਣਖਾਂ ਦੀ, ਸੱਪਾਂ ਦੀਆਂ ਸਿਰੀਆਂ ਮਿੱਧ ਰਾਖੀ ਅਸੀਂ ਕਰਦੇ ਕਣਕਾਂ ਦੀ, ਰੱਸੇ ਚੁੰਮ ਚੜਦੇ ਅਸੀਂ ਫਾਂਸੀ ਸਾਡੀ ਮੌਤ ਨਾਲ ਯਾਰੀ ਏ, ਪਹਿਲਾਂ ਕਈ ਸੌਦੇ ਨੇ ਦਿੱਲੀਏ ਐਤਕੀ ਤੇਰੀ ਵਾਰੀ ਏ। ਕਹਿੰਦਾ ਫੁੱਲਾਂ ਜੇ ਬੱਚੇ ਰੱਬ ਵਰਗੇ ਮਾਪੇ ਤੂੰ ਰੋਲ ਤੇ ਸੜਕਾਂ ਤੇ, ਉਹ ਫੁੱਲਾਂ ਜੇ ਬੱਚੇ ਰੱਬ ਵਰਗੇ ਮਾਪੇ ਤੂੰ ਰੋਲ ਤੇ ਸੜਕਾਂ ਤੇ, ਤੈਨੂੰ ਸੁਪਨੇ ਆਉਂਦੇ ਹੋਣੇ ਸਿੰਘਾਂ ਦੀਆਂ ਵੱਜਦੀਆਂ ਬੜਕਾਂ ਦੇ, ਤੈਨੂੰ ਖੂੰਜੇ ਲਾ ਕੇ ਛੱਡਾਂਗੇ ਗੱਲ ਦਿਲ ਵਿੱਚ ਧਾਰੀ ਏ, ਪਹਿਲਾਂ ਕਈ ਸੌਦੇ ਨੇ ਦਿੱਲੀਏ ਐਤਕੀ ਤੇਰੀ ਵਾਰੀ ਏ। ਕਹਿੰਦਾ ਉੱਚੇ ਪਿੰਡ ਤੋਂ ਖਾਨ ਆਊ ਝੰਡਾ ਲੈ ਕਿਰਸਾਨੀ ਦਾ, ਉਹ ਥਾਪੜਾ ਲੈ ਕੇ ਆਊਗਾ ਪੁੱਤਰਾਂ ਦੇ ਦਾਨੀ ਦਾ, ਥਾਪੜਾ ਲੈ ਕੇ ਆਊਗਾ ਪੁੱਤਰਾਂ ਦੇ ਦਾਨੀ ਦਾ, ਉਹ ਤੂੰ ਖੋਲ ਨੂੰ ਫਿਰੇ ਜ਼ਮੀਨਾਂ ਅਸੀਂ ਬੰਦੇ ਉੰਬਟ ਪਿੱਛੇ ਮਾਰੀ ਦੇ, ਪਹਿਲਾਂ ਕਈ ਸੌਦੇ ਨੇ ਦਿੱਲੀਏ ਐਤਕੀ ਤੇਰੀ ਵਾਰੀ ਏ।
ਕਹਿੰਦਾ ਝੂਲਦੇ ਹੀ ਰਹਿਣੇ ਨੇ ਨਿਸ਼ਾਨ ਕੇਸਰੀ। ਯਾਦ ਰੱਖੀ ਮੋਦੀ ਗੱਲ ਕਹੀ ਖਾਂਦੀ, ਜਿਨ੍ਹਾਂ ਨਾਲ ਪੈਚਾ ਤੇਰਾ ਪਿਆ ਦਿੱਲੀਏ, ਪਰਵਾਹ ਨਹੀਂ ਕਰਦੇ ਜਾਨ ਜਾਣ ਦੀ, ਪਰਵਾਹ ਨਹੀਂ ਕਰਦੇ ਜਾਨ ਜਾਣ ਦੀ। ਕਹਿੰਦਾ ਕੋਨੇ ਕੋਨੇ ਵਿੱਚ ਬੈਠੇ ਸਿੰਘ ਗੁਰੂ ਦੇ, ਕਈ ਮੋਨੇ ਕਈ ਦਸਤਾਰਾਂ ਵਾਲੇ ਨੇ। ਕੋਨੇ ਕੋਨੇ ਵਿੱਚ ਬੈਠੇ ਸਿੰਘ ਗੁਰੂ ਦੇ, ਕਈ ਮੋਨੇ ਕਈ ਦਸਤਾਰਾਂ ਵਾਲੇ ਨੇ। ਕਹਿੰਦਾ ਕਹੀ ਵਾਲੇ ਫਿਰਦੇ ਨੇ ਲੰਗਰ ਚਲਾਉਂਦੇ, ਪਾਏ ਬਾਣੇ ਜਿਨ੍ਹਾਂ ਉਹਨਾਂ ਹੱਥ ਤਲਵਾਰਾਂ ਨੇ। ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ, ਲੱਗ ਗਈ ਲੱਗਣ ਬੋਲੀ ਦਿੱਲੀ ਜਾਣ ਦੀ। ਝੂਲਦੇ ਹੀ ਰਹਿਣੇ ਨੇ ਨਿਸ਼ਾਨ ਕੇਸਰੀ, ਯਾਦ ਰੱਖੀ ਮੋਦੀ ਗੱਲ ਕਹੀ ਖਾਂਦੀ। ਭਾਈ ਹਾਜ਼ਰੀ ਹੈ, ਥੋੜਾ ਟਾਈਮ ਤੁਹਾਨੂੰ ਹੋ ਦੇਂਗੇ, ਬਾਅਦ ਚ 2 ਗਾਣੇ ਹੋਰ ਆ, ਬਾਅਦ ਚ ਸੁਣਾ ਕੇ ਜਾਊਂਗਾ। ਥੋੜਾ ਜਿਹਾ ਮਾਹੌਲ ਭਗ ਜਾਣ ਦਿਓ। ਲਵ ਯੂ। ਲਓ ਜੀ, ਅਖਾੜਾ ਡੂਮਛੇੜੀ, ਅਖਾੜਾ ਉੱਚਾ ਪਿੰਡ, ਅਖਾੜਾ ਸ੍ਰੀ ਚਮਕੌਰ ਸਾਹਿਬ, ਅਖਾੜਾ ਮਾਨਸਾ, ਅਖਾੜਾ ਕੁਲਦੀਪ ਪਹਿਲਵਾਨ ਜੀ ਲੋਹਾਰ ਮਾਜਰਾ, ਅਖਾੜਾ ਪਹਿਲਵਾਨ ਅਮਰੀਕ ਸਿੰਘ ਜੀ ਰੌਣੀ, ਅਖਾੜਾ ਫਿਰੋਜ਼ਪੁਰ, ਅਖਾੜਾ ਪੁੱਟਾ, ਅਖਾੜਾ ਪਾਲਾ ਪਹਿਲਵਾਨ ਜੀ ਜੱਖੇਵਾਲ, ਅਖਾੜਾ ਇਹ ਖਾੜਿਆਂ ਦੇ ਪਹਿਲਵਾਨਾਂ ਨੂੰ ਸੱਦਾ ਪੱਤਰ ਭੇਜਿਆ ਗਿਆ ਹੈ। ਇਹ ਪਹਿਲਵਾਨਾਂ ਨੂੰ ਬੇਨਤੀ ਆ ਵੀ ਉਹ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ ਜੀ, ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ ਜੀ। ਪਾਲਾ ਪਹਿਲਵਾਨ ਜੀ ਬਾਬਾ ਪੂਰਨਦਾਸ ਕੁਸ਼ਤੀ ਖਾੜਾ ਡੂਮਛੇੜੀ ਤੋਂ, ਉਹ ਵੀ ਆਪਣੇ ਖਾੜੇ ਦੇ ਪਹਿਲਵਾਨਾਂ ਨੂੰ ਲੈ ਕੇ ਤੇ ਪਹੁੰਚ ਚੁੱਕੇ ਨੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਾਲਾ ਪਹਿਲਵਾਨ ਜੀ ਅਖਾੜਾ ਡੂਮਛੇੜੀ, ਉਹ ਵੀ ਆਪਣੇ ਖਾੜੇ ਦੇ ਪਹਿਲਵਾਨਾਂ ਨੂੰ ਲੈ ਕੇ ਤੇ ਪਹੁੰਚ ਚੁੱਕੇ ਨੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਜਗਵੀਰ ਕੋਚ ਸਾਹਿਬ ਜੀ ਫਿਰੋਜ਼ਪੁਰ ਤੋਂ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਗੁਰਸਰਨ ਸਿੰਘ ਜੀ ਗਰੇਵਾਲ ਸਾਹਿਬ, ਪਿੰਡ ਫਿਰੋਜ਼ਪੁਰ, ਦੁੱਲੇ ਪਹਿਲਵਾਨ ਤੇ ਜਸ ਪਹਿਲਵਾਨ ਦੇ ਪਿਤਾ ਜੀ ਸਰਦਾਰ ਗੁਰਸਰਨ ਸਿੰਘ ਜੀ ਬਹੁਤ ਵਧੀਆ ਖਾੜਾ ਚਲਾ ਰਹੇ ਨੇ। ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਜਸਵੀਰ ਪਹਿਲਵਾਨ ਜੀ ਪਥਰੇੜੀ ਜੱਟਾਂ, ਵੱਡੀ ਪਹਿਲਵਾਨੀ ਕੀਤੀ ਆ, ਪੰਜਾਬ ਪੁਲਿਸ ਦੇ ਵਿੱਚ ਜੌਬ ਕਰ ਰਹੇ ਨੇ। ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਦਾ ਬੇਟਾ, ਇਹਨਾਂ ਦਾ ਸਪੁੱਤਰ ਜਤਿੰਦਰ ਪਹਿਲਵਾਨ ਜੀ ਪੰਜਾਬ ਕੇਸਰੀ ਪਹਿਲਵਾਨ ਹੈ। ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਸ ਪਹਿਲਵਾਨ ਨੇ ਵੀ ਅੱਜ ਆਪਣੀ ਕੁਸ਼ਤੀ ਦੇ ਜ਼ੋਰ ਦਿਖਾਉਣੇ ਨੇ। ਰਵੀ ਪਹਿਲਵਾਨ ਜੀ ਰੌਣੀ ਮਾਝੇ ਨੂੰ ਬਿਲੋਂਗ ਕਰਦਾ ਹੈ, ਤਰਨ ਤਾਰਨ ਦੇ ਕੋਲੇ ਨਗਰ ਪੈਂਦਾ ਹੈ। ਰਵੀ ਪਹਿਲਵਾਨ ਜੀ ਰੌਣੀ ਪਹਿਲਵਾਨ ਅਮਰੀਕ ਸਿੰਘ ਜੀ ਦਾ ਤਿਆਰ ਕੀਤਾ ਪਹਿਲਵਾਨ ਹੈ। ਉਸ ਪਹਿਲਵਾਨ ਦੀ ਵੀ ਅੱਜ ਕੁਸ਼ਤੀ, ਅੱਜ ਇਸ ਕੁਸ਼ਤੀ ਦੰਗਲ ਦੇ ਵਿੱਚ ਦਿਖਾਈ ਜਾਣੀ ਹੈ। ਉਧਰ ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਦਰਸ਼ਨ ਪਹਿਲਵਾਨ ਜੀ ਵਜੀਦਪੁਰ ਵਾਲੇ ਵੀ ਪਹੁੰਚੇ ਨੇ। ਦਰਸ਼ਨ ਪਹਿਲਵਾਨ ਜੀ ਕੁਸ਼ਤੀ ਖਾੜਾ ਵਜੀਦਪੁਰ ਵੀ ਪਹੁੰਚੇ ਨੇ। ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। हाँ, सम्मू श्री चमकौर साहब अली कुश्ती खाड़ा फिरोजपुर, सम्मू पहलवान श्री चमकौर साहब अली पहलवान कुश्ती खाड़ा फिरोजपुर, ये भी पहलवान अपने आप को गरमा के छेती तो छेती खाड़े पातशाह की हजूरी च पहुंचो। बई असी तहे दिलों धन्नवाद करते हैं। कहते भी जेड़ा नगर का पहलवान हुंदा है ਉਹ ਨਗਰ ਦੇ ਲਈ ਪੂਜਨੀਕ ਥੰਮ ਦੇ ਬਰਾਬਰ ਹੁੰਦਾ, ਜਿਨੇ ਆਪਣੀ ਘਾਲਣਾ ਦੇ ਸਦਕਾ ਆਪਣੇ ਨਗਰ ਨੂੰ ਪ੍ਰਸਿੱਧੀ ਖੱਟ ਕੇ ਦਿੱਤੀ ਹੁੰਦੀ ਹੈ। ਜਿਵੇਂ ਕਿ ਪਹਿਲਵਾਨ ਅਵਤਾਰ ਸਿੰਘ ਜੀ ਟੋਡਰਪੁਰ, ਪਹਿਲਵਾਨ ਅਵਤਾਰ ਸਿੰਘ ਜੀ ਟੋਡਰਪੁਰ ਜਿਨ੍ਹਾਂ ਨੇ ਹਰਦਿਆਲ ਸਿੰਘ ਪਹਿਲਵਾਨ ਜੀ ਬਿਲਾਸਪੁਰ ਨੂੰ ਗੁਰੂ ਧਾਰਨ ਕੀਤਾ, ਵੱਖ-ਵੱਖ ਖੇਤਰਾਂ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ। ਪਹਿਲਵਾਨ ਅਵਤਾਰ ਸਿੰਘ ਜੀ ਟੋਡਰਪੁਰ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਇੱਕ ਵਾਰ ਆਪਣੇ ਨਗਰ ਦੇ ਪਹਿਲਵਾਨ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੋ ਜੀ, ਸਾਰੇ ਵੀਰਾਂ ਨੂੰ ਬੇਨਤੀ ਹੈ ਜੀ। ਪਹਿਲਵਾਨ ਅਵਤਾਰ ਸਿੰਘ ਜੀ ਟੋਡਰਪੁਰ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ, ਕਿਉਂਕਿ ਜਿਹੜਾ ਨਗਰ ਦਾ ਪਹਿਲਵਾਨ ਹੁੰਦਾ ਉਹ ਨਗਰ ਦੇ ਲਈ ਪੂਜਨੀਕ ਥੰਮ ਦੇ ਬਰਾਬਰ ਹੁੰਦਾ ਹੈ। ਆਪਣੇ ਨਗਰ ਦਾ ਨਾਮ ਰੋਸ਼ਨ ਕੀਤਾ। ਪਹਿਲਵਾਨ ਅਮਰੀਕ ਸਿੰਘ ਜੀ ਰੌਣੀ, ਨਗਰ ਦਾ ਨਾਮ ਰੋਸ਼ਨ ਹੁੰਦਾ। ਪ੍ਰਵਿੰਦਰ ਪਹਿਲਵਾਨ ਜੀ ਡੂਮਛੇੜੀ, ਕੁਲਤਾਰ ਪਹਿਲਵਾਨ ਜੀ ਬਹਿਰਾਮਪੁਰ,
इस तरह काला पहलवान जी भूरड़े, परमिंदर पहलवान जी डूमछड़ी, लड्डू पहलवान जी डूमछड़ी। नगर का नाम रोशन हुंदा है खिडारी के नाम के नाल। लो जी शम्मू श्री चमकौर साहब अखाड़े पातशाह की हजूरी च पहुंच चुके ने। अली पहलवान कुश्ती खाड़ा फिरोजपुर, हाथ खड़ा कर बई। अली पहलवान कुश्ती खाड़ा फिरोजपुर, दोने लाइन आपो जो काला पहलवान जी। ते हुण मैं बेनती करदा जसबीर पहलवान जी, जसबीर पहलवान जी फिरोजपुर। मैं बेनती करदा अपने पतवंते सज्जना नूं लेके अवतार पहलवान जी खाड़े पातशाह की हजूरी च पहुंचो। आप खाड़े का आगाज आरंभ करिए जी। आ जाओ पहलवानों, इत्थे आ जाओ भी, मंच के अगे आ जाओ पहलवानों, मंच के अगे आओ जी। उधरों सर्व धर्म यूथ क्लब पिंड टोडरपुर, समूह नगर पंचायत, सारे नगर निवासी, प्रधान हरमन मांगट, वाइस प्रधान हरिंदर मांगट, भाई अमरिंदर मांगट ते सारे स्टेज उत्ते बैठे पतवंते सज्जणा के चरणों च बेनती है आपां पहली कुश्ती स्टार्ट करवानी है और अखाड़ा पातशाह दे विच पुज के जिहड़ा आपां पहली कुश्ती का आगाज करावांगे। सो चरणों च बेनती आओ किरा पहले कुश्ती दंगल का पहला आगाज जिहड़ा होण जा रहा है। ऐन जे गल करिए टोडरपुर पिंड है, वाकई मांगट वीर हुणां दा पिंड है और अज दे कुश्ती दंगल की जिहड़ी वड्डी सरपरस्ती भाई हरमन मांगट, भाई हरिंदर मांगट ते भाई अमरिंदर मांगट हुणां दे सिर दे उत्ते है। सो सारी जिहड़ी पंचायत आ रही है, इंडोज इलैक्ट्रॉनिक ते प्रेस मीडिया तो जिन्ने इंडोज टीवी तो साडी टीम पुजी है, वो कैमरा वाले जिहड़े वीर वो अखाड़ा पातशाह दे जिहड़े पुजणगे स्टिल कैमरे वाले, एक मिनट खड़ा लिओ जी। भाई हरिंदर मांगट, सारी पंचायत आ रही है, फोटो करा दिओ। आज दे कुश्ती दंगल का जिहड़ा शुभ आरंभ होण जा रहा है, कुछ ही समय दीयां गल्लां ने फिर मारनिया बिच अखाड़े दे देखो मल्ला ने वाकई कुछ समय दीयां गल्लां ने। उधरों कतक महीने दे एन सेंट्रल दिन चल रहे, अगर देसी महीनों की गल करिए, पर बहुत ही सोहना मंजर अज दे इस कुश्ती दंगल का। और जिथे कि टोडरपुर पिंड के सारे निवासी, ग्राम पंचायत ते सर्व यूथ क्लब पिंड टोडरपुर की जिहड़ी सारी टीम वो अखाड़ा पातशाह दे विच है। लाओ भी दर्शक वीरों, पहला कुश्ती दंगल है और लगना जोर ते टुटने संगल है और पिंड की चढ़ती कला वास्ते, फतेहगढ़ साहब जिले की चढ़ती कला वास्ते पहले कुश्ती लई एक ताड़ी मार दो दंगल के नाम से। वाकई अज दे कुश्ती दंगल की वड्डी बात जिहड़ी पैण जा रही है। ढोली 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 एक मिनट होर बंद करो, एक मिनट बई पहलवानों कुश्ती ना शुरू करो बई। जिन्नी बे ते संगत पहुंची है, एक बार गुरु महाराज का बख्शा जकारा गजाउणा, तुसी जकारे का जवाब जकारे दे विच देना। बोले सो निहाल, सत श्री अकाल। ये गुरु महाराज का बख्शा जकारा है, जोश ते चढ़दी कला का प्रतीक है। शम्मू श्री चमकौर साहब हथ खड़ा कर बई। काला लबो अली पहलवान फिरोजपुर, काले पहलवान दे कोले कुश्ती शुरू। एक मिनट जी, आरस पहलवान श्री चमकौर साहब, जगजीत पहलवान कुश्ती खाड़ा खमाणो, पर्ची लेके जगवीर कोच साहब दे कोले रिपोर्ट करो बई। आरस पहलवान श्री चमकौर साहब हथ खड़ा करो बई। जगजीत पहलवान खमाणो, जगजीत खमाणो, आरस पहलवान श्री चमकौर साहब, पर्ची लेके जगबीर कोच साहब दे कोले रिपोर्ट करो। अगली गल मंच तो जी ढोली वीरां नूं बेनती है, ढोल ते डगा ला दो। ढोल पीरां दा सिक्का है, पीरां दी मोहर है, छिंज बरदन, जिथों तक ढोल दी आवाज जांदी है उत्थों तक नगरां दे विचों बीमारियां नस जांदियां ने। ढोल बजना बहुत जरूरी है। ढोली वीरां दा भी असीं तहे दिलों धन्नवाद करदे हां। बई दर्शक वीरां नूं बेनती करदे आ, हम हमा के छेती तो छेती खाड़े पातशाह दी हुजूरी च पहुंचो। अगली गल चीमा जी, वाकई बहुत ही सोहना कुश्ती दंगल और लेखन दे उत्ते अज कुलदीप पहलवान जी लोहार माजरा
ਐਂ ਜੇ ਗੱਲ ਕਰੀ ਵੱਡੀਆਂ ਸੇਵਾਵਾਂ ਦੇ ਰਹੀਆਂ ਉਧਰ ਰੈਫਰੀ ਸਾਹਿਬਾਨਾਂ ਨੂੰ ਵੀ ਵੱਡੀ ਵਧਾਈ ਹੈ। ਅੱਜ ਦੇ ਕੁਸ਼ਤੀ ਦੰਗਲ ਦੇ ਵਿੱਚ ਨੀਟ ਐਂਡ ਕਲੀਅਰ ਜਿਹੜੇ ਰਿਜ਼ਲਟ ਨਿਕਲਣੇ ਔਰ ਚੱਲਦੀ ਹੋਈ ਪਹਿਲੀ ਕੁਸ਼ਤੀ ਦੀ ਬਾਤ ਹੈ। ਉਧਰੋਂ ਜਿੰਨੇ ਉਸਤਾਦ ਪੁੱਜੇ ਹੈ, ਜਿੰਨੇ ਐਂ ਜੇ ਗੱਲ ਕਰੀਏ ਖਲੀਫੇ ਪੁੱਜੇ ਹੈ, ਸਭ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਹੈ। ਅੱਜ ਦਾ ਕੁਸ਼ਤੀ ਦੰਗਲ ਵਾਕਈ ਐਂ ਜੇ ਗੱਲ ਕਰੀਏ ਕਿਸਾਨੀ ਸੰਘਰਸ਼ ਨੂੰ ਸਮਰਪਿਤ ਸਾਡਾ ਵੀਰ ਖਾਨ ਉੱਚਾ ਪਿੰਡ ਵੀ ਬੈਠਾ ਹੈ, ਜਿਸ ਵੀਰ ਦੀ ਕਲਮ ਜਿਹੜੀ ਵੱਡੀ ਲਿਖਤ ਲਿਖਦੀ ਹੈ ਕਿਸਾਨੀ ਸੰਘਰਸ਼ ਦੇ ਲਈ। ਸੋ ਉਸ ਵੀਰ ਦੀਆਂ ਵੀ ਜਿਹੜੀਆਂ ਸਦਰ ਆਪਾਂ ਪੇਸ਼ ਕਰਾਂਗੇ, ਗੱਲਾਂ ਸਮੇਂ ਦੀਆਂ ਹੋਣਗੀਆਂ। ਹਾਂ ਬਈ, ਇੱਕ ਦੰਗਲ ਕਮੇਟੀ ਵੱਲੋਂ ਬੇਨਤੀ ਹੈ, ਹਰ ਇੱਕ ਪਹਿਲਵਾਨ ਨੇ ਲਗੋਟਾ ਪਾ ਕੇ ਕੁਸ਼ਤੀ ਕਰਨੀ ਹੈ। ਬਗੈਰ ਲਗੋਟੇ ਤੋਂ ਕਿਸੇ ਪਹਿਲਵਾਨ ਦੀ ਕੁਸ਼ਤੀ ਨਹੀਂ ਕਰਵਾਈ ਜਾਣੀ। ਇਹ ਸਾਰੇ ਪਹਿਲਵਾਨ ਨੋਟ ਕਰੋ। ਨੰਬਰ 2 ਤੇ ਦੰਗਲ ਕਮੇਟੀ ਵੱਲੋਂ ਬੇਨਤੀ ਹੈ ਵੀ ਜਦੋਂ ਪਹਿਲਵਾਨ ਕੁਸ਼ਤੀ ਕਰਕੇ ਸੰਗਤਾਂ ਦੇ ਕੋਲ ਦੀ ਗੇੜਾ ਲਾਉਂਦੇ ਨੇ, ਇਹ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਜੀ, ਖੇਡ ਪ੍ਰੇਮੀਆਂ ਨੂੰ ਬੇਨਤੀ ਹੈ ਵੀ ਜਦੋਂ ਪਹਿਲਵਾਨ ਕੁਸ਼ਤੀ ਕਰਕੇ ਸੰਗਤਾਂ ਦੇ ਕੋਲ ਦੀ ਚੱਕਰ ਕੱਢਦੇ ਨੇ ਤਾਂ ਇਹਨਾਂ ਦਾ ਮਾਣ ਸਨਮਾਨ ਜ਼ਰੂਰ ਕਰਿਆ ਕਰੋ। ਇੱਕ ਪਹਿਲਵਾਨ ਦਾ ਮਾਣ ਸਨਮਾਨ ਕਰਨਾ, ਖਿਡਾਰੀ ਦਾ ਮਾਣ ਸਨਮਾਨ ਕਰਨਾ, ਇਹਨਾਂ ਦੀ ਮਦਦ ਕਰਨੀ, ਇਹਨਾਂ ਦੀ ਹੈਲਪ ਕਰਨੀ ਬਹੁਤ ਵੱਡੇ ਜੱਗ ਕਰਨ ਦੇ ਬਰਾਬਰ ਦਾ ਫਲ ਪ੍ਰਾਪਤ ਹੁੰਦਾ। 100 ਰੁਪਇਆ ਤੜਾ ਕੇ ਰੱਖੋ ਜੀ, 10,000 ਰੁਪਏ ਹਰ ਇੱਕ ਪਹਿਲਵਾਨ ਦਾ ਮਾਣ ਸਨਮਾਨ ਕਰਕੇ ਆਪਣੀ ਨੇਕ ਕਮਾਈ ਸਫਲੀ ਜ਼ਰੂਰ ਕਰਨੀ ਹੈ ਜੀ। ਇਹ ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਪਹਿਲਵਾਨਾਂ ਵੀਰਾਂ ਨੂੰ ਬੇਨਤੀ ਹੈ, ਹਰ ਇੱਕ ਪਹਿਲਵਾਨ ਨੇ ਲਗੋਟਾ ਪਾ ਕੇ ਕੁਸ਼ਤੀ ਕਰਨੀ ਹੈ। ਬਗੈਰ ਲਗੋਟੇ ਤੋਂ ਕਿਸੇ ਪਹਿਲਵਾਨ ਦੀ ਕੁਸ਼ਤੀ ਨਹੀਂ ਕਰਵਾਈ ਜਾਣੀ। ਇੱਕ ਦੰਗਲ ਕਮੇਟੀ ਵੱਲੋਂ ਬੇਨਤੀ ਹੈ, ਕਿਸੇ ਵੀ ਮੇਰੇ ਵੀਰ ਨੇ ਨਸ਼ਾ ਕਰਕੇ ਭਾਵ ਸ਼ਰਾਬ ਪੀ ਕੇ ਕੁਸ਼ਤੀ ਖਾੜੇ ਦੇ ਵੱਲ ਨਹੀਂ ਆਉਣਾ, ਵਿਘਨ ਨਹੀਂ ਪਾਉਣਾ, ਅਨੁਸ਼ਾਸਨ ਭੰਗ ਨਹੀਂ ਕਰਨਾ, ਮਰਜ਼ਾਦਾ ਰੱਖਣੀ ਹੈ ਕਾਇਮ। ਜਿਹੜਾ ਮੇਰਾ ਵੀਰ ਗਲਤੀ ਕਰੂ ਆਪਣੀ ਇੱਜ਼ਤ ਦਾ ਆਪ ਜ਼ਿੰਮੇਵਾਰ ਹੈ, ਫੇਰ ਨਾ ਕਿਉਂਕਿ ਪ੍ਰਬੰਧਕਾਂ ਨੇ ਬਾਹਾਂ ਤੋਂ ਫੜ ਕੇ ਬਾਹਰ ਕੱਢ ਦਿੱਤਾ। ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ ਹੈ, ਕਹਿੰਦਾ ਬੰਦੇ ਬੰਦੇ ਵਿੱਚ ਅੰਤਰ ਹੈ, ਕੋਈ ਹੀਰਾ ਕੋਈ ਕੰਕਰ ਹੈ, ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ, ਬੰਦੇ ਬੰਦੇ ਵਿੱਚ ਬੜਾ ਫਰਕ ਹੁੰਦਾ ਹੈ। ਇੱਕ ਕਹਿੰਦੇ ਨੇ ਬੜੀ ਸ਼ਰਾਬ ਭੈੜੀ, ਇੱਕ ਕਹਿੰਦੇ ਨੇ ਗੁਣਧਾਰਕ ਹੁੰਦਾ ਹੈ, ਇੱਕ ਬੈਠਾ ਮੜਕ ਦੇ ਨਾਲ ਆਪਣੇ, ਇੱਕ ਤੁਰਨ ਫਿਰਨ ਦਾ ਬੜਾ ਫਰਕ ਹੁੰਦਾ ਹੈ। ਸ਼ੰਭੂ ਸ਼੍ਰੀ ਚਮਕੌਰ ਸਾਹਿਬ ਅਲੀ ਫਿਰੋਜ਼ਪੁਰ ਇਹ ਕੁਸ਼ਤੀ ਚੱਲਦੀ ਹੋਈ। ਉਧਰ ਗਰਮੀਤ ਵੀ ਪੁੱਜਿਆ, ਜਿਹਨੇ ਦੰਦਾਂ ਦੇ ਨਾਲ ਸਾਈਕਲ ਘੁਮਾਉਣਾ ਹੈ। ਸੋ ਉਸ ਵੀਰ ਦਾ ਵੀ ਜਿਹੜਾ ਆਪਾਂ ਵੱਧ ਤੋਂ ਵੱਧ ਮਾਣ ਸਨਮਾਨ ਕਰਨਾ ਹੈ। ਹਾਂਜੀ, ਇੱਕ ਬੇਨਤੀ ਹੈ, ਜਦੋਂ ਪਹਿਲਵਾਨ ਤਿਆਰ ਹੁੰਦੇ ਨੇ ਤੌਲੀਏ ਤੇ ਪਰਨੇ ਦਾ ਇਸਤੇਮਾਲ ਜ਼ਰੂਰ ਕਰਨਾ ਹੈ। ਇੱਧਰ ਸਾਡੀਆਂ ਭੈਣਾਂ ਮਤਾਬਾ ਵੀ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਭੋਲੂ ਢਿੱਲਵਾਂ ਬਈ, ਆ ਵੀ ਭੋਲੂ ਪਹਿਲਵਾਨ ਢਿੱਲਵਾਂ, ਸਬਨੀਤ ਪਹਿਲਵਾਨ ਬਾਬਾ ਪੂਰਨਦਾਸ ਕੁਸ਼ਤੀ ਖਾੜਾ ਡੂਮ ਛੇੜੀ, ਇਹ ਦੋਨੇ ਪਹਿਲਵਾਨ ਆਪਣੇ ਆਪ ਨੂੰ ਕਰਵਾ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਦੋ ਦੋ ਕੁਸ਼ਤੀਆਂ ਕਰਵਾਈਆਂ ਜਾਣਗੀਆਂ। ਕੁਲਦੀਪ ਪਹਿਲਵਾਨ ਜੀ ਲੋਹਾਰ ਮਾਜਰਾ ਬਹੁਤ ਵਧੀਆ ਪ੍ਰਬੰਧ ਕਮੇਟੀ ਦੇ ਨਾਲ ਜੋੜਾ ਮਿਲਾਉਣ ਦੀ ਸੇਵਾ ਕਰ ਰਹੇ ਨੇ। ਕਾਲਾ ਪਹਿਲਵਾਨ ਜੀ ਭੂਰੜੇ ਰੈਫਰ ਦੀ ਸੇਵਾ ਨਿਭਾ ਰਹੇ ਨੇ। ਜਗਬੀਰ ਕੋਚ ਸਾਹਿਬ ਜੀ ਨੂੰ ਬੇਨਤੀ ਆਓ ਜੀ, ਭੋਲੂ ਢਿੱਲਵਾਂ ਤਕੜਾ ਕਰੋ ਬਈ ਜਵਾਨਾ। ਸਬਨੀਪ ਪਹਿਲਵਾਨ ਡੂਮਛੜੀ, ਸਬਨੀਪ ਕਿਹੜਾ ਬਈ ਡੂਮਛੜੀ, ਚਲੋ ਜਗਬੀਰ ਕੋਚ ਸਾਹਿਬ ਦੇ ਕੋਲ ਰਿਪੋਰਟ ਕਰੋ। ਮਨੀ ਪਹਿਲਵਾਨ ਕੁਸ਼ਤੀ ਖਾੜਾ ਫਿਰੋਜ਼ਪੁਰ ਤੇ ਦਲਜੀਤ ਪਹਿਲਵਾਨ ਸ੍ਰੀ ਚਮਕੌਰ ਸਾਹਿਬ। ਮਨੀ ਪਹਿਲਵਾਨ ਕੁਸ਼ਤੀ ਖਾੜਾ ਫਿਰੋਜ਼ਪੁਰ ਤੇ ਦਲਜੀਤ ਪਹਿਲਵਾਨ ਸ੍ਰੀ ਚਮਕੌਰ ਸਾਹਿਬ, ਇਹ ਵੀ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗਿਆਨੀ ਨਿਰਮਲ ਸਿੰਘ ਜੀ ਡੂਮਛੇੜੀ, ਪਰਮਿੰਦਰ ਪਹਿਲਵਾਨ ਦੇ ਪਿਤਾ ਸ੍ਰੀ ਜੀ, ਜਥੇਦਾਰ ਗਿਆਨੀ ਨਿਰਮਲ ਸਿੰਘ ਜੀ ਡੂਮਛੇੜੀ ਬਾਬਾ ਪੂਰਨਦਾਸ ਕੁਸ਼ਤੀ ਖਾੜੇ ਦੇ ਸੰਚਾਲਕ ਨੇ, ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੇ ਨੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ। ਮਨੀ ਪਹਿਲਵਾਨ ਕੁਸ਼ਤੀ ਖਾੜਾ ਫਿਰੋਜ਼ਪੁਰ, ਦਲਜੀਤ ਪਹਿਲਵਾਨ ਸ੍ਰੀ ਚਮਕੌਰ ਸਾਹਿਬ। ਬਈ ਪਹਿਲਵਾਨ ਨੋਟ ਕਰੋ, ਪਰਚੀ ਮੇਰੇ ਕੋਲੇ ਪਹੁੰਚਣੀ ਹੈ। ਪਰਚੀ ਦੇ ਉੱਤੇ ਪਹਿਲਵਾਨ ਦਾ ਨਾਮ ਪੁਕਾਰਿਆ ਜਾਣਾ, ਆਵਾਜ਼ ਮਾਰੀ ਜਾਣੀ ਹੈ, ਪਹਿਲਵਾਨ ਨੇ ਆਪਣੀ ਪਹਿਚਾਣ ਕਰਵਾਉਣੀ ਹੈ। ਬਈ ਉਸ ਤੋਂ ਬਾਅਦ ਪਰਚੀ ਲੈ ਕੇ ਇੱਧਰ ਕੈਸ਼ ਕਮੇਟੀ ਬੈਠੀ ਹੈ, ਕੈਸ਼ ਕਮੇਟੀ ਤੋਂ ਆਪਣਾ ਮਾਨ ਸਨਮਾਨ ਪ੍ਰਾਪਤ ਕਰਕੇ ਗੇੜਾ ਲਾਉਣਾ ਤੇ ਦਰਸ਼ਕ ਵੀਰਾਂ ਨੂੰ ਬੇਨਤੀ ਦਾ ਮਾਨ ਸਨਮਾਨ ਜ਼ਰੂਰ ਕਰੋ।
ਮਨੀ ਫਿਰੋਜ਼ਪੁਰ ਹੱਥ ਖੜਾ ਕਰ ਬਈ। ਨੀਲਾ ਲੰਗੋ ਦਲਜੀਤ ਪਹਿਲਵਾਨ ਸ਼੍ਰੀ ਚਮਕੌਰ ਸਾਹਿਬ, ਕਰੋ ਕੁਸ਼ਤੀ ਸ਼ੁਰੂ ਜੀ। ਦਲਜੀਤ ਪਹਿਲਵਾਨ ਸ਼੍ਰੀ ਚਮਕੌਰ ਸਾਹਿਬ, ਕਰੋ ਕੁਸ਼ਤੀ ਸ਼ੁਰੂ ਜੀ। ਬਈ ਦਰਸ਼ਕ ਵੀਰਾਂ ਨੂੰ ਬੇਨਤੀ ਕਰਦੇ ਆ, ਹੁਮ ਹਮਾ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਸਾਨਾ ਵਾਂਗ ਦੇਖਿਓ ਜ਼ਬਾਨ ਭਿੜਦੇ, ਆਓ ਕਿਵੇਂ ਆ ਕੇ ਜ਼ਬਾਨੀਆਂ ਠਹਿਣਗੀਆਂ। ਅੱਖੀਂ ਵੇਖਿਓ ਨਜ਼ਾਰੇ ਮਿੱਤਰੋ, ਜੱਫੇ ਲੱਗਣੇ ਕੁਸ਼ਤੀਆਂ ਹੋਣਗੀਆਂ। ਅੱਖੀਂ ਵੇਖਿਓ ਨਜ਼ਾਰੇ ਮਿੱਤਰੋ, ਜੱਫੇ ਲੱਗਣੇ ਕੁਸ਼ਤੀਆਂ ਹੋਣਗੀਆਂ। ਜਿੱਤ ਵਾਸਤੇ ਜੁੱਧ ਸਾਰਿਆਂ ਨੇ ਕਰਨਾ ਹੈ, ਹਰ ਕੁਸ਼ਤੀ ਤੇ ਵੀ ਨੋਟਾਂ ਦਾ ਹੈ ਵਰਨਾ। ਕੱਲੀ ਕੱਲੀ ਕੁਸ਼ਤੀ ਤੇ ਲੱਗਣੇ ਰੁਪਈਏ, ਜਾਨਾ ਹੱਟ ਪਿੱਛੇ ਹੱਟ ਪਿੱਛੇ ਹੱਟ ਪਿੱਛੇ ਕਹਿਣਗੀਆਂ। ਅੱਖੀਂ ਵੇਖਿਓ ਨਜ਼ਾਰੇ ਮਿੱਤਰੋ, ਜੱਫੇ ਲੱਗਣੇ ਕੁਸ਼ਤੀਆਂ ਹੋਣਗੀਆਂ। ਅੱਖੀਂ ਵੇਖਿਓ ਨਜ਼ਾਰੇ ਮਿੱਤਰੋ, ਜੱਫੇ ਲੱਗਣੇ ਕੁਸ਼ਤੀਆਂ ਹੋਣਗੀਆਂ। ਵਾਕਈ ਐਨ ਜੇ ਗੱਲ ਕਰੀਏ ਬਹੁਤ ਹੀ ਸੋਹਣਾ ਚੱਲਦਾ ਹੋਇਆ ਕੁਸ਼ਤੀ ਦੰਗਲ, ਔਰ ਸ਼ੁਰੂਆਤੀ ਦੌਰ ਜਿਹੜੇ ਅੱਜ ਦੇ ਪਹਿਲੇ ਕੁਸ਼ਤੀ ਦੰਗਲ ਦੇ ਐਨ ਅਲੀ ਨੇ ਕੁਸ਼ਤੀ ਜਿੱਤ ਕੇ ਜਿਹੜਾ ਸਿਰਮੌਰ ਸਿਰਾ ਕਰਵਾ ਦਿੱਤਾ ਹੈ। ਔਰ ਸਾਹਮਣੇ ਜਿਹੜੀ ਸਾਡੀ ਪ੍ਰਬੰਧਕ ਕਮੇਟੀ ਕੈਸ਼ ਕਮੇਟੀ ਜਿਹੜੀ ਸਾਈਡ ਤੇ ਬੈਠੀ ਹੈ, ਸੋ ਆਪਣਾ ਮਾਣ ਸਨਮਾਨ ਜਿਹੜੇ ਸਾਰੇ ਪਹਿਲਵਾਨ ਉਹ ਨਾਲ ਦੀ ਨਾਲ ਪ੍ਰਾਪਤ ਕਰਨਗੇ। ਸੋ ਬਹੁਤ ਹੀ ਧੰਨਵਾਦ ਹੈ ਸਾਰੀ ਪ੍ਰਬੰਧਕ ਕਮੇਟੀ, ਔਰ ਨਾਲੇ ਭਾਈ ਹਰਿੰਦਰ ਮੰਗਟ, ਭਾਈ ਹਰਮਨ ਮੰਗਟ ਅੱਜ ਦੇ ਲਈ ਵੱਡੀ ਸਰਪ੍ਰਸਤੀ ਹੈ। ਹਾਂਜੀ ਪਹਿਲਵਾਨ ਜੀ ਅਗਲੀ ਕੁਸ਼ਤੀ ਬੋਲ ਦਿਓ। ਇੱਥੇ ਥੋੜਾ ਠਹਿਰੋ ਕਰ 2 ਮਿੰਟ ਇੱਥੇ ਮੱਠਾ ਕਰ ਲਿਆ ਕਰੋ ਤੇ 15-20 ਮਿੰਟਾਂ ਬਾਅਦ ਤੁਸੀਂ 10 ਮਿੰਟ ਆਰਾਮ ਕਰ ਲਿਓ, ਚਾਹ ਪੀ ਲਿਓ, ਫਿਰ ਢੋਲ ਵਜਾਓ। ਮਨੀ ਫਿਰੋਜ਼ਪੁਰ ਬਈ ਦਲਜੀਤ ਸ੍ਰੀ ਚਮਕੌਰ ਸਾਹਿਬ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੂਬੇਦਾਰ ਗੁਰਲਾਲ ਸਿੰਘ ਜੀ ਢੋਲੇਵਾਲ, ਬਹੁਤ ਵਧੀਆ ਭਲਵਾਨੀ ਕੀਤੀ ਆ, ਫੌਜ ਦੇ ਵਿੱਚ ਦੇਸ਼ ਦੀ ਸੇਵਾ ਵੀ ਕੀਤੀ ਹੈ। ਬਹੁਤ ਵਧੀਆ ਅਖਾੜਾ ਵੀ ਚਲਾਉਂਦੇ ਨੇ, ਇਹਨਾਂ ਦੇ ਪੁੱਤ ਪੋਤਰੇ ਬਹੁਤ ਵਧੀਆ ਕੁਸ਼ਤੀ ਲੜਦੇ ਨੇ। ਸੂਬੇਦਾਰ ਗੁਰਲਾਲ ਸਿੰਘ ਜੀ ਢੋਲੇਵਾਲ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਬਾਬਾ ਜੀ ਵੀ ਪਹੁੰਚੇ ਨੇ, ਇਹਨਾਂ ਦੇ ਪਿਤਾ ਸ੍ਰੀ ਜੀ ਪਹੁੰਚੇ ਨੇ, ਜਥੇਦਾਰ ਸਾਹਿਬ ਜੀ ਨਿਰਮਲ ਸਿੰਘ ਜੀ ਢੋਲੇਵਾਲ, ਬਾਬਾ ਨਿਰਮਲ ਸਿੰਘ ਜੀ ਢੋਲੇਵਾਲ ਵੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮਨੀ ਫਿਰੋਜ਼ਪੁਰ ਦਲਜੀਤ ਸ੍ਰੀ ਚਮਕੌਰ ਸਾਹਿਬ, ਮਨੀ ਫਿਰੋਜ਼ਪੁਰ ਤੇ ਦਲਜੀਤ ਪਹਿਲਵਾਨ ਸ੍ਰੀ ਚਮਕੌਰ ਸਾਹਿਬ, ਇਹ ਵੀ ਪਹਿਲਵਾਨ ਆਓ ਜੀ ਖਾੜੇ ਪਾਤਸ਼ਾਹ ਵਿੱਚ ਪਹੁੰਚੋ। ਮਨੀ ਫਿਰੋਜ਼ਪੁਰ ਕਿੱਥੇ ਹੈ? ਚੱਲ ਰਹੀ ਹੈ ਪਰਚੀ ਨਹੀਂ ਮੇਰੇ ਕੋਲੇ ਆਈ। ਆਲਮ ਹਾਂ ਕੁਲਦੀਪ ਪਹਿਲਵਾਨ ਜੀ ਪਰਚੀ ਭੇਜ ਦਿਓ, ਅਗਲੇ ਪਰਚੀਆਂ ਸਾਡੇ ਕੋਲ ਪਹੁੰਚਦੀਆਂ ਕਰ ਦਿਓ। ਨਿਮਰਤਾ ਸਹਿਤ ਬੇਨਤੀ ਹੈ ਪਹਿਲਵਾਨ ਜੀ ਨੂੰ ਕਿ ਅਗਲੀਆਂ ਪਰਚੀਆਂ ਸਾਡੇ ਕੋਲ ਪਹੁੰਚਦੀਆਂ ਕਰ ਦਿਓ। ਆਪਾਂ ਨਿਰੰਤਰ ਕੁਸ਼ਤੀ ਦੰਗਲ ਚਲਾਉਣਾ ਜੀ, ਖਾੜਾ ਖਾਲੀ ਨਹੀਂ ਹੋਣ ਦੇਣਾ। ਮਨੀ ਫਿਰੋਜ਼ਪੁਰ ਤੇ ਦਲਜੀਤ ਸ੍ਰੀ ਚਮਕੌਰ ਸਾਹਿਬ, ਇਹ ਕੁਸ਼ਤੀ ਚੱਲ ਰਹੀ ਹੈ ਜੀ, ਠੀਕ ਹੈ। ਪਰਮਾ ਮਾਣੇ ਮਾਜਰਾ, ਪਟਵਾਰੀ ਬਚਿੱਤਰ ਸਿੰਘ ਜੀ ਮਾਣੇ ਮਾਜਰੇ ਦਾ ਪੁੱਤਰ ਹੈ। ਬੇਨਤੀ ਆ ਵੀ ਖਾੜੇ ਪਾਤਸ਼ਾਹ ਦੀ ਹਜ਼ੂਰੀ ਪਹੁੰਚੋ। ਹਰਕ੍ਰਿਸ਼ਨ ਪਹਿਲਵਾਨ ਲਾਹੌਰ ਮਾਜਰਾ, ਹਰਕ੍ਰਿਸ਼ਨ ਪਹਿਲਵਾਨ ਜੀ ਲਾਹੌਰ ਮਾਜਰਾ, ਇਹ ਦੋਨੇ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਦੀ ਹਜ਼ੂਰੀ ਪਹੁੰਚੋ। ਰਾਜੂ ਪਹਿਲਵਾਨ ਜੀ ਦੇ ਨਾਲੇ ਢੀਂਡਸੇ ਤੋਂ ਪਹੁੰਚੇ ਨੇ, ਉਹਨਾਂ ਦਾ ਵੀ ਤੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੁਲਵੰਤ ਪਹਿਲਵਾਨ ਜੀ ਉਹਦੇ ਤੇ ਪਹੁੰਚੇ ਨੇ। ਟੋਨੀ ਪਹਿਲਵਾਨ ਜੀ ਚਾਸਵਾਲ, ਪੰਜਾਬ ਕੇਸਰੀ ਕਾਲੇ ਪਹਿਲਵਾਨ ਦੇ ਕੁਸ਼ਤੀ ਖਾੜੇ ਤੋਂ ਪਹੁੰਚੇ ਨੇ। ਟੋਨੀ ਪਹਿਲਵਾਨ ਜੀ ਚਾਸਵਾਲ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਈ ਪਰਮ ਪਹਿਲਵਾਨ ਮਾਣੇ ਮਾਜਰਾ ਛੇਤੀ ਪਹੁੰਚੋ, ਖਾੜਾ ਖਾਲੀ ਨਹੀਂ ਹੋਣਾ ਚਾਹੀਦਾ। ਹਰਕ੍ਰਿਸ਼ਨ ਪਹਿਲਵਾਨ ਲਾਹੌਰ ਮਾਜਰਾ, ਪਰਚੀ ਲਓ ਬਈ। ਹਰਕ੍ਰਿਸ਼ਨ ਹੱਥ ਖੜਾ ਕਰੋ ਬਈ। ਹਰਕ੍ਰਿਸ਼ਨ ਪਹਿਲਵਾਨ ਜੀ ਲਾਹੌਰ ਮਾਜਰਾ, ਕਾਲੇ ਪਹਿਲਵਾਨ ਦੇ ਕੋਲ ਰਿਪੋਰਟ ਕਰੋ। ਪਰਚੀ ਲਓ ਬਈ ਜਿਹੜੇ ਪਹਿਲਵਾਨਾਂ ਦੀ ਕੁਸ਼ਤੀ ਹੋਈ ਹੈ। ਭੋਲਾ ਪਹਿਲਵਾਨ ਡੂਮਛੜੀ, ਆਰਫ ਖਾਨ ਪਹਿਲਵਾਨ, ਭੋਲਾ ਪਹਿਲਵਾਨ ਜੀ ਡੂਮਛੜੀ, ਆਰੀਫ ਖਾਨ ਪਹਿਲਵਾਨ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ ਪਹੁੰਚੋ। ਸਹਿਲ ਚੌਧਰੀ ਤੇ ਵਿਜੇ ਉੱਚਾ ਪਿੰਡ, ਵਾਹ ਜੀ ਵਾਹ,
ਉਧਰ ਦੋਨਾਂ ਖਾਲਸਿਆਂ ਦੀ ਟੱਕਰ ਹੈ। ਇੱਕ ਪਾਸੇ ਪਰਮ ਪਹਿਲਵਾਨ ਮਾਣੇ ਮਾਜਰਾ ਔਰ ਦੂਸਰੇ ਪਾਸੇ ਐਨ ਜੇ ਗੱਲ ਕਰੀਏ ਹਰ ਕ੍ਰਿਸ਼ਨ ਪਹਿਲਵਾਨ ਐਨ ਸਿਰੇ ਦੇ ਵੱਲ ਜਿਹੜੇ ਘੁਲਦੇ ਜਾ ਰਹੇ ਹੈ। ਵਾਕਈ ਐਨ ਜੇ ਗੱਲ ਕਰੀਏ ਬਾਡੀ weight ਵੀ ਜਿਹੜਾ ਪ੍ਰੋਪਰ ਉਹ ਦੋਨਾਂ ਦਾ ਇੱਕੋ ਜਿਹਾ ਔਰ ਹਾਈਟ ਵੀ ਇੱਕੋ ਜਿਹੀ ਹੈ। ਬਹੁਤ ਹੀ ਸੋਹਣਾ ਜੋੜ ਬਣਾਇਆ ਹੈ ਔਰ ਕੁਸ਼ਤੀ ਦੰਗਲ ਦੇ ਵਿੱਚ ਦੇਖ ਲਓ ਦੋਨਾਂ ਮਾਲਾਂ ਨੇ ਸਿਰਾ ਕਰਾਇਆ ਹੈ। ਵਾਕਈ ਦਰਸ਼ਕ ਵੀਰੋ ਕਿ ਪਹਿਲਾ ਕੁਸ਼ਤੀ ਦੰਗਲ ਹੈ ਕਿ ਗੂੰਜ ਹਵਾ ਦੇ ਵਿੱਚ ਵੀ ਮਿੱਤਰੋ ਗੱਜਣੀ ਚਾਹੀਦੀ ਹੈ। ਅਗਰ ਕੁਸ਼ਤੀ ਦਾ ਸਵਾਦ ਆਉਂਦਾ ਹੈ ਤਾਂ ਦੰਗਲ ਕਮੇਟੀ ਦੇ ਨਾਂ ਤੇ ਤਾੜੀ ਵੱਜਣੀ ਚਾਹੀਦੀ ਹੈ। ਇੱਕ ਤਾੜੀ ਮਾਰ ਦਿਓ, ਬਹੁਤ ਹੀ ਸੋਹਣਾ ਨਜ਼ਾਰਾ ਅੱਜ ਦੇ ਇਸ ਕੁਸ਼ਤੀ ਦੰਗਲ ਦਾ। ਵਾਕਈ ਸਾਰੇ ਪਹਿਲਵਾਨ ਜਿਹੜੇ ਉਹ ਅਖਾੜਾ ਪਾਸ਼ਾ ਦੇ ਵਿੱਚ ਪੁੱਜਣਗੇ ਔਰ ਸਮੇਂ ਦੇ ਨਾਲ ਸਲਾਮੀਆਂ ਲੈਣਗੇ। ਚੱਲਦਾ ਹੋਇਆ ਕੁਸ਼ਤੀ ਦੰਗਲ ਹੈ ਕਿ ਲੱਗਦੇ ਜ਼ੋਰ ਤੇ ਟੁੱਟਦੇ ਸੰਗਲ ਹੈ। ਹਾਂਜੀ ਨਾਜ਼ਰ ਭਲਵਾਨ। ਹਾਂਜੀ ਭੋਲਾ ਡੂਮਸੇੜੀ ਆਰਫ ਖਾਨ ਛੋਟੇ ਬੱਚਿਆਂ ਦੀ ਕੁਸ਼ਤੀ ਮੇਰੇ ਖਿਆਲ ਮੁਤਾਬਕ ਸ਼ੁਰੂ ਹੋ ਗਈ ਹੈ। ਸਹਿਲ ਚੌਧਰੀ ਕਿਹੜਾ ਬਈ? ਸਹਿਲ ਚੌਧਰੀ ਤੇ ਵਿਜੇ ਪਹਿਲਵਾਨ ਜੀ ਉੱਚਾ ਪਿੰਡ। ਸਹਿਲ ਚੌਧਰੀ ਤੇ ਵਿਜੇ ਪਹਿਲਵਾਨ ਜੀ ਉੱਚਾ ਪਿੰਡ। ਚੌਧਰੀ ਕੁਲਦੀਪ ਸਿੰਘ ਪਹਿਲਵਾਨ ਜੀ ਉੱਚਾ ਪਿੰਡ ਉਹਨਾਂ ਦੇ ਅਖਾੜੇ ਦਾ ਪਹਿਲਵਾਨ ਹੈ। ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੇ ਨੇ। ਲਓ ਜੀ ਸਾਡੇ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ ਢੋਲੇਵਾਲ, ਬਾਬਾ ਨਿਰਮਲ ਸਿੰਘ ਜੀ ਢੋਲੇਵਾਲ ਉਹਨਾਂ ਵੱਲੋਂ ਜਿਹੜੀ ਬਾਬੇ ਦੇ ਪੋਤਰੇ ਦੀ ਕੁਸ਼ਤੀ ਚੱਲ ਰਹੀ ਹੈ। ਉਧਰ ਸਾਡੇ ਪਟਵਾਰੀ ਬਚਿੱਤਰ ਸਿੰਘ ਮਾਣੇ ਮਾਜਰਾ ਦੇ ਜਿਹੜਾ ਪੋਤਰਾ ਕੁਸ਼ਤੀ ਹੋ ਰਹੀ ਹੈ। ਦੋਨੇ ਕੇਸਾਧਾਰੀ ਪਹਿਲਵਾਨ 50-50 ਰੁਪਏ ਨਾਲ ਪਹਿਲਵਾਨਾਂ ਨੂੰ ਇਨਾਮ ਦਿੱਤਾ ਗਿਆ। ਬਾਬਾ ਨਿਰਮਲ ਸਿੰਘ ਜੀ ਢੋਲੇਵਾਲ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦਾ ਵੱਡਾ ਮਾਨ ਸਨਮਾਨ ਕਰਕੇ ਗਏ ਨੇ। ਬਾਬਾ ਨਿਰਮਲ ਸਿੰਘ ਜੀ ਢੋਲੇਵਾਲ ਉਹਨਾਂ ਵੱਲੋਂ ਵੀ ਸਾਡੀ ਕਮੇਟੀ ਤੋਂ ਖੁਸ਼ ਹੋ ਕੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। 50-50 ਰੁਪਏ ਇਹਨਾਂ ਦੋਨੇ ਪਹਿਲਵਾਨਾਂ ਨੂੰ ਇਨਾਮ ਭੇਜੇ। ਬਾਬਾ ਨਿਰਮਲ ਸਿੰਘ ਜੀ ਢੋਲੇਵਾਲ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਭੋਲਾ ਡੂਮਸੇੜੀ ਆਰਫ ਖਾਨ ਇਹ ਵੀ ਪਹਿਲਵਾਨਾਂ ਦੀ ਕੁਸ਼ਤੀ ਤਿਆਰ ਹੋ ਜੀ। ਸਹਿਲ ਚੌਧਰੀ ਕਿਹੜਾ ਬਈ? ਤੇ ਵਿਜੇ ਉੱਚਾ ਪਿੰਡ। ਸਹਿਲ ਚੌਧਰੀ ਤੇ ਵਿਜੇ ਪਹਿਲਵਾਨ ਜੀ ਉੱਚਾ ਪਿੰਡ ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਦਰਸ਼ਕ ਵੀਰੋ ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ, ਵਿੱਚ ਖਾੜੇ ਦੇ ਸਾਨਾਂ ਵਾਲੇ ਭੇਡ ਦੇਖੀਏ, ਕੋਈ ਲਾਵੇ ਜੱਫਾ ਕਿਸੇ ਵਾਲੇ ਦਾ ਪੇਚ ਵੇਖੀਏ। ਪਿੰਡ ਟੋਡਰਪੁਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਹਿਲ ਪਲੋਠੀ ਦੇ ਪੁੱਤ ਵਰਗਾ ਪਹਿਲਾ ਮਹਾਨ ਕੁਸ਼ਤੀ ਦੰਗਲ ਸ਼ੁਰੂ ਹੋ ਗਿਆ। ਆਜੋ ਵੀ ਆਜੋ ਅੱਜ ਮੱਲਾਂ ਵਾਲੇ ਘੋਲ ਵੇਖੀਏ, ਆਜੋ ਵੀ ਆਜੋ ਅੱਜ ਮੱਲਾਂ ਵਾਲੇ ਘੋਲ ਵੇਖੀਏ। ਦਰਸ਼ਕ ਵੀਰਾਂ ਨੂੰ ਬੇਨਤੀ ਕਰਦੇ ਆ ਹਮ ਹਮਾ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਵੀ ਜਿੰਨੀ ਵੇਤੇ ਸੰਗਤ ਪਹੁੰਚੀ ਹੈ ਇੱਕ ਵਾਰੀ ਨਗਰ ਖੇੜੇ ਦੇ ਨਾਂ ਤੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਂ ਤੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਕੇ ਆਪੋ ਆਪਣੀ ਹਾਜ਼ਰੀ ਜ਼ਰੂਰ ਲਵਾਓ ਜੀ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦਰਸ਼ਕ ਵੀਰਾਂ ਦਾ ਜਿਨ੍ਹਾਂ ਨੇ ਤਾੜੀ ਮਾਰ ਕੇ ਸਾਡੇ ਗੁਰੂਆਂ ਪੀਰਾਂ ਫਕੀਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਈ ਹੈ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ। ਵੀ ਇੱਕ ਮੈਂ ਬੇਨਤੀ ਕਰਦਾ ਕੁਸ਼ਤੀ ਕਰਨ ਵਾਲਿਆਂ ਨੂੰ, ਕੁਸ਼ਤੀ ਕਰਾਉਣ ਵਾਲਿਆਂ ਨੂੰ, ਕੁਸ਼ਤੀ ਦੇਖਣ ਵਾਲਿਆਂ ਨੂੰ ਕਿ ਆਪਾਂ ਨੇ ਡਿਸਪਲਿਨ ਜ਼ਰੂਰ ਬਣਾ ਕੇ ਰੱਖਣਾ। ਹਰ ਕੰਮ ਵਾਸਤੇ ਪੁਖਤਾ ਅਮਲ ਕਰਨਾ ਬਹੁਤ ਜ਼ਰੂਰੀ ਹੁੰਦਾ। ਕਾਇਦੇ ਕਾਨੂੰਨਾਂ ਜੋ ਕੰਮ ਕੀਤਾ ਜਾਵੇ ਬਹੁਤ ਅੱਛਾ ਹੁੰਦਾ। ਅੱਜ ਇੱਥੇ ਅਸੂਲਾਂ ਤਹਿਤ ਕੁਸ਼ਤੀ ਮੁਕਾਬਲੇ ਕਰਵਾਏ ਜਾਣਗੇ। ਕਿਸੇ ਵੀ ਮੇਰੇ ਵੀਰ ਨੇ ਅਸੂਲਾਂ ਨੂੰ ਭੰਗ ਨਹੀਂ ਕਰਨਾ। ਕਈ ਆਏਂਗੇ ਕਈ ਜਾਏਂਗੇ, ਆਪਾਂ ਸਾਰੇ ਰਲ ਮਿਲ ਕੇ ਡਿਸਪਲਿਨ ਜ਼ਰੂਰ ਬਣਾएंगे। ਇਹ ਸਾਰੇ ਦਰਸ਼ਕ ਵੀਰ ਨੋਟ ਕਰੋ। ਅਗਲੀ ਗੱਲ ਸਟੇਜ ਸੈਕਟਰੀ ਸਾਹਿਬ ਜੀ ਬੋਲੋ ਜੀ। ਚੀਮਾ ਸਾਹਿਬ ਉਧਰੋਂ ਐਂ ਜੇ ਗੱਲ ਕਰੀਏ ਪਹਿਲ ਪਲੇਠੀ ਤੇ ਜੇਠੇ ਪੁੱਤ ਵਰਗਾ ਵੱਡਾ ਮੁਕਾਬਲਾ ਅੱਜ ਦੇ ਇਸ ਕੁਸ਼ਤੀ ਦੰਗਲ ਦੇ ਵਿੱਚ 4 ਚੈਨਲ ਆਈ ਜਾਂਦਾ ਹੈ। ਉਧਰ ਇੰਡੋਜ਼ ਟੀਵੀ ਆਸਟ੍ਰੇਲੀਆ भाई हरिंदर मांगट आस्ट्रेलिया विच बसदे है। ਐਂ ਜੇ ਗੱਲ ਕਰੀਏ कि दुखों विच नाल खड़दे ते सारी जिंदगी जो रहंदे हसदे है। और भाई हरिंदर आस्ट्रेलिया दे विच वसदे है। इंडोज टीवी दे ऐं जे गल करिए ऑनर ने और अज दे कुश्ती दंगल नूं पूरी टीम भेजी है कैप्चर करने दे लई। सो पूरे वर्ल्ड दे नाल अज दा कुश्ती दंगल जिहड़ा है
ਔਰ ਜਿਹੜਾ ਉਹ ਕੈਪਚਰ ਕਰ ਰਹੀ ਹੈ ਸਾਰੀ ਟੀਮ ਹਰਜਿੰਦਰ ਕੌਰ ਜੀ ਮੰਗੜ ਸਾਹਿਬ ਜਿਨ੍ਹਾਂ ਨੇ ਅੱਜ ਦੇ ਲਈ ਇੰਡੋਸ ਟੀਵੀ ਦੀ ਸਾਰੀ ਟੀਮ ਨੂੰ ਇਸ ਕੁਸ਼ਤੀ ਦੰਗਲ ਨੂੰ ਕੈਪਚਰ ਕਰਨ ਦੇ ਲਈ ਭੇਜਿਆ। ਸੋ ਸਾਰੇ ਇਲੈਕਟ੍ਰੋਨਿਕ ਪ੍ਰੈਸ ਮੀਡੀਆ ਤੋਂ ਜਿੰਨੇ ਯਾਰ ਪੁੱਜੇ ਹੈ ਸਾਰੇ ਵੀਰਾਂ ਦਾ ਵੱਡਾ ਧੰਨਵਾਦ। ਅੱਜ ਦੇ ਕੁਸ਼ਤੀ ਦੰਗਲ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਮੁਕਾਬਲੇ ਐਨ ਹੋਈ ਪਈ ਸਿਰੇ ਦੀ ਗੱਲ ਹੈ। ਵਾਕਈ ਵਿੱਚ ਅਖਾੜਿਆਂ ਦੇ ਦੇਖ ਲਓ ਕਿ ਚੱਲਦੀ ਚੱਕ ਥੱਲ ਹੈ, ਐਨ ਟੋਡਰਪੁਰੀਆਂ ਦਾ ਮੇਲਾ ਹੈ ਔਰ ਵੱਡੀ ਗੱਲ ਹੈ, ਵਾਕਈ ਵੱਡੀ ਗੱਲ ਹੈ। ਸਿੰਘ ਕਿੰਗ ਗੁਰੂ ਕੇ ਖਾਲਸੇ ਵੱਡੀ ਗੱਲ ਕਰਾਉਂਦੇ ਨੇ। ਐਨ ਜੇ ਗੱਲ ਕਰੀਏ ਬਾਈ ਹਰਿੰਦਰ ਮੰਗਟ ਹੁਣੀ ਔਰ ਵੱਡਾ ਕੁਸ਼ਤੀ ਦੰਗਲ ਕਰਾਉਂਦੇ ਨੇ। ਅੱਜ ਦੀਆਂ ਇਤਿਹਾਸਕ ਡੇਟਾਂ ਜਿਹੜੀਆਂ ਉਹ ਅਖਾੜਾ ਪਾਤਸ਼ਾਹ ਚ ਬਣਾਉਂਦੇ ਨੇ। ਹਾਂਜੀ ਭਲਵਾਨ ਜੀ। ਹਾਂ ਤਾਲਾ ਭਲਵਾਨ ਜੀ, ਇਹਨਾਂ ਦੇ ਨਗੋਟੇ ਛੜਾ, ਨਗੋਟੇ ਛਡਵਾ ਦੇ ਇਹਨਾਂ ਮੁੰਡਿਆਂ ਦੇ ਕਹਾਂ। ਫਿਰ ਇਹਨਾਂ ਨੇ ਕਿਉਂਕਿ ਕੁਸ਼ਤੀ ਆਪਾਂ ਨੇ ਫਾਸਟ ਕਰਨੀ ਹੈ। ਮੈਂ ਬੇਨਤੀ ਕਰਦਾ ਬੱਚਿਆਂ ਨੂੰ ਵੀ ਦਾ ਮਾਰੋ। ਉਸਤਾਦ ਨੂਰੋਦੀਨ ਜੀ ਨੇ 365 ਦਾਵਾਂ ਨੂੰ ਜਨਮ ਦਿੱਤੇ। ਉਸਤਾਦਾਂ ਨੇ ਤੁਹਾਨੂੰ ਦਾ ਸਕੇ ਨੇ। ਨਗੋਟਾ ਦੇ ਵਿੱਚ ਹੱਥ ਪਾ ਕੇ ਬਾਗਲ ਡੁੱਬੋ, ਬਾਹਰਲੀ ਲੱਤ ਮਾਰੋ, ਕੋਈ ਕੰਮ ਕਰੋ ਪੁੱਤ, ਵਧੀਆ ਕੁਸ਼ਤੀ ਲੜੋ, ਜ਼ੋਰ ਲਾਓ। ਕੁਸ਼ਤੀ ਜ਼ੋਰ ਮੰਗਦੀ ਹੈ, ਹੌਸਲਾ ਮੰਗਦੀ ਹੈ। ਬੇਨਤੀ ਆ ਵੀ ਅੰਦਰੋਂ ਢਿੱਡੋਂ ਜ਼ੋਰ ਲਾਉਣਾ ਪੈਂਦਾ ਤਾਂ ਕਿਤੇ ਕੁਸ਼ਤੀ ਲੜੀ ਜਾਂਦੀ ਹੈ। ਕਾਲਾ ਪਹਿਲਵਾਨ ਜੀ ਦਾ ਸਾਰਾ 3 ਮਿੰਟ ਬਾਕੀ ਨੇ। ਭੋਲਾ ਡੂਮਛੜੀ ਹੱਥ ਖੜਾ ਕਰੋ। ਭੋਲਾ ਕਿਹੜਾ? ਆਜੋ ਪਰਚੀ ਲੈ ਲਓ ਪੁੱਤ ਮੇਰੇ ਕੋਲ। ਸਾਹਿਲ ਚੌਧਰੀ ਵਿਜੇ ਉੱਚਾ ਪਿੰਡ, ਸਾਹਿਲ ਚੌਧਰੀ ਤੇ ਵਿਜੇ ਉੱਚਾ ਪਿੰਡ। ਹਾਂ ਠੀਕ ਹੈ, ਬਹੁਤ ਵਧੀਆ। ਵੀ ਇਸ ਟਾਈਮ ਕੁਸ਼ਤੀ ਦੋਨਾਂ ਬੱਚਿਆਂ ਦੀ ਚੱਲਦੀ ਹੋਈ। ਇਸ ਟਾਈਮ ਲਾਹੌਰ ਮਾਜਰੇ ਵਾਲੇ ਪਹਿਲਵਾਨ ਨੇ ਜੋ ਕਿ ਗੁਰਲਾਲ ਪਹਿਲਵਾਨ ਦਾ। ਹਾਂਜੀ ਸਤਬੀਰ ਸਿੰਘ ਰੁੜਕੀ ਸਟੇਜ ਤੇ ਸੰਪਰਕ ਕਰਨ ਭਾਈ। ਸਤਬੀਰ ਸਿੰਘ ਰੁੜਕੀ ਤੋਂ ਸਾਹਿਲ ਚੌਧਰੀ ਵਿਜੇ ਉੱਚਾ ਪਿੰਡ, ਸਾਹਿਲ ਚੌਧਰੀ ਵਿਜੇ ਉੱਚਾ ਪਿੰਡ। ਇਹ ਪਹਿਲਵਾਨ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਸਾਹਿਲ ਚੌਧਰੀ ਤੇ ਵਿਜੇ ਪਹਿਲਵਾਨ ਉੱਚਾ ਪਿੰਡ ਇਹ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਜਾਸਪ੍ਰੀਤ ਲੋਹਾਰ ਮਾਜਰਾ ਸੋਨੂ ਸ਼੍ਰੀ ਚਮਕੌਰ ਸਾਹਿਬ ਪਲਾਨੋ ਛੇਤੀ ਪਹੁੰਚੋ। ਜਾਸਪ੍ਰੀਤ ਪਹਿਲਵਾਨ ਕੁਸ਼ਤੀ ਖਾੜਾ ਲੋਹਾਰ ਮਾਜਰਾ ਤੇ ਸੋਨੂ ਪਹਿਲਵਾਨ ਸ਼੍ਰੀ ਚਮਕੌਰ ਸਾਹਿਬ। ਇਹ ਵੀ ਪਹਿਲਵਾਨ ਆਪਦੇ ਆਪ ਨੂੰ ਕਰਮਾ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਉਧਰ ਗੁਰਦੀਪ ਪਹਿਲਵਾਨ ਜੀ ਤਖਰਾਂ ਵਾਲੇ ਵੀ ਪਹੁੰਚੇ। ਧੰਨ ਧੰਨ ਬਾਬਾ ਸੁੰਦਰਦਾਸ ਮਹਾਰਾਜ ਦੀ ਪਾਰ ਕਿਰਪਾ ਦਾ ਸਦਕਾ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ ਜਾਂਦਾ ਹੈ। ਜਸਪ੍ਰੀਤ ਲੋਹਾਰ ਮਾਜਰਾ ਤਕੜਾ ਕਰੋ ਬਈ, ਪਰਚੀ ਲੈ। ਸੋਨੂ ਸ਼੍ਰੀ ਚਮਕੌਰ ਸਾਹਿਬ, ਸੋਨੂ ਸ਼੍ਰੀ ਚਮਕੌਰ ਸਾਹਿਬ ਪਰਚੀ ਲੈ ਕੇ ਇੱਕ ਪਾਸੇ ਹੋ ਜਾਓ। ਜਿੱਥੇ ਵੀ ਰੈਫਰੀ ਵੇਲਾ ਹੁੰਦਾ ਉੱਥੇ ਤੁਸੀਂ ਨੇ ਕੁਸ਼ਤੀ ਸ਼ੁਰੂ ਕਰਨੀ। ਉਹ ਭਾਈ ਛੋਟਾ ਬੱਚਾ ਤੇਰੇ ਨਾਲ ਦਾ ਪਹੁੰਚਿਆ ਕਿ ਨਹੀਂ? ਠੀਕ ਹੈ ਜੀ। ਬਾਬਾ ਰਾਏ ਸਿੰਘ ਜੀ ਉਮਰ 70 ਸਾਲ ਹੈ। ਪਿੱਠ ਦੇ ਉੱਤੇ ਬੋਰੀ ਚੱਕ ਕੇ ਦਿਖਾਉਣਗੇ। ਬੋਰੀਆਂ ਚੱਕਣੀਆਂ, ਮੁਗਦਰ ਚੱਕਣੇ, ਮੂੰਗਲੀਆਂ ਫੇਰਨੀਆਂ, ਸੌਂਚੀ ਪੱਕੀ ਖੇਡ ਖੇਡਣੀ। ਇਹ ਸਾਡੀਆਂ ਵਿਰਾਸਤੀ ਖੇਡਾਂ ਨੇ, ਬਹੁਤ ਪ੍ਰਾਚੀਨ ਖੇਡਾਂ ਨੇ। ਬਾਬਾ ਰਾਏ ਸਿੰਘ ਜੀ ਆਪਣੀ ਪਿੱਠ ਤੇ ਬੋਰੀ ਚੱਕ ਕੇ ਦਿਖਾਣੇ। ਇਹਨਾਂ ਦੇ ਵੀ ਆਪਾਂ ਈਵੈਂਟ ਦੇਖਣਾ, ਇਹਨਾਂ ਦੀ ਵੀ ਗੇਮ ਦੇਖਣੀ ਹੈ ਤੇ ਇਹਨਾਂ ਦਾ ਵੀ ਆਪਾਂ ਨੇ ਮਾਨ ਸਨਮਾਨ ਜ਼ਰੂਰ ਕਰਨਾ। ਸੁਖਰਾਜ ਡੂਮਛੜੀ ਤੇ ਗਗਨ ਪਹਿਲਵਾਨ ਉੱਚਾ ਪਿੰਡ। ਠੀਕ ਹੈ ਜੀ। ਸਤਬੀਰ ਸਿੰਘ ਰੁੜਕੀ ਤੋਂ ਸਟੇਜ ਤੇ ਸੰਪਰਕ ਕਰਨ ਭਾਈ। ਸਤਬੀਰ ਸਿੰਘ ਰੁੜਕੀ ਤੋਂ ਵਾਹ ਜੀ, ਉਧਰ ਪੁਆਇੰਟ ਦੇ ਉੱਤੇ ਕੁਸ਼ਤੀ ਹੈ। ਵਾਕਈ ਲੰਗੋਟੇ ਦੇ ਵਿੱਚ ਕਿਸੇ ਨੇ ਹੱਥ ਨਹੀਂ ਪਾਉਣਾ ਔਰ ਸਿੰਗਲ ਫਿੰਗਰ ਜਿਹੜੀ ਫੜਨੀ ਬੈਨ ਹੈ ਔਰ ਪ੍ਰੋਪਰ ਰੈਗੂਲੇਸ਼ਨਸ ਦੇ ਨਾਲ ਅੱਜ ਤੱਕ ਚੱਲਦਾ ਹੋਇਆ ਕੁਸ਼ਤੀ ਦੰਗਲ ਬਹੁਤ ਹੀ ਸੋਹਣੇ ਮੱਲ ਜਿਹੜੇ ਘੁਲਦੇ ਜਾ ਰਹੇ। ਜਿਵੇਂ ਨਾਮ ਅਨਾਉਂਸ ਹੁੰਦਾ ਆਪਾਂ ਉਸੇ ਤਰ੍ਹਾਂ ਜਿਹੜਾ ਕੁਸ਼ਤੀ ਦੰਗਲ ਦੇ ਵਿੱਚ ਪਹਿਲਵਾਨ ਜਿਹੜੇ ਸ਼ਿਰਕਤ ਕਰਨਗੇ। ਵਾਕਈ ਟਾਈਮ ਇੰਪੋਰਟੈਂਸ ਉਹ ਜਿਹੜੀ ਉਹ ਬਰਕਰਾਰ ਰੱਖਣੀ ਆਪਾਂ ਅਖਾੜਾ ਪਾਤਸ਼ਾਹ ਦੇ ਵਿੱਚ। ਐਨ ਚੱਲਦਾ ਹੋਇਆ ਕੁਸ਼ਤੀ ਦੰਗਲ, ਬਹੁਤ ਹੀ ਸੋਹਣੇ ਦਿਨ। ਐਨ ਜੇ ਗੱਲ ਕਰੀਏ ਕਿ ਅੰਮ੍ਰਿਤ ਵੇਲੇ ਉੱਠ ਕੇ ਜੋ ਮਿਹਨਤ ਕਰਦਾ ਏ ਉਸਤਾਦ ਹੀ ਆਪਣੇ ਦੀ ਪੈੜ ਤੇ ਜੋ ਪੈੜ ਧਰਦਾ ਏ। ਹਾਂਜੀ ਹਾਂਜੀ ਬਾਬਾ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੋ। ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਅੱਜ ਨੌਜਵਾਨ ਪੀੜ੍ਹੀ ਨੂੰ ਵੰਗਾਰ ਹੈ।
ਉਹਨਾਂ ਨੌਜਵਾਨਾਂ ਨੂੰ ਵੰਗਾਰ ਹੈ ਜਿਹੜੇ ਨਸ਼ਿਆਂ ਦੇ ਸਮੁੰਦਰ ਉੱਡਦੇ ਜਾ ਰਹੇ ਨੇ, ਨਸ਼ਿਆਂ ਦੇ ਦਲਦਲ ਦੇ ਧੱਸਦੀ ਜਾ ਰਹੀ ਹੈ ਸਾਡੀ ਜਵਾਨੀ। ਉਹਨਾਂ ਨੂੰ ਵੰਗਾਰ ਹੈ। ਬਾਬਾ ਰਾਏ ਸਿੰਘ ਜੀ ਨੇ ਪਿੱਠ ਦੇ ਉੱਤੇ ਭਾਰ ਚੱਕ ਕੇ ਦਿਖਾਇਆ, ਬੋਰੀ ਚੱਕ ਕੇ ਦਿਖਾਈ ਹੈ। ਬਾਬਾ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅਗਲੀ ਜਿਹੜੀ ਕੁਸ਼ਤੀ ਸੁਖਰਾਜ ਬਾਬਾ ਪੂਰਨਦਾਸ ਕੁਸ਼ਤੀ ਖਾੜਾ ਡੂਮਛੇੜੀ, ਗਗਨ ਉੱਚਾ ਪਿੰਡ। ਇਹ ਬੱਲੇ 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 ਬੱਲੇ, ਆਹਾ ਹਾ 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 ਹਾ, ਵਾਹ ਬਈ ਵਾਹ। ਲਓ ਜੀ, ਢੋਲੇਵਾਲ ਵਾਲੇ ਪਹਿਲਵਾਨ ਨੇ ਇਸ ਕੁਸ਼ਤੀ ਤੋਂ ਜਿੱਤ ਪ੍ਰਾਪਤ ਕਰ ਲਈ ਹੈ। ਇੱਕ ਵਾਰ ਬੱਚਿਆਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੋ ਬਈ। ਇੱਕੋ ਵੇਟ ਇੱਕੋ ਵਜਨ, ਵਾਹ। ਦਿਲਾ ਕਿਉਂ ਹੌਸਲਾ ਟਾਉ ਨਹੀਂ, ਇਸ਼ਕ ਦੀ ਖੇਡ ਖੇਡੀ ਜਾ। ਸੁਖਰਾਜ ਡੂਮਛੇੜੀ ਅੰਤ ਖੜਾ ਕਰ ਬਈ। ਗਗਨ ਉੱਚਾ ਪਿੰਡ, ਪਰਚੀ ਲੈ ਜਾ ਮੇਰੇ ਕੋਲ। ਉਧਰੋਂ ਸਾਡਾ ਵੀਰ ਐਨ ਬਾਈ ਹਰਿੰਦਰ ਮੰਗਟ ਨਾਲ ਵੱਡਾ ਪਿਆਰ ਬਾਈ ਜਰਮਨ ਪੁੱਜਿਆ ਹੈ। ਸੋ ਮੋਸਟ ਵੈਲਕਮ ਹੈ ਸਾਡੇ ਭਰਾ ਜਰਮਨ ਦਾ। ਅੱਜ ਦੇ ਵਿਸ਼ੇਸ਼ ਕੁਸ਼ਤੀ ਦੰਗਲ ਦੇ ਭਰਾਵਾਂ ਨੇ ਚਾਰ ਚਾਰ ਲਾਏ ਹੈ। ਉਧਰ ਰਸ਼ਪਾਲ ਹੇਅਰ ਤੇ ਸਤਪਾਲ ਕੋਨਰ ਜੀ ਡਾਇਰੈਕਟਰ ਨੇ ਇੰਡੋਜ਼ ਟੀਵੀ ਆਸਟ੍ਰੇਲੀਆ ਦੇ ਅੱਜ ਦੇ ਲਈ ਵੱਡਾ ਸਹਿਯੋਗ ਕਰਦੇ ਆ ਕੁਸ਼ਤੀ ਦੰਗਲ ਦੇ ਲਈ, ਔਰ ਵੱਡੀ ਟੀਮ ਜਿਹੜੀ ਪਟਿਆਲੇ ਤੋਂ ਭੇਜੀ ਹੈ। ਸੋ ਵੱਡਾ ਧੰਨਵਾਦ ਹੈ ਐਨ ਰਸ਼ਪਾਲ ਹੇਅਰ ਔਰ ਸਤਨਾਮ ਸਿੰਘ ਕੋਨਰ। ਬਈ ਗੁਰਬੀਰ ਬਜੀਦਪੁਰ ਤੇ ਮੰਗਾ ਪਹਿਲਵਾਨ ਕੁਸ਼ਤੀ ਖੜਾ ਚਾਸਬਾ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਗੁਰਬੀਰ ਪਹਿਲਵਾਨ ਕੁਸ਼ਤੀ ਖਾੜਾ ਬਜੀਦਪੁਰ ਤੇ ਮੰਗਾ ਪਹਿਲਵਾਨ ਜੀ ਚਾਸਬਾ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਪਹਿਲਵਾਨ ਸਾਥੀਓ, ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ, ਡੌਲੇ ਪੱਟ ਭਾਰੇ ਗਿੱਟਾ ਗੁੱਟ ਪਤਲਾ, ਖਾੜੇ ਬੜੇ ਖਿਡਾਰੀ ਵਿੱਚ ਫੜਕ ਚਾਹੀਏ, ਕਵੀਆਂ ਅਫਸਰਾ ਸਭਾ ਖੰਗੂਰ ਨਾਈ, ਥਾਪੀ ਮੱਲਾਂ ਨੂੰ ਢੱਠਿਆਂ ਨੂੰ ਵੜਕ ਚਾਹੀਏ, ਮਰਦਾ ਘੋੜਿਆਂ ਨੂੰ ਕਰਮ ਬਦਾਮ ਸੋਲੇ, ਪੀਣ ਰਗੜ ਕੇ ਜਾੜ ਵਿੱਚ ਕੜਕ ਚਾਹੀਏ, ਖਾੜੇ ਬੜੇ ਖਿਡਾਰੀ ਵਿੱਚ ਫੜਕ ਚਾਹੀਏ, ਖਾੜੇ ਬੜੇ ਖਿਡਾਰੀ ਵਿੱਚ ਫੜਕ ਚਾਹੀਏ। ਖਿਡਾਰੀ ਵਿੱਚ ਜੋਸ਼ ਹੋਣਾ ਚਾਹੀਦਾ ਹੈ, ਖਿਡਾਰੀ ਵਿੱਚ ਹੋਸ਼ ਹੋਣਾ ਚਾਹੀਦਾ ਹੈ, ਖਿਡਾਰੀ ਵਿੱਚ ਹੌਸਲਾ ਹੋਣਾ ਚਾਹੀਦਾ ਹੈ। ਆਪਦੇ ਆਪ ਨੂੰ ਗਰਮਾ ਕੇ ਆਪਣੇ ਡੌਲਿਆਂ ਨੂੰ ਤਾ ਦੇ ਕੇ ਜਾ ਮੇਰੇ ਦਾਤਾ ਜਾ ਮੇਰੇ ਮੌਲਾ ਦੇ ਨਾਰੇ ਲਾਉਂਦੇ ਹੋਏ ਅਖਾੜੇ ਪਾਤਸ਼ਾਹ ਦੇ ਵਿੱਚ ਐਂਟਰ ਹੋਇਆ ਕਰੋ ਬਈ। ਰੋਹਿਤ ਖਮਾਣੋ ਤਰਨਵੀਰ ਬਜੀਦਪੁਰ ਦਰਸ਼ਨ ਪਹਿਲਵਾਨ ਦੇ ਖਾੜੇ ਦਾ ਪਹਿਲਵਾਨ ਹੈ, ਛੇਤੀ ਪਹੁੰਚੋ। ਉਧਰੋਂ ਰਸ਼ਪਾਲ ਹੇਅਰ ਐਂਡ ਸਤਪਾਲ ਕੋਨਰ ਜੀ ਐਨ ਹਰਜਿੰਦਰ ਕੌਰ ਦੀ ਮੰਗਟ, ਸਾਡੇ ਪ੍ਰੈਸ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਤੋਂ ਵੱਡੀਆਂ ਸ਼ਖਸੀਅਤਾਂ ਇਸ ਮੇਲੇ ਦੇ ਨਾਲ ਜੁੜੀਆਂ ਹੈ। ਰਸ਼ਪਾਲ ਹੇਅਰ ਡਾਇਰੈਕਟਰ ਸਾਹਿਬ ਨੇ ਔਰ ਸਤਪਾਲ ਕੋਨਰ ਦੀ ਡਾਇਰੈਕਟਰ ਸਾਹਿਬ ਨੇ ਜਿਹੜੇ ਇੰਡੋਜ਼ ਟੀਵੀ ਆਸਟ੍ਰੇਲੀਆ ਦੇ। ਸੋ ਵੱਡਾ ਧੰਨਵਾਦ ਹੈ, ਵੱਡੇ ਸਹਿਯੋਗੀ ਨੇ ਅੱਜ ਦੇ ਇਸ ਕੁਸ਼ਤੀ ਦੰਗਲ ਦੇ ਲਈ। ਉਧਰ ਸਾਡੀ ਭੈਣ ਹਰਜਿੰਦਰ ਕੌਰ ਮੰਗਟ, ਵੱਡਾ ਸਤਿਕਾਰ ਹੈ ਅੱਜ ਦੇ ਕੁਸ਼ਤੀ ਦੰਗਲ ਲਈ, ਜਿਨ੍ਹਾਂ ਨੇ ਵੱਡਾ ਹੁੰਗਾਰਾ ਜਿਹੜਾ ਭਰਿਆ ਹੈ। ਸੋ ਪ੍ਰੈਸ ਮੀਡੀਆ ਤੋਂ ਇੰਡੋਜ਼ ਟੀਵੀ ਦੀ ਸਾਰੀ ਟੀਮ ਦਾ ਵੱਡਾ ਜਿਹੜਾ ਧੰਨਵਾਦ ਅੱਜ ਦੇ ਕੁਸ਼ਤੀ ਦੰਗਲ ਨੂੰ ਕੈਪਚਰ ਕਰਨ ਦੇ ਲਈ। ਸੋ ਬਹੁਤ ਬਹੁਤ ਰੇਣੀ ਹੈ ਇੰਡੋਜ਼ ਟੀਵੀ ਆਸਟ੍ਰੇਲੀਆ ਦੇ। ਔਰ ਚੱਲਦਾ ਹੋਇਆ ਕੁਸ਼ਤੀ ਦੰਗਲ ਹੈ। ਐਨ ਜੇ ਗੱਲ ਕਰੀਏ ਲੱਗਦੇ ਹੋਏ ਜ਼ੋਰ ਤੇ ਟੁੱਟਦੇ ਹੋਏ ਸੰਗਲ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਜੋ ਮਿਹਨਤ ਕਰਦਾ ਏ, ਕਿ ਉਸਤਾਦ ਹੀ ਆਪਣੇ ਦੀ ਪੈੜ 'ਚ ਜੋ ਪੈਰ ਧਰਦਾ ਏ, ਜੋ ਦਿਨ ਰਾਤ ਕਰ ਮਿਹਨਤ ਹੱਡ ਤਪਾਉਂਦਾ ਏ, ਕਿ ਸੱਚ ਦੱਸਾਂ ਮੇਰੇ ਮਿੱਤਰੋ ਇੱਕ ਦਿਨ ਰੁਸਤਮੇ ਹਿੰਦ ਕਹਾਉਂਦਾ ਏ, ਕਿ ਸੱਚ ਦੱਸਾਂ ਮੇਰੇ ਮਿੱਤਰੋ ਇੱਕ ਦਿਨ ਰੁਸਤਮੇ ਹਿੰਦ ਕਹਾਉਂਦਾ ਏ। ਉਧਰ ਪ੍ਰਧਾਨ ਬਾਈ ਹਰਮਨ ਮੰਗਟ, ਵਾਈਸ ਪ੍ਰਧਾਨ ਬਾਈ ਹਰਿੰਦਰ ਮੰਗਟ, ਬਾਈ ਅਮਰਿੰਦਰ ਮੰਗਟ, ਐਨ ਜੇ ਗੱਲ ਕਰੀਏ 500 ਰੁਪਏ ਦੇ ਵੱਡੇ ਮਾਣ ਕਰਦਾ ਹੈ। ਐਨ ਜੇ ਗੱਲ ਕਰੀਏ ਬਾਈ ਹਰਿੰਦਰ ਮੰਗਟ, ਵੱਡਾ ਧੰਨਵਾਦ ਇਹਨਾਂ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਬਹੁਤ ਬਹੁਤ ਰਹਿਣੀ। ਹਾਂਜੀ ਨਾਜ਼ਰ ਭਲਵਾਨ, ਵਾਹ ਵੀ ਵਾਹ। ਉਧਰ ਸੋਨੂ ਡੀਜੇ ਸਾਊਂਡ ਸਰਵਿਸ, ਬਹੁਤ ਵਧੀਆ ਸਾਊਂਡ ਹੈ ਬਈ, ਸਾਊਂਡ ਦੀ ਬਹੁਤ ਵਧੀਆ ਸੈਟਿੰਗ ਕੀਤੀ ਹੈ। ਸਾਊਂਡ ਵਾਲੇ ਵੀਰ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ। ਸੋਨੂ ਡੀਜੇ ਸਾਊਂਡ ਸਰਵਿਸ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ। ਬੈਠੋ ਪੁੱਤ, ਮੈਂ ਨਹੀਂ ਲੜਾਉਂਗਾ, ਉਹ ਜਿਹੜਾ ਕੁਲਦੀਪ ਪਹਿਲਵਾਨ ਜੀ ਕੁਸ਼ਤੀ ਲੜਾएंगे। बैठ जाओ, नाम लिखाए वो ही लिखेंगे, स्थान ग्रहण करो वो ही लिखेंगे। उनको बेनती कर दो कि मैं कुश्ती लड़नी है। अगली जड़ी कुश्ती मनप्रीत फिरोजपुर, बलदीप डूमछेड़ी,
ਮਨਪ੍ਰੀਤ ਫਿਰੋਜ਼ਪੁਰ, ਬਲਦੀਪ ਡੂਮਸ਼ੇੜੀ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪਵਨ ਪਹਿਲਵਾਨ ਜੀ ਜਗਰਾਵਾਂ ਵਾਲੇ। ਪਵਨ ਪਹਿਲਵਾਨ ਜੀ ਜਗਰਾਵਾਂ ਤੋਂ ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚ ਪਹੁੰਚੇ ਨੇ। ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ ਜਾਂਦਾ ਹੈ ਜਗਰਾਵਾਂ ਦੇ ਵਿੱਚ। 3 ਕੁਸ਼ਤੀ ਦੰਗਲ ਹੁੰਦੇ ਨੇ। ਬ੍ਰਹਮਗਿਆਨੀ ਸੰਤ ਬਾਬਾ ਮਕਾਨ ਸਿੰਘ ਜੀ ਨੂੰ ਸਮਰਪਿਤ, ਬ੍ਰਹਮਗਿਆਨੀ ਸੰਤ ਬਾਬਾ ਮੈਂਗਲ ਸਿੰਘ ਜੀ ਨੂੰ ਸਮਰਪਿਤ, ਪੀਰ ਬਾਬਾ ਮੋਹਕਮਦੀਨ ਜੀ ਜਗਰਾਵਾਂ। ਬਹੁਤ ਵੱਡੇ ਪੀਰ ਨੇ। ਜਗਰਾਵਾਂ ਦੀ ਰੋਸ਼ਨੀ ਬੜੀ ਮਸ਼ਹੂਰ ਹੈਗੀ। ਅਕਬਰ ਬਾਦਸ਼ਾਹ ਆਗਰੇ ਤੋਂ ਨੰਗੇ ਪੈਰੀ ਚੱਲ ਕੇ ਜਗਰਾਵਾਂ ਦੇ ਵਿੱਚ ਪਹੁੰਚਿਆ ਸੀ। ਪੀਰ ਪਾਤਸ਼ਾਹ ਨੇ ਸੁਪਨੇ ਦੇ ਵਿੱਚ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ ਸੀ। ਪੀਰ ਬਾਬਾ ਮੋਹਕਮਦੀਨ ਦੇ ਦਰਬਾਰ ਤੇ ਬਹੁਤ ਵੱਡੇ ਕੁਸ਼ਤੀ ਦੰਗਲ ਕਰਵਾਏ ਜਾਂਦੇ ਨੇ। ਲੱਖਾਂ ਸ਼ਰਧਾਲੂ ਪਹੁੰਚਦੇ ਨੇ, ਸੁੱਖਾਂ ਸੁੱਖਦੇ ਨੇ, ਸੁੱਖਾਂ ਬਾਹਰ ਆਉਂਦੀਆਂ ਨੇ। ਪਵਨ ਪਹਿਲਵਾਨ ਜੀ ਜਗਰਾਵਾਂ ਵਾਲੇ ਪਹੁੰਚੇ ਨੇ ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ। ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਸਤਿਕਾਰਯੋਗ ਬਾਪੂ ਨਿਰਮਲ ਸਿੰਘ ਜੀ, ਰੁਸਤਮਿੰਦ ਭਾਰਤ ਕੇਸਰੀ ਪ੍ਰਵਿੰਦਰ ਪਹਿਲਵਾਨ ਦੇ ਪਿਤਾ ਜੀ, ਉਹ ਵੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੇ ਨੇ। ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ। ਵਾਹ ਜੀ ਵਾਹ, ਬਹੁਤ ਹੀ ਸੋਹਣਾ ਚੱਲਦਾ ਹੋਇਆ ਕੁਸ਼ਤੀ ਦੰਗਲ। ਉਧਰ ਜਿੰਨੇ ਉਸਤਾਦ ਲੋਕ ਪੁੱਜੇ ਐ ਐਨ ਅਮਰੀਕ ਪਹਿਲਵਾਨ ਜੀ ਰੌਣੀ 23 ਤਰੀਕ ਨੂੰ ਵੱਡੀਆਂ ਆਵਾਜ਼ਾਂ ਮਾਰਦੇ ਐ ਕਿ ਰੌਣੀ ਦੇ ਵਿੱਚ ਐਨ ਵੱਡਾ ਕੁਸ਼ਤੀ ਦੰਗਲ ਹੋਣਾ ਹੈ ਔਰ ਵੱਡਾ ਜਿਹੜਾ ਮੱਲ ਯੁੱਧ ਅਖਾੜਾ ਪਾਤਸ਼ਾਹ ਦੇ ਵਿੱਚ ਚੱਲਣਾ ਹੈ। ਅਮਰੀਕ ਪਹਿਲਵਾਨ ਜੀ ਰੌਣੀ ਐਨ ਖੁੱਲੇ ਸੱਦੇ ਸਾਰੇ ਪਹਿਲਵਾਨਾਂ ਨੂੰ। ਵਾਕਈ ਅੱਜ ਦੇ ਕੁਸ਼ਤੀ ਦੰਗਲ ਦੀ ਵੱਡੀ ਬਾਤ ਹੈ ਐਨ ਕੇ ਸੁਰ ਨਾਲ ਸੁਰ ਮਿਲਾਉਂਦੀ ਤੇ ਮਿਲਾਉਂਦੀ ਤਾਲ ਦੇ ਨਾਲ ਤਾਲ ਹੈ। ਇਹਨਾਂ ਮੇਲਿਆਂ ਦਾ ਸ਼ਿੰਗਾਰ ਬਣਦੀ ਜੋ ਚੜ੍ਹਦੇ ਸਿਆਲ ਹੈ। ਵਾਕਈ ਸੋਨੂ ਸਾਊਂਡ ਵਾਲਿਆਂ ਦੀ ਸਾਊਂਡ ਬਾ ਕਮਾਲ ਹੈ। ਸਾਡੇ ਭਰਾ ਸੋਨੂ ਦੀ ਸਾਊਂਡ ਹੈ ਔਰ ਵਾਕਈ ਬਹੁਤ ਫਿੱਟ ਸਪੀਕਰ ਜਿਹੜੇ ਗੱਡੇ ਆ ਸਾਡੇ ਵੀਰ ਨੇ। ਉਧਰ ਬਹੁਤ ਹੀ ਸੋਹਣੀ ਕੁਸ਼ਤੀ ਐਨ ਜੇ ਗੱਲ ਕਰੀਏ ਲਾ ਟੰਗੀ ਢਾਉਣ ਕੇ ਉੱਤੇ ਮਿੰਟ ਵਾਲੀ ਜਿਹੜੀ ਗੱਲ ਕਰ ਦਿੱਤੀ। ਅਗਲੀ ਕੁਸ਼ਤੀ ਬੋਲਦੇ ਭਲਵਾਨ ਜੀ। ਬਈ 50,000 ਰੁਪਏ ਆਪਣੇ ਪੁੱਤ ਲੈ ਜਾਓ। ਆਪਣੇ ਆ ਕੇ ਦੋਨੇ ਦਿਨ 50,000 ਰੁਪਏ ਲੈ ਲਓ। ਮੇਰੇ ਕੋਲੇ 100 ਰੁਪਿਆ ਬਾਪੂ ਨਿਰਮਲ ਸਿੰਘ ਜੀ ਢੋਲੇਵਾਲ ਵੱਲੋਂ ਪਹੁੰਚਿਆ ਜੀ। 50,000 ਰੁਪਏ ਮੇਰੇ ਕੋਲੋਂ ਆ ਕੇ ਲੈ ਜਾਓ। ਨਾ ਮਨਪ੍ਰੀਤ ਫਿਰੋਜ਼ਪੁਰ, ਬਲਦੀਪ ਡੂਮਸ਼ੇੜੀ। ਮਨਪ੍ਰੀਤ ਫਿਰੋਜ਼ਪੁਰ ਤੇ ਬਲਦੀਪ ਪਹਿਲਵਾਨ ਡੂਮਸ਼ੇੜੀ। ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਕੁਸ਼ਤੀ ਚੱਲ ਰਹੀ ਹੈ ਜੀ। ਮਨਪ੍ਰੀਤ ਫਿਰੋਜ਼ਪੁਰ ਕਿੱਥੇ ਹੈ? ਤਿਆਰ ਹੋ ਜਾਓ ਜੀ। ਲੱਖੀ ਉੱਚਾ ਪਿੰਡ, ਰਕਸੀਦ ਡੂਮਸ਼ੇੜੀ। ਮਨਪ੍ਰੀਤ ਫਿਰੋਜ਼ਪੁਰ ਹੱਥ ਖੜਾ ਕਰੋ ਭਲਵਾਨ ਜੀ। ਬਲਦੀਪ ਡੂਮਸ਼ੇੜੀ, ਮਨਪ੍ਰੀਤ ਫਿਰੋਜ਼ਪੁਰ ਤੇ ਬਲਦੀਪ ਪਹਿਲਵਾਨ ਡੂਮਸ਼ੇੜੀ। ਇਹ ਵੀ ਪਹਿਲਵਾਨ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਉਧਰੋਂ ਸਪੈਸ਼ਲ ਥੈਂਕਸ ਬਾਈ ਕਿੰਦੀ ਬੈਨੀਪਾਲ ਆਸਟ੍ਰੇਲੀਆ। ਵੱਡਾ ਧੰਨਵਾਦ ਹੈ ਹਰਮਨ ਮੰਗਟ ਸਰਬ ਯੂਥ ਕਲੱਬ ਜਿਨ੍ਹਾਂ ਦੇ ਐਨ ਜੇ ਗੱਲ ਕਰੀ ਜਿਨ੍ਹਾਂ ਨੇ ਵੱਡੇ ਸਹਿਯੋਗ ਕੀਤੇ ਆ ਇਸ ਕੁਸ਼ਤੀ ਦੰਗਲ ਦੇ ਲਈ। ਬਾਈ ਕਿੰਦੀ ਬੈਨੀਪਾਲ ਆਸਟ੍ਰੇਲੀਆ ਵੱਡੇ ਸਹਿਯੋਗ ਹੈ, ਵੱਡੇ ਸਪਾਂਸਰ ਹੈ ਅੱਜ ਦੇ ਕੁਸ਼ਤੀ ਦੰਗਲ ਦੇ ਲਈ। ਉਹਨਾਂ ਦੇ ਫਾਦਰ ਸਾਹਿਬ ਪ੍ਰਦੀਪ ਸਿੰਘ ਜੀ ਨਾਲ ਬਾਈ ਹਰਪਾਲ ਸਿੰਘ ਬੈਨੀਪਾਲ ਮਾਦਪੁਰ ਤੋਂ ਸਾਡੇ ਵੱਡੇ ਵੀਰ ਜਿਹੜੇ ਜਿੰਨੇ ਵੀ ਇਸ ਕੁਸ਼ਤੀ ਦੰਗਲ ਨੂੰ ਵੱਡੇ ਸਪਾਂਸਰ ਜਿਹੜੇ ਸਪਾਂਸਰ ਕਰ ਰਹੇ ਹੈ ਸੋ ਸਾਰੇ ਵੀਰਾਂ ਦਾ ਵੱਡਾ ਧੰਨਵਾਦ। ਬਾਈ ਕਿੰਦੀ ਬੈਨੀਪਾਲ ਆਸਟ੍ਰੇਲੀਆ ਵੱਡਾ ਸਹਿਯੋਗ ਦਿੰਦੇ ਹੈ। ਬਾਈ ਹਰਿੰਦਰ ਦੇ ਨਾਲ ਬਾਈ ਹਰਮਨ ਦੇ ਨਾਲ ਵੱਡਾ ਪਿਆਰ ਹੈ ਸੋ ਵੱਡਾ ਸਤਿਕਾਰ ਅੱਜ ਦੇ ਕੁਸ਼ਤੀ ਦੰਗਲ ਦੇ ਲਈ। ਔਰ ਉਹਨਾਂ ਦੇ ਫਾਦਰ ਸਾਹਿਬ ਦਾ ਸਨਮਾਨ ਵੀ ਜਿਹੜਾ ਕੁਝ ਹੀ ਸਮੇਂ ਦੇ ਵਿੱਚ ਆਪਾਂ ਕਰਨਾ ਹੈ ਔਰ ਉਹ ਵੀ ਜਿਹੜੇ ਆਪਾਂ ਰੈਡੀ ਕਰ ਲਾਂਗੇ। ਹਾਂਜੀ ਭਲਵਾਨ ਜੀ ਕੁਸ਼ਤੀ ਬੋਲਦੇ। ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ ਬਈ ਮਨਪ੍ਰੀਤ ਫਿਰੋਜ਼ਪੁਰ ਹੱਥ ਖੜਾ ਕਰੋ। ਬਈ ਹੱਥ ਖੜਾ ਕਰਾ ਕੇ ਆਪਣੀ ਪਹਿਚਾਣ ਜ਼ਰੂਰ ਕਰਵਾਇਆ ਕਰੋ। ਕੈਸਾ ਧਾਰੀ ਪਹਿਲਵਾਨ ਹੈ ਬਲਦੀਪ ਡੂਮਸ਼ੇੜੀ, ਬਾਬਾ ਪੂਰਨਦਾਸ ਕੁਸ਼ਤੀ ਖਾੜਾ ਡੂਮਸ਼ੇੜੀ। ਕਰੋ ਕੁਸ਼ਤੀ ਸ਼ੁਰੂ। ਬਈ ਦਰਸ਼ਕ ਵੀਰੋ ਪਿੰਡ ਸੱਜ ਚੁੱਕਾ ਹੈ। ਪਿੰਡ ਟੋਡਰਪੁਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ। ਬੜੀ ਦੂਰੋਂ ਦੂਰੋਂ ਨੇ ਤਕੜੇ ਮੱਲ ਆਏ। ਹਰ ਕਦਮ ਤੁਹਾਡਾ ਸਾਡੇ ਸਿਰ ਮੱਥੇ, ਜਿੰਨੇ ਕਦਮ ਸਾਡੇ ਤੁਸੀਂ ਚੱਲ ਆਏ। ਸੋਨੂੰ ਮੰਗਲੀ ਜਾਣਗੇ ਉਹ ਜਿੱਤ ਮੱਲ,
ਜਿਹੜੇ ਮਾਰ ਉਸਤਾਦਾਂ ਦੀ ਝਾਲਾ ਏ, ਜਿਹੜੇ ਮਾਰ ਉਸਤਾਦਾਂ ਦੀ ਝਾਲਾ ਏ, ਉਸਤਾਦਾਂ ਦੀਆਂ ਮਾਰਾਂ ਖਾਣ ਵਾਲੇ, ਖੁਰਾਕਾਂ ਖਾਣ ਵਾਲੇ, ਮਿਹਨਤਾਂ ਕਰਨ ਵਾਲੇ ਹੈਲੋ ਇੱਕ ਅਖਾੜੇ ਪਾਸੇ ਜਿੱਤ ਪ੍ਰਾਪਤ ਕਰਨਗੇ। ਅਗਲੀ ਗੱਲ ਮੰਚ ਤੋਂ ਜੀ। ਉਧਰੋਂ ਹਰਪਾਲ ਸਿੰਘ ਜੀ ਬੈਨੀਪਾਲ ਮਾਦਪੁਰ ਤੋਂ ਵੱਡੀ ਸਨਮਾਨਯੋਗ ਸ਼ਖਸੀਅਤ ਹੈ, ਜਿਨ੍ਹਾਂ ਦਾ ਸਨਮਾਨ ਸਰਬ ਧਰਮ ਯੂਥ ਕਲੱਬ ਪਿੰਡ ਟੋਡਰਪੁਰ ਸਾਰੇ ਕਲੱਬ ਵੱਲੋਂ ਹਰਮਨ ਮੰਗਟ ਬਾਈ ਹਰਿੰਦਰ ਮੰਗਟ ਹੋਣਾ ਵੱਲੋਂ ਉਹ ਕੀਤਾ ਜਾ ਰਿਹਾ ਹੈ। ਸੋ ਵੱਡਾ ਧੰਨਵਾਦ ਹੈ ਹਰਪਾਲ ਸਿੰਘ ਜੀ ਬੈਨੀਪਾਲ ਮਾਦਪੁਰ, ਆਪਣਾ ਸਨਮਾਨ ਜਿਹੜਾ ਪ੍ਰਾਪਤ ਕਰਨਗੇ। ਲੱਖੀ ਉੱਚਾ ਪਿੰਡ ਰਖਸੀਦ ਡੂਮ ਛੇੜੀ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਖਾੜੇ ਪਾਤਸ਼ਾਹ ਦੀ ਹਜ਼ੂਰੀ ਪਹੁੰਚੋ। ਪਾਲ ਸਿੰਘ ਪਹਿਲਵਾਨ ਜੀ ਭੁੱਟਾ, ਪਾਲ ਸਿੰਘ ਪਹਿਲਵਾਨ ਜੀ ਭੁੱਟੇ ਵਾਲੇ ਵੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚ ਚੁੱਕੇ ਨੇ। ਆਪਣੇ ਖਾੜੇ ਦੇ ਪਹਿਲਵਾਨਾਂ ਨੂੰ ਲੈ ਕੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰੋਂ ਪ੍ਰਦੀਪ ਸਿੰਘ ਜੀ, ਪ੍ਰਦੀਪ ਸਿੰਘ ਜੀ ਦਾ ਸਨਮਾਨ ਵੀ ਜਿਹੜਾ ਨਾਲ ਹਰਪਾਲ ਸਿੰਘ ਬੈਨੀਪਾਲ, ਸਤਿ ਸ੍ਰੀ ਅਕਾਲ, ਔਰ ਨਾਲ ਹਰਪਾਲ ਸਿੰਘ ਜੀ ਬੈਨੀਪਾਲ ਮਾਦਪੁਰ ਤੋਂ ਔਰ ਪ੍ਰਦੀਪ ਸਿੰਘ ਜੀਆਂ ਦੇ ਵੱਡੇ ਸਨਮਾਨ ਜਿਹੜੇ ਅੱਜ ਐਨ ਸਰਬ ਧਰਮ ਯੂਥ ਕਲੱਬ ਟੋਡਰਪੁਰ ਦੇ ਸਾਰੇ ਵੀਰਾਂ ਵੱਲੋਂ ਜਿਹੜੇ ਕੀਤੇ ਜਾ ਰਹੇ ਹੈ। ਸੋ ਵੱਡਾ ਧੰਨਵਾਦ ਹੈ, ਵੱਡੀਆਂ ਮਾਣਯੋਗ ਸ਼ਖਸੀਅਤਾਂ ਜਿਹੜੀਆਂ ਸਟੇਜ ਦੇ ਉੱਤੇ ਵਿਰਾਜਮਾਨ ਹੈ। ਵੱਡਾ ਧੰਨਵਾਦ ਹੈ ਬਾਈ ਹਰਿੰਦਰ ਮੰਗਟ, ਬਾਈ ਹਰਮਨ ਮੰਗਟ ਵੱਲੋਂ ਐਨ ਜੇ ਗੱਲ ਕਰੀਏ ਬਾਈ ਕਹਿੰਦੀ ਬੈਨੀਪਾਲ ਆਸਟ੍ਰੇਲੀਆ ਦਾ, ਜਿਨ੍ਹਾਂ ਦੇ ਐਨ ਵੱਡੇ ਸਹਿਯੋਗਾਂ ਸਦਕਾ ਅੱਜ ਦੇ ਕੁਸ਼ਤੀ ਦੰਗਲ ਜਿਹੜੇ ਨੇਪਰੇ ਚੜ੍ਹਨੇ ਹੈ। ਸੋ ਵੱਡਾ ਧੰਨਵਾਦ ਬਾਈ ਕਹਿੰਦੀ ਬੈਨੀਪਾਲ ਆਸਟ੍ਰੇਲੀਆ। ਹਾਂਜੀ ਨਾਜ਼ਰ ਪਹਿਲਵਾਨ ਜੀ। ਬਈ ਅਗਲੀ ਜਿਹੜੀ ਕੁਸ਼ਤੀ ਹੈ ਹੀਰਾ ਖੇੜੀ ਕਿਸ਼ਨਾ ਪੁੱਟਾ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਹੋ ਅਗਲੀ ਕੁਸ਼ਤੀ ਦੇ ਲਈ। ਹੀਰਾ ਖੇੜੀ ਕਿਸ਼ਨ ਪਹਿਲਵਾਨ ਜੀ ਪੁੱਟਾ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣਗੇ। ਹੈਲੋ ਉਧਰੋਂ ਸਾਡੀ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਬਾਈ ਸਤਵੀਰ ਪੁੱਜਿਆ ਹੈ। ਐਨ ਜੇ ਗੱਲ ਕਰੀਏ ਵੱਡੀਆਂ ਸੇਵਾਵਾਂ ਸਾਡੇ ਭਰਾ ਦੀਆਂ, ਬਹੁਤ ਲੰਬੇ ਸਮੇਂ ਤੋਂ ਵੱਡੀ ਮਿਹਨਤ ਕੀਤੀ ਹੈ, ਵੱਖੋ ਵੱਖਰੇ ਖਾੜਿਆਂ ਦੇ ਵਿੱਚ ਜਾ ਕੇ ਵੱਡੀ ਐਡ ਕੀਤੀ ਹੈ ਤਾਂ ਜੋ ਦੁਨੀਆ ਦੇ ਬਲੀ ਪੁੱਤ ਜਿਹੜੇ ਖਾੜੇ ਪਾਤਸ਼ਾਹ ਦੇ ਵਿੱਚ ਪੁੱਜਣਗੇ। ਸੋ ਸਾਡੇ ਭਰਾ ਬਾਈ ਹਰਮਨ ਮੰਗਟ, ਹਰਿੰਦਰ ਮੰਗਟ, ਬਾਈ ਅਮਨਿੰਦਰ ਮੰਗਟ ਤੇ ਬਾਈ ਸਤਵੀਰ ਦਾ ਵੱਡਾ ਧੰਨਵਾਦ ਹੈ। ਅੱਜ ਦੇ ਕੁਸ਼ਤੀ ਦੰਗਲ ਦੇ ਵਿੱਚ ਵੱਡੀ ਸਰਪ੍ਰਸਤੀ ਜਿਹੜੀ ਚੱਕੀ ਫਿਰਦੇ ਆ ਸਾਡੇ ਵੀਰ। ਐਨ ਜੇ ਗੱਲ ਕਰੀਏ ਉਧਰ ਐਨ ਪਹਿਲ ਪਲੇਠੇ ਤੇ ਜੇਠੇ ਪੁੱਤ ਵਰਗੇ ਵੱਡੇ ਮੁਕਾਬਲੇ ਜਿਹੜੇ ਚੱਲਦੇ ਜਾ ਰਹੇ ਹੈ। ਹਾਂਜੀ ਪਹਿਲਵਾਨ ਜੀ ਬੋਲ ਦਿਓ ਅਗਲੀ ਕੁਸ਼ਤੀ। ਵਾਹ ਆ ਬਈ ਹੀਰਾ ਖੇੜੀ ਕਿਸ਼ਨ ਪੁੱਟਾ, ਦੋਨੇ ਪਹਿਲਵਾਨ ਕਾਲੇ ਪਹਿਲਵਾਨ ਦੇ ਕੋਲੇ ਰਿਪੋਰਟ ਕਰੋ ਜੀ। ਲੰਗੋਟਾ ਪਾ ਕੇ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਦਰਸ਼ਕ ਵੀਰੋ ਤੁਹਾਨੂੰ ਸਾਡਾ ਡਿਸਪਲਿਨ ਵਧੀਆ ਲੱਗ ਰਿਹਾ ਹੈ, ਮਰਜ਼ਾਦਾ ਦੇ ਨਾਲ ਕੁਸ਼ਤੀ ਦੰਗਲ ਹੋ ਰਿਹਾ ਹੈ, ਤੁਹਾਡੇ ਮਨ ਨੂੰ ਚੰਗਾ ਲੱਗ ਰਿਹਾ ਹੈ, ਜ਼ੋਰਦਾਰ ਤਾੜੀ ਮਾਰ ਕੇ ਸਾਡੀ ਹੌਸਲਾ ਵਧਾਈ ਜ਼ਰੂਰ ਕਰ ਦਿਓ ਜੀ। ਕਿਉਂਕਿ ਕੋਈ ਵੀ ਫਾਲਤੂ ਪ੍ਰਬੰਧਕ ਕਮੇਟੀ ਦਾ ਮੈਂਬਰ ਅਖਾੜੇ ਪਾਤਸ਼ਾਹ ਵਿੱਚ ਨਹੀਂ ਘੁੰਮ ਰਿਹਾ, ਆਪੋ ਆਪਣੀ ਡਿਊਟੀ ਤੇ ਤਾਇਨਾਤ ਨੇ। ਵਧੀਆ ਮਰਜ਼ਾਦਾ ਦੇ ਨਾਲ ਕੁਸ਼ਤੀ ਦੰਗਲ ਖਿਲਾਇਆ ਜਾ ਰਿਹਾ ਹੈ। ਜਸਵੀਰ ਪਹਿਲਵਾਨ ਜੀ ਪਥਰੇੜੀ ਜੱਟਾ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੁਲਦੀਪ ਪਹਿਲਵਾਨ ਜੀ ਲੋਹਾਰ ਮਾਜਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਅਗਲੀ ਜਿਹੜੀ ਕੁਸ਼ਤੀ ਹੀਰਾ ਖੇੜੀ ਕਿਸ਼ਨ ਪਹਿਲਵਾਨ ਜੀ ਪੁੱਟਾ, ਦੋਨੇ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਵਾਹ ਜੀ ਵਾਹ। ਔਰ ਜਿਵੇਂ ਮੰਨ ਲਓ ਜਿਹੜੇ ਅਖਾੜਾ ਪਾਤਸ਼ਾਹ ਦੇ ਵਿੱਚ ਆਉਂਦੇ ਆ, ਨਾਲ ਹੀ ਜਿੱਥੇ ਫ੍ਰੀ ਰੈਫਰੀ ਹੁੰਦੇ ਆ, ਆਪਾਂ ਕੁਸ਼ਤੀ ਸਟਾਰਟ ਕਰ ਦੇਂਗੇ। ਵਾਕਈ ਬਹੁਤ ਹੀ ਸੋਹਣਾ ਮੰਜ਼ਰ ਅੱਜ ਦੇ ਕੁਸ਼ਤੀ ਦੰਗਲ ਦਾ। ਇੱਕ ਤੋਂ ਇੱਕ ਵੱਧ ਕੇ ਜਿਹੜੀਆਂ ਕੁਸ਼ਤੀਆਂ ਚੱਲੀ ਜਾ ਰਹੀਆਂ ਹੈ। ਸੋ ਆਪਣੇ ਆਪ ਨੂੰ ਇਤਿਹਾਸ ਬਣ ਕੇ ਟੋਡਰਪੁਰ ਪਿੰਡ ਦੇ ਵਿੱਚ ਉਹ ਮੱਲੀ ਜਾ ਰਹੀ ਹੈ। ਵਾਕਈ ਬਹੁਤ ਹੀ ਸੋਹਣਾ ਕੁਸ਼ਤੀ ਦੰਗਲ, ਲੱਗਦੇ ਜ਼ੋਰ ਤੇ ਟੁੱਟਦੇ ਸੰਗਲ। ਪਹਿਲਾ ਕੁਸ਼ਤੀ ਦੰਗਲ ਸਰਬ ਧਰਮ ਯੂਥ ਕਲੱਬ ਪਿੰਡ ਟੋਡਰਪੁਰ ਔਰ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ। ਵਾਕਈ ਐਨ ਜੇ ਗੱਲ ਕਰੀਏ ਔਰ ਵੱਡਾ ਕੁਸ਼ਤੀ ਦੰਗਲ ਜਿਹੜਾ ਸਾਡੇ ਵੀਰਾਂ ਨੇ ਉਹ ਲਿਖਿਆ ਹੈ। ਪ੍ਰਧਾਨ ਬਾਈ ਹਰਮਨ ਮੰਗਟ, ਵਾਈਸ ਪ੍ਰਧਾਨ ਬਾਈ ਹਰਿੰਦਰ ਮੰਗਟ, ਅਮਰਿੰਦਰ ਮੰਗਟ, ਬਾਈ ਸਤਵੀਰ ਹੋਣੀ। ਉਧਰ ਵੱਡਾ ਸਹਿਯੋਗ ਅੱਜ ਦੇ ਕੁਸ਼ਤੀ ਦੰਗਲ ਦਾ ਪ੍ਰੈਸ ਮੀਡੀਆ ਤੋਂ
रशपाल हेयर और सतपाल कोनर डायरेक्टर साहबान इंडोज टीवी आस्ट्रेलिया नाल साडी भैन हरिंदर कौर मांगट आस्ट्रेलिया प्रेस मीडिया तो वड्डे जिहड़े ओ माण करदे आ जिहड़े इस कुश्ती दंगल दे लई और इंडोज टीवी दी सारी टीम दा जिहड़ा वड्डा धन्नवाद पटियाले तो चल के पूरे वर्ल्ड दे विच फेसबुक दे राही जिहड़ा वर्ल्ड दे विच कोने-कोने दे विच अज दे कुश्ती दंगल नूं जिहड़ा ओ पहुंचा रहे ने। आपां लॉगिन कर लांगे फेसबुक दे उत्ते इंडोज टीवी लॉगिन करन दे नाल ही जिहड़ा ओ लाइव जिहड़ा कैप्चर ओ चल रहा है। सो सारे वीर जिहड़े नोट करनगे। उधरों NRI भरा साडे जिन्ने वीर जिहड़े इस मेले दे नाल जुड़े है भाई केंदी बैनीपाल आस्ट्रेलिया वड्डा धन्नवाद है अज दी कुश्ती दंगल दे लई और वड्डा सहयोग है भाई हरिंदर दे नाल भाई हरमन दे नाल वड्डा प्यार है। एन आस्ट्रेलिया च देखो वसदे जा रहा है वाकई आस्ट्रेलिया दे विच वसदे जा रहा है। जिन्ने NRI भरा जुड़े इस दंगल नाल एन सारे वीरां दा वड्डा धन्नवाद जिन्हां ने अपनी एन नेक कमाई तो वड्डे जिहड़े दान भेजे है। पहला कुश्ती दंगल एन जे गल करिए लगदे जोर ते टुटदे संगल। हां जी पहलवान जी छेड़ो बाण। वाह भाई वाह, बहुत वधिया कुश्तियां चलदियां होईयां। कुश्ती प्रेमी कुश्ती दा आनंद माणदे होए। मेरदीन पहलवान ने लिखिया उस्तादां दी मार खानी हंझुआं ना मूंह धोना घरों बेकर रहना खाक विच खाक होना फिर बचदियां पहलवानियां ने जरा गौर करना सियाणे आखदे ने बहुत औखियां ए पहलवानियां ने बहुत औखियां ए पहलवानियां ने जान मार के जान बना लेनी बन जाती ताकत पूरी है कली ताकत भी कम नहीं आउंदी दात पेच भी होना जरूरी है लाला राज ते सोनी झीर वांगू बिरले मार दे अज मलतानियां ने जरा गौर करना सियाणे आखदे ने बहुत औखियां ए पहलवानियां ने बहुत औखियां ए पहलवानियां ने। पहलवान बनना कोई खाला जी दा बनना। बहुत वधिया कुश्तियां चलदियां होईयां। काला पहलवान जी श्री चमकौर साहब मुनसिफ की सेवा निभा रहे ने। जगबीर कोच साहब जी फिरोजपुर तो वह भी मुनसिफ की सेवा निभा रहे ने, उन्हों का भी तहे दिलों धन्नवाद करते हैं। कुलदीप पहलवान जी लोहार माजरे वाले प्रबंध कमेटी के नाल बहुत वधिया जोड़ा मिलाउण की सेवा कर रहे हैं, उन्हों का भी असीं तहे दिलों धन्नवाद करते हैं। पट देख के मां नूं पुत कहंदा बेबे लोकी तां मैनूं पहलवान कहंदे ने पता लग जांदा विच अखाड़ियां दे जदों जफ्फे बगानियां नाल पैंदे ने। अज पता लग जाना टोडरपुर की पवित्र धरती के उत्ते किने मां दा दुध चुंगिया, किने चुंगियां ने बूरियां, किने मना मूही पीते ने बदाम, किने हजारां बदी टटकियां डंड बैठकां फड़ मारनी ते पिठ पिछे कड्ढनी बड़ी सौखी गाल मित्रो। पता लग जांदा जदों हथ जुड़दे बेगाने पुत्तां नाल मित्रो, पता लग जांदा जदों हथ जुड़दे बेगाने पुत्तां नाल मित्रो। वाह जी वाह। और वेटर वीरां नूं बेनती है भी स्टेज दे उत्ते पानी ते चाह जिहड़ी पुजदी कर दिओ। वेटर वीरां नूं बेनती है। एन जे गल करिए बहुत ही सोहना कुश्ती दंगल है। आलमा जिवें जिवें कुश्ती जिहड़ी चलदियां जा रही उस तरह कुश्तियां जिहड़ियां मंगदियां जा रही ने गल्लां समय दियां देखो करदियां जा रही ने। अज दे कुश्ती दंगल दा वड्डा सिहरा साडे भरा हरिंदर मांगट हरमन मांगट हुणां दे सिर नूं जांदा है जिन्हां ने वड्डा सहयोग दिता। सारी नगर पंचायत दा वड्डा सत्कार है। पिंड टोडरपुर जिन्हें यंग ब्लड सर्व धर्म यूथ क्लब के मैंबर जुड़े है सारे वीरां दा वड्डा धन्नवाद। उधर जिन्हें NRI भरा ऐन जे गल करिए इस कंट्री तो बाहर जाके अपनी रोजी रोटी कमा रहे हैं जिहड़े वड्डा धन्नवाद है जिन्होंने बड़े सहयोग दिते अज दे कुश्ती दंगल लई। भाई लाभ सिंह भंगू स्पेन, भाई केंदी बैनीपाल आस्ट्रेलिया, भाई रणजीत दुबई, अमरीक सिंह मस्कट, भाई शविंदर जसड़ आस्ट्रेलिया, चरणजीत जसड़ इटली, हरजोत जसड़ आस्ट्रेलिया, भाई हरजिंदर मांगट आस्ट्रेलिया, सुखपाल लिट आस्ट्रेलिया,
ਹਰਵਿੰਦਰ ਸੇਖੋ ਇਟਲੀ, ਜਗਤਾਰ ਸਿੱਧੂ ਆਸਟ੍ਰੇਲੀਆ, ਹਰਵਿੰਦਰ ਸੰਧੂ ਆਸਟ੍ਰੇਲੀਆ, ਦਿਲਜੀਤ ਚੀਮਾ ਕੈਨੇਡਾ, ਮਨਹਰ ਢਿੱਲੋਂ ਆਸਟ੍ਰੇਲੀਆ, ਸਤਬੀਰ ਸਿੰਘ ਰੁੜਕੀ ਕਲਾ ਔਰ ਜੋਰਾਵਰ ਸਿੰਘ ਕੈਨੇਡਾ। ਸਾਡੇ ਸਾਰੇ ਵੀਰਾਂ ਦਾ ਵੱਡਾ ਧੰਨਵਾਦ ਹੈ। ਐਨ ਜੇ ਗੱਲ ਕਰੀ ਸਾਰੇ NRI ਭਰਾ ਔਰ ਵੱਡਾ ਧੰਨਵਾਦ ਅੱਜ ਦੇ ਕੁਸ਼ਤੀ ਦੰਗਲ ਦੇ ਲਈ ਵੱਡੀ ਜਿਹੜੀ ਮਾਇਆ ਭੇਜਦੇ ਹੈ ਸਰਬ ਧਰਮ ਯੂਥ ਕਲੱਬ ਪਿੰਡ ਟੋਡਰਪੁਰ ਬਾਈ ਹਰਿੰਦਰ ਮੰਗੜ ਤੇ ਬਾਈ ਐਨ ਜੇ ਗੱਲ ਕਰੀਏ ਹਰਮਨ ਮੰਗੜ ਹੋਣਾ ਵੱਲੋਂ ਵੱਡਾ ਧੰਨਵਾਦ ਜਿਹੜਾ ਕੀਤਾ ਜਾਂਦਾ ਸਾਰੇ ਭਰਾਵਾਂ ਦਾ। ਐਨ ਜੇ ਗੱਲ ਕਰੀਏ ਜੁੜੀਏ ਕੁਸ਼ਤੀ ਦੇ ਨਾਲ। ਹਾਂਜੀ ਪਹਿਲਵਾਨ ਜੀ ਕੁਸ਼ਤੀ ਬੋਲ ਦਿਓ। ਹਾਂਜੀ ਸੋਨੂ ਚਾਸਬਲ ਪ੍ਰੀਤਾ ਫਿਰੋਜ਼ਪੁਰ, ਪਿਰਤਪਾਲ ਮਲਕਪੁਰ, ਅਨੁਜ ਡੂਮਸ਼ੇੜੀ। ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਖਾੜੇ ਪਾਤਸ਼ਾਹ ਲਓ ਜੀ। ਹਰਸ ਪਹਿਲਵਾਨ ਢਿੱਲਵਾਂ ਖਾੜੇ ਪਾਤਸ਼ਾਹ ਵਿੱਚ ਪਹੁੰਚੋ। ਹਰਸ ਪਹਿਲਵਾਨ ਜੀ ਢਿੱਲਵਾਂ ਖਾੜੇ ਪਾਤਸ਼ਾਹ ਵਿੱਚ ਪਹੁੰਚੋ। ਕਾਲੂ ਪਹਿਲਵਾਨ ਫਿਰੋਜ਼ਪੁਰ ਹੱਥ ਜੋੜੀ ਕਰੋ ਜੀ। ਕਾਲੂ ਪਹਿਲਵਾਨ ਜੀ ਫਿਰੋਜ਼ਪੁਰ ਬਹੁਤ ਵਧੀਆ ਕੁਸ਼ਤੀ ਹੋਣ ਜਾ ਰਹੀ ਹੈ। ਜ਼ੋਰਦਾਰ ਤਾੜੀ ਮਾਰੋ ਪਹਿਲਵਾਨ ਦੇ ਨਾਂ ਤੇ ਬਣਾ ਕੇ ਜੀ। ਸੋਨੂ ਚਾਸਵਾਲ ਪ੍ਰੀਤਾ ਫਿਰੋਜ਼ਪੁਰ। ਉਧਰੋਂ ਬਾਈ ਹਰਿੰਦਰ ਮੰਗੜ ਇਹਨਾਂ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਣ ਕਰਦਾ ਹੈ। ਵਾਕਈ ਐਨ ਜੇ ਗੱਲ ਕਰੀ ਸਾਡੇ ਵੀਰਾਂ ਨੇ ਸਵੇਰ ਤੋਂ ਜਿਹੜੀ ਸਰਦਰਦੀ ਲਈ ਹੋਈ ਹੈ। ਵੱਡੇ ਕੁਸ਼ਤੀ ਦੰਗਲ ਦਾ ਵੱਡਾ ਮੁਕਾਬਲਾ ਜਿਹੜਾ ਚੱਲਣ ਜਾ ਰਿਹਾ ਹੈ। ਜਿਵੇਂ ਜਿਵੇਂ ਨਾਮ ਅਨਾਉਂਸ ਹੁੰਦਾ ਪਹਿਲਵਾਨਾਂ ਨੂੰ ਬੇਨਤੀ ਹੈ ਕਿ ਸਮੇਂ ਦੇ ਨਾਲ ਅਖਾੜਾ ਪਾਤਸ਼ਾਹ ਦੇ ਵਿੱਚ ਆਪਾਂ ਪਹੁੰਚਾਂਗੇ। ਵਾਕਈ ਬਹੁਤ ਹੀ ਸੋਹਣਾ ਚੱਲਦਾ ਹੋਇਆ ਕੁਸ਼ਤੀ ਦੰਗਲ। ਉਧਰ ਹਿਮਾਚਲ ਦੇ ਪ੍ਰਿਤਪਾਲ ਮਲਕਪੁਰ ਪ੍ਰਿਤਪਾਲ ਜਿਸ ਵੀ ਵੀਰ ਨੇ ਪ੍ਰਸ਼ਾਦਾ ਛਕਣਾ ਹੈ ਸਟੇਜ ਦੇ ਖੱਬੇ ਪਾਸੇ ਜਿਹੜਾ ਪ੍ਰਸ਼ਾਦਾ ਗੁਰੂ ਦਾ ਲੰਗਰ ਅਟੁੱਟ ਚੱਲ ਰਿਹਾ ਹੈ ਉਹ ਸਾਡੇ ਭਰਾ ਜਿਹੜੇ ਨੋਟ ਕਰਨਗੇ। ਜੋ ਵੀ ਦਰਸ਼ਕ ਵੀਰ ਪ੍ਰਸ਼ਾਦਾ ਛਕਣਾ ਚਾਹੁੰਦਾ ਹੈ ਉਹ ਪ੍ਰਸ਼ਾਦਾ ਛਕਦੇ। ਸੋਨੂ ਚਾਸਵਾਲ ਪ੍ਰੀਤਾ ਫਿਰੋਜ਼ਪੁਰ, ਸੋਨੂ ਚਾਸਵਾਲ ਪ੍ਰੀਤਾ ਫਿਰੋਜ਼ਪੁਰ, ਸੋਨੂ ਚਾਸਵਾਲ ਪ੍ਰੀਤਾ ਫਿਰੋਜ਼ਪੁਰ, ਸੋਨੂ ਚਾਸਵਾਲ ਤੇ ਪ੍ਰੀਤਾ ਫਿਰੋਜ਼ਪੁਰ। ਆਓ ਕਿਰਾ ਖੜਾ ਪਾਤਸ਼ਾਹ ਦੇ ਵਿੱਚ। ਵਾਕਈ ਜੱਗੇ ਪਹਿਲਵਾਨ ਦਾ ਲਖਤੇ ਜਿਗਰ ਪ੍ਰੀਤਾ ਪਹਿਲਵਾਨ ਔਰ ਚਾਸਵਾਲੀਏ ਸੋਨੂ ਦੇ ਨਾਲ ਵੱਡੀ ਟੱਕਰ ਜਿਹੜੀ ਹੋਣ ਵਾਲੀ ਹੈ। ਐਨ ਜੇ ਗੱਲ ਕਰੀਏ ਦੱਸੋ ਪ੍ਰੀਤਾ ਫਿਰੋਜ਼ਪੁਰ ਹੱਥ ਖੜਾ ਕਰੀ ਵੀ। ਸੋਨੂ ਚਾਸਵਾਲ, ਸੋਨੂ ਪਰਚੀ ਲੈ ਲੈ ਮੇਰੇ ਕੋਲ। ਉਧਰੋਂ ਸਾਡੇ ਵੀਰਾਂ ਦਾ ਵੱਡਾ ਧੰਨਵਾਦ ਹੈ ਭਾਈ ਮੋਹਨ ਸਿੰਘ ਸਾਬਕਾ ਪੰਚ ਸਾਹਿਬ ਔਰ ਨਾਲ ਭਾਈ ਅਮਨ ਮੰਗਟ ਜਿਨ੍ਹਾਂ ਨੇ ਵੱਡੀ ਸਿਰਦਰਦੀ ਔਰ ਵੱਡਾ ਜਿਹੜਾ ਕੁਸ਼ਤੀ ਦੰਗਲ ਦੇ ਲਈ ਸਿਹਰਾ ਬੰਨਿਆ ਹੈ। ਸੋ ਸਾਡੇ ਭਰਾਵਾਂ ਦਾ ਵੱਡਾ ਧੰਨਵਾਦ ਹੈ। ਵਾਕਈ ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ ਹੈ ਜਿਹੜੀ ਹੌਲੀ ਹੌਲੀ ਅਲਵਿਦਾ ਲੈਂਦੀ ਜਾ ਰਹੀ ਹੈ। ਵਾਕਈ ਵਿੱਚ ਅਖਾੜੇ ਦੇ ਵਿੱਚ ਪਹਿਲਵਾਨੀ ਮੱਲਾਂ ਨੂੰ ਵੱਖਰੇ ਗੀਤ ਸੁਣਾ ਰਹੀ ਹੈ। ਮੱਲਾਂ ਨੂੰ ਵੱਖਰੇ ਗੀਤ ਸੁਣਾ ਰਹੀ ਹੈ। ਵਾਕਈ ਨਜ਼ਾਰਾ ਜਿਹੜਾ ਵੱਧਦਾ ਜਾ ਰਿਹਾ ਹੈ। ਵਾਕਈ ਕੱਤਕੇ ਮਹੀਨੇ ਦੇ ਸੈਂਟਰਲ ਦਿਨ ਸਾਡੇ ਭਰਾਵਾਂ ਨੇ ਵੱਡਾ ਜਿਹੜਾ ਮੁੱਢ ਬੰਨਿਆ ਹੈ ਕਿ ਜਾਗੀਏ ਲੱਗੇ ਰੰਗ ਬਰੰਗੇ ਤੇ ਪੱਟਾਂ 'ਚ ਪੂਰੀ ਜਾਨ ਹੈ। ਤਾਂ ਹੀ ਦੰਗਲ ਕਮੇਟੀਆਂ ਕਲੱਬ ਕਰਦੇ ਇਹਨਾਂ ਦਾ ਮਾਣ ਸਨਮਾਨ ਹੈ। ਕੋਈ ਮਾਰ ਕੁੰਡਾ ਲਾ ਧੋਬੀ ਕਰਦਾ ਅਗਲੇ ਨੂੰ ਚਿੱਤ, ਕੋਈ ਕਰਦਾ ਮਿਹਨਤ ਦੱਬ ਕੇ ਕਿ ਲੈਣੇ ਨੇ ਵੱਡੇ ਐਵਾਰਡ ਮਿੱਥ ਕਿ ਚੰਗੇ ਇਨਸਾਨਾਂ ਵਿੱਚ ਵਿਚਰ ਕੇ ਚੰਗੇ ਇਨਸਾਨ ਕਹਾਉਂਦੇ ਨੇ। ਆ ਚੀਮੇ ਵਾਲੇ ਦੇ ਕੋਲ ਬੋਲ ਪਤਾ ਨਹੀਂ ਕਿੱਥੋਂ ਆਉਂਦੇ ਨੇ। ਵਾਕਈ ਰੱਬ ਦੇ ਮੱਲ ਇਹਨਾਂ ਦੰਗਲਾਂ ਦੀ ਸ਼ਾਨ ਕਹਾਉਂਦੇ ਨੇ। ਵਾਕਈ ਰੱਬ ਦੇ ਮੱਲ ਇਹਨਾਂ ਦੰਗਲਾਂ ਦੀ ਸ਼ਾਨ ਕਹਾਉਂਦੇ ਨੇ। ਵਾਕਈ ਅਗਰ ਕੁਸ਼ਤੀਆਂ ਵਧੀਆਂ ਚੱਲਦੀਆਂ ਤਾਂ ਦੰਗਲ ਕਮੇਟੀ ਦੇ ਨਾਂ ਤੇ ਇੱਕ ਤਾੜੀ ਜ਼ਰੂਰ ਮਾਰ ਦਿਓ। ਪਹਿਲਾ ਕੁਸ਼ਤੀ ਦੰਗਲ ਹੈ। ਵਾਕਈ ਨਵਾਂ ਕੁਸ਼ਤੀ ਦੰਗਲ ਅੱਜ ਔਰ ਟੋਡਰਪੁਰ ਦੀ ਧਰਤੀ ਤੇ ਖਿੜਿਆ ਗੁਲਾਬ ਹੈ। ਹਾਂਜੀ ਨਾਜ਼ਰ ਭਲਵਾਨ ਜੀ। ਅਗਲੀ ਜਿਹੜੀ ਕੁਸ਼ਤੀ ਕਾਲੂ ਪਹਿਲਵਾਨ ਫਿਰੋਜ਼ਪੁਰ, ਹਰਸ ਪਹਿਲਵਾਨ ਜੀ ਲੋਹਾਰ ਮਾਜਰਾ। ਕਾਲੂ ਪਹਿਲਵਾਨ ਫਿਰੋਜ਼ਪੁਰ, ਹਰਸ ਪਹਿਲਵਾਨ ਜੀ ਲੋਹਾਰ ਮਾਜਰਾ। ਇਹ ਵੀ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ ਜੀ।
ਉਧਰੋਂ ਵੱਡਾ ਧੰਨਵਾਦ ਬਾਈ ਪ੍ਰਦੀਪ ਸਿੰਘ ਸਨ ਆਫ ਅਵਤਾਰ ਸਿੰਘ ਜੀ 1100 ਰੁਪਇਆ ਵੱਡਾ ਜਿਹੜਾ ਮਾਣ ਸਨਮਾਨ ਕਰਦੇ ਆ ਸਾਡੇ ਕਲੱਬ ਦਾ ਔਰ ਗਾਗੜੇ ਤੋਂ ਸਾਡੇ ਵੀਰ ਬਲਾਉਂ ਕਰਦੇ ਆ ਉਹ 3-4 ਦਿਨਾਂ ਤੋਂ ਵੱਡੀਆਂ ਸੇਵਾਵਾਂ ਸਾਡੇ ਭਰਾਵਾਂ ਨੇ ਜਿਹੜੀਆਂ ਦਿੱਤੀਆਂ ਹੈ ਭਾਈ ਹਰਮਨ ਮੰਗਟ ਹਰਿੰਦਰ ਮੰਗਟ ਹੁਣਾਂ ਦੇ ਨਾਲ ਵੱਡੀ ਜਿਹੜੀ ਨਜ਼ਾਰੀ ਨਿਭਾਉਂਦਾ ਬਾਈ ਪ੍ਰਦੀਪ ਸੋ ਵੱਡਾ ਧੰਨਵਾਦ ਅੱਜ ਦੇ ਕੁਸ਼ਤੀ ਦੰਗਲ ਤੇ ਸਾਰੀ ਸਰਬ ਯੂਥ ਕਲੱਬ ਪਿੰਡ ਟੋਡਰਪੁਰ ਦੀ ਸਾਰੀ ਟੀਮ ਵੱਲੋਂ ਸਾਡੇ ਵੀਰਾਂ ਦਾ ਵੱਡਾ ਧੰਨਵਾਦ। ਹਾਂਜੀ ਨਾਜ਼ਰ ਭਲਵਾਨ ਵਾਹ ਬਈ ਵਾਹ ਬਈ ਕਾਲੂ ਫਿਰੋਜ਼ਪੁਰ ਹਰਸ ਲੋਹਾਰ ਮਾਜਰਾ ਇਹ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਵਾਹ ਬਈ ਵਾਹ ਹਰ ਕੋਈ ਆਪਣੇ ਤੇ ਮਾਣ ਕਰਦਾ ਆਇਆ ਜੋ ਵੀ ਇਸ ਜਹਾਨ ਅੰਦਰ ਹਿੱਕਾਂ ਚੌੜੀਆਂ ਕਰਕੇ ਤੁਰਨ ਵਾਲੇ ਪਰਖੇ ਜਾਣਗੇ ਅੱਜ ਮੈਦਾਨ ਅੰਦਰ ਪਰਖੇ ਜਾਣਗੇ ਅੱਜ ਮੈਦਾਨ ਅੰਦਰ। ਹੈਲੋ ਜਤਿੰਦਰ ਪਹਿਲਵਾਨ ਜੀ ਆਓ ਕਰਾ ਖੜਾ ਪਾਤਸ਼ਾਹ ਦੇ ਵਿੱਚ ਲਾਓ ਵੀ ਦਰਸ਼ਕ ਵੀਰੋ ਅੱਜ ਦੀ 1 ਨੰਬਰ ਝੰਡੀ ਦਾ ਵੱਡਾ ਮੱਲ ਪੁੱਜ ਗਿਆ ਕਿ ਮਾਰ ਧੌਲਾ ਲਾਈ ਮੂਰੇ ਐ ਬਾਡਾਂ ਦੀ ਰੇੜੀ ਹੈ ਕਿ ਨਾਮ ਜਤਿੰਦਰ ਤੇ ਖਾੜਾ ਐਨ ਜੇ ਗੱਲ ਕਰੀਏ ਪਿੰਡ ਪਥਰੇੜੀ ਹੈ ਕਿ ਤਾੜੀ ਮਾਰ ਦਿਓ 1 ਨੰਬਰ ਝੰਡੀ ਤੇ ਰਵੀ ਰੌਣੀ ਦੇ ਨਾਲ ਵੱਡੀ ਟੱਕਰ ਅੱਜ ਦੇ ਐਨ ਜੇ ਗੱਲ ਕਰੀਏ ਟੋਡਰਪੁਰ ਦੇ ਵੱਡੇ ਕੁਸ਼ਤੀ ਦੰਗਲ ਦੀ ਵੱਡੀ ਬਾਤ ਜਿਹੜੀ ਪੈਣੀ ਹੈ ਗੱਲਾਂ ਸਮੇਂ ਦੀਆਂ। ਹਾਂਜੀ ਨਾਜ਼ਰ ਭਲਵਾਨ ਜੀ ਲਓ ਜੀ ਸਾਡੇ ਵਿੱਚ ਬਾਬਾ ਪੂਰਨਦਾਸ ਕੁਸ਼ਤੀ ਖਾੜਾ ਡੂਮ ਛੇੜੀ ਚੋਂ ਜਤਿੰਦਰ ਪਹਿਲਵਾਨ ਜੀ ਖਾੜੇ ਪਾਤਸ਼ਾਹ ਵਿੱਚ ਪਹੁੰਚ ਚੁੱਕੇ ਨੇ। ਜਤਿੰਦਰ ਪਹਿਲਵਾਨ ਜੀ ਡੂਮ ਛੇੜੀ ਅਖਾੜੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਪਹੁੰਚੇ ਨੇ। ਜਗਬੀਰ ਪਹਿਲਵਾਨ ਦਾ ਬੇਟਾ ਵਿਰਸੇ ਚੋਂ ਮਿਲੀ ਹੈ ਪਹਿਲਵਾਨ ਕਾਲੂ ਫਿਰੋਜ਼ਪੁਰ ਹਰਸ ਲੋਹਾਰ ਮਾਜਰਾ ਇਹ ਦੋਨੇ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਉਧਰੋਂ ਭਲਵਾਨ ਜੀ ਕੁਸ਼ਤੀਆਂ ਬੋਲਦੇ ਹੋ ਔਰ ਉਸ ਤੋਂ ਨਾਲ ਹੀ ਸਾਡੇ ਵੀਰ ਐਂ ਜੇ ਗੱਲ ਕਰੀਏ ਖਾਨ ਉੱਤੇ ਪਿੰਡ ਵਾਲੇ ਨੇ ਡਾਇਲੌਗ ਸੁਣਾਉਣੇ ਆ ਆਪਾਂ ਉਹਦਾ ਵੀ ਆਨੰਦ ਮਾਣਾਂਗੇ। ਕਾਲੂ ਫਿਰੋਜ਼ਪੁਰ ਹਰਸ ਲੋਹਾਰ ਮਾਜਰਾ ਦੋਨੇ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਕਾਲੂ ਖਾੜਾ ਖਾਲੀ ਪਿਆ ਮੱਲ ਨਗੋਟਾ ਪਾ ਲਓ ਜੀ। ਦਰਸ਼ਕ ਵੀਰਾਂ ਨੂੰ ਬੇਨਤੀ ਕਰਦੇ ਹਾਂ ਜਦੋਂ ਪਹਿਲਵਾਨ ਸੰਗਤਾਂ ਦੇ ਕੋਲ ਦੀ ਗੇੜਾ ਲਾਉਂਦੇ ਨੇ ਤਾਂ ਇਹਨਾਂ ਦਾ ਮਾਣ ਸਨਮਾਨ ਜ਼ਰੂਰ ਕਰਿਆ ਕਰੋ ਜੀ। ਇੱਕ ਪਹਿਲਵਾਨ ਦਾ ਮਾਣ ਸਨਮਾਨ ਕਰਨਾ ਖਿਡਾਰੀ ਦਾ ਮਾਣ ਸਨਮਾਨ ਕਰਨਾ ਇਹਨਾਂ ਦੀ ਮਦਦ ਕਰਨੀ ਇਹਨਾਂ ਦੀ ਹੈਲਪ ਕਰਨੀ ਬਹੁਤ ਵੱਡੇ ਜੱਗ ਕਰਨ ਦੇ ਬਰਾਬਰ ਦਾ ਫਲ ਪ੍ਰਾਪਤ। ਹੈਲੋ ਹਾਂਜੀ ਕਹਿੰਦਾ ਇੱਥੇ ਮੁੜ ਜੰਮਦੇ ਯੋਧੇ ਧਰਤੀ ਗੁਰੂਆਂ ਪੀਰਾਂ ਦੀ ਅਸੀਂ ਇੰਚ ਨਹੀਂ ਛੱਡਦੇ ਸਰਕਾਰੇ ਤੂੰ ਗੱਲ ਕਰੇ ਜਗੀਰਾਂ ਦੀ ਤੂੰ ਅੱਜ ਮਾਂ ਸਾਡੀ ਵੱਲ ਵੇਖੇ ਧਰਤੀ ਮਾਂ ਸਾਡੀ ਵੱਲ ਵੇਖੇ ਤੈਨੂੰ ਲੱਗਦਾ ਮਰ ਗਏ ਸਾਰੇ ਉਹ ਭਗਤ ਸਿੰਘ ਉਤਮ ਸਿੰਘ ਸਰਾਭਾ ਭੀੜ ਦੇ ਵਿੱਚ ਨੇ ਸਰਕਾਰੇ ਭੀੜ ਦੇ ਵਿੱਚ ਨੇ ਸਰਕਾਰੇ ਕਹਿੰਦਾ ਸਾਨੂੰ ਭੁੱਲਿਆ ਨਹੀਂ 84 ਯਾਦ ਸਾਨੂੰ ਨੀਲਾ ਤਾਰਾ ਏ ਅੱਜ ਹਰ ਪਿੰਡ ਵਿੱਚ ਸਰਕਾਰੇ ਇੱਕ ਜਗਤਾਰ ਹਵਾਰਾ ਏ ਸੁਰੰਗਾ ਪੱਟ ਵੜ ਜਾਗੇ ਦਿੱਲੀ ਸੁਰੰਗਾ ਪੱਟ ਵੜ ਜਾਗੇ ਦਿੱਲੀ ਫਿਰ ਤੇਰੇ ਤਖਤ ਹਿੱਲਣਗੇ ਸਾਰੇ ਭਗਤ ਸਿੰਘ ਉਤਮ ਸਿੰਘ ਸਰਾਭਾ ਭੀੜ ਦੇ ਵਿੱਚ ਨੇ ਸਰਕਾਰੇ ਭੀੜ ਦੇ ਵਿੱਚ ਨੇ ਸਰਕਾਰੇ ਕਹਿੰਦਾ ਇਹਨਾਂ ਕੱਲ ਵੀ ਸਾਨੂੰ ਲੁੱਟਿਆ ਅੱਜ ਵੀ ਲੁੱਟੀ ਜਾਂਦੇ ਨੇ ਧਰਤੀ ਮਾਂ ਦਾ ਮੁੱਲ ਉਹ ਕਰਕੇ ਜੋ ਅੱਜ ਸਰਕਾਰ ਚਲਾਉਂਦੇ ਨੇ ਅੱਗ ਲਾਈ ਸੀ ਜਿਹਨੂੰ ਵਿੱਚ 84 ਅੱਜ ਉਹ ਖੂਨ ਵਾਲੇ ਮਾਰੇ ਭਗਤ ਸਿੰਘ ਉਤਮ ਸਿੰਘ ਸਰਾਭਾ ਭੀੜ ਦੇ ਵਿੱਚ ਨੇ ਸਰਕਾਰੇ ਭੀੜ ਦੇ ਵਿੱਚ ਨੇ ਸਰਕਾਰੇ ਕਹਿੰਦਾ ਜਿੱਥੇ ਦਿਲ ਕੀਤਾ ਉੱਥੇ ਬੰਨ ਦਿੱਤਾ ਮੈਂ ਬੱਚਾ ਨਹੀਂ ਗਾਦਾ
ਸਿੰਘ ਉਤਮ ਸਿੰਘ ਸਰਾਭਾ ਭੀੜ ਦੇ ਵਿੱਚ ਨੇ ਸਰਕਾਰੇ, ਭੀੜ ਦੇ ਵਿੱਚ ਨੇ ਸਰਕਾਰੇ। ਹਾਂ ਇੱਕ ਮਿੰਟ ਬਈ, ਕਾਲੂ ਫਿਰੋਜ਼ਪੁਰਾ ਤਕੜਾ ਕਰ ਬਈ। ਨੀਲਾ ਲੰਗੋਟ ਹਰਸ਼ ਪਹਿਲਵਾਨ ਲਾਹੌਰ ਮਾਜਰਾ ਕਾਲਾ ਲੰਗੋਟ ਦੋਨੇ ਗੋਡਿਆਂ ਤੇ ਨੀ ਕੱਪ ਚਾੜਿਆ। ਸਪੈਸ਼ਲ ਕੁਸ਼ਤੀ ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਇਹਨਾਂ ਪਹਿਲਵਾਨਾਂ ਦੇ ਨਾਂ ਤੇ ਬਣਾ ਕੇ। ਵਾਕਈ ਭਗਤ ਸਿੰਘ ਕਰਤਾਰ ਸਿੰਘ ਸਰਾਭਾ ਭੀੜ ਦੇ ਵਿੱਚ ਨੇ ਸਰਕਾਰੇ। ਸਾਡੇ ਭਰਾ ਖਾਨ ਉੱਤੇ ਪਿੰਡ ਦੇ ਵਾਢੇ ਜਿਹੜੇ ਬੋਲ ਸਾਡੇ ਵੀਰ ਦੇ ਦਿਲਾਂ 'ਚ ਡੇਰੇ ਲਾ ਰਹੇ। ਉਧਰ ਸਰਦਾਰ ਕੁਲਦੀਪ ਸਿੰਘ ਲੈਕਚਰਰ ਸਾਹਿਬ ਖਮਾਣੋ ਸਟੇਟ ਅਵਾਰਡ ਨੇ ਐਜੂਕੇਸ਼ਨ ਸੈਕਟਰ ਦੇ ਵਿੱਚ ਔਰ ਸਟੇਜ ਦੇ ਉੱਤੇ ਬਿਰਾਜਮਾਨ ਹੈ। ਔਰ ਰਜਿੰਦਰ ਸਿੰਘ ਜੀ ਧਿਆਨੋ ਮਾਜਰਾ, ਹਰਜਿੰਦਰ ਸਿੰਘ ਜੀ ਸਿੱਧੂ ਸਾਹਿਬ ਸਾਰੇ ਪਦਵੰਤੇ ਸੱਜਣ ਜਿਹੜੇ ਅੱਜ ਦੇ ਕੁਸ਼ਤੀ ਦੰਗਲ ਨੂੰ ਚਾਰ ਚਾਰ ਲਾ ਰਹੇ ਹੈ ਔਰ ਸਟੇਜ ਦੇ ਉੱਤੇ ਬਿਰਾਜਮਾਨ ਹੈ। ਵਾਕਈ ਇੱਕ ਪਾਸੇ ਐਨ ਜੇ ਗੱਲ ਕਰੀਏ ਹਰਸ਼ ਢਿਲਮਾ ਕੁਲਦੀਪ ਢਿਲਮਾ ਦਾ ਲਖਤੇ ਜੇਕਰ ਦੋਨਾਂ ਨੀ ਕੈਬ ਦੇ ਉੱਤੇ ਨੀ ਕੈਬ ਚੜਾ ਰੱਖੇ ਹੈ। ਵਾਕਈ दूसरे पासे और वीर पैन कुलवीर पहलवान दा पाठा जिहड़ा नीले लंगोट ते सिरा कराई जांदा है। वाकई छिड़ी हुई माली दी गल और माली दे वखरे नज़ारे ने। ऐं टोटर पुल दे विच देख लो पुज के मल सारे ने कतक दे महीने दे वड्डे दिन। वाकई इतिहास बनूगा और चीमे वाला फड़ माइक के सिरा करूगा कि चीमे वाला फड़ माइक सिरा करूगा। वाकई चलदा होया कुश्ती दंगल एन हर्ष ढिलमा सिंह किंग गुरु के खालसे वखरा दौर रचा रहे ने। अज दे कुश्ती दंगल च वड्डा इतिहास रचा रहे ने। हाँ जी नाज़र भलवान वाह लो जी साडे विच पाला पहलवान जी जक्केवाल हिमाचल केसरी दा खिताब जेतू पहलवान है। पाला पहलवान जी जक्केवाल अपने साथी पहलवानों के नाल अखाड़े पातशाह की हजूरी च पहुंच चुके ने। उन्हों का भी इतने पहुंचने ते तहे दिलों धन्नवाद करते हैं। उधरों साडे दरम्यान कलवीर USA साडा वीर पुजया है भाई कलवीर USA। ऐन जे गल करिए यूनाइटेड स्टेट्स संत उच्चा पिंड सुखा पथरेड़ी अजमेर भाई अजमेर USA पुजे है। ऐन जे गल करिए बड़े प्यारा वाले यार पुजे है। सो साडे दर तशरीफ फरमाया नू साडे सारियां वालों मोस्ट वेलकम जी आया नू। सर्व धर्म यूथ क्लब पिंड टोडरपुर जिला फतेहगढ़ साहब भाई हरमन मांगड़ भाई हरिंदर मांगड़ होना वालों सारे NRI भरावां दा वड्डा धन्नवाद और वड्डा वेलकम है। हाँ जी नाज़र भलवान भाई कालू फिरोजपुर हर्ष लाहौर माजरा दे विचकार बहुत वधिया कुश्ती चलती हुई। भाई अगली कुश्ती दो कुश्तियां करवाइए समा बहुत ज्यादा हो गया है। संत उच्चा पिंड सुखा पथरेड़ी जट्टा दोनों पहलवान आपदे आप नूं गरमा के अखाड़े पातशाह की हजूरी च पहुंचो। वाह भाई वाह। उधर हिमाचल प्रदेश तो ढोलियां की टीम पहुंची हुई है। ढोली वीरां दा भी तहे दिलों धन्नवाद करते हैं। बहुत वधिया ढोल ते लगा ला के सिंझ दा ढोल बजा रहे ने। ढोल खुशी का प्रतीक है। ढोल जदों भी किसी खेतर में कोई जित प्राप्त करता है ढोल बजाया जाता है। ढोली वीरां दा असीं तहे दिलों धन्नवाद करते हैं। सिंझ दा ढोल बजा रहे ने इन्हां दा भी तहे दिलों धन्नवाद करते हैं। हाँ बई संत उच्चा पिंड हत्थ खड़ा करो। सुखा पथरेड़ी जट्टा जगवीर कोच साहब दे कोल रिपोर्ट करो। गुलाम साबर पहलवान ते हीरा चमकौर साहब। गुलाम साबर ते हीरा श्री चमकौर साहब ये भी पहलवान आपदे आप नूं गरमा के छेती तो छेती खाड़े पातशाह की हजूरी च पहुंचो। उधरों वड्डा धन्नवाद भाई हरिंदर मांगट इन्हां पंजाबी बोलां लई बड़े माण बख्शदा है। वाकई सरदारदी चक्की फिरदा अज दे कुश्ती दंगल दी। उधर काले ते सन्नवा वाले दी ऐन वड्डी टक्कर जिहड़ी चल रही है। ऐन अखाड़ा पातशाह दे विच वड्डा जिहड़ा सत्कार बख्शिया जा रहा सारे मल्ली के आशकां नूं वड्डा धन्नवाद है जिन्हें अखाड़ा पातशाह दे विच मल्ली दे ऐन महान योधे बैठे है और सारे उस्तादां दा सारे ऐन खलीफे साहिबानां दा वड्डा जिहड़ा सत्कार अज दे कुश्ती दंगल दे विच हर्ष ढिलमा ते काला फिरोजपुर दी वड्डी टक्कर है। लगदे हुए जोर ते टुटदे जांदे संगल और देखो विच ऐन टोडरपुर दे चलदा कुश्ती दंगल अज दे कुश्ती दंगल दी वड्डी बात।
ਕਿ ਹੱਥ ਜੋੜ ਕੇ ਸਵੇਰ ਉੱਠ ਸਤਨਾਮ ਵਾਹਿਗੁਰੂ ਕਹਿੰਦੇ ਨੇ ਕਿ ਆਪਣੇ ਤੋਂ ਸਦਾ ਵੱਡਿਆਂ ਦੇ ਇਹ ਸਦਾ ਚਰਨਾਂ ਦੇ ਵਿੱਚ ਬਹਿੰਦੇ ਨੇ। ਪਾ ਚਿੱਟਾ ਕੁੜਤਾ ਲਾ ਐਨ ਜੇ ਗੱਲ ਕਰੀਏ ਚਾਦਰਾ ਜੁੱਤੀ ਪਾਉਂਦੇ ਨੇ ਗਰਬਾਗੀ ਕਿ ਕਾਬਿਆਂ ਸਭਾਵਾਂ ਦੇ ਲੋਕ ਹੁੰਦੇ ਨੇ ਪੰਜਾਬੀ ਕਿ ਕਾਬਿਆਂ ਸਭਾਵਾਂ ਦੇ ਲੋਕ ਹੁੰਦੇ ਨੇ ਪੰਜਾਬੀ। ਬਾਕੀ ਪੰਜਾਬ ਦੀ ਮਾਣਮੱਤੀ ਧਰਤੀ ਦੇ ਉੱਤੇ ਵੱਡਾ ਮੇਲਾ ਹੈ, ਇੱਕ ਤਾੜੀ ਪੰਜਾਬ ਲਈ ਖੁੱਲ ਕੇ ਲਾ ਦਿਓ। ਬਾਕੀ ਸਰਮੌਰ ਸਟੇਟ ਹੈ, ਸਰਮੌਰ ਸਟੇਟ ਦਾ ਸਰਮੌਰ ਪਿੰਡ ਐਨ ਟੋਡਰਪੁਰ ਤੇ ਵੱਡਾ ਕੁਸ਼ਤੀ ਦੰਗਲ ਜਿਹੜਾ ਤੁਹਾਡੇ ਸਾਹਮਣੇ। ਹਾਂਜੀ ਨਾਜ਼ਰ ਭਲਵਾਨ ਉਧਰੋਂ ਐਨ ਜੇ ਗੱਲ ਕਰੀਏ ਇੰਡੋਜ਼ ਟੀਵੀ ਵਾਲੇ ਸਾਡੇ ਵੀਰ ਵੱਖੋ ਵੱਖਰੀਆਂ ਕੰਟਰੀਆਂ ਦੇ ਵਿੱਚ ਵੱਡਾ ਇਤਿਹਾਸਕ ਲਮਹਾ ਜਿਹੜਾ ਅੱਜ ਵਜਾਉਣ ਜਾ ਰਹੇ ਹੈ। ਉਧਰ ਜਿੰਨੇ ਸਾਡੇ ਭਰਾ ਲਾਈਵ ਜਿਹੜੇ ਇਸ ਮੇਲੇ ਨੂੰ ਤੱਕ ਰਹੇ ਆ ਸਭ ਦਾ ਵੱਡਾ ਧੰਨਵਾਦ, ਕਿਉਂਕਿ ਆਊਟ ਆਫ ਕੰਟਰੀ ਹੋਣ ਕਰਕੇ ਜਿਹੜੇ ਐਨ ਦੂਰ ਬੈਠੇ ਐ ਸੋ ਸਾਡੇ ਵੀਰਾਂ ਦਾ ਵੱਡਾ ਸਹਿਯੋਗ ਹੈ। ਪਰ ਐਨ ਜੇ ਗੱਲ ਕਰੀਏ ਦਿਲਾਂ ਦੇ ਨਾਲ ਉਹ ਜੁੜੇ ਬੈਠੇ ਐ। ਵਾਕਈ ਕੁਸ਼ਤੀ ਦੰਗਲ ਦੇ ਵਿੱਚ ਵੱਡਾ ਇਤਿਹਾਸ ਹੋ ਵਾਕਈ ਅੱਜ ਦੇਖਦੇ ਜਾ ਰਹੇ ਐ। ਸੋ ਵੱਡਾ ਧੰਨਵਾਦ ਹੈ ਜਿੱਥੇ ਸਾਰੀ ਪ੍ਰਬੰਧਕੀ ਕਮੇਟੀ ਐਨ ਸਰਬ ਯੂਥ ਕਲੱਬ ਪਿੰਡ ਟੋਡਰਪੁਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪ੍ਰਧਾਨ ਹਰਮਨ ਮੰਗਟ ਹਰਿੰਦਰ ਮੰਗਟ ਐਨ ਜੇ ਗੱਲ ਕਰੀਏ ਭਾਈ ਮੋਹਨ ਸਿੰਘ ਬਲਦੇਵ ਸਿੰਘ ਗੋਪਾਲ ਸਿੰਘ ਮਨਦੀਪ ਸਿੰਘ ਰਾਜਵੀਰ ਸਿੰਘ ਸਾਨੀ ਵੀਰ ਸਾਡਾ ਐਨ ਖੁਸ਼ਫਰੀਦ ਕਮਲਜੀਤ ਸਿੰਘ ਰਾਜ ਮੰਗੜ ਤੇ ਮਨੀ ਵੀਰ ਐਨ ਸੋਨੂ ਭਰਾ ਸਾਡੇ ਐਨ ਵੱਡਾ ਸਹਿਯੋਗ ਅੱਜ ਦੇ ਕੁਸ਼ਤੀ ਦੰਗਲ ਦਾ। ਹਾਂਜੀ ਨਾਜ਼ਰ ਭਲਵਾਨ ਵਾਹ ਬਈ ਗੁਲਾਮ ਸਾਬਰ ਪਹਿਲਵਾਨ ਤੇ ਹੀਰਾ ਪਹਿਲਵਾਨ ਚਮਕੌਰ ਸਾਹਿਬ ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਹੋ ਅਗਲੀ ਕੁਸ਼ਤੀ ਦੇ ਲਈ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ, ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ ਪੈਕੇ ਜੋ ਕਠਾਲੀ ਕਹਿੰਦੇ ਸੋਨਾ ਬਣੇ ਸੁੱਧ ਬਈ ਬਣਦਾ ਏ ਖੋਆ ਜਿੱਦਾਂ ਕਾੜ ਕਾੜ ਦੁੱਧ ਬਈ ਰੱਜ ਲਹੇੜੀ ਜਿੰਨਾ ਸਾਧਿਆ ਸਰੀਰ ਨੂੰ ਮੱਲ ਤੇ ਫਕੀਰ ਉਹੀ ਬਣਦੇ ਖੀਰ ਨੂੰ ਮੱਲ ਤੇ ਫਕੀਰ ਉਹੀ ਬਣਦੇ ਖੀਰ ਨੂੰ। ਬਹੁਤ ਵਧੀਆ ਵੀ ਸਰੀਰ ਦੀ ਸਾਧਨਾ ਕਰਨੀ ਪੈਂਦੀ ਹੈ, ਭਗਤੀ ਕਰਨੀ ਪੈਂਦੀ ਹੈ ਤਾਂ ਕਿਤੇ ਜਾ ਕੇ ਪਹਿਲਵਾਨ ਬਣਿਆ ਜਾਂਦਾ ਹੈ। ਪਹਿਲਵਾਨ ਬਣਨਾ ਕੋਈ ਖਾਲਾ ਜੀ ਦਾ ਬਾੜਾ ਨਹੀਂ। ਨੇਤਰਪਾਲ ਪਹਿਲਵਾਨ ਜੀ ਦੰਦਰਾਲਾ ਢੀਂਡਸਾ ਨਗਰ ਬਾਬਾ ਪੂਰਨਦਾਸ ਕੁਸ਼ਤੀ ਖਾੜੇ ਦੇ ਵਿੱਚ ਕਈ ਦਰਜਨ ਪਹਿਲਵਾਨਾਂ ਨੂੰ ਕੁਸ਼ਤੀ ਦੇ ਦਾਅ ਪੇ ਸਿਖਾਉਂਦੇ ਨੇ। ਨੇਤਰਪਾਲ ਪਹਿਲਵਾਨ ਜੀ ਡੂਮਛੜੀ ਆਪਣੇ ਸਾਥੀ ਪਹਿਲਵਾਨਾਂ ਦੇ ਨਾਲ ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਲਾਮ ਸਾਬਰ ਤੇ ਹੀਰਾ ਚਮਕੌਰ ਸਾਹਿਬ ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣਗੇ। ਕਾਲੂ ਫਿਰੋਜ਼ਪੁਰ ਹਰਸ਼ ਪਹਿਲਵਾਨ ਲਾਹੌਰ ਮਾਜਰਾ ਦੇ ਵਿਚਕਾਰ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ ਹੈ। ਲਵਾ ਕੇ ਰਗੜੇ ਸਿੱਖਣੇ ਪੈਂਦੇ ਦਾ ਪਹਿਲਵਾਨੀ ਦੇ, ਤਕੜੇ ਜਿਗਰੇ ਤਿਰ ਹੁੰਦਾ ਰਾਹ ਪਹਿਲਵਾਨੀ ਦੇ। ਮਿਹਨਤ ਲਾ ਕੇ ਸਰੀਰ ਬਣਾਉਣਾ ਸੌਖਾ ਨਹੀਂ ਹੁੰਦਾ, ਦੁਨੀਆ ਉੱਤੇ ਨਾਂ ਚਮਕਾਉਣਾ ਸੌਖਾ ਨਹੀਂ ਹੁੰਦਾ, ਦੁਨੀਆ ਉੱਤੇ ਨਾਂ ਚਮਕਾਉਣਾ ਸੌਖਾ ਨਹੀਂ ਹੁੰਦਾ। ਵਾਹ ਜੀ ਵਾਹ। ਉਧਰ ਭਾਈ ਜੱਗੀ ਮਨੈਲਾ, भाई जसवंत मनैला, भाई मनी नागरा और भाई बलिहार गंडुआ नागरा साडे भरा वाढा सहयोग दिंदे है। भाई हरिंदर दे नाल भरावां तो वध के प्यार है। अज दे कुश्ती दंगल दा वाढा जिहड़ा ओ मुੱਢ बनिया साडे भरावां ने। साउंड वाले वीर दा भी ਅਸੀਂ ਫੁੱਟ ਦਾ ਜਵਾਨ ਮੁੱਛ ਖੜੀ ਰੱਖਦਾ, ਵਿਸ਼ੇ ਫੁੱਟ ਦਾ ਜਵਾਨ ਮੁੱਛ ਖੜੀ ਰੱਖਦਾ, ਕੰਮ ਕਰਦਾ ਮਹਾਨ ਪਿੱਛੇ ਕਦੇ ਨਹੀਂ ਉਹ ਹਟਦਾ, ਜਾਂਦਾ ਚੰਗਿਆ ਕਮਾਂ ਦੇ ਵੱਲ ਧੂੜਾ ਪੱਟਦਾ। ਜਸਵੰਤ ਮਨੈਲਾ ਕਹਿੰਦਾ ਬੱਬਰ ਸ਼ੇਰ ਜੱਟਾ ਦਿਲ, ਹਰਮਨਵੀਰ ਜੱਟ ਦਾ। ਜਸਵੰਤ ਮਨੈਲਾ ਕਹਿੰਦਾ ਬੱਬਰ ਸ਼ੇਰ ਜੱਟਾ ਦਿਲ, ਆ ਟੋਡਰ ਪਰਦੇ ਜੱਟ ਦਾ। ਜਸਵੰਤ ਮਨੈਲਾ ਕਹਿੰਦਾ ਅੱਛੇ ਬੱਬਰ ਸ਼ੇਰ ਜੱਟਾ ਦਿਲ, ਆ ਟੋਡਰ ਪਰਦੇ ਜੱਟ ਦਾ। ਸਾਰੇ ਪਿੰਡ ਧੰਨਵਾਦ ਤੇ ਹਰਮਨਵੀਰ ਦਾ ਵੱਡਾ ਧੰਨਵਾਦ ਆ। वाह भाई एक ताड़ी जरूर मार दो, भाई ने लिखत बहुत सोहनी लिखी है।
ਵਾਕਈ ਐਨ ਦੀ ਗੱਲ ਕਰੀਏ ਸਾਡੇ ਭਰਾ ਦੀ ਸਿਫਤ ਲਿਖੀ ਹੈ। ਸੋ ਵੱਡਾ ਧੰਨਵਾਦ ਬਾਈ। ਐਨ ਦੀ ਗੱਲ ਕਰੀਏ ਮਨੈਲੇ ਵਾਲੇ ਸਾਡੇ ਭਰਾ ਦਾ, ਜਿਨ੍ਹਾਂ ਨੇ ਅੱਜ ਦੇ ਕੁਸ਼ਤੀ ਦੰਗਲ ਦੇ ਵਿੱਚ ਵੱਡੀ ਹਾਜ਼ਰੀ ਲਵਾਈ ਹੈ। ਵਾਕਈ ਚੱਲਦਾ ਹੋਇਆ ਕੁਸ਼ਤੀ ਦੰਗਲ ਕਿ ਛੇਵੇਂ ਪਾਤਸ਼ਾਹ ਦੁਨੀਆ ਦੇ ਵੱਖਰਾ ਦੌਰ ਚਲਾਇਆ ਏ। ਲਵਾਰ ਮਾਲੀ ਪਹਿਲਵਾਨਾਂ ਨੂੰ ਮੱਲਾਂ ਦਾ ਖਿਤਾਬ ਦਵਾਇਆ ਏ ਕਿ ਲੱਖਾਂ ਮੱਲਾਂ ਦੀ ਰੋਜੀ ਰੋਟੀ ਤੇ ਅੱਜ ਪਹਿਲਵਾਨੀ ਦਾ ਸਾਇਆ ਏ। ਜੀਮਿਆ ਰੱਬ ਨੇ ਤੇਥੋਂ ਸ਼ੇਰ ਦੇਖ ਪਹਿਲਵਾਨੀ ਤੇ ਲਿਖਾਇਆ ਏ ਕਿ ਦੁਨੀਆ ਦਾ ਸੱਚ ਸੱਜਣੋ ਸਦਾ ਤਕੜੇ ਨੇ ਮਾੜਾ ਢਾਇਆ ਏ, ਕਿ ਦੁਨੀਆ ਦਾ ਸੱਚ ਸੱਜਣੋ ਕਿ ਸਦਾ ਤਕੜੇ ਨੇ ਮਾੜਾ ਢਾਇਆ ਏ। ਵਾਕਈ ਦੁਨੀਆ ਦੇ ਸਰਮੌਰ ਸੱਚ ਨੇ ਕਿ ਦੁਨਿਆਵੀ ਐਨ ਜੇ ਗੱਲ ਕਰੀਏ ਪਹਿਲ ਪਲੇਠੀ ਦੇ ਵੱਡੇ ਮੁਕਾਬਲੇ ਜਿਹੜਾ ਮੱਲ ਤਕੜਾ ਹੋਊ ਉਹਨੂੰ ਜਿੱਤ ਹਾਸਲ ਹੋਏਗੀ, ਔਰ ਜਿਹੜਾ ਮਾੜਾ ਹੋਊ ਉਹਨਾਂ ਨੂੰ ਹਾਰ ਹਾਸਲ ਹੋਏਗੀ। ਪਰ ਜਿੱਤਣਾ ਐਨ ਹਾਰਨ ਦੇ ਲਈ ਲੜਨਾ ਪੈਂਦਾ ਹੈ, ਵਿੱਚ ਅਖਾੜੇ ਕਿ ਵੜਨਾ ਪੈਂਦਾ ਹੈ, ਵੱਡੇ ਇਤਿਹਾਸ ਰਚਾਉਣੇ ਪੈਂਦੇ ਨੇ, ਔਰ ਐਨ ਜੇ ਗੱਲ ਕਰੀਏ ਵੱਡੀਆਂ ਮਿਹਨਤਾਂ 'ਚ ਹਿੱਸੇ ਪਾਉਣੇ ਪੈਂਦੇ ਨੇ। ਦੋਨਾਂ ਪਾਸੇ ਐਨ ਜੇ ਗੱਲ ਕਰੀਏ ਬਹੁਤ ਹੀ ਸੋਹਣਾ ਚੱਲਦਾ ਹੋਇਆ ਕੁਸ਼ਤੀ ਦੰਗਲ। ਇੱਕ ਪਾਸੇ ਹਰਸ਼ ਢਿਲਵਾ ਔਰ ਉਮਰ ਛੋਟੀ, ਤਜਰਬੇ ਛੋਟੇ ਪਰ ਹੌਸਲੇ ਵੱਡੇ ਹੈ। ਦੂਸਰੇ ਪਾਸੇ ਕਾੜੂ ਦੀ ਉਮਰ ਵੱਡੀ ਹੈ ਔਰ ਉਮਰ ਦੇ ਨਾਲ ਤਜਰਬੇ ਵੱਡੇ ਹੈ। ਵਾਕਈ ਤਜਰਬੇ ਟੈਕਨੀਕ ਦੀ ਵੱਡੀਆਂ ਟੱਕਰਾਂ ਜਿਹੜੀਆਂ ਅਖਾੜਾ ਪਾਤਸ਼ਾਹ ਦੇ ਸਾਹਮਣੇ ਆਇਨ ਵੱਡੀਆਂ ਬੱਲੇ ਕਰਾ ਰਹੀ ਹੈ, ਔਰ ਇਤਿਹਾਸ ਟੋਡਰਪੁਰ ਦੀ ਧਰਤੀ ਨੂੰ ਆਇਨ ਮੱਲੀ ਦੇ ਇਤਿਹਾਸ 'ਚ ਰਚਾ ਰਹੀ ਹੈ। ਹਾਂਜੀ ਨਾਜ਼ਰ ਭਲਵਾਨ ਜੀ ਛੇੜੋ ਕਹਾਣੀ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ, ਰੱਬ ਵਰਗੇ ਸਰੋਤਿਓ ਕੁਸ਼ਤੀ ਪ੍ਰੇਮੀਓ, ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਣ ਇੱਕ ਦਿਨ ਖਤਮ ਹੋ ਜਾਂਦੀਆਂ ਨੇ, ਉਹਨਾਂ ਕੌਮਾਂ ਦੇ ਨਾਮੋ ਨਿਸ਼ਾਨ ਮਿਟ ਜਾਂਦੇ ਨੇ। ਹਰ ਕੌਮ ਜਿਹੜਾ ਇਤਿਹਾਸ ਹੈ ਹਰ ਕੌਮ ਦੀ ਜਿੰਦ ਜਾਨ ਹੋਇਆ ਕਰਦਾ। ਇਤਿਹਾਸ ਤੋਂ ਬਿਨਾ ਗੁਣੀ ਲੋਕਾਂ ਦੇ, ਬਲੀ ਲੋਕਾਂ ਦੇ, ਬਹਾਦਰ ਲੋਕਾਂ ਦੇ ਨਾਂ ਕਹਿੰਦੇ ਗੁੰਮ ਗਵਾਚ ਜਾਂਦੇ ਨੇ। ਸਿੱਖ ਇਤਿਹਾਸ ਇਸ ਤਰ੍ਹਾਂ, ਇਸਲਾਮ ਮਤ ਦਾ ਇਤਿਹਾਸ ਬਹੁਤ, ਸਿੱਖ ਇਤਿਹਾਸ ਦੇ ਵਿੱਚ ਵੱਡੇ ਵੱਡੇ ਸੂਰਮ ਹੋਏ ਨੇ। ਕੁਸ਼ਤੀ ਦਾ ਇਤਿਹਾਸ, ਮਾਖੇੜ ਕੁਸ਼ਤੀ ਦਾ ਇਤਿਹਾਸ ਜੁਗਾ ਜਗੰਤਰਾ ਤਰੁਪਾਨ ਹੈ। ਕੁਸ਼ਤੀ ਪ੍ਰੇਮੀਓ, ਜੋ ਤੁਸੀਂ ਚੱਲਦੇ ਇਸ ਸਮੇਂ ਭਾਰਤੀ ਕੁਸ਼ਤੀ ਦੇਖ ਰਹੇ ਹੋ, ਇਸ ਭਾਰਤੀ ਕੁਸ਼ਤੀ ਦਾ ਜਨਮ ਸਾਡੇ ਭਾਰਤ ਦੀ ਧਰਤੀ ਦੇ ਉੱਤੇ ਹੋਇਆ ਹੈ। ਇਸ ਭਾਰਤੀ ਕੁਸ਼ਤੀ ਨੂੰ ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਜੁਗਾ ਜਗੰਤਰਾ ਤੋਂ ਮਾਣ ਬਖਸ਼ਿਆ। ਪ੍ਰਾਚੀਨ ਗ੍ਰੰਥਾਂ ਦੇ ਵਿੱਚ ਲਿਖਿਆ ਕਿ ਉਸ ਸਮੇਂ ਦੇ ਅਨੁਸਾਰ ਹਨੂਮਾਨ ਬਾਲੀ, ਕੁੰਭਕਰਨ, ਜਾਬੰਤ, ਅੰਗਦ, ਭੀਮਸੈਨ, ਬਲਰਾਮ, ਦਰਜੋਧਨ, ਕਰਨ, ਕੰਸ, ਸ੍ਰੀ ਕ੍ਰਿਸ਼ਨ ਮਹਾਰਾਜ ਸਾਡੇ ਗੁਰੂ ਪੀਰ ਬਤਾਰ ਹੋਏ ਨੇ। ਇਹਨਾਂ ਨੇ ਸਮੇਂ ਸਮੇਂ ਤੇ ਕੁਸ਼ਤੀ ਨੂੰ ਤੇ ਮੱਲ ਅਖਾੜੇ ਨੂੰ ਮਾਣ ਬਖਸ਼ਿਆ, ਸਾਨੂੰ ਪੂਰਨੇ ਪਾ ਕੇ ਦੱਸਿਆ ਆਪ ਇਸ ਮਾਰਗ ਤੇ ਚੱਲੇ ਤੇ ਸਾਨੂੰ ਇਸ ਮਾਰਗ ਤੇ ਚੱਲਣ ਦਾ ਉਪਦੇਸ਼ ਵੀ ਦੇ ਕੇ ਗਏ। ਬਈ ਹੱਥ ਜੋੜੀ ਕਰੋ, ਜਗਪ੍ਰੀਤ ਪਹਿਲਵਾਨ ਡੂਮਛੇੜੀ, ਜਗਪ੍ਰੀਤ ਡੂਮਛੇੜੀ ਖਾੜੇ ਪਾਸੇ ਵਿੱਚ ਪਹੁੰਚੋ, ਹੱਥ ਜੋੜੀ ਲਈ। ਜਗਪ੍ਰੀਤ ਪਹਿਲਵਾਨ ਡੂਮਛੇੜੀ ਤੇ ਸੀਲਾ ਪਹਿਲਵਾਨ ਜੀ ਨਾਭਾ। ਜਗਪ੍ਰੀਤ ਡੂਮਛੇੜੀ, ਸੀਲਾ ਨਾਭਾ। ਬਈ ਜਗਪ੍ਰੀਤ ਪਹਿਲਵਾਨ ਇਹਦੇ ਬਿਲਕੁਲ ਇਸ ਨਗਰ ਵਿਖੇ ਨਾਨਕੇ ਨੇ ਵੀ, ਆਪਣਾ ਦੋਤਰ ਹੈ, ਆਪਣਾ ਭਾਣਜਾ ਹੈ, ਬਹੁਤ ਵਧੀਆ ਕੁਸ਼ਤੀ ਲੜਦਾ ਹੈ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਪਹਿਲਵਾਨ ਦੇ ਨਾਂ ਤੇ ਬਣਾ ਕੇ। ਜਗਪ੍ਰੀਤ ਪਹਿਲਵਾਨ ਡੂਮਛੇੜੀ ਉਹ ਬਿਲਕੁਲ ਕੋਠੀ ਦਿੰਦੀ ਹੈ, ਇਹਦੇ ਨਾਨਕਿਆਂ ਦੇ ਪਰਿਵਾਰ ਦੀ ਕੋਠੀ ਹੈ, ਬਹੁਤ ਵਧੀਆ ਭਲਵਾਨੀ ਕਰਦਾ ਹੈ। ਬਾਬਾ ਪੂਰਨਦਾਸ ਕੁਸ਼ਤੀ ਖਾੜੇ ਦੇ ਵਿੱਚ ਗੰਡੂਆ ਨਗਰ ਹੈ ਭੀਸ਼ਮ ਪਹਿਲਵਾਨ ਦਾ, ਗੰਡੂਆ ਨਗਰ ਹੈ। ਅੱਜ ਸੀਲੇ ਪਹਿਲਵਾਨ ਦੇ ਨਾਲ ਕੁਸ਼ਤੀ ਹੋਣੀ ਹੈ। ਗੁਲਾਮ ਸਾਬਰ ਪਹਿਲਵਾਨ ਹੀਰਾ ਚਮਕੌਰ ਸਾਹਿਬ ਖਾੜੇ ਪਾਸੇ ਵਿੱਚ ਪਹੁੰਚੋ ਬਈ। ਕਾੜੂ ਫਿਰੋਜ਼ਪੁਰ ਤੇ ਹਰਸ਼ ਲੋਹਾਰ ਮਾਜਰਾ ਦੇ ਵਿਚਕਾਰ ਬਹੁਤ ਹੀ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਤੋਂ ਜਿੱਤ ਪ੍ਰਾਪਤ ਕਰਦਾ ਹੈ। ਅਗਲੀ ਕੁਸ਼ਤੀ ਬੋਲਦੇ ਭਲਵਾਨ ਜੀ ਰੈਡੀ ਹੋ ਜਾਣਗੇ। ਵਾਕਈ ਹੀਰਾ ਚਮਕੌਰ ਸਾਹਿਬ ਤੇ ਗੁਲਾਮ ਸਾਬਰ ਪਹਿਲਵਾਨ ਦੋਨੇ ਪਹਿਲਵਾਨ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਅਸੀਂ ਬੇਨਤੀ ਕਰਦੇ ਹਾਂ ਭਾਰਤ ਕੇਸਰੀ ਪ੍ਰਵਿੰਦਰ ਪਹਿਲਵਾਨ ਜੀ ਡੂਮਛੇੜੀ,
ਭਾਰਤ ਕੇਸਰੀ ਪ੍ਰਵਿੰਦਰ ਪਹਿਲਵਾਨ ਜੀ ਡੂਮਸ਼ੇੜੀ ਉਹ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚ ਜਾਣਗੇ। ਸੰਗਤਾਂ ਦੇ ਨਾਲ ਫਤਿਹ ਸਾਂਝੀ ਕਰਨ। ਆਪਾਂ ਨੇ ਬਾਅਦ ਤੋਂ ਪਹਿਲਾਂ ਇਹਨਾਂ ਦੇ ਸੰਗਤਾਂ ਦੇ ਕੋਲ ਦੀ ਗੇੜਾ ਕਢਾਉਣਾ ਹੈ, ਝੰਡੀ ਦੀ ਮਰਜ਼ਾਦਾ ਕਾਇਮ ਕਰਨੀ ਹੈ। ਭਾਰਤ ਕੇਸਰੀ ਪ੍ਰਵਿੰਦਰ ਪਹਿਲਵਾਨ ਜੀ ਡੂਮਸ਼ੇੜੀ ਉਹਨਾਂ ਨੂੰ ਬੇਨਤੀ ਆ ਵੀ ਉਹ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚ ਜਾਣ। ਵਾਹ ਜੀ, ਉਧਰੋਂ ਦੋਨੋਂ ਵੱਲ ਮੈਨੂੰ ਲੱਗਦਾ ਆਪਣੇ ਕੋਲ ਪੁੱਜ ਗਏ ਐ। ਰਵੀ ਰੌਣੀ ਵੀ ਪੁੱਜ ਗਿਆ ਔਰ ਜਤਿੰਦਰ ਪਹਿਲਵਾਨ ਪਥਰੇੜੀ ਵੀ ਮੈਨੂੰ ਲੱਗਦਾ ਪੁੱਜ ਗਏ ਆਪਣੇ ਕੋਲੇ। ਔਰ ਦੋਨੋਂ ਪਹਿਲਵਾਨਾਂ ਦੀ ਜਲਦੀ ਦੇ ਨਾਲ ਉਹ ਵੀ ਆਪਾਂ ਵੱਡੀਆਂ ਰਸਮਾਂ ਦੀ ਗੱਲ ਹੋਏਗੀ। ਉਧਰ ਯਾਰ ਅਣਮੁੱਲੇ ਗਰੁੱਪ ਸਾਡੀ ਜ਼ਿੰਦਗੀ ਦੇ ਪਿਆਰੇ ਯਾਰ ਪੁੱਜੇ ਐ। ਬਾਈ ਹਰਿੰਦਰ ਦੇ ਨਾਲ ਬਾਈ ਹਰਮਨ ਹੋਣਾ ਦੇ ਨਾਲ ਵੱਡਾ ਪਿਆਰ ਹੈ। ਯੂਥ ਸਪੋਰਟ ਸਰਵ ਧਰਮ ਯੂਥ ਕਲੱਬ ਪਿੰਡ ਟੋਡਰਪੁਰ ਦੇ ਲਈ ਵੱਡੇ ਜਿਹੜੇ ਮਾਣ ਬਖਸ਼ਦੇ ਐ ਯਾਰ ਅਣਮੁੱਲੇ ਗਰੁੱਪ ਬਾਈ ਕਮਲ ਮਾਨ ਵਜੀਦਪੁਰ, ਬੇਲਾ ਕਾਲੇ ਮਾਜਰਾ, ਸਨੀ ਪੰਜਾਬ ਪੁਲਿਸ, ਮੰਨਾ ਵਜੀਦਪੁਰ, ਮਨੀ ਵੜੈਚ, ਹਰਸ਼ ਢੀਂਡਸਾ, ਕਾਲਾ ਪਹਿਲਵਾਨ ਮਾਜਰੀ, ਹਰਪਾਲ ਢੀਂਡਸਾ, ਹਰਮਨ ਵਾਜਵਾ ਪ੍ਰਧਾਨ, ਹਰਮਨ ਮਾਨ USA, ਮਾਗੀ ਢੀਂਡਸਾ USA ਔਰ ਰਮਨ ਮਾਨ ਸਾਡੇ ਭਰਾ। ਐਨ ਜੇ ਗੱਲ ਕਰੀਏ ਸਾਰੇ ਗਰੁੱਪ ਦੇ ਨਾਲ ਸਟੇਜ ਦੇ ਉੱਤੇ ਵਿਰਾਜਮਾਨ ਹੈ ਯਾਰ ਅਣਮੁੱਲੇ ਗਰੁੱਪ ਸਾਡੇ ਵੀਰਾਂ ਦਾ। ਐਨ ਯਾਰਾਂ ਦੀਆਂ ਯਾਰੀਆਂ ਪਕਾਉਣ ਸਾਡੇ ਇਸ ਯੂਥ ਸਰਵ ਯੂਥ ਕਲੱਬ ਟੋਡਰਪੁਰ ਦੀ ਧਰਤੀ ਦੇ ਉੱਤੇ ਵੱਡਾ ਮਾਣ ਜਿਹੜਾ ਉਹ ਦਿੰਦੇ ਆ ਸਾਡੇ ਵੀਰਾਂ ਦੇ ਨਾਲ ਵੱਡਾ ਸਤਿਕਾਰ। ਔਰ ਚੱਲਦੀ ਹੋਈ ਕੁਸ਼ਤੀ ਤੇ ਜ਼ੋਰ ਲੱਗਦੇ ਬੇਸ਼ੁਮਾਰ। ਆਓ ਦੇਖੋ ਸਾਹਮਣੇ ਚੱਲਦਾ ਹੋਇਆ ਕੁਸ਼ਤੀ ਦੰਗਲ। ਐਨ ਸਿੰਘ ਜੀ ਕੇ ਗੁਰੂ ਕੇ ਖਾਲਸੇ ਵੱਖਰਾ ਦੌਰ ਰਚਾਈ ਜਾਂਦੇ ਆ। ਅੱਜ ਟੋਡਰਪੁਰ ਮਾਨ ਉੱਚਾ ਪਿੰਡ ਵਾਲਾ ਜਿੱਤ ਗਿਆ, ਸੰਤ ਉੱਚਾ ਪਿੰਡ ਵਾਲਾ ਜਿਹੜਾ ਉਹ ਕੁਸ਼ਤੀ ਦੇ ਵਿੱਚ ਬਾਜੀ ਮਾਰ ਗਿਆ। ਹਾਂ ਮਨਵੀਰ ਪਥਰੇੜੀ ਜੱਟਾਂ ਬਈ ਰਾਜ ਰਾਈਏਵਾ। ਲੈ ਵੀ ਰਵੀ ਦੁਬਾਰਾ ਆ ਕਿਰਾ ਖੜਾ ਪਾਸ਼ਾ ਦੇ ਵਿੱਚ ਅੱਜ ਦੁਨੀਆ ਦਾ ਸਰਮੌਰ ਮੱਲ ਰਵੀ ਪਹਿਲਵਾਨ ਰੌਣੀ ਪੁੱਜ ਗਿਆ। ਇੱਕ ਵਾਰੀ ਤਾੜੀ ਮਾਰ ਦਿਓ, ਇੱਕ ਨੰਬਰ ਤੇ ਵੱਡੀ ਡਾਂਗ ਖੜਕਣੀ ਹੈ। ਆ ਕਈ ਐਨ ਜੇ ਗੱਲ ਕਰੀਏ ਅਮਰੀਕ ਪਹਿਲਵਾਨ ਜੀ ਰੌਣੀ ਬੈਨੀਪਾਲ ਰੈਸਲਿੰਗ ਅਖਾੜਾ ਐਨ ਉਹਨਾਂ ਦਾ ਮੱਲ ਜਿਹੜਾ ਚੱਲ ਕੇ ਪੁੱਜਿਆ ਹੈ। ਵਾਕਈ ਵੱਡੀ ਡਾਂਗ ਜਿਹੜੀ ਖੜਕਣੀ ਹੈ। ਨਾਜ਼ਰ ਪਹਿਲਵਾਨ ਜੀ ਬੁਲਾ ਲਓ, ਫਿਰ ਉਧਰੋਂ ਪ੍ਰਬੰਧਕ ਕਮੇਟੀ ਰੈਡੀ ਕਰਦੀ ਆਪਾਂ। ਇੱਕ ਮਿੰਟ ਮਨਵੀਰ ਪਥਰੇੜੀ ਜੱਟਾ ਹੱਥ ਖੜਾ ਕਰ ਬਈ ਜੋਨਾ ਰਾਜ ਰਾਈਏਵਾ। ਕਾਲੇ ਪਹਿਲਵਾਨ ਦੇ ਕੋਲੇ ਰਿਪੋਰਟ ਕਰੋ। ਹੀਰਾ ਪਹਿਲਵਾਨ ਜੀ ਸੰਤ ਪਹਿਲਵਾਨ ਜੀ ਉੱਚਾ ਪਿੰਡ ਕੁਸ਼ਤੀ ਜਿੱਤ ਪ੍ਰਾਪਤ ਕਰ ਗਏ ਨੇ। ਗੁਲਾਮ ਸਾਹਿਬ ਤੇ ਹੀਰਾ ਚਮਕੌਰ ਸਾਹਿਬ ਦੀ ਕੁਸ਼ਤੀ ਚੱਲਦੀ ਹੋਈ। ਮਨਵੀਰ ਪਥਰੇੜੀ ਜੱਟਾ ਹੱਥ ਖੜਾ ਕਰ ਵੀ ਰਾਜ ਰਾਈਏਵਾ। ਕਾਲੇ ਪਹਿਲਵਾਨ ਦੇ ਕੋਲੇ ਰਿਪੋਰਟ ਕਰੋ। ਉਸ ਤੋਂ ਅਗਲੀ ਕੁਸ਼ਤੀ ਸੀਲਾ ਨਾਭਾ ਜਸਪ੍ਰੀਤ ਪਹਿਲਵਾਨ ਡੂਮਸ਼ੇੜੀ। ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣਗੇ। ਪ੍ਰਵਿੰਦਰ ਪਹਿਲਵਾਨ ਜੀ ਡੂਮਸ਼ੇੜੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਰਵੀ ਪਹਿਲਵਾਨ ਜੀ ਰੌਣੀ ਨੇ ਖਾੜੇ ਨੂੰ ਸਲਾਮੀ ਦਿੱਤੀ ਹੈ। ਪਹਿਲਵਾਨ ਅਮਰੀਕ ਸਿੰਘ ਜੀ ਰੌਣੀ ਆਪ ਵੱਡੀ ਪਹਿਲਵਾਨੀ ਕੀਤੀ ਹੈ। ਆਪਣੇ ਨਗਰ ਵਿਖੇ ਆਪਣੇ ਖੂਹ ਤੇ ਬਹੁਤ ਵਧੀਆ ਕੁਸ਼ਤੀ ਖਾੜਾ ਚਲਾ ਰਹੇ ਨੇ। ਰਵੀ ਪਹਿਲਵਾਨ ਜੀ ਰੌਣੀ, ਬਾਜ ਪਹਿਲਵਾਨ ਰੌਣੀ ਤੇ ਸੋਨੀ ਪਹਿਲਵਾਨ ਜੀ ਛੌੜਾ, ਕਾਲਾ ਪਹਿਲਵਾਨ ਜੀ ਚਾਸਵਾਲ, 3-4 ਬੱਬੂ ਪਹਿਲਵਾਨ ਜੀ ਜੋ ਕਿ ਫਤਿਹ ਪਹਿਲਵਾਨ ਦਾ ਬੇਟਾ ਉਹ ਵੀ ਇਹਨਾਂ ਦਾ ਸ਼ਾਗਿਰਦ ਹੈ। ਉਸ ਪਹਿਲਵਾਨ ਨੇ ਵੀ ਭਾਰਤ ਕੇਸਰੀ ਦੇ ਖਿਤਾਬ ਜਿੱਤੇ ਨੇ। 3 ਰੁਸਤਮ ਪਹਿਲਵਾਨ ਤਿਆਰ ਕੀਤੇ ਨੇ। ਪਹਿਲਵਾਨ ਅਮਰੀਕ ਸਿੰਘ ਜੀ ਰੌਣੀ ਕੁਸ਼ਤੀ ਦੇ ਬਾਬਾ ਬੋਰਡ ਨੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲਓ ਵੀ ਸਾਡੇ ਵਿੱਚ ਏਰੀਏ ਦਾ ਮਹਾਬਲੀ ਪਹਿਲਵਾਨ ਪ੍ਰਵਿੰਦਰ ਪਹਿਲਵਾਨ ਜੀ ਡੂਮਸ਼ੇੜੀ ਅਖਾੜੇ ਪਾਤਸ਼ਾਹ ਵੀ ਪਹੁੰਚ ਚੁੱਕੇ ਨੇ। ਦਰਸ਼ਕ ਵੀਰੋ ਇੱਕ ਵਾਰ ਪ੍ਰਵਿੰਦਰ ਪਹਿਲਵਾਨ ਦੀ ਆਮਦ ਤੇ ਜ਼ੋਰਦਾਰ ਤਾੜੀ ਮਾਰ ਕੇ ਸਤਿਕਾਰ ਕਰੋ ਜੀ। ਵੱਡ ਪੁਲਿਸ ਦੇ ਵਿੱਚ ਉਸ ਪਹਿਲਵਾਨ ਨੇ ਗੋਲਡ ਮੈਡਲ ਜਿੱਤ ਕੇ ਆਪਣੇ ਮਹਿਕਮੇ ਦਾ ਵੀ ਨਾਮ ਰੋਸ਼ਨ ਕੀਤਾ। ਪੰਜਾਬ ਪੁਲਿਸ ਦੇ ਵਿੱਚ SP ਦੇ ਅਹੁਦੇ ਤੇ ਤਾਇਨਾਤ ਨੇ ਪ੍ਰਵਿੰਦਰ ਪਹਿਲਵਾਨ ਜੀ ਡੂਮਸ਼ੇੜੀ। ਆਪਣੇ ਸਾਥੀਆਂ ਦੇ ਨਾਲ ਆਪਣੇ ਪਹਿਲਵਾਨਾਂ ਦੇ ਨਾਲ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚ ਚੁੱਕੇ ਨੇ। ਅਸੀਂ ਪ੍ਰਵਿੰਦਰ ਪਹਿਲਵਾਨ ਜੀ ਬਾਬਾ ਪੂਰਨਦਾਸ ਕੁਸ਼ਤੀ ਖਾੜਾ ਡੂਮਸ਼ੇੜੀ ਇੱਥੇ ਪਹੁੰਚਣ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਉਧਰੋਂ ਗੁਰਦੀਪ ਸਿੰਘ ਕਾਲੇ ਮਾਜਰਾ ਸਾਡੇ ਬਾਈ ਹਰਮਨ ਪਹਿਲਵਾਨ ਦੇ ਨਾਲ ਹਰਮਨ ਵੀਰ ਦੇ ਨਾਲ ਬਾਂਗੜ ਹੋਣਾ ਦੇ ਨਾਲ ਸੰਪਰਕ ਬਣਾਉਣਗੇ। ਉਧਰੋਂ ਦਰਸ਼ਕ ਵੀਰੋ ਜਾਣਕਾਰੀ ਦੇ ਵਿੱਚ ਵਾਅਦਾ ਕਰੀਏ
ਬਲਦੇਵ ਸਿੰਘ ਜੀ ਮਾਂਗੜ ਸਾਹਿਬ ਸਨ ਆਫ ਸੋਚਾ ਸਿੰਘ ਜੀ ਵੱਡੀ ਸੇਵਾ ਜਿਹੜੀ 10,000 ਦੀ ਵੱਡੀ ਰਾਸ਼ੀ ਗੁਰੂ ਘਰ ਦੀ ਸੇਵਾ ਵਿੱਚ ਪਾ ਰਹੇ ਹੈ। ਇੱਕ ਤਾੜੀ ਮਾਰ ਦਿਓ, 100 ਰੁਪਇਆ ਨਹੀਂ ਨਿਕਲਦਾ ਪਰ 10,000 ਰੁਪਏ ਦੇ ਨਾਲ ਗੁਰੂ ਘਰ ਦੀ ਸੇਵਾ ਦੇ ਵਿੱਚ ਸੇਵਾ ਕਰ ਰਹੇ ਹੈ ਬਲਦੇਵ ਸਿੰਘ ਜੀ ਮਾਂਗੜ ਸਾਹਿਬ ਸਨ ਆਫ ਸੋਚਾ ਸਿੰਘ ਜੀ। ਐਂ ਜੇ ਗੱਲ ਕਰੀਏ ਵੱਡੀ, ਐਂ ਜੇ ਗੱਲ ਕਰੀਏ ਦਾਨਾ ਵਾਲੀ ਗੱਲ ਜਿਹੜੀ ਅੱਜ ਕਰ ਦਿੰਦੇ ਹੈ। ਸੋ ਵੱਡਾ ਧੰਨਵਾਦ ਬਲਦੇਵ ਸਿੰਘ ਜੀ ਮਾਂਗੜ ਸਾਹਿਬ ਨਾਲ ਸਨ ਆਫ ਸੋਚਾ ਸਿੰਘ ਜੀ। ਸੋ ਵੱਡਾ ਸਤਿਕਾਰ ਔਰ ਵੱਡਾ ਸਨਮਾਨ ਜਿਹੜਾ ਹੈ ਯੂਥ ਸਪੋਰਟਸ ਕਲੱਬ ਟੋਡਰਪੁਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵੱਲੋਂ ਸਾਡੇ ਬਲਦੇਵ ਸਿੰਘ ਜੀ ਮਾਂਗੜ ਸਾਹਿਬ ਸਨ ਆਫ ਸੁੱਚਾ ਸਿੰਘ ਜੀਆਂ ਦਾ ਵੱਡੀ ਰਾਸ਼ੀ ਦੇ ਨਾਲ ਐਨ ਜਿਨ੍ਹਾਂ ਨੇ ਵੱਡੀ ਦਾਨ ਰਾਸ਼ੀ ਜਿਹੜੀ ਗੁਰੂ ਘਰ ਨੂੰ ਕੀਤੀ ਹੈ ਉਹਨਾਂ ਦਾ ਵੱਡਾ ਸਨਮਾਨ ਜਿਹੜਾ ਕੀਤਾ ਜਾ ਰਿਹਾ। ਸੋ ਵੱਡਾ ਧੰਨਵਾਦ ਅੱਜ ਦੇ ਕੁਸ਼ਤੀ ਦੰਗਲ ਦੇ ਲਈ। ਵੱਡੀਆਂ ਸਨਮਾਨਯੋਗ ਸ਼ਖਸੀਅਤਾਂ ਵੱਖੋ ਵੱਖਰੇ ਜਿਹੜੇ ਸਨਮਾਨਯੋਗ ਚਿੰਨ੍ਹਾਂ ਦੇ ਨਾਲ ਸਨਮਾਨਿਤ ਕੀਤੇ ਜਾ ਰਹੇ ਹੈ। ਵਾਕਈ ਐਨ ਜੇ ਗੱਲ ਕਰੀਏ ਚੱਲਦਾ ਹੋਇਆ ਕੁਸ਼ਤੀ ਦੰਗਲ ਲੱਗਦੇ ਜ਼ੋਰ ਤੇ ਟੁੱਟਦੇ ਸੰਕਲ। ਹਾਂਜੀ ਪਹਿਲਵਾਨ ਜੀ, ਵਾਹ ਬਈ ਵਾਹ। ਦਰਸ਼ਨ ਸਿੰਘ ਜੀ ਬੌਂਦਲੀ, ਦਰਸ਼ਨ ਸਿੰਘ ਜੀ ਬੌਂਦਲੀ ਪੱਤਰਕਾਰ ਭਾਈਚਾਰੇ ਦੇ ਵਿੱਚੋਂ ਕੱਲ ਨੂੰ ਇਸ ਅਖਾੜੇ ਦੀਆਂ ਵਿਸ਼ੇਸ਼ਤਾਵਾਂ। ਉਧਰੋਂ ਬਲਦੇਵ ਸਿੰਘ ਜੀ ਮਾਂਗੜ ਸਾਹਿਬ ਸਨ ਆਫ ਸੋਚਾ ਸਿੰਘ ਜੀ ਜਿਨ੍ਹਾਂ ਨੇ 10,000 ਰੁਪਏ ਦੀ ਵੱਡੀ ਰਾਸ਼ੀ ਦਿੱਤੀ ਹੈ, ਉਹਨਾਂ ਦਾ ਸਰੋਪਾਓ ਪਾ ਕੇ ਜਿਹੜਾ ਵੱਡਾ ਸਨਮਾਨ ਸਰਬ ਯੂਥ ਸਪੋਰਟਸ ਕਲੱਬ ਟੋਡਰਪੁਰ ਵੱਲੋਂ ਜਿਹੜਾ ਕੀਤਾ ਜਾ ਰਿਹਾ ਸਾਰੀ ਟੀਮ ਵੱਲੋਂ ਭਾਈ ਹਰਮਨ ਮਾਂਗੜ, ਭਾਈ ਹਰਿੰਦਰ ਮਾਂਗੜ ਹੋਣਾ ਵੱਲੋਂ ਵੱਡਾ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ। ਸੋ ਵੱਡਾ ਧੰਨਵਾਦ, ਸਤਿ ਸ੍ਰੀ ਅਕਾਲ। ਵੱਡਾ ਸਨਮਾਨ ਜਿਹੜਾ ਕੀਤਾ ਜਾ ਰਿਹਾ, ਸੋ ਬਹੁਤ ਬਹੁਤ ਰਹਿਣੀ। ਹਾਂਜੀ ਨਾਜ਼ਰ ਪਹਿਲਵਾਨ, ਵਾਹ ਬਈ ਵਾਹ। ਦਰਸ਼ਕ ਵੀਰੋ, ਇਸ ਕੁਸ਼ਤੀ ਨੂੰ ਮਾਣ ਬਖਸ਼ਿਆ ਕਲਯੁਗ ਦੇ ਅਵਤਾਰ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜਿਨ੍ਹਾਂ ਨੇ ਮਲਹਾਰ ਰਾਗ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਖਾੜੇ ਦੀ ਬਾਬਤ ਸ਼ਬਦ ਅੰਕਿਤ ਕੀਤਾ। ਆਪੇ ਸਿੰਝ ਪਵਾਏ ਮੱਲਾਂ ਖਾੜਾ ਰਚਿਆ, ਲੱਥੇ ਭੜਥੂ ਪਾਏ ਗੁਰਮੁਖ ਮੱਚਿਆ, ਮਨਮੁਖ ਮਾਰੇ ਪਸਾੜ ਮੂਰਖ ਕੱਚਿਆ, ਆਪ ਪਿੜੈ ਮਾਰੇ ਆਪ ਕਾਰਜ ਰਚਿਆ, ਸਭਨਾ ਖਸਮ ਇੱਕ ਹੈ ਗੁਰਮੁਖ ਜਾਣੀਐ, ਹੁਕਮ ਲਿਖੈ ਸਿਰ ਲੇਖ ਬਿਨ ਕਲਮ ਮਸ ਬਾਣੀਐ, ਸਤ ਸੰਗਤ ਮਿਲਾਪ ਜਿਥੈ ਹਰ ਗੁਣ ਸਦਾ ਬਖਾਣੀਐ, ਨਾਨਕ ਸੱਚਾ ਸ਼ਬਦ ਸਲਾਹ ਸੱਚ ਪਹਿਚਾਣੀਐ। ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਲਹਾਰ ਰਾਗ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਖਾੜੇ ਦੀ ਬਾਬਤ ਸ਼ਬਦ ਅੰਕਿਤ ਕੀਤਾ, ਇਹਨਾਂ ਪਹਿਲਵਾਨਾਂ ਨੂੰ ਨਵਾਜਿਆ ਜੀ। ਅਗਲੀ ਕੁਸ਼ਤੀ ਸ਼ੀਲਾ ਨਾਭਾ ਬਈ ਖਾੜੇ ਪਾਤਸ਼ਾਹ ਵਿੱਚ ਪਹੁੰਚੋ। ਜਸਪ੍ਰੀਤ ਡੂਮਸ਼ੇੜੀ ਜਤਿੰਦਰ ਪਹਿਲਵਾਨ ਦੇ ਕੋਲੇ ਰਿਪੋਰਟ ਕਰੋ। ਲਓ ਜੀ, ਹੁਣ ਮੈਂ ਬੇਨਤੀ ਕਰਦਾ ਭਾਰਤ ਕੇਸਰੀ ਪ੍ਰਵਿੰਦਰ ਪਹਿਲਵਾਨ ਜੀ ਡੂਮਸ਼ੇੜੀ ਇੱਕ ਵਾਰ ਖਾੜੇ ਨੂੰ ਸਲਾਮੀ ਦਿਓ ਜੀ। ਸੰਗਤਾਂ ਦੇ ਨਾਲ ਫਤਿਹ ਸਾਂਝੀ ਕਰੋ। ਪ੍ਰਵਿੰਦਰ ਪਹਿਲਵਾਨ ਜੀ ਡੂਮਸ਼ੇੜੀ। ਲਓ ਜੀ, ਸਾਡੇ ਵਿੱਚ ਭਾਰਤ ਕੇਸਰੀ ਵਰਲਡ ਪੁਲਿਸ ਦਾ ਗੋਲਡ ਮੈਡਲਿਸਟ ਪ੍ਰਵਿੰਦਰ ਪਹਿਲਵਾਨ ਜੀ ਡੂਮਸ਼ੇੜੀ ਅਖਾੜੇ ਪਾਸੇ ਵਿੱਚ ਪਹੁੰਚ ਚੁੱਕੇ ਨੇ। ਦਰਸ਼ਕ ਵੀਰੋ, ਜ਼ੋਰਦਾਰ ਤਾੜੀ ਮਾਰ ਕੇ ਸਵਾਗਤ ਕਰੋ ਜੀ। ਸੋ ਵੱਡਾ ਧੰਨਵਾਦ। ਅੱਜ ਦੇ ਐਨ ਜੇ ਗੱਲ ਕਰੀਏ ਵੱਡੇ ਕੁਸ਼ਤੀ ਦੰਗਲ ਦੇ ਵਿੱਚ ਵੱਡੇ ਸਨਮਾਨ ਜਿਹੜੇ ਉਹ ਸਾਡੇ ਵੀਰਾਂ ਵੱਲੋਂ ਦਿੱਤੇ ਜਾ ਰਹੇ ਹੈ। ਹਾਂਜੀ ਪਹਿਲਵਾਨ ਜੀ, ਬਾਜੀ ਉਧਰ ਸਰਦਾਰ ਕੁਲਵੰਤ ਸਿੰਘ ਜੀ, ਕੁਲਵੰਤ ਸਿੰਘ ਜੀ ਵਾਹ, ਸਰਦਾਰ ਕੁਲਵੰਤ ਸਿੰਘ ਜੀ ਪੰਜਾਬ ਯੂਨੀਅਨ ਦੇ ਪ੍ਰਧਾਨ ਸਾਹਿਬ ਨੇ, ਗੁਰਸਿੱਖੀ ਕਮਾਉਂਦੇ ਨੇ। ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਗੁਰਬਾਣੀ ਦਾ ਸਤਿਕਾਰ ਕਰਦੇ ਹੋਏ 500 ਰੁਪਏ ਦਾ ਵੱਡਾ ਮਾਨ ਸਨਮਾਨ ਕਰਕੇ ਗਏ ਨੇ। ਵਾਹਿਗੁਰੂ ਨੇਕ ਕਮਾਈਆਂ ਚ ਵਾਧਾ ਕਰੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਸਰਦਾਰ ਕੁਲਵੰਤ ਸਿੰਘ ਜੀ ਪੰਜਾਬ ਯੂਨੀਅਨ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 500 ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਸ਼ੀਲਾ ਨਾਭਾ ਹੱਥ ਖੜਾ ਕਰ ਬਈ। ਜਸਪ੍ਰੀਤ ਡੂਮਸ਼ੇੜੀ ਕਰੋ ਕੁਸ਼ਤੀ ਸ਼ੁਰੂ ਜੀ। ਜਿੰਦਾ ਹਾਂਜੀ, ਗੁਰੀ ਕਾਲੀ ਮਾਜਰੇ ਤੋਂ ਭਾਈ ਔਰ ਪ੍ਰਦੀਪ ਸਿੰਘ ਕਾਲਾ ਮਾਜਰਾ ਤੋਂ ਉਹ ਸਟੇਜ ਤੇ ਸੰਪਰਕ ਬਣਾਉਣ ਜੀ। ਜੇ ਆਵਾਜ਼ ਸੁਣਦੇ ਆ ਤਾਂ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹ ਬਈ ਵਾਹ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ ਇਸ ਕੁਸ਼ਤੀ ਨੂੰ ਮਾਣ ਬਖਸ਼ਿਆ ਸਾਡੇ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜਿਨ੍ਹਾਂ ਨੇ ਆਪਣੇ ਜੀਵਨ ਦਾ ਜ਼ਿਆਦਾਤਰ ਹਿੱਸਾ ਸ੍ਰੀ ਖੰਡੂਰ ਸਾਹਿਬ ਦੀ ਧਰਤੀ ਤੇ ਬਤੀਤ ਕੀਤਾ।
ਸ਼ਾਮ ਨੂੰ ਦੀਵਾਨ ਦੀ ਸਮਾਪਤੀ ਤੋਂ ਬਾਅਦ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਸਿੱਧੇ ਮੱਲ ਖੜਾ ਜਾਇਆ ਕਰਦੇ ਸਨ। ਉੱਥੇ ਬੱਚਿਆਂ ਨਾਲ ਖੇਡਿਆ ਕਰਦੇ ਸਨ। ਜਿੱਥੇ ਮੱਲਾਂ ਦਾ ਖਾੜਾ ਸੀ, ਅੱਜ ਮੱਲ ਖਾੜਾ ਗੁਰਦੁਆਰਾ ਸਰੋਵਰ ਹੈ। 1540 ਈਸਵੀ ਦੇ ਵਿੱਚ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਸ੍ਰੀ ਖੰਡੂਰ ਸਾਹਿਬ ਦੀ ਧਰਤੀ ਦੇ ਉੱਤੇ ਇਹਨਾਂ ਮੱਲ ਖਾੜਿਆਂ ਦੀ ਸਿਰਜਣਾ ਕੀਤੀ ਹੈ। ਸਾਡੇ ਸਿੱਖ ਇਤਿਹਾਸ ਮੁਤਾਬਕ ਇਸ ਕੁਸ਼ਤੀ ਨੂੰ ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਜੁਗਾਂ ਜਗਾਂਤਰਾਂ ਤੋਂ ਮਾਣ ਬਖਸ਼ਿਆ ਜੀ। ਉਧਰ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਦਰਸ਼ਕ ਵੀਰੋ, ਜੇ ਕੁਸ਼ਤੀਆਂ ਵਧੀਆ ਲੱਗ ਰਹੀਆਂ ਨੇ, ਜ਼ੋਰਦਾਰ ਤਾੜੀ ਮਾਰ ਕੇ ਨਾ ਪਹਿਲਵਾਨਾਂ ਦੀ ਹੌਸਲਾ ਵਧਾਈ ਜ਼ਰੂਰ ਕਰੋ। ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਖੰਡੂਰ ਸਾਹਿਬ ਦੀ ਧਰਤੀ ਦੇ ਉੱਤੇ ਇਹਨਾਂ ਮੱਲ ਖਾੜਿਆਂ ਦੀ ਸਿਰਜਣਾ ਕਿਉਂ ਕੀਤੀ ਸੀ? ਇੱਕ ਸਵਾਲ ਹੈ, ਕਿਉਂਕਿ ਜਿਹੜਾ ਸਾਡਾ ਪੰਜਾਬ ਹੈ ਇਹ ਜੰਗਾਂ ਯੁੱਧਾਂ ਦਾ ਪੰਜਾਬ ਰਿਹਾ ਜੀ। ਉਧਰ ਬਾਬਾ ਜੀ ਵੱਲੋਂ ਬਾਬਾ ਭਗਤ ਸਿੰਘ ਜੀ, ਬਾਬਾ ਭਗਤ ਸਿੰਘ ਜੀ ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 500 ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ। ਆਪਾਂ ਗੱਲ ਕਰ ਰਹੇ ਸੀ ਇਤਿਹਾਸ ਦੀ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਖੰਡੂਰ ਸਾਹਿਬ ਦੀ ਧਰਤੀ ਤੋਂ ਮੱਲ ਖਾੜਿਆਂ ਦੀ ਸਿਰਜਣਾ ਕਿਉਂ ਕੀਤੀ ਹੈ? ਜਿਹੜੀ ਸਾਡੀ ਪੰਜਾਬ ਦੀ ਧਰਤੀ ਹੈ ਇਹ ਜੰਗਾਂ ਯੁੱਧਾਂ ਦੀ ਧਰਤੀ ਰਹੀ ਹੈ। ਇੱਥੇ ਵਿਦੇਸ਼ੀ ਹਮਲਾਵਰ ਆਉਂਦੇ ਸਾਡੇ ਪੰਜਾਬ ਨੂੰ ਬੁਰੀ ਤਰ੍ਹਾਂ ਲੁੱਟ ਖਸੁੱਟ ਕੇ ਵਾਪਸ ਚਲੇ ਜਾਂਦੇ। ਸਾਡੇ ਪੰਜਾਬ ਦੇ ਲੋਕ ਇਹ ਕਿਹਾ ਕਰਦੇ ਸਨ, ਖਾਧਾ ਪੀਤਾ ਲਾਹੇ ਦਾ ਬਾਕੀ ਅਹਿਮਦ ਸਾਹੇ ਦਾ, ਖਾਧਾ ਪੀਤਾ ਲਾਹੇ ਦਾ ਬਾਕੀ ਅਹਿਮਦ ਸਾਹੇ ਦਾ। ਅਹਿਮਦ ਸਾਹਿਬ ਅਬਦਾਲੀ ਨੇ 18 ਜ਼ਬਰਦਸਤ ਹਮਲੇ ਸਾਡੇ ਪੰਜਾਬ ਦੀ ਧਰਤੀ ਤੇ ਕੀਤੇ ਨੇ। ਸੂਈ ਤੱਕ ਨਹੀਂ ਛੱਡਦਾ ਸੀ। ਸਾਡੀਆਂ ਧੀਆਂ ਭੈਣਾਂ ਨੂੰ ਆਪਣੀਆਂ ਗੋਲੀਆਂ ਬਣਾ ਕੇ ਲੈ ਜਾਂਦਾ ਸੀ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਉਹਨਾਂ ਵਿਦੇਸ਼ੀ ਹਮਲਾਵਰਾਂ ਦੇ ਨਾਲ ਦੋ ਹੱਥ ਕਰਨ ਦੇ ਲਈ, ਦਸਤ ਪੰਜਾ ਲੈਣ ਦੇ ਲਈ, ਨਸ਼ਾ ਮੁਕਤ ਸਮਾਜ ਸਿਰਜਣ ਲਈ, ਸਿਹਤਵਰ ਸਮਾਜ ਸਿਰਜਣ ਲਈ ਇਹ ਮੱਲ ਖਾੜਿਆਂ ਦੀ ਸਿਰਜਣਾ ਕੀਤੀ ਸੀ ਸਿੱਖ ਇਤਿਹਾਸ ਮੁਤਾਬਕ। ਬਹੁਤ ਵਧੀਆ ਕੁਸ਼ਤੀਆਂ ਜਿੰਦਾ ਸ੍ਰੀ ਚਮਕੌਰ ਸਾਹਿਬ ਤੇ ਜੀਤ ਪਹਿਲਵਾਨ ਜੀ ਲਾਹੌਰ ਮਾਜਰਾ, ਕੁਲਦੀਪ ਪਹਿਲਵਾਨ ਜੀ ਦਾ ਤਿਆਰ ਕੀਤਾ ਪਹਿਲਵਾਨ ਹੈ। ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗੁਰਮਾ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਪਹੁੰਚੋ ਜੀ। ਜਿੰਦਾ ਪਹਿਲਵਾਨ ਜੀ ਸ੍ਰੀ ਚਮਕੌਰ ਸਾਹਿਬ ਤੇ ਜੀਤ ਪਹਿਲਵਾਨ ਜੀ ਲਾਹੌਰ ਮਾਜਰਾ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗੁਰਮਾ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ ਜੀ। ਵਾਹ ਜੀ ਵਾਹ। ਉਧਰੋਂ ਸਾਡੇ ਰਿਸਪੈਕਟਡ ਪੰਜਾਬ ਲੰਬੜਦਾਰ ਯੂਨੀਅਨ ਦੇ ਐਨ ਜੇ ਗੱਲ ਕਰੀਏ ਪੰਜਾਬ ਪ੍ਰਧਾਨ ਕੁਲਵੰਤ ਸਿੰਘ ਜੀ ਝਾਮਪੁਰ, ਵੱਡੀ ਸਨਮਾਨਯੋਗ ਸ਼ਖਸੀਅਤ ਹੈ। ਅੱਜ ਦੇ ਕੁਸ਼ਤੀ ਦੰਗਲ ਦੇ ਲਈ ਵੱਡਾ ਸਨਮਾਨ ਕਰਦੇ ਹੈ। ਐਨ ਜੇ ਗੱਲ ਕਰੀਏ ਬਹੁਤ ਹੀ ਸੋਹਣਾ ਕੁਸ਼ਤੀ ਦੰਗਲ, ਵਾਕਈ ਅੱਜ ਦੇ ਕੁਸ਼ਤੀ ਦੰਗਲ ਦਾ ਵੱਡਾ ਮੁੱਢ ਜਿਹੜਾ ਬੰਨਿਆ ਗਿਆ ਹੈ। ਵੱਡੇ ਜੋਰ ਜਿਹੜੇ ਲੱਗਦੇ ਜਾ ਰਹੇ ਹੈ ਔਰ ਵਿੱਚ ਅਖਾੜੇ ਦੇਖ ਲਓ ਮੱਲ ਸਿਰਾ ਕਰਾ ਰਹੇ ਹੈ। ਵਾਕਈ ਵਿੱਚ ਅਖਾੜੇ ਦੇਖ ਲਓ ਕਿ ਮੱਲ ਜਿਹੜਾ ਸਿਰਾ ਕਰਾ ਰਹੇ ਹੈ। ਐਨ ਕੁਸ਼ਤੀ ਦੰਗਲ ਦਾ ਵੱਡਾ ਸਰਮੌਰ ਮੁੱਢ ਬੰਨਿਆ ਗਿਆ ਹੈ ਔਰ ਕੀਨਾ ਨੇ ਬੰਨੇ ਭਾਈ ਐਨ ਹਰਵਿੰਦਰ ਮਾਂਗਟ ਤੇ ਹਰਮਨ ਮਾਂਗਟ ਔਰ ਯੂਥ ਸਰਵ ਯੂਥ ਕਲੱਬ ਪਿੰਡ ਟੋਡਰਪੁਰ, ਸਾਰੀ ਟੀਮ ਜਿਹੜੀ ਵਧਾਈ ਦੀ ਪਾਤਰ ਹੈ। ਹਾਂਜੀ ਪਹਿਲਵਾਨ ਜੀ ਕੁਸ਼ਤੀ ਬੋਲ ਦਿਓ। ਸਰਦਾਰ ਕਰਮਜੀਤ ਸਿੰਘ ਜੀ ਗੰਡੂਆ ਕਮੇਟੀ ਮੈਂਬਰ ਨੇ। ਸਰਦਾਰ ਕਰਮਜੀਤ ਸਿੰਘ ਜੀ ਗੰਡੂਆ ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਉਧਰ ਸਾਡੇ ਅਵਤਾਰ ਸਿੰਘ ਪਹਿਲਵਾਨ ਜੀ, ਅਵਤਾਰ ਸਿੰਘ ਪਹਿਲਵਾਨ ਜੀ ਜਿਨ੍ਹਾਂ ਨੇ ਹਰਦਿਆਲ ਸਿੰਘ ਪਹਿਲਵਾਨ ਜੀ ਬਿਲਾਸਪੁਰ ਨੂੰ ਗੁਰੂ ਧਾਰਨ ਕੀਤਾ ਸੀ। ਦਿਆਲ ਸਿੰਘ ਪਹਿਲਵਾਨ ਨੂੰ ਅੱਜ ਝੰਡੀ ਦੀ ਮਰਿਆਦਾ ਇਹਨਾਂ ਨੇ ਕੀਤੀ ਹੈ। ਮੋਢੇ ਤੇ ਝੰਡੀ ਲੈ ਕੇ ਪਹੁੰਚੇ ਨੇ। ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ, ਨੇਕ ਕਮਾਈਆਂ 'ਚ ਵਾਧਾ ਕਰਨ। ਉਧਰ ਗੁਰੂ ਕੇ ਲੰਗਰ, ਗੁਰੂ ਕੇ ਭੰਡਾਰੇ ਚੱਲ ਰਹੇ ਨੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਗੁਰੂ ਕਾ ਲੰਗਰ ਜ਼ਰੂਰ ਛਕੋ ਜੀ। ਵਾਕਈ ਜਿੰਨੇ ਵੀਰ ਜਿਹੜੇ ਦਰਸ਼ਕ ਵੀਰ ਚਾਹੇ ਭਲਵਾਨ ਵੀਰ ਸਾਡੇ ਦਰਮਿਆਨ ਪੁੱਜੇ ਐ, ਸਾਰੇ ਵੀਰ ਜਿਹੜੇ ਪ੍ਰਸ਼ਾਦਾ ਪਾਣੀ ਛਕ ਸਕਦੇ ਐ। ਗੁਰੂ ਨਾਨਕ ਸਾਹਿਬ ਦਾ ਅਟੁੱਟ ਲੰਗਰ ਜਿਹੜਾ ਚੱਲ ਰਿਹਾ। ਵਾਹ ਜੀ ਵਾਹ। ਜਗਬੀਰ ਭਲਵਾਨ ਜੀ
ਕਹਿੰਦੇ ਵੀ ਕਲੀਅਰ ਲਿਖ ਦਿਆ ਕਰੋ। ਜਗਬੀਰ ਪਹਿਲਵਾਨ ਜੀ, ਜਸਵੀਰ ਪਹਿਲਵਾਨ ਜੀ, ਕੁਲਦੀਪ ਪਹਿਲਵਾਨ ਜੀ ਕਹਿੰਦੇ ਵੀ ਕਲੀਅਰ ਲਿਖ ਦਿਆ ਕਰੋ। ਜਿੰਦਾ ਸ੍ਰੀ ਚਮਕੌਰ ਸਾਹਿਬ ਹੱਥ ਖੜਾ ਕਰੋ ਜੀ। ਜੀਤ ਪਹਿਲਵਾਨ ਜੀ ਲੋਹਾਰ ਮਾਜਰਾ, ਜਿੰਦਾ ਤੇ ਜੀਤ ਪਹਿਲਵਾਨ ਜੀ ਲੋਹਾਰ ਮਾਜਰਾ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਜਰੂਰ। ਸ਼ੀਲਾ ਪਹਿਲਵਾਨ ਜੀ ਪਰਚੀ ਲਓ। ਜਸਪ੍ਰੀਤ ਜਿੱਤ ਗਿਆ ਬਈ। ਜਸਪ੍ਰੀਤ ਡੂਮ ਸਟੱਡੀ ਦਾ ਜਿੱਤ ਪ੍ਰਾਪਤ ਕਰ ਲਿਆ, ਪਰਚੀ ਲਓ। ਰਾਜ ਰਾਈਏਵਾਲ ਪਰਚੀ ਲਓ ਜੀ। ਜਿੰਦਾ ਸ੍ਰੀ ਚਮਕੌਰ ਸਾਹਿਬ, ਜੀਤ ਲੋਹਾਰ ਮਾਜਰਾ। ਕੁਲਦੀਪ ਪਹਿਲਵਾਨ ਜੀ ਕੈਸ਼ ਕਮੇਟੀ ਦੇ ਕੋਲ ਥੋੜਾ ਜਿਹਾ ਸੁਝਾਅ ਸੁਣ ਲਓ, ਉਹਨਾਂ ਦੇ ਕੀ ਨੇ ਸੁਝਾਅ ਸੁਣ ਲਓ। ਠੀਕ ਹੈ ਜੀ। ਹਾਂ ਬਈ ਰਵੀ ਪਹਿਲਵਾਨ ਜੀ ਰੌਣੀ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ, ਹੱਥ ਜੋੜੀ ਕਰੋ ਜੀ। ਰਵੀ ਪਹਿਲਵਾਨ ਜੀ ਰੌਣੀ ਤੇ ਜਤਿੰਦਰ ਪਹਿਲਵਾਨ ਜੀ ਪਥਰੇੜੀ ਜੱਟਾਂ, ਅਖਾੜਾ ਬਾਬਾ ਪੂਰਨਦਾਸ ਕੁਸ਼ਤੀ ਖਾੜਾ ਡੂਮਛੜੀ। ਬਈ ਇਹ 2 ਨੰਬਰ ਝੰਡੀ ਦੀ ਕੁਸ਼ਤੀ ਹੈ, ਹੱਥ ਜੋੜੀ ਕਰੋ ਦੋਨੇ ਪਹਿਲਵਾਨ ਜੀ। ਆਓ ਕਿਰਾ ਖਾੜਾ ਪਾਸ਼ਾ। ਉਧਰ ਇਸ ਕੁਸ਼ਤੀ ਦੇ ਉੱਤੇ ਨਾਗਰਾ ਮੋਟਰ ਬਸੀ ਪਠਾਣਾ 2100 ਰੁਪਇਆ ਜਿਹੜਾ ਇਸ ਝੰਡੀ ਦੇ ਉੱਤੇ ਨਗਦ ਇਨਾਮ ਦੀ ਜਿਹੜੀ ਰਾਸ਼ੀ ਦਿੱਤੀ ਜਾਏਗੀ। ਮਨੀ ਨਾਗਰਾ, ਬਲਿਹਾਰ ਨਾਗਰਾ, ਬਲਜਿੰਦਰ ਨਾਗਰਾ, ਸਾਰੇ ਵੀਰ ਜਿਹੜੇ ਅੱਜ ਦੇ ਕੁਸ਼ਤੀ ਦੰਗਲ ਦੇ ਲਈ ਸਰਮੌਰ ਜਿਹੜੀਆਂ ਸੇਵਾਵਾਂ ਦੇ ਰਹੇ ਹੈ ਔਰ ਇਸ ਕੁਸ਼ਤੀ ਦੇ ਲਈ 2100 ਰੁਪਏ ਦੀ ਵੱਡੀ ਮਦਦ ਜਿਹੜੀ ਕੀਤੀ ਜਾ ਰਹੀ ਹੈ। ਵੱਡਾ ਸਨਮਾਨ ਅੱਜ ਦੇ ਕੁਸ਼ਤੀ ਦੰਗਲ ਦਾ। ਬਈ ਜੀਤ ਲੋਹਾਰ ਮਾਜਰਾ, ਜੀਤ ਲੋਹਾਰ ਮਾਜਰਾ ਕਿੱਥੇ ਹੈ? ਜੀਤ ਪਹਿਲਵਾਨ ਲੋਹਾਰ ਮਾਜਰਾ ਛੇਤੀ ਪਹੁੰਚੋ। ਜੀਤ ਹੱਥ ਖੜਾ ਕਰੋ ਜੀ। ਤੇ ਜਿੰਦਾ ਚਮਕੌਰ ਸਾਹਿਬ ਕਰੋ ਕੁਸ਼ਤੀ ਸ਼ੁਰੂ। ਰਾਜ ਪਹਿਲਵਾਨ ਮੇਰੇ ਕੋਲ ਪਰਚੀ ਲੈ ਜਾਓ। ਰਾਜ ਪਰਚੀ ਲੈ ਜਾ ਮੱਲ ਮੇਰੇ ਕੋਲ। ਹੁਣੇ ਕਰਕੇ ਆਉਣਾ ਬਾਉਣੀ ਜਾਂ ਜਾਉਂਗੇ ਜਦੇ ਕਰ ਦਿਓ। ਗਿਆਨੀ ਆਲਮ ਪਰਚੀਆਂ ਭੇਜੋ। ਰਾਜ ਰਾਈਏਵਾਲ ਉਧਰੋਂ ਵੱਡਾ ਸਨਮਾਨ ਦੀ ਐਨ ਦੀ ਗੱਲ ਕਰੀਏ ਭਾਈ ਰੁਸਤਮ ਹਿੰਦ ਪਰਮਿੰਦਰ ਸਿੰਘ ਡੂਮਛੜੀ ਦੇ ਪਿਤਾ ਜੀ ਜਿਹੜੇ ਗਿਆਨੀ ਨਿਰਮਲ ਸਿੰਘ ਜੀ ਡੂਮਛੜੀ। ਵੱਡਾ ਸਨਮਾਨ ਸਾਡੀ ਸਰਵ ਧਰਮ ਯੂਥ ਸਪੋਰਟਸ ਕਲੱਬ ਦੇ ਸਾਰੇ ਮੈਂਬਰਾਂ ਵੱਲੋਂ ਉਹਨਾਂ ਦਾ ਕੀਤਾ ਜਾਣਾ ਹੈ। ਸੋ ਉਹ ਵੀ ਜਿਹੜਾ ਆਪਾਂ ਕਰ ਦਿਆਂਗੇ। ਨਾਲ ਸਰਦਾਰ ਨੇਕ ਸਿੰਘ ਜੀ ਧਿਆਨੂ ਮਾਜਰਾ, ਹਾਂਜੀ ਉੱਥੇ ਹੀ ਕਰਿਆਓ ਜੀ। ਸਾਰੀ ਪ੍ਰਬੰਧਕੀ ਕਮੇਟੀ ਜਿਹੜੀ ਉੱਥੇ ਚੱਲ ਜਾਓ, ਤੁਹਾਨੂੰ ਪਤਾ ਦਿੱਕਤ ਹੈ, ਪੌੜੀਆਂ ਜਿਹੜੀਆਂ ਚੜ੍ਹੀਆਂ ਨਹੀਂ ਜਾਂਦੀਆਂ। ਸਾਰੇ ਯੂਥ ਕਲੱਬ, ਸਰਵ ਯੂਥ ਕਲੱਬ ਮੈਂਬਰ, ਸਾਰੇ ਸਰਵ ਯੂਥ ਸਪੋਰਟਸ ਕਲੱਬ ਪਿੰਡ ਟੋਡਰਪੁਰ ਦੇ ਮੈਂਬਰ ਸਾਹਿਬਾਨ, ਗਿਆਨੀ ਨਿਰਮਲ ਸਿੰਘ ਜੀ ਡੂਮਛੜੀ, ਪਿਤਾ ਪਰਮਿੰਦਰ ਪਹਿਲਵਾਨ ਜੀ ਡੂਮਛੜੀ ਐਨ ਉਹ ਅਖਾੜੇ ਦੇ ਵਿੱਚ ਪੁੱਜ ਗਏ ਹੈ। ਆਪਾਂ ਸਾਰੀ ਜਿਹੜਾ ਸਨਮਾਨ ਦੇ ਲਈ ਉਹ ਜਾਵਾਂਗੇ। ਸੋ ਨਾਲ ਹੀ ਨੇਕ ਸਿੰਘ ਜੀ ਧਿਆਨੂ ਮਾਜਰਾ, ਉਹਨਾਂ ਦਾ ਸਨਮਾਨ ਵੀ ਹੋਏਗਾ। ਔਰ ਫੋਟੋਗ੍ਰਾਫਰ ਵੀਰ ਨੂੰ ਬੇਨਤੀ ਹੈ ਵੀ ਜਿਹੜਾ ਉਹ ਸਨਮਾਨ ਵਾਲੀ ਜਗ੍ਹਾ ਦੇ ਉੱਤੇ ਚੱਲ ਜਾਣਗੇ, ਕਿਉਂਕਿ ਫੋਟੋ ਕੈਪਚਰ ਕਰਨੀ ਹੈ। ਉਧਰੋਂ ਨਾਗਰਾ ਮੋਟਰਸ ਬਸੀ ਪਠਾਣਾ 2100 ਰੁਪਏ ਦੀ ਐਨ ਜੇ ਗੱਲ ਕਰੀਏ ਝੰਡੀ ਦੇ ਵਿੱਚ ਵੱਡੇ ਇਨਾਮ ਜਿਹੜੇ ਵੱਡੇ ਮਾਣ ਕਰ ਰਹੇ ਹੈ। ਨਾਗਰਾ ਮੋਟਰਸ ਬਸੀ ਪਠਾਣਾ, ਭਾਈ ਮਨੀ ਨਾਗਰਾ, ਭਾਈ ਬਲਿਹਾਰ ਨਾਗਰਾ, ਭਾਈ ਬਲਜਿੰਦਰ ਨਾਗਰਾ, ਸਾਡੇ ਭਰਾਵਾਂ ਤੋਂ ਵੱਧ ਕੇ ਪਿਆਰ ਐਨ ਭਾਈ ਹਰਮਨ ਹੋਣਾ ਦੇ ਨਾਲ, ਭਾਈ ਐਨ ਜੇ ਗੱਲ ਕਰੀਏ ਹਰਿੰਦਰ ਹੋਣਾ ਦੇ ਨਾਲ। ਉਧਰੋਂ ਸਨਮਾਨ ਕੀਤਾ ਜਾ ਰਿਹਾ ਹੈ ਸਰਬ ਯੂਥ ਕਲੱਬ ਪਿੰਡ ਟੋਡਰਪੁਰ ਦੀ ਸਾਰੀ ਟੀਮ ਵੱਲੋਂ। ਪਰਮਿੰਦਰ ਸਿੰਘ ਪਹਿਲਵਾਨ ਜੀ ਦੇ ਪਿਤਾ ਜੀ ਦਾ, ਐਨ ਗਿਆਨੀ ਨਿਰਮਲ ਸਿੰਘ ਡੂਮਛੜੀ ਜੀ ਦਾ ਵੱਡਾ ਸਨਮਾਨ ਜਿਹੜਾ ਅੱਜ ਟੋਡਰਪੁਰ ਦੀ ਐਨ ਪਵਿੱਤਰ ਧਰਤੀ ਤੇ ਕੀਤਾ ਜਾ ਰਿਹਾ ਹੈ। ਸੋ ਵੱਡਾ ਧੰਨਵਾਦ ਹੈ ਸਾਰੀ ਟੀਮ। ਐਨ ਜੇ ਗੱਲ ਕਰੀਏ ਉਹ ਜਿਹੜੀ ਪੁੱਜ ਗਈ ਹੈ ਸਰਬ ਯੂਥ ਕਲੱਬ ਪਿੰਡ ਟੋਡਰਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਉਧਰ ਫੋਟੋ ਕੈਪਚਰ ਜਿਹੜੀ ਹੋ ਰਹੀ ਹੈ। ਔਰ ਨਾਲ ਅਗਲਾ ਸਨਮਾਨ ਸਰਦਾਰ ਨੇਕ ਸਿੰਘ ਜੀ ਧਿਆਨੂ ਮਾਜਰਾ, ਉਹਨਾਂ ਦਾ ਵੀ ਜਿਹੜਾ ਕੀਤਾ ਜਾਣਾ ਹੈ। ਸੋ ਉਹ ਵੀ ਜਿਹੜਾ ਆਪਣਾ ਸਨਮਾਨ ਪ੍ਰਾਪਤ ਕਰ ਲੈਣਗੇ। ਹਾਂਜੀ ਨਾਜ਼ਰ ਪਹਿਲਵਾਨ। ਵਾਹ ਜੀ ਵਾਹ, ਬਹੁਤ ਮਾਣ ਸਨਮਾਨ ਦੀ ਗੱਲ ਹੋ ਰਹੀ ਹੈ। ਬਾਪੂ ਨਿਰਮਲ ਸਿੰਘ ਜੀ
ਬਾਬਾ ਪੂਰਨਦਾਸ ਕੁਸ਼ਤੀ ਅਖਾੜਾ ਡੂਮਛੇੜੀ ਦੇ ਬਾਨੀ ਨੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਸੰਤ ਬਾਬਾ ਬਲਵੰਤ ਸਿੰਘ ਜੀ ਸਿੱਧਸਰ ਛੌੜੇ ਵਾਲੇ ਮਹਾਂਪੁਰਸ਼, ਬਾਬਾ ਪੂਰਨਦਾਸ ਜੀ, ਬਾਬਾ ਹਰਜਿੰਦਰ ਸਿੰਘ ਜੀ ਮੰਝਪੁਰ ਵਾਲੇ ਮਹਾਂਪੁਰਸ਼, ਉਹਨਾਂ ਦਾ ਵੀ ਵੱਡਾ ਆਸ਼ੀਰਵਾਦ ਹੈ। ਅਕਸਰ ਸਾਲ ਦੇ ਵਿੱਚ ਇੱਕ ਵਾਰੀ ਗੁਰੂ ਮਹਾਰਾਜ ਜੀ ਦੇ ਚਰਨ ਪਵਾਉਂਦੇ ਨੇ, ਅਖੰਡ ਪਾਠ ਕਰਵਾ ਕੇ ਲੰਗਰ ਚਲਾਉਂਦੇ ਨੇ, ਇਲਾਕੇ ਦੀ ਸੁਖ ਸ਼ਾਂਤੀ ਲਈ, ਖਾੜੇ ਦੇ ਪਹਿਲਵਾਨਾਂ ਦੀ ਸੁਖ ਸ਼ਾਂਤੀ ਲਈ ਮਹਾਂਪੁਰਸ਼ ਆਪਣੇ ਚਰਨ ਪਾਉਂਦੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਆ ਬਾਬਾ ਗਿਆਨੀ ਨਿਰਮਲ ਸਿੰਘ ਜੀ। ਉਧਰੋਂ ਵੱਡਾ ਧੰਨਵਾਦ ਅੱਜ ਦੇ ਕੁਸ਼ਤੀ ਦੰਗਲ ਦਾ ਸਾਰੀਆਂ ਮਾਣਮੱਤੀਆਂ ਸ਼ਖਸੀਅਤਾਂ ਵੱਲੋਂ ਵੱਡਾ ਸਨਮਾਨ ਜਿਹੜਾ ਬਾਪੂ ਜੀ ਦਾ ਕੀਤਾ ਗਿਆ। ਗਿਆਨੀ ਨਿਰਮਲ ਸਿੰਘ ਜੀ ਪਿਤਾ ਜੀ ਪਰਮੇਂਦਰ ਪਹਿਲਵਾਨ ਜੀ ਡੂਮਛੇੜੀ ਦੁਨੀਆ ਦੇ ਕਲਯੁਗ ਦੇ ਮਹਾਨ ਮੱਲ, ਜਿਨ੍ਹਾਂ ਨੇ ਦੁਨੀਆ ਦੇ ਵੱਖਰੀ ਧੁੰਮ ਜਮਾਈ ਹੈ ਔਰ ਇਸ ਇਲਾਕੇ ਦੀ ਮਿੱਟੀ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਵੱਡੀ ਨਾਮ ਚਮਕਾਈ ਹੈ, ਵੱਡਾ ਨਾਮਣਾ ਖੱਟਿਆ ਪਰਮੇਂਦਰ ਪਹਿਲਵਾਨ ਜੀ ਡੂਮਛੇੜੀ, ਜਿਨ੍ਹਾਂ ਦਾ ਵੱਡਾ ਸਤਿਕਾਰ ਔਰ ਕਲਯੁਗ ਦੀ ਮੱਲੀ ਦਾ ਵੱਡਾ ਸਟਾਰ ਜਿਹੜਾ ਅੱਜ ਅਖਾੜਾ ਪਾਤਸ਼ਾਹ ਦੇ ਵਿੱਚ ਪੁੱਜਿਆ ਹੈ। ਐਨ ਲਗਾਤਾਰ ਚੱਲਦੀ ਹੋਈ ਇੱਕ ਕੁਸ਼ਤੀ ਦੀ ਵੱਡੀ ਬਾਤ ਹੈ ਕਿ ਪੈਂਚਾ ਲਿਖਿਆ ਸਾਰੀਆਂ ਪੜਤਾਲਾਂ ਨੂੰ ਸਾਡੀ ਅੱਜ ਵੀ ਵੱਡੀ ਚੜ੍ਹਾਤਵੀਆਂ, ਵੀਰ ਸਿੰਘ ਨੂੰ ਮਾਰਿਆ ਢਾਹ ਤੋਪਾ, ਨਹੀਂ ਛੱਡਿਆ ਸਾਧ ਤੇ ਸੰਤਵੀਆਂ, ਅਸੀਂ ਚਾਰ ਚਪੇਰੇ ਕਿਲੇ ਭਾਰੇ ਪਿਆ, ਅੱਜ ਵੀ ਮਾਰਿਆ ਕੁੱਲੂ ਪੜਾਤਵੀਆਂ, ਸ਼ਾਹ ਮੁਹੰਮਦਾ ਗੱਲ ਤਾਂ ਸੋਹੀ ਹੋਣੀ ਜੋ ਚਾਹੇਗਾ ਖਾਲਸਾ ਪੰਥ ਮੀਆਂ। ਦੁਨੀਆ ਦਾ ਉਹ ਮਹਾਨ ਰਾਈਟਰ ਜਿਹਨੂੰ ਐਨ ਜੇ ਗੱਲ ਕਰੀਏ ਇਸਲਾਮਿਕ ਧਰਮ ਚੋਂ ਫਰਕ ਕੀਤਾ ਹੈ, ਸ਼ਾਹ ਮੁਹੰਮਦ, ਉਹਨਾਂ ਸਮਿਆਂ ਦੇ ਵਿੱਚ 10ਵੇਂ ਪਾਤਸ਼ਾਹ ਦੀ ਵੱਡੀ ਸਿਫਤ ਲੱਗਦਾ ਹੈ। ਇੱਕ ਤਾੜੀ ਉਸ ਰਾਈਟਰ ਦੇ ਨਾਮ ਤੇ ਜ਼ਰੂਰ ਬਣਦੀ ਹੈ। ਸਾਡੇ ਪੱਲੇ ਲਿਟਰੇਚਰ ਪੁੱਜ ਗਿਆ ਹੈ। ਅੱਜ 10ਵੇਂ ਪਾਤਸ਼ਾਹ ਦੀ ਸਿਫਤ ਜਿਹੜੀ ਐਨ ਜੇ ਗੱਲ ਕਰੀਏ ਵੱਡੀਆਂ ਗੱਲਾਂ ਔਰ ਵੱਡੇ ਜਿਹੜੇ ਐਨ ਅਖਾੜਾ ਪਾਤਸ਼ਾਹ ਦੇ ਵਿੱਚ ਇਤਿਹਾਸਕ ਲਮਹੇ ਜਿਹੜੇ ਬਣਦੇ ਜਾ ਰਹੇ। ਹਾਂਜੀ ਪ੍ਰਵਾਨ ਜੀ, ਅਗਲੀ ਕੁਸ਼ਤੀ ਬੋਲ ਦਿਓ ਜੀ ਔਰ ਕੁਸ਼ਤੀਆਂ ਜਿਹੜੀਆਂ ਕੰਟੀਨਿਊ ਚੱਲਣਗੀਆਂ। ਨਾਜ਼ਰ ਭਲਵਾਨ ਜੀ, ਜਿੰਦਾ ਚਮਕੌਰ ਸਾਹਿਬ ਜੀਤ ਹਾਰ ਮਾਜਰਾ, ਬਲਰਾਜ ਡੂਮਛੇੜੀ ਕੁੱਲਾ ਉੱਚਾ ਪਿੰਡ ਤੁਹਾਂਜੀ ਖੇੜੇ, ਬਲਰਾਜ ਡੂਮਛੇੜੀ ਕੁੱਲਾ ਉੱਚਾ ਪਿੰਡ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ ਜੀ। ਉਧਰ ਬਿੱਟੂ ਕਿਹੜਾ ਜੀ ਚੌਂਤੇ ਵਾਲੇ, ਉਹ ਵੀ ਲਾਈਵ ਦੇ ਜਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ। ਬਿੱਟੂ ਕਿਹੜਾ ਜੀ ਚੌਂਤੇ ਵਾਲੇ, ਕੇਸੀ ਸਰਪੰਚ ਸਾਹਿਬ ਜੀ ਚੌਂਤੇ ਵਾਲੇ, ਉਹ ਵੀ ਲਾਈਵ ਦੇ ਜਰੀਏ ਟੋਡਰਪੁਰ ਦਾ ਜੋ ਕੁਸ਼ਤੀ ਦੰਗਲ ਹੈ ਦਾ ਆਨੰਦ ਮਾਣ ਰਹੇ ਨੇ। ਪੱਪਲ ਬਾਸਮਾ ਵਾਲੇ ਵੀ ਲਾਈਵ ਦੇ ਜਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ। ਬਲਰਾਜ ਡੂਮਛੇੜੀ ਕੁੱਲਾ ਉੱਚਾ ਪਿੰਡ, ਭਲਵਾਨ ਜੀ ਛੇਤੀ ਪਹੁੰਚੋ। ਬਲਰਾਜ ਡੂਮਛੇੜੀ ਕੁੱਲਾ ਉੱਚਾ ਪਿੰਡ, ਕਾਤੀਆ ਡੂਮਛੇੜੀ ਗੱਗੀ ਜੱਖੇਵਾਲ, ਇਹ ਵੀ ਤਿਆਰ ਰਹਿਣਗੇ। ਹਰਮਿੰਦਰ ਡੂਮਛੇੜੀ ਗਿੰਦੀ ਸ਼੍ਰੀ ਚਮਕੌਰ ਸਾਹਿਬ, ਇਹ ਵੀ ਤਿਆਰ ਹੋ ਜੋ। ਜਤਿੰਦਰ ਡੂਮਛੇੜੀ ਹਰਪ੍ਰੀਤ ਚਮਕੌਰ ਸਾਹਿਬ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਹੋ ਜੀ। ਸਾਨੂੰ ਬਾਜਾਂ ਨਾ ਮਾਰਨੀਆਂ ਪੈਣ। ਸੂਰਜ ਦੇਵਤੇ ਦੀ ਹਾਜ਼ਰੀ ਦੇ ਵਿੱਚ ਆਪਾਂ ਨੇ ਝੰਡੀ ਦੀ ਕੁਸ਼ਤੀ ਸਮਾਪਤ ਕਰਨੀ ਹੈ। ਬਲਰਾਜ ਡੂਮਛੇੜੀ ਕੁੱਲਾ ਉੱਚਾ ਪਿੰਡ, ਕੁੱਲਾ ਭਲਵਾਨ ਜੀ ਪਾਓ ਲੰਗੋਟਾ। ਕਾਤੀਆ ਡੂਮਛੇੜੀ ਗੱਗੀ ਜੱਖੇਵਾਲ, ਕਾਤੀਆ ਡੂਮਛੇੜੀ ਗੱਗੀ ਜੱਖੇਵਾਲ, ਪਹਿਲਵਾਨੋਂ ਛੇਤੀ ਪਹੁੰਚੋ। ਕਾਤੀਆ ਡੂਮਛੇੜੀ ਆ ਕਿਹੜਾ ਪਹਿਲਵਾਨ ਅਖਾੜਾ ਪਾਤਸ਼ਾਹ ਦੇ ਵਿੱਚ ਜਲਦੀ ਦੇ ਨਾਲ, ਔਰ ਆਪਾਂ ਅਖਾੜਾ ਪਾਤਸ਼ਾਹ ਸੋਨਾ ਨਹੀਂ ਹੋਣ ਦੇਣਾ। ਸਾਰੇ ਪਹਿਲਵਾਨ ਜਿਹੜੇ ਨੋਟ ਕਰਨਗੇ ਕੁਸ਼ਤੀਆਂ ਜਿਹੜੀਆਂ ਕੰਟੀਨਿਊ ਕਰਾਉਣੀ ਹੈ। ਉਧਰ 51,000 ਦੀਆਂ 2 ਕੁਸ਼ਤੀਆਂ। ਐਨ ਜੇ ਗੱਲ ਕਰੀਏ ਰੁਸਤਮੇ ਹਿੰਦ ਪਰਮੇਂਦਰ ਪਹਿਲਵਾਨ ਦੀ ਡੂਮਛੇੜੀ ਤੇ ਨਾਲ ਲੱਖਾ ਪਹਿਲਵਾਨ ਜੱਖੇਵਾਲ, ਵੱਡੀ ਕੁਸ਼ਤੀ ਦੀ ਗੱਲ ਹੋਏਗੀ। ਔਰ ਨਾਲ ਜਤਿੰਦਰ ਪਹਿਲਵਾਨ ਡੂਮਛੇੜੀ ਔਰ ਰਵੀ ਪਹਿਲਵਾਨ ਰੌਣੀ ਦੀ ਵੱਡੀ ਡਾਂਗ ਜਿਹੜੀ ਔਰ 51,000 ਦੇ ਲਈ ਖੜਕੀ ਜਾਏਗੀ। ਲੱਖਾ ਪਹਿਲਵਾਨ ਜੱਖੇਵਾਲ ਅਗਰ ਆਵਾਜ਼ ਸੁਣਦਾ ਹੋ ਕਿ ਇੱਕ ਵਾਰੀ ਅਖਾੜਾ ਪਾਤਸ਼ਾਹ ਦੇ ਵਿੱਚ ਸਲਾਮੀ ਦੇਣਗੇ। ਲੱਖਾ ਪਹਿਲਵਾਨ ਜੀ ਲੱਖੇਵਾਲ ਜੱਖੇਵਾਲ, ਜਿੱਥੇ ਆਵਾਜ਼ ਸੁਣਦੇ ਆਓ ਕਿ ਅਖਾੜਾ ਪਾਤਸ਼ਾਹ ਪ੍ਰਵਾਨ ਜੀ ਆਵਾਜ਼ ਮਾਰ ਲਓ। ਬਈ ਕੁੱਲਾ ਪਹੁੰਚ ਗਿਆ, ਬਲਰਾਜ ਡੂਮਛੇੜੀ ਪਹੁੰਚੋ। ਲਓ ਜੀ ਸਾਡੇ ਵਿੱਚ ਬਲਰਾਜ ਪਹਿਲਵਾਨ ਡੂਮਛੇੜੀ ਪਹੁੰਚ ਗਿਆ। 2 ਕੁਸ਼ਤੀਆਂ ਕਰਾਉਣੀਆਂ ਨੇ। ਚੰਦਨ ਖੇੜੀ ਟੋਨੀ ਚਾਸਬਾਲ, ਕਾਤੀਆ ਡੂਮਛੇੜੀ ਗੱਗੀ ਜੱਖੇਵਾਲ, ਇਹ ਵੀ ਤਿਆਰ ਹੋ ਜੋ।
ਜਿਹੜਾ ਪਹਿਲਵਾਨ ਤਿਆਰ ਹੋ ਕੇ ਖਾੜੇ ਪਾਤਸ਼ਾਹ ਵਿੱਚ ਪਹੁੰਚੋ ਦੀ ਕੁਸ਼ਤੀ ਕਰਵਾ ਦਿਆਂਗੇ। ਹਰਮਿੰਦਰ ਡੂਮਸੇੜੀ ਗਿੰਦੀ ਸ਼੍ਰੀ ਚਮਕੌਰ ਸਾਹਿਬ ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ ਜੀ। ਹੈਲੋ ਉਧਰੋਂ ਸਰਦਾਰ ਕੁਲਦੀਪ ਸਿੰਘ ਜੀ ਲੈਕਚਰਰ ਖਮਾਣੋ ਸਟੇਟ ਐਵਾਰਡੀ ਨੇ ਐਜੂਕੇਸ਼ਨ ਸੈਕਟਰ ਦੇ ਵਿੱਚੋਂ ਆਪਣੀ ਨੇਕ ਕਮਾਈ ਦੇ ਵਿੱਚੋਂ 500 ਰੁਪਏ ਦਾ ਜਿਹੜਾ ਵੱਡਾ ਮਾਣ ਇਸ ਕੁਸ਼ਤੀ ਦੰਗਲ ਦੀ ਸਾਰੀ ਪ੍ਰਬੰਧਕ ਕਮੇਟੀ ਲਈ ਕਰ ਰਹੇ ਹੈ। ਨਾਲ ਰਜਿੰਦਰ ਸਿੰਘ ਜੀ ਧਿਆਨੋ ਮਾਜਰਾ ਵੱਡਾ ਸਨਮਾਨ ਜਿਹੜਾ 500 ਰੁਪਏ ਦੇ ਨਾਲ ਐਨ ਸਰਵ ਯੂਥ ਕਲੱਬ ਪਿੰਡ ਟੋਡਰ ਮਾਜਰਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਕਰ ਰਹੇ ਹੈ। ਸੋ ਵੱਡਾ ਧੰਨਵਾਦ। ਚੱਲਦੀ ਹੋਈ ਕੁਸ਼ਤੀ ਐਨ ਜੇ ਗੱਲ ਕਰੀਏ ਕੁਸ਼ਤੀ ਦੀ ਬਾਤ ਨਿਰਾਲੀ ਹੈ ਔਰ ਲੱਗਦਾ ਹੋਇਆ ਜ਼ੋਰ ਔਰ ਵੱਜਦੇ ਹੋਏ ਧੂੜ ਤੱਥੇ ਵਾਕਈ ਵੱਡੀ ਗੱਲ ਵਿੱਚ ਅਖਾੜਾ ਪਾਤਸ਼ਾਹ ਦੇ ਚੱਲਦੀ ਜਾ ਰਹੀ ਹੈ ਕਿ ਅਵਲ ਹਮਦ ਜਨਾਬ ਅੱਲਾ ਦੀ ਨੂੰ ਜਿਹੜਾ ਕੁਦਰਤੀ ਖੇਲ ਬਣਾਵਦਾਈ 14 ਤਬਕਾ ਦਾ ਨਕਸ਼ ਨਿਗਾਰ ਕਰਕੇ ਰੰਗ ਰੰਗ 'ਚ ਭੇਖ ਰਚਾਮਦਾਈ ਸਫਾ ਪਿਛਲੀਆਂ ਸਭ ਸਮੇਟ ਲੈਂਦਾ ਅੱਗੇ ਹੋਰ ਹੀ ਹੋਰ ਵਿਸ਼ਾਮਦਾਈ ਕਿ ਸ਼ਾਹ ਮੁਹੰਮਦਾ ਉਸ ਤੋਂ ਸਦਾ ਡੇਰੀਏ ਜੇ ਉਹ ਬਾਦਸ਼ਾਹੀ ਭੀਖ ਮੰਗਾਵਦਾਈ ਕਿ ਸ਼ਾਹ ਮੁਹੰਮਦਾ ਉਸ ਤੋਂ ਸਦਾ ਡਰੀਏ ਜੋ ਬਾਦਸ਼ਾਹੀ ਭੀਖ ਮੰਗਾਵਦਾਈ। ਵਾਕਈ ਬਹੁਤ ਹੀ ਸੋਹਣਾ ਕੁਸ਼ਤੀ ਦੰਗਲ ਕਿ ਲੱਗਦੇ ਜ਼ੋਰ ਤੇ ਟੁੱਟਦੇ ਸੰਗਲ। ਪਹਿਲਾ ਕੁਸ਼ਤੀ ਦੰਗਲ ਪਿੰਡ ਟੋਡਰਪੁਰ ਦੀ ਧਰਤੀ ਹੈ ਐਨ ਜਿੱਥੇ ਬਾਈ ਹਰਮਨ ਮਾਂਗਟ ਬਾਈ ਹਰਵਿੰਦਰ ਮਾਂਗਟ ਬਾਈ ਅਰਮਿੰਦਰ ਮਾਂਗਟ ਤੇ ਬਾਈ ਸਤਬੀਰ ਹੁਣੇ ਵੱਡੀ ਸਰਪ੍ਰਸਤੀ ਚੱਕੀ ਫਿਰਦੇ ਅੱਜ ਦੇ ਕੁਸ਼ਤੀ ਦੰਗਲ ਦੇ ਲਈ। ਵਾਕਈ ਕੁਸ਼ਤੀਆਂ ਜਿਹੜੀਆਂ ਘੱਟ ਹੀ ਨਹੀਂ ਹੋਣਗੀਆਂ। ਹਾਂਜੀ ਨਾਜ਼ਰ ਪਹਿਲਵਾਨ ਵਾਹ ਬਈ ਵਾਹ ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ ਜੀਮ ਜੱਗ ਸਰਾਏ ਮੁਸਾਫਰਾਂ ਦੀ ਇੱਥੇ ਜੋਰ ਵਾਲੇ ਕਈ ਆ ਗਏ ਨੇ ਨਾਮਰੂਦ ਫਰੌਨ ਸਦਾਤ ਵਰਗੇ ਦਾਵੇ ਬੰਨ ਕਹਾ ਖਧਾਗੇ ਨੇ ਅਕਬਰ ਬਾਦਸ਼ਾਹ ਦਿੱਲੀ ਸ਼ਹਿਰ ਅੰਦਰ ਫੇਰੀ ਬਾਗ ਬੰਜਾਰਿਆ ਪਾ ਗਏ ਨੇ ਸਦਾ ਰਹੂ ਇੱਕ ਨਾਮ ਪਰਮਾਤਮਾ ਦਾ ਬਾਜੇ ਕੂੜ ਦੇ ਕਈ ਵਜਾਗੇ ਨੇ ਬਾਜੇ ਕੂੜ ਦੇ ਕਈ ਵਜਾਗੇ ਨੇ। ਬਹੁਤ ਵਧੀਆ। ਬਲਰਾਜ ਡੂਮਸੇੜੀ ਕੁੱਲਾ ਉੱਚਾ ਪਿੰਡ ਕੁਸ਼ਤੀ ਸ਼ੁਰੂ ਹੋ ਗਈ ਹੈ। ਕਾਤੀਆ ਡੂਮਸੇੜੀ ਤਿਆਰ ਨਹੀਂ ਜੀ? ਜੇ ਕਾਤੀਆ ਡੂਮਸੇੜੀ ਨਹੀਂ ਤਿਆਰ ਤਾਂ ਮੈਂ ਬੇਨਤੀ ਕਰੂੰ ਚੰਦਨ ਖੇੜੀ ਟੋਨੀ ਚਾਸਬਾ ਚੰਦਨ ਖੇੜੀ ਟੋਨੀ ਚਾਸਬਾ ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ ਜੀ। ਉਧਰ ਸੋਹੀ ਪਹਿਲਵਾਨ ਜੀ ਕੋਚ ਨੇ ਰੌਣੀ ਬੈਨੀਪਾਲ ਰੈਸਲਿੰਗ ਅਖਾੜੇ ਦੇ ਉਹ ਵੀ ਜਿਹੜੇ ਪੁੱਜੇ ਆ ਵੱਡਾ ਧੰਨਵਾਦ ਸੋਹੀ ਪਹਿਲਵਾਨ ਜੀ ਰੌਣੀ। ਸੋ ਅੱਜ ਦੇ ਕੁਸ਼ਤੀ ਦੰਗਲ ਦੇ ਲਈ ਵੱਡੇ ਜਿਹੜੀ ਐਨ ਜੇ ਗੱਲ ਕਰੀਏ ਪਹਿਲ ਪਲੇਠੀ ਤੇ ਜੇਟੇ ਪੁੱਤ ਵਰਗੇ ਵੱਡੇ ਮੁਕਾਬਲੇ ਜਿਹੜੇ ਚੱਲ ਰਹੇ ਹੈ। ਵੱਡਾ ਸਹਿਯੋਗ ਸਾਡੇ NRI ਭਰਾਵਾਂ ਦਾ ਜਿਨ੍ਹਾਂ ਨੇ ਵੱਡਾ ਐਨ ਵੱਡੀ ਗੱਲ ਕੀਤੀ ਹੈ। ਵੱਡਾ ਇਤਿਹਾਸਾਂ ਵਾਲੀ ਗੱਲ ਜਿਹੜੀ ਅੱਜ ਦੇ ਕੁਸ਼ਤੀ ਦੰਗਲ ਦੀ ਕਿ ਜੁਗਾ ਜੁਗਾ ਤੋਂ ਚੱਲਦੀ ਇਹ ਰੀਤ ਹੈ ਹਰ ਧਰਮ ਦੀ ਨਾਲ ਇਹਦੇ ਇਹ ਪ੍ਰੀਤ ਹੈ। ਤੀਜੇ ਤੇ ਛੇਵੇਂ ਪਾਤਸ਼ਾਹ ਕੀਤਾ ਦਿਲੋਂ ਇਹਦਾ ਸਨਮਾਨ ਹਨੂਮਾਨ ਅੰਗਦ ਭੀਮ ਬਣੇ ਦੇਖੋ ਘੁਲ ਕੇ ਮਹਾਨ ਕਿ ਐਸ ਪਵਿੱਤਰ ਕੁਸ਼ਤੀ ਦੀ ਜੱਗ ਤੇ ਵੱਖਰੀ ਹੈ ਸ਼ਾਨ ਕਿ ਐਸ ਪਵਿੱਤਰ ਕੁਸ਼ਤੀ ਦੀ ਜੱਗ ਤੇ ਵੱਖਰੀ ਹੈ ਸ਼ਾਨ ਔਰ ਵੱਖਰੀ ਸ਼ਾਨਾਂ ਵਾਲੇ ਵੱਡੇ ਕੁਸ਼ਤੀ ਦੰਗਲ ਅੱਜ ਦੇ ਚੱਲਦੇ ਜਾ ਰਹੇ ਨੇ। ਹਾਂਜੀ ਪਹਿਲਵਾਨ ਬਈ ਬੇਨਤੀ ਹੈ ਚਾਰੇ ਪਹਿਲਵਾਨ ਮੰਚ ਦੇ ਅੱਗੇ ਆ ਜਾਓ। ਚਾਰੇ ਪਹਿਲਵਾਨ ਮੰਚ ਦੇ ਅੱਗੇ ਆ ਜਾਓ। ਆਪਾਂ ਪਹਿਲਾਂ ਪਹਿਲਵਾਨਾਂ ਦਾ ਗੇੜਾ ਲਵਾਉਣਾ ਤੇ ਬਾਅਦ ਦੇ ਵਿੱਚ ਕੁਸ਼ਤੀ ਕਰਵਾਉਣੀ ਹੈ। ਉਧਰੋਂ ਯਾਰ ਅਣਮੋਲੇ ਗਰੁੱਪ ਚੋਂ ਸਾਡਾ ਵੀਰ ਮੰਨਾ ਬੋਝਿਆ ਹੈ ਔਰ ਜ਼ਿੰਦਗੀ ਦੇ ਪਿਆਰੇ ਯਾਰਾਂ ਦੇ ਵਿੱਚੋਂ ਬਾਈ ਹਰਮਿੰਦਰ ਦੇ ਬਾਈ ਹਰਮਨ ਦੇ ਯਾਰ ਪੁੱਜੇ ਹੈ। ਸਰਬ ਯੂਥ ਕਲੱਬ ਸਪੋਰਟਸ ਮਾਨਾ ਵਜੀਦਪੁਰ ਸਾਡਾ ਭਰਾ ਸਰਬ ਯੂਥ ਕਲੱਬ ਪਿੰਡ ਟੋਡਰਪੁਰ ਤੋਂ ਐਨ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਵੱਡਾ ਸਨਮਾਨ ਸਾਡੇ ਵੀਰ ਦਾ ਕੀਤਾ ਜਾ ਰਿਹਾ ਹੈ। ਸੋ ਵੱਡਾ ਧੰਨਵਾਦ ਹੈ ਐਨ ਸਾਰੇ ਵੀਰ ਵਜੀਰਪੁਰ ਤੋਂ ਪੁੱਜੇ ਯਾਰ ਅਣਮੋਲੇ ਗਰੁੱਪ ਔਰ ਸਾਰੇ ਭਰਾਵਾਂ ਦਾ ਜਿਹੜਾ ਗਰੁੱਪ ਬਣਿਆ ਹੈ ਸਾਡੇ ਵੀਰਾਂ ਦਾ ਵੱਡਾ ਸਤਿਕਾਰ ਜਿਹੜਾ ਚੱਲ ਰਿਹਾ ਹੈ। ਵਾਹ ਝੰਡੀ ਵਾਲੇ ਚਾਲੇ ਪਹਿਲਵਾਨ ਦੀ ਚਰਨਾਂ ਦੇ ਵਿੱਚ ਗੁਜ਼ਾਰਿਸ਼ ਹੈ ਆਓ ਕਿਹੜਾ ਸਟੇਜ ਦੇ ਸਾਹਮਣੇ ਆਪਾਂ ਪਹਿਲੀਆਂ ਰਸਮਾਂ ਜਿਹੜੀਆਂ ਉਹ ਕਰਾਂਗੇ। ਚਾਰੇ ਪਹਿਲਵਾਨ ਲੱਖਾ ਪਹਿਲਵਾਨ ਜੀ ਜਖੇਵਾਲ ਪਰਮੇਂਦਰ ਪਾਲਾ ਪਹਿਲਵਾਨ ਜੀ ਜਖੇਵਾਲ ਪਰਮੇਂਦਰ ਪਹਿਲਵਾਨ ਜੀ ਡੂਮਛੇੜੀ ਔਰ ਐਨ ਜੇ ਗੱਲ ਕਰੀਏ ਰਵੀ ਪਹਿਲਵਾਨ ਜੀ ਰੌਣੀ ਔਰ ਨਾਲ ਜਤਿੰਦਰ ਪਹਿਲਵਾਨ ਜੀ ਡੂਮਛੇੜੀ ਸਾਰੇ ਪਹਿਲਵਾਨਾਂ ਦੇ ਚਰਨਾਂ ਦੇ ਵਿੱਚ ਗੁਜ਼ਾਰਿਸ਼ ਹੈ ਸਟੇਜ ਦੇ ਸਾਹਮਣੇ ਆ ਜਾਣ।
ਵਾਹ ਸਰਦਾਰ ਕੁਲਵੰਤ ਸਿੰਘ ਜੀ ਝਾਮਪੁਰ। ਉਦੋਂ ਯਾਰ ਅਣਮੋਲੇ ਗਰੁੱਪ ਤੋਂ ਬਾਈ ਮੰਨਾ ਵਜੀਦਪੁਰ ਵੱਡਾ ਸਨਮਾਨ ਸਰਵ ਯੂਥ ਕਲੱਬ ਟੋਡਰਪੁਰ ਵੱਲੋਂ ਉਹ ਸਾਡੇ ਭਰਾ ਦਾ ਕੀਤਾ ਜਾ ਰਿਹਾ ਹੈ। ਬਾਈ ਮੰਨਾ ਵਜੀਦਪੁਰ ਐਨ ਬਾਈ ਹਰਮਨ ਦੇ ਨਾਲ ਵੱਡਾ ਪਿਆਰ ਹੈ, ਹਰਿੰਦਰ ਦੇ ਨਾਲ ਵੱਡਾ ਪਿਆਰ ਹੈ। ਬਾਈ ਮੰਨਾ ਵਜੀਦਪੁਰ ਸਤਿ ਸ੍ਰੀ ਅਕਾਲ। ਹਾਂਜੀ ਨਾਜ਼ਰ ਪਹਿਲਵਾਨ ਜੀ। ਵਾਹ ਜੀ ਵਾਹ। ਤੇ ਬੇਨਤੀ ਆ ਪਰਵਿੰਦਰ ਪਹਿਲਵਾਨ ਜੀ ਮੰਚ ਦੇ ਅੱਗੇ ਆ ਜਾਓ ਜੀ। ਪਰਵਿੰਦਰ ਪਹਿਲਵਾਨ ਜੀ ਨੂੰ ਬੇਨਤੀ ਆ ਉਹ ਮੰਚ ਦੇ ਅੱਗੇ ਆ ਜਾਓ, ਕਿਉਂਕਿ ਤੁਸੀਂ ਵੱਡੇ ਪਹਿਲਵਾਨ ਹੋ, ਅਸੀਂ ਗੇੜਾ ਤੁਹਾਤੋਂ ਸ਼ੁਰੂ ਕਰਵਾਉਣਾ ਹੈ। ਪਰਵਿੰਦਰ ਪਹਿਲਵਾਨ ਤੇ ਦੂਜੇ ਪਾਸੇ ਮੈਂ ਬੇਨਤੀ ਕਰੂੰਗਾ ਸਾਡੇ ਪਾਲਾ ਪਹਿਲਵਾਨ ਜੀ ਜੱਖੇਵਾਲ ਪਹਿਲਵਾਨ ਜੀ ਆ ਜਾਓ। ਜਤਿੰਦਰ ਪਹਿਲਵਾਨ ਜੀ ਪਥਰੜੀ ਜੱਟਾਂ, ਰਵੀ ਪਹਿਲਵਾਨ ਜੀ ਰੌਣੀ, ਇਹ ਚਾਰੇ ਪਹਿਲਵਾਨ ਮੰਚ ਦੇ ਅੱਗੇ ਆ ਜਾਓ ਜੀ। ਮੈਂ ਬੇਨਤੀ ਕਰੂੰਗਾ ਤੇ ਚਾਰੇ ਪਹਿਲਵਾਨਾਂ ਦਾ ਗੇੜਾ ਲਵਾਇਆ ਜਾਣਾ ਹੈ, ਕਿਉਂਕਿ ਝੰਡੀ ਦੀ ਰਸਮ ਅਦਾ ਹੋਣੀ ਹੈ। ਇਹ ਜਿੰਨੇ ਵੀ ਇਤਿਹਾਸਕ ਤੇ ਮਹਾਨ ਕੁਸ਼ਤੀ ਦੰਗਲ ਕਰਵਾਏ ਜਾਂਦੇ ਨੇ, ਸਭ ਤੋਂ ਪਹਿਲਾਂ ਝੰਡੀ ਵਾਲੇ ਪਹਿਲਵਾਨਾਂ ਦੀ ਗੇੜੀ ਲਵਾਈ ਜਾਂਦੀ ਹੈ। ਜਿਹੜੇ ਦਰਸ਼ਕ ਵੀ ਨੇ ਇਹਨਾਂ ਦਾ ਪਹਿਲਾ ਮਾਣ ਕਰ ਦਿੰਦੇ ਨੇ, ਕਿਉਂਕਿ ਸ਼ਾਮ ਨੂੰ ਫਿਰ ਜ਼ਿਆਦਾ ਜਿਹੜੇ ਦਰਸ਼ਕ ਵੀਰ ਨੇ, ਕਿਉਂਕਿ ਹਨੇਰਾ ਹੋ ਜਾਂਦਾ ਹੈ, ਪਹਿਲਵਾਨਾਂ ਦਾ ਮਾਣ ਸਨਮਾਨ ਨਹੀਂ ਕਰ ਸਕਦੇ। ਹੁਣ ਚਾਰੇ ਪਹਿਲਵਾਨ ਸੰਗਤਾਂ ਦੇ ਗੋਲ ਦੀ ਗੇੜਾ ਲਾਉਣਗੇ, ਆਪਾਂ ਝੰਡੀ ਦੀ ਰਸਮ ਅਦਾ ਕਰਨੀ ਹੈ। ਵਾਹ ਜੀ ਵਾਹ। ਜਿਵੇਂ ਜਿਵੇਂ ਪਹਿਲਵਾਨ ਨਾਮ ਜਿਹੜੇ ਝੰਡੀ ਵਾਲੇ ਪਹਿਲਵਾਨਾਂ ਦੇ ਨਾਮ ਜਿਹੜੇ ਲਏ ਗਏ ਹੈ, ਉਧਰੋਂ ਸਾਰੀ ਪ੍ਰਬੰਧਕੀ ਕਮੇਟੀ ਸਰਵ ਯੂਥ ਕਲੱਬ ਨੂੰ ਬੇਨਤੀ ਹੈ ਵੀ ਇਹਨਾਂ ਸਾਰੇ ਪਹਿਲਵਾਨਾਂ ਦਾ ਜਿਹੜਾ ਮਾਣ ਸਨਮਾਨ ਉਹ ਸਰੋਪਾਓ ਪਾ ਕੇ ਆਪਾਂ ਮਾਣ ਸਨਮਾਨ ਦੇ ਨਾਲ ਪਹਿਲੀ ਜਿਹੜੀ ਗੇੜੇ ਦੀ ਰਸਮ ਜਿਹੜੀ ਉਹ ਕਰ ਦਈਏ, ਉਹ ਸਾਰੀ ਪ੍ਰਬੰਧਕੀ ਕਮੇਟੀ ਨੂੰ ਬੇਨਤੀ ਹੈ। ਠੀਕ ਹੈ ਜੀ। ਹਾਂਜੀ ਮੈਂ ਬੇਨਤੀ ਕਰਦਾ ਮਾਗੜ ਸਾਹਿਬ ਜੀ, ਢੋਲੀ ਕਮੇਟੀ ਇੱਕ ਮਿੰਟ ਢੋਲ ਬੰਦ ਕਰ, ਆਪਾਂ ਗੇੜਾ ਸ਼ੁਰੂ ਕਰਵਾ ਦਈਏ। ਮੈਂ ਬੇਨਤੀ ਕਰਦਾ ਜੀ ਸਾਡੇ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ, ਅਵਤਾਰ ਸਿੰਘ ਪਹਿਲਵਾਨ ਜੀ ਆਪਾਂ ਗੇੜਾ ਸ਼ੁਰੂ ਕਰਵਾਈਏ, ਇਹਨਾਂ ਦਾ ਮਾਣ ਸਨਮਾਨ ਕਰਕੇ ਸਾਡੇ ਪ੍ਰਧਾਨ। ਹਾਂਜੀ ਹਾਂਜੀ ਸਾਰੀ ਪ੍ਰਬੰਧਕੀ ਕਮੇਟੀ ਆ ਰਹੀ ਹੈ। ਠੀਕ ਹੈ ਜੀ, ਠੀਕ ਹੈ। ਇੱਕ ਮਿੰਟ ਤੋਂ ਪਹਿਲਾਂ ਸਾਰੀ ਪ੍ਰਬੰਧਕੀ ਕਮੇਟੀ ਦੇ ਚਰਨਾਂ ਦੇ ਵਿੱਚ ਗੁਜ਼ਾਰਿਸ਼ ਹੈ, ਚਾਰੋਂ ਝੰਡੀ ਦੇ ਮੱਲ ਜਿਹੜੇ ਅਖਾੜਾ ਪਾਸ਼ਾ ਦੇ ਸਟੇਜ ਦੇ ਸਾਹਮਣੇ ਖੜ ਗਏ ਹੈ। 51,000 ਦੇ ਉੱਤੇ 51,000 ਦੇ ਉੱਤੇ ਵੱਡੀਆਂ ਝੰਡੀਆਂ ਦੀ ਗੱਲ ਹੋਣੀ ਹੈ। ਬਾਈ ਹਰਿੰਦਰ ਮੰਗਟ, ਬਾਈ ਹਰਮਨ ਮੰਗਟ, ਸਾਰੀ ਪ੍ਰਬੰਧਕੀ ਕਮੇਟੀ ਸਰੋਪਾਓ ਪਾ ਕੇ ਗੇੜੇ ਦੀ ਰਸਮ ਜਿਹੜੀ ਨਾਲ ਅਖਾੜਾ ਪਾਸ਼ਾ ਦੇ ਵਿੱਚ ਹੋ ਕੇ ਜਿਹੜੇ ਕਰਵਾ ਦੇਣਗੇ। ਵਾਕਈ ਦੁਨੀਆ ਦੇ ਬਲੀ ਮੱਲਾਂ ਦਾ ਵੱਡਾ ਮੱਲ ਯੁੱਧ ਜਿਹੜਾ ਪਿੰਡ ਟੋਡਰਪੁਰ ਦੀ ਧਰਤੀ ਤੇ ਵੱਡਾ ਗਲਾਬ ਖੇਡਦਾ ਹੈ। ਐਨ ਜੇ ਗੱਲ ਕਰੀਏ ਇੱਕ ਤੋਂ ਇੱਕ ਵੱਧ ਕੇ ਮੱਲ ਜਿਹੜੇ ਸੱਦੇ ਆ ਸਾਡੇ ਭਰਾਵਾਂ ਨੇ, ਸੋ ਵੱਡਾ ਧੰਨਵਾਦ ਸਰਵ ਯੂਥ ਕਲੱਬ ਪਿੰਡ ਟੋਡਰਪੁਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਧਰਤੀ ਔਰ ਦੁਨੀਆ ਦੇ ਬਲੀ ਪੁੱਤ ਜਿਹੜੇ ਆਏ ਨੇ ਅੱਜ ਵਿੱਚ ਅਖਾੜੇ ਵੱਡੇ ਇਤਿਹਾਸਾਂ ਵਾਲੀ ਗੱਲ ਕਰ ਰਹੇ ਆ। ਹਾਂਜੀ ਨਾਜ਼ਰ ਪਹਿਲਵਾਨ ਜੀ ਅਗਲੀ ਕੁਸ਼ਤੀ ਬੋਲ ਦਿਓ। ਲਓ ਜੀ ਝੰਡੀ ਵਾਲੇ ਪਹਿਲਵਾਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ ਤੇ ਸ਼ਰੋਪਾ ਦੇ ਕੇ ਨਾ ਪਹਿਲਵਾਨਾਂ ਨੂੰ ਮਾਣ ਦਿੱਤਾ ਜਾ ਰਿਹਾ ਹੈ। ਹੁਣ ਇਹ ਪਹਿਲਵਾਨ ਗੇੜਾ ਸ਼ੁਰੂ ਕਰਨਗੇ, ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਇਹਨਾਂ ਦਾ ਵੱਧ ਚੜ ਕੇ ਮਾਣ ਸਨਮਾਨ ਕਰਨਾ ਹੈ। ਕੋਈ ਐਸਾ ਹੱਥ ਨਾ ਹੋਵੇ ਜਿਹੜਾ ਪਹਿਲਵਾਨਾਂ ਦਾ ਮਾਣ ਸਨਮਾਨ ਨਾ ਕਰੇ ਜੀ। ਵਾਹ ਜੀ ਵਾਹ। ਉਧਰ ਸਨਮਾਨ ਜਿਹੜਾ ਕੀਤਾ ਜਾ ਰਿਹਾ ਸਾਰੇ ਪਹਿਲਵਾਨਾਂ ਦਾ। ਉਧਰ ਸਹਿਯੋਗੀ ਸੱਜਣ ਬਾਈ ਮਨੀ ਭੰਗਾਣੀਆਂ, ਬਾਈ ਖੁਸ਼ੀ ਚੋਪੜਾ, ਰਾਜਵੀਰ ਚੋਪੜਾ, ਸਤਵਿੰਦਰ ਚੋਪੜਾ, ਜ਼ਿੰਦਗੀ ਦੇ ਪਿਆਰੇ ਯਾਰ ਜਿਹੜੇ ਅੱਜ ਦੇ ਕੁਸ਼ਤੀ ਦੰਗਲ ਦੇ ਲਈ ਵੱਡੇ ਸਹਿਯੋਗੀ ਸੱਜਣ ਨੇ ਨੇਪਰੇ ਹੈ। ਸੋ ਵੱਡਾ ਧੰਨਵਾਦ ਹੈ ਅੱਜ ਦੇ ਕੁਸ਼ਤੀ ਦੰਗਲ ਦਾ, ਜਿਨ੍ਹਾਂ ਨੇ ਸਿਰਮੌਰ ਕੁਸ਼ਤੀ ਦੰਗਲ ਐਨ ਜੇ ਗੱਲ ਕਰੀਏ ਆਪਣੇ ਪਿੰਡ ਦੇ ਵਿੱਚ ਉਹ ਬਣਾਇਆ ਹੈ। ਸੋ ਵੱਡਾ ਧੰਨਵਾਦ ਹੈ। ਉਧਰ ਚਾਰ ਦੇ ਚਾਰੋਂ ਵੱਲਾਂ ਦੇ ਸਰੋਪਾਓ ਪਾ ਕੇ ਬਾਈ ਹਰਿੰਦਰ ਮੰਗਟ, ਬਾਈ ਹਰਮਨ ਮੰਗਟ ਦੇ ਸਰਵ ਯੂਥ ਕਲੱਬ ਪਿੰਡ ਟੋਡਰਪੁਰ ਦੀ ਸਾਰੀ ਟੀਮ ਵੱਡੀ ਜਿਹੜੀ ਸ਼ਲਾਘਾ ਕਰਦੇ ਜਾ ਰਹੇ ਹੈ। ਔਰ ਨਾਲ ਹੀ ਜਿਹੜੇ ਢੋਲੀ ਹੋ ਜਾਣਗੇ ਔਰ ਗੇੜਾ ਲੱਗੇਗਾ ਔਰ ਉਸ ਤੋਂ ਬਾਅਦ ਮੱਲ ਯੁੱਧ ਦੀ ਵੱਡੀ ਗੱਲਬਾਤ ਜਿਹੜੀ ਇਸ ਅਖਾੜਾ ਬਾਦਸ਼ਾਹ ਦੇ ਵਿੱਚ ਕੀਤੀ ਜਾਏਗੀ। ਗੱਲਾਂ ਸਮੇਂ ਦੀਆਂ ਹੋਣਗੀਆਂ ਕਿ ਸਮਾਂ ਸਮਰੱਥ ਹੈ, ਇਹਨਾਂ ਸਾਹਾਂ ਦੀ ਡੋਰ ਬਾਬੇ ਨਾਨਕ ਦੇ ਹੱਥ ਹੈ। ਵਾਕਈ ਸਮਾਂ ਸਮਰੱਥ ਹੈ। ਹਾਂਜੀ ਪਹਿਲਵਾਨ ਜੀ ਕੁਸ਼ਤੀਆਂ ਬੰਦ ਹੋ ਗਈਆਂ, ਕੁਸ਼ਤੀ ਕੰਟੀਨਿਊ ਕਰਾ ਦਿਓ ਔਰ ਕੁਸ਼ਤੀ ਬੋਲ ਦਿਓ ਜੀ। ਹਾਂਜੀ ਕਾਤੀਆ ਡੂਮਸੇੜੀ, ਕਾਤੀਆ ਪਹਿਲਵਾਨ ਜੀ ਆ ਜਾਓ ਫਿਰ ਖਾੜੇ ਪਾਤਸ਼ਾਹ ਦੀ ਹਜ਼ੂਰੀ ਚ। ਗੱਗੀ ਜੱਖੇਵਾਲ, ਜਤਿੰਦਰ ਪਹਿਲਵਾਨ ਜੀ ਡੂਮਸੇੜੀ, ਹਰਪ੍ਰੀਤ ਪਹਿਲਵਾਨ ਸ੍ਰੀ ਚਮਕੌਰ ਸਾਹਿਬ। ਜਤਿੰਦਰ ਡੂਮਸੇੜੀ, ਹਰਪ੍ਰੀਤ ਪਹਿਲਵਾਨ ਸ੍ਰੀ ਚਮਕੌਰ ਸਾਹਿਬ।
हेलो लो जी, गल भलवानी दी हो रही है ते गल किसानी दी हो रही है। गल सरकार नाल किदां करदे हैं, कहंदा असीं हारदे नहीं, जितांगे जरूर सरकारे। सानू याद नहीं शहीद दिल्ली बार्डरां दे सारे, बड़े आए अवदाली चढ़ चढ़ के, साडे डंगे मुड़े नहीं दुबारे। असीं हारदे नहीं, जितांगे जरूर सरकारे। तड़फ दी मां दी भी कुख तैनू दिखी नहीं, सड़कां ते जम्मे बच्चे धुप तैनू दिखी नहीं। कहंदा वाल विंगा किवें हो जू, तीर वाला बाबा नाले खंडे वाला बाबा, बाबा नानक भी नाले। असीं हारदे नहीं, जितांगे जरूर सरकारे। किड्डा वड्डा है किसान, दसो किहड़ा इहनू नापू जी। गूंजदे जयकारियां च पिंड लाश आई बापू दी। तू अणखी पंजाब नू वंगारिया, झंडे असीं गड्ड ते जवारे। असीं हारदे नहीं, जितांगे जरूर सरकारे। वाकई साडा वीर खान उच्चा पिंड के असीं हारदे नहीं, जितांगे जरूर सरकारे। उधर सारे दर्शकों के चरणों दे विच बेनती है कि झंडियां ते आउणा बड़ा मुश्किल है। वड्डी महंगी डाइट ते वड्डी महंगी खुराक है और दिन रात जिहड़ी मेहनत करनी पैंदी है, फिर किते मल झंडियां ते आउंदे है। सो सारे दर्शक वीरां दे चरणों दे विच बेनती है, थोड़े विचों थोड़ा बहुते विचों बहुता सारे मल्लां दा सत्कार करियो, क्योंकि पहला कुश्ती दंगल है। जे गल करिए बड़ियां टॉप दी कुश्तियां बाई हरिंदर ते बाई हरमन मांगट होना ने वो बनी है। सो सारे दर्शक वीरां दे चरणों दे विच गुजारिश है कि वध तो वध मान सत्कार जिहड़ा चार दे चारों वाला दा आपां करना है। हाँ जी नाज़र परवान। कातिया डूमसेड़ी गग्गी जखेवाल दे विचकार कुश्ती शुरू हो गई है। जतिंदर डूमसेड़ी हरप्रीत चमकौर साहब। जतिंदर किहड़ा हाथ खड़ा करो, ठीक है जी, करो कुश्ती शुरू जी। वाकई जतिंदर डूमसेड़ी ते हरप्रीत चमकौर साहब की टक्कर। वाडा कुश्ती दंगल अज दे कुश्ती दंगल दे वड्डे नज़ारे है। उधर पनैचा दंगल कमेटी भी साडे दरम्यान पुजी है। सारे ऐन जे गल करिए सरमौर जेडे शख्स पुजे है, जिथे पनैचा दे विच थोड़े दिन पहला जिहड़ा वड्डा कुश्ती दंगल होया है। ऐन जे गल करिए अमरत गोड़बाग ते जस्से ते कमल डूमसेड़ी दे विचकार जिहड़ी 1,75,000 ते वड्डी कुश्ती दी बात जिहड़ी हुई है पनैचा दी धरती। आयन जे गल करिए सारी प्रबंधक कमेटी साडे दरम्यान पुजी है, सो वड्डा वेलकम है। आयन जे गल करिए वड्डा धन्नवाद है। उधर भलवान जी साइड ते हो जो, लाइव दे सामने जिहड़ा आपां वो कैप्चर दे विच प्रॉब्लम आ रही है, सारे वीर जिहड़े ध्यान देणगे। उधर चमकौर साहब वाले मल दे आयन जे गल करिए दूसरे मल विचकार वड्डी टक्कर है। भाई गुरविंदर गगड़वाल मक्खण अकबरपुर, गुरविंदर गगड़वाल मक्खण अकबरपुर। जिवें नाम सुनता है सारे पहलवान जिहड़े नोट करनगे, उसे तरह आपां अखाड़ा बादशाह दे विच पुजांगे। उधरों सरदार हरचंद सिंह जी मांगट, जीत सिंह जी रामगढ़, दर्शन सिंह बौंदली, जगतार सिंह जी गंडुआ, गुरजंट सिंह, गुरमेल सिंह जी कोटले तो और जसवंत सिंह मनैला, रणधीर सिंह, बहादुर सिंह मांगट, सरपंच भट्टियां तो सादा सिंह जी, हरजिंदर सिंह जी भट्टियां, स्वर्ण सिंह जी भागो माजरा, सारे वीर जी दे स्टेज दे उत्ते विराजमान है। सो वड्डा धन्नवाद है। अज दे कुश्ती दंगल दे उत्ते वड्डा वेलकम है। अज दे कुश्ती दंगल दा वड्डा सरमाउर जिहड़ा मुੱਢ बनिया साडे भरावां दे नाल। उधर चलदी हुई कुश्ती और दर्शक जुड़े बेशुमार के चलदी हुई कुश्ती ते दर्शक जुड़े बेशुमार। वाकई दो कुश्तियां दो जित्तां हारां दे लई ऐन खड़दे जा रहे ने कि देखो विच खड़े मल और लड़दे जा रहे ने कि देखो विच खड़े मल के लड़दे जा रहे ने। आ दुनिया दे बली योधे के घुल के बड़े महान के त्रेता द्वापर सतयुग सी एदी वखरी पहचान। आ कलयुग च चीमिया रब ने तैथों कलम चलाई है कि मल्ला सिर ते मल्ली दी आ मल्ली दी फुल चढ़ाई है कि मल्ला सिर मल्ली दी। वाकई मल्ली दी फुल चढ़ाई है। वाकई टोडरपुर पिंड है साडे यारां दा, भाई हरमंदर ते भाई हरमन होना दा पिंड है और बड़ा मेला लगे है। वाकई वड्डा कुश्ती दंगल। हाँ जी नाज़र परवान। हेलो वाह जी। उधर डूमसेड़ी वाला भी जगह और दूसरे पासे चमकौर साहब वाला सिंह किंग के गुरु के खालसे वखरी धम रचा रहे ने। टोडरपुर की धरती नूं वड्डे इतिहास रचा रहे ने। टोडरपुर की धरती च वड्डे इतिहासां वाली गल
ਹੋ ਰਹੀ ਹੈ ਵਿੱਚ ਅਖਾੜੇ ਦੇ ਚੱਕ ਥਲ। ਵਾਕਈ ਵੱਡੇ ਇਤਿਹਾਸਾਂ ਵਾਲੀ ਗੱਲ। ਐਨ ਜੇ ਗੱਲ ਕਰੀ ਅੱਜ ਦੇ ਕੁਸ਼ਤੀ ਦੰਗਲ ਦਾ ਵੱਡਾ ਨਜ਼ਾਰਾ ਹੈ। ਵਾਕਈ ਚੱਲਦਾ ਸਿੰਘ ਜੀ ਕਿੰਗ ਐਨ ਡਿਫੈਂਸ ਤੇ ਕਦੇ ਧੌਣ ਮਾਰਦਾ ਕਦੇ ਧੱਕਾ ਮਾਰਦਾ ਹੈ। ਵੱਡੇ ਐਨ ਜੇ ਗੱਲ ਕਰੀਏ ਲੋਰਾਂ ਨਾਲ ਵਿੱਚ ਅੰਬਰਾਂ ਨੂੰ ਲੋਰ ਚਾੜਦਾ ਹੈ, ਕਦੇ ਧੌਲ ਮਾਰਦਾ ਕਦੇ ਕੁੰਡਾ ਮਾਰਦਾ ਹੈ। ਐਨ ਸਿੰਘ ਜੀ ਕਿੰਗ ਸਿਰਾ ਕਰਾ ਰਿਹਾ ਹੈ ਕਿ ਲੱਲਾ ਬੇਗ ਵਰਗਿਆਂ ਦੇ ਦੇਖ ਹੰਕਾਰ ਝਗਾ ਦਿੱਤੇ, ਕਿ ਅੱਖ ਦੀ ਘੂਰ ਨਾਲ ਜਿਨ੍ਹਾਂ ਨੇ ਦੇਖ ਵੈਰੀ ਭਜਾ ਦਿੱਤੇ, ਕਿ ਗਵਾਲੀਅਰ ਦੇ ਕਿਲੇ ਚੋਂ 51 ਰਾਜੇ ਛਡਾ ਦਿੱਤੇ, ਕਿ ਮੁਗਲਾਂ ਦੇ ਇੱਕ ਸਮੇਂ ਜਿਨ੍ਹਾਂ ਛੱਕੇ ਛਡਾ ਦਿੱਤੇ। ਫੜ ਮੀਰੀ ਪੀਰੀ ਦਿਖਾ ਕੇ ਜੋ ਦੁਨੀਆ ਨੂੰ ਵੱਲ ਨੇ ਆ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੁਨੀਆ ਦੇ ਅਜੇ ਤੂੰ ਮੱਲ ਨੇ। ਇੱਕ ਤਾੜੀ ਮਾਰ ਦਿਓ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਂ ਦੇ ਉੱਤੇ। ਦੁਨੀਆ ਦੇ ਅਜੇ ਤੂੰ ਮੱਲਾਂ ਦੀ ਜਿਹੜੀ ਪਿਰਤ ਚੱਲ ਰਹੀ ਹੈ ਜੇ ਟੋਡਰਪੁਰ ਦੀ ਧਰਤੀ ਤੇ ਵੱਡਾ ਦੰਗਲ। ਹਾਂਜੀ ਨਾਜ਼ਰ ਭਲਵਾਨ ਜੀ ਛੇੜੋ। ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਕੁਸ਼ਤੀ ਇਤਿਹਾਸ ਦੀ ਗੱਲ ਚੱਲ ਰਹੀ ਹੈ। ਇਸ ਕੁਸ਼ਤੀ ਨੂੰ ਮਾਣ ਬਖਸ਼ਿਆ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ। ਗੋਇੰਦਵਾਲ ਦੀ ਪਵਿੱਤਰ ਧਰਤੀ ਦੇ ਉੱਤੇ, ਜਿਹੜੀ ਗੋਇੰਦਵਾਲ ਦੀ ਧਰਤੀ ਸੀ ਇੱਕ ਗੋਂਦੇ ਖੱਤਰੀ ਦੀ ਧਰਤੀ ਸੀ। ਇਹਨੂੰ ਇਨਾਮ ਦੇ ਵਿੱਚ ਸਰਕਾਰ ਵੱਲੋਂ ਮਿਲੀ ਹੋਈ ਸੀ। ਨਗਰ ਵਸਾਉਣਾ ਚਾਹੁੰਦਾ ਸੀ। ਨਗਰ ਵਸਾਉਣ ਦੀ ਨੀਅਤ ਨਾਲ ਉਹ ਦਿਨੇ ਕਹਿੰਦੇ ਕੰਧਾਂ ਕੋਟ ਕਰਿਆ ਕਰੇ, ਰਾਤ ਨੂੰ ਭੂਤਾਂ ਢਾ ਦਿਆ ਕਰਨ। ਦਿਨੇ ਕੰਧਾਂ ਕੋਟ ਕਰਿਆ ਕਰੇ, ਰਾਤ ਨੂੰ ਭੂਤਾਂ ਢਾ ਦਿਆ ਕਰਨ। ਬੜਾ ਦੁਖੀ ਹੋਇਆ, ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਵਿੱਚ ਪਹੁੰਚਿਆ, ਬੇਨਤੀ ਕੀਤੀ। ਜਿਸ ਵੇਲੇ ਬੇਨਤੀ ਕਰ ਰਿਹਾ ਸੀ, ਬੱਲੇ ਵਾਹ ਕਾਤੀਆ ਡੂਮ ਛੇੜੀ। ਐਨ ਜੇ ਗੱਲ ਕਰੀਏ ਸਿਰਾ ਕਰਾਦਾ ਔਰ ਧਰਤੀ ਤੱਕ ਨੌਜਵਾਨ ਲੰਬਾ ਪਾਦਾ। ਇੱਕ ਤਾੜੀ ਮਾਰ ਦੋ, ਕਾਤੀਆ ਡੂਮ ਛੇੜੀ ਨੇ ਸਿਰਾ ਕਰਾਦਾ। ਟੋਡਰਪੁਰ ਦੀ ਧਰਤੀ ਤੇ ਵੱਡਾ ਇਤਿਹਾਸ ਰਚਾਤਾ ਹੈ। ਹਾਂਜੀ ਭਲਵਾਨ ਜੀ। ਆਪ ਵੀ ਗੁਰਵਿੰਦਰ ਗਗੜਵਾਲ ਮੱਖਣ ਮਲਕਪੁਰ। ਉਧਰ ਦਰਸ਼ਨ ਸਿੰਘ ਜੀ ਬੌਂਦਲੀ ਪੱਤਰਕਾਰ ਭਾਈਚਾਰੇ ਤੋਂ ਪੁੱਜੇ ਆ, ਵੱਡਾ ਧੰਨਵਾਦ। ਨਾਲ ਸੁਖਦੀਪ ਸਿੰਘ ਜੀ ਬਹਾਦਰਪੁਰ 500 ਰੁਪਏ ਦੇ ਨਾਲ ਵੱਡਾ ਮਾਨ ਸਨਮਾਨ ਕਰਦੇ ਆ। ਔਰ ਕੁਸ਼ਤੀ ਦੰਗਲ ਦੀ ਸਾਰੀ ਪ੍ਰਬੰਧਕੀ ਟੀਮ ਦਾ ਸਰਵ ਯੂਥ ਕਲੱਬ ਪਿੰਡ ਟੋਡਰ ਵੱਲੋਂ, ਸਾਰੇ ਟੋਡਰਪੁਰ ਵੱਲੋਂ ਸਾਰੇ ਵੀਰਾਂ ਦਾ ਵੱਡਾ ਧੰਨਵਾਦ। ਹਾਂਜੀ ਮੋਹਨ ਸਿੰਘ ਸਾਬਕਾ ਪੰਚ ਸਾਹਿਬ ਸਟੇਜ ਦੇ ਸੰਪਰਕ ਬਣਾਉਣ। ਰਣਜੀਤ ਰੋਪੜ ਅਮਨ ਚਮਕੌਰ ਸਾਹਿਬ। ਰਣਜੀਤ ਰੋਪੜ ਅਮਨ ਚਮਕੌਰ ਸਾਹਿਬ ਇਹ ਵੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚੋ। ਝੰਡੀ ਵਾਲੇ ਪਹਿਲਵਾਨ ਗੇੜਾ ਲਾ ਰਹੇ ਨੇ। ਸੰਗਤ ਨੂੰ ਬੇਨਤੀ ਇਹਨਾਂ ਦਾ ਵੱਧ ਚੜ ਕੇ ਮਾਨ ਸਨਮਾਨ ਕਰੋ। ਰਣਜੀਤ ਰੋਪੜ ਹੱਥ ਖੜਾ ਕਰੋ। ਅਮਨ ਚਮਕੌਰ ਸਾਹਿਬ ਉਧਰੋਂ ਸਵਰਗਵਾਸੀ ਗਿਆਨ ਸਿੰਘ ਮਾਂਗੜ ਬਰਦਰ ਹੈ ਭਾਈ ਹਰਿੰਦਰ ਸਿੰਘ ਮਾਂਗੜ ਦਾ। ਐਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਬਾਈ, ਪਰ 500 ਦੀ ਯਾਦ ਦੇ ਵਿੱਚ ਝੰਡੀ ਵਾਲੇ ਮੱਲਾਂ ਨੂੰ ਜਿਹੜਾ ਦਿੱਤਾ ਹੈ ਭਾਈ ਹਰਵਿੰਦਰ ਜਾਣਕਾਰੀ ਜੇ ਵਾਅਦਾ ਕਰਦਾ ਕਿ ਜੀਮਿਆ ਕਿ 500 ਰੁਪਏ ਦੇ ਨਾਲ ਵੱਡਾ ਸਨਮਾਨ ਕਰਾਂਗੇ। ਬਾਹਰ ਸਵਰਗਵਾਸੀ ਗਿਆਨ ਸਿੰਘ ਮਾਂਗੜ ਉਹਨਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਅੱਜ ਦੇ ਕੁਸ਼ਤੀ ਦੰਗਲ ਦੇ ਵਿੱਚ ਵੱਡੀ ਜਿਹੜੇ ਮਾਣ ਸਤਿਕਾਰ ਉਹ ਕਰਦੇ ਜਾ ਰਹੇ ਆ ਸਾਡੇ ਭਰਾ। ਉਧਰ ਸਹਿਯੋਗੀ ਸੱਜਣ ਬਾਈ ਮਨੀ ਭਗਾਣੀਆਂ, ਖੁਸ਼ੀ ਚੋਪੜਾ, ਰਾਜਵੀਰ ਚੋਪੜਾ, ਸੁਖਵਿੰਦਰ ਚੋਪੜਾ ਸਾਡੇ ਵੀਰ ਵੱਡੇ ਧੰਨਵਾਦੀਆਂ ਹੈ ਜਿਨ੍ਹਾਂ ਨੇ ਵੱਡੇ ਸਹਿਯੋਗ ਜਿਹੜੇ ਕੀਤੇ ਅੱਜ ਦੇ ਕੁਸ਼ਤੀ ਦੰਗਲ ਦਾ। ਵਾਕਈ ਚੱਲਦੀਆਂ ਹੋਈਆਂ ਕੁਸ਼ਤੀਆਂ ਦਾ ਦੇਖੋ ਬੇਸ਼ੁਮਾਰ ਮੇਲਾ ਲੱਗਿਆ ਹੈ ਔਰ ਵਾਕਈ ਚੱਲਦਾ ਹੋਇਆ ਕੁਸ਼ਤੀ ਦੰਗਲ। ਉਧਰ ਚਾਰਾਂ ਦੇ ਚਾਰ ਮੱਲ ਜਿਹੜੇ ਵੱਡੇ ਸਤਿਕਾਰਾਂ ਵਾਲੀ ਗੱਲ ਹੈ ਔਰ ਗੇੜਾ ਲਾ ਰਹੇ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਮਾਣ ਸਤਿਕਾਰ ਜਿਹੜਾ ਇਹਨਾਂ ਮੱਲਾਂ ਦਾ ਆਪਾਂ ਕਰ ਦਿਆਂਗੇ ਕਿ ਬੇਨੀਤੇ ਬੰਦੇ ਕਦੇ ਰੱਜਦੇ ਨਹੀਂ ਹੁੰਦੇ, ਬਿਨਾ ਬਾਜੇ ਗਾਜੇ ਵਿਆਹ ਕਦੇ ਸੱਜਦੇ ਨਹੀਂ ਹੁੰਦੇ, ਕਿ ਰੂੜੀ ਖਾਦੀ ਕੀ ਰੀਸ ਕਰਨੀ ਚੀਮਾ, ਰੀਸ ਕਰਨੀ ਰਸਾਇਣਕ ਖਾਦਾਂ ਨੇ, ਕਿ ਸੱਚ ਕਿਹਾ ਸਿਆਣਿਆਂ ਨੇ ਕਿ ਸਦਾ ਨੀਤਾਂ ਨੂੰ ਮੁਰਾਦਾਂ ਨੇ, ਕਿ ਸੱਚ ਕਿਹਾ ਸਿਆਣਿਆਂ ਨੇ ਕਿ ਸਦਾ ਨੀਤਾਂ ਨੂੰ ਮੁਰਾਦਾਂ ਨੇ। ਵਾਕਈ ਭਾਈ ਹਰਿੰਦਰ ਹੋਣਾ ਦੇ ਵਾਕਈ ਐਨ ਜੇ ਗੱਲ ਕਰੀਏ ਹਰਮਨ ਮਾਂਗੜ ਹੋਣਾ ਦੇ ਨੀਤਾਂ ਨੂੰ ਮੁਰਾਦਾਂ ਲੱਗੀਆਂ। ਅੱਜ ਦੇ ਕੁਸ਼ਤੀ ਦੰਗਲ ਦਾ ਵੱਡਾ ਜਿਹੜਾ ਮੁੱਢ ਬਣਿਆ ਗਿਆ ਹੈ ਆ ਸਰਵ ਯੂਥ ਕਲੱਬ ਪਿੰਡ ਟੋਡਰਪੁਰ ਦੀ ਧਰਤੀ ਨੂੰ ਵੱਡਾ ਮੇਲਾ ਜਿਹੜਾ ਉਹ ਛਿੜ ਗਿਆ। ਹਾਂਜੀ ਨਾਜ਼ਰ ਭਲਵਾਨ ਜੀ। ਵਾਹ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਪੰਚ ਸਵਰਨ ਸਿੰਘ ਜੀ ਪੱਟੀਆਂ ਵਾਲੇ। ਸਰਪੰਚ ਸਵਰਨ ਸਿੰਘ ਜੀ ਪੱਟੀ ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ
100 ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਸਰਪੰਚ ਸਵਰਨ ਸਿੰਘ ਜੀ ਭੱਟੀਆਂ ਉਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਆ। ਸਾਡੀ ਕਮੇਟੀ ਤੋਂ ਖੁਸ਼ ਹੋ ਕੇ, ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦਾ ਵੱਡਾ ਮਾਨ ਸਨਮਾਨ ਕਰ ਰਹੇ ਨੇ। ਵਾਹਿਗੁਰੂ ਨੇਕ ਕਮਾਈਆਂ 'ਚ ਵਾਧਾ ਕਰੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਵਾਹ ਜੀ ਵਾਹ। ਉਧਰ ਸਰਪੰਚ ਦਰਸ਼ਨ ਸਿੰਘ ਜੀ ਪਨੇਜਾ, ਸੁਰਮੁਖ ਸਿੰਘ ਜੀ ਪੰਚ ਸਾਹਿਬ ਔਰ ਸਵਰਨ ਸਿੰਘ ਜੀ, ਸਰਪੰਚ ਹਰਵਿੰਦਰ ਸਿੰਘ ਜੀ ਲੋਹਾਰ ਮਾਜਰਾ, ਜਸਵੰਤ ਸਿੰਘ ਜੀ ਧਾਰੀਵਾਲ, ਜਸਵਿੰਦਰ ਸਿੰਘ ਜੀ ਧਾਰੀਵਾਲ, ਸੁਖਮਨ ਪ੍ਰੀਤ ਸਿੰਘ ਜੀ, ਜਸਪਾਲ ਸਿੰਘ ਜੀ ਵੱਡੇ ਸਪਾਂਸਰ ਨੇ ਅੱਜ ਦੇ ਕੁਸ਼ਤੀ ਦੰਗਲ ਦੇ, ਜਿਨ੍ਹਾਂ ਨੇ ਐਨ ਵੱਡੀ ਸਰਮਾਰ ਕੁਸ਼ਤੀ ਨੂੰ ਵਾਢਾ ਮੁੱਢ ਬੰਨਿਆ। ਉਧਰ ਢੋਲੀਆਂ ਨੇ ਵੀ ਜਿਹੜਾ ਸਿਰਾ ਕਰਾਇਆ ਪਿਆ ਹੈ, ਐਨ ਚੰਨ ਦੇਖੋ ਅੰਬਰਾਂ ਤੇ ਚੜਾਇਆ ਪਿਆ ਹੈ ਔਰ ਵੱਡਾ ਸਤਿਕਾਰ ਬਾਈ ਜਤਿੰਦਰ ਪਥਰੇੜੀ ਦਾ। ਐਨ ਜੇ ਗੱਲ ਕਰੀਏ ਇਸ ਨਗਰ ਦੇ ਨਾਲ ਵੱਡੀ ਰਿਸ਼ਤੇਦਾਰੀ ਹੈ, ਵਾਕਈ ਰਿਸ਼ਤੇਦਾਰੀ ਦੇ ਪਿੰਡ ਦੇ ਵਿੱਚ ਅੱਜ ਵੱਡਾ ਮੇਲਾ ਕਰਾਇਆ ਸਾਡੇ ਭਰਾ ਨੇ। ਸੋ ਵੱਡਾ ਧੰਨਵਾਦ ਬਾਈ ਜਤਿੰਦਰ ਪਥਰੇੜੀ ਕਿ ਲਾਈ ਮਾਰ ਧੌਲਾ ਜਿਹਨੇ ਦੁਨੀਆ ਨੂੰ ਅਗਲੀ ਢੋਲ ਬੰਦ ਕਰ ਦਿਓ ਹੁਣ ਤੁਸੀਂ। ਗਾਮਾ ਸ੍ਰੀ ਚਮਕੌਰ ਸਾਹਿਬ ਪੰਮਾ ਰੌਣੀ, ਗਾਮਾ ਸ੍ਰੀ ਚਮਕੌਰ ਸਾਹਿਬ ਪੰਮਾ ਰੌਣੀ, ਗੌਰਵ ਭੁੱਟਾ, ਕਮਲਜੀਤ ਪਥਰੇੜੀਆਂ, ਇਹ ਵੀ ਪਹਿਲਵਾਨ ਪਹੁੰਚੋ। ਪ੍ਰੀਤੂ ਰੌਣੀ, ਚੈਨਾ ਡੂਮਸ਼ੇੜੀ, ਇਹ ਵੀ ਤਿਆਰ ਹੋ ਜਾਓ। ਜੱਸਾ ਰੌਣੀ, ਮਨਦੀਪ ਚਮਕੌਰ ਸਾਹਿਬ ਵੀ ਤਿਆਰ ਹੋ ਜਾਓ। ਹੈਪੀ ਬਲਾੜੀ, ਜੋਤ ਡੂਮਸ਼ੇੜੀ, ਇਹ ਸਾਰੇ ਪਹਿਲਵਾਨ ਤਿਆਰ ਹੋ ਜਾਓ। ਹੁਣ ਮੈਂ ਬੇਨਤੀ ਕਰਦਾ ਗਾਮਾ ਚਮਕੌਰ ਸਾਹਿਬ ਆਓ ਜੀ। ਪੰਮਾ ਰੌਣੀ, ਗਾਮਾ ਚਮਕੌਰ ਸਾਹਿਬ ਪੰਮਾ ਰੌਣੀ, ਗਾਮਾ ਚਮਕੌਰ ਸਾਹਿਬ ਤੇ ਪੰਮਾ ਰੌਣੀ ਜਲਦੀ ਦੇ ਨਾਲ ਖੜਾ ਪਾਤਸ਼ਾਹ ਦੇ ਵਿੱਚ ਪੁੱਜਣਗੇ। ਵਾਕਈ ਪੰਮਾ ਪੁੱਜ ਗਿਆ, ਗਾਮਿਆ ਆ ਗਿਆ ਖੜਾ ਪਾਤਸ਼ਾਹ ਦੇ ਵਿੱਚ। ਆਪਾਂ ਕੁਸ਼ਤੀ ਕੰਟੀਨਿਊ ਕਰਾਉਣੀ ਹੈ। ਉਧਰ ਚਾਰ ਦੇ ਚਾਰੋਂ ਮੱਲਾਂ ਨੇ ਵੱਖਰੀ ਵਿਆਹਤ ਪਾਉਣੀ ਹੈ। ਸੋ ਸਾਰੇ ਦੇ ਸਾਰੇ ਮੱਲ ਜਿਹੜੇ ਰੈਡੀ ਹੋ ਜਾਣਗੇ, ਕੁਝ ਹੀ ਸਮੇਂ ਦੇ ਵਿੱਚ ਵੱਡੀ ਕੁਸ਼ਤੀ ਹੋਣੀ ਹੈ। ਵਾਕਈ ਵੱਡੀ ਕੁਸ਼ਤੀ ਹੋਣੀ ਹੈ। ਉਧਰੋਂ ਸਵਰਗਵਾਸੀ ਗਿਆਨ ਸਿੰਘ ਮਾਂਗਟ ਬਾਈ, ਐਨ ਜੇ ਗੱਲ ਕਰੀਏ ਹਰਿੰਦਰ ਮਾਂਗਟ ਦਾ ਬ੍ਰਦਰ ਹੈ ਔਰ ਦੁਨੀਆ ਨੂੰ ਅਲਵਿਦਾ ਕਿਹਾ ਪਰ ਮਿੱਠੀ ਯਾਦ ਮਨਾਉਂਦਾ ਬਾਈ ਹਰਿੰਦਰ। ਐਨ 5-500 ਰੁਪਇਆ ਝੰਡੀ ਵਾਲੀ ਕੁਸ਼ਤੀ ਦੇ ਵਿੱਚ ਵੱਡੇ ਮਾਣ ਕਰਦੇ ਹੈ। ਸੋ ਵੱਡਾ ਮਾਣ ਸਤਿਕਾਰ ਇਹਨਾਂ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਬਾਈ ਹਰਿੰਦਰ ਕਰਦਾ ਹੈ, ਇਹਨਾਂ ਪੰਜਾਬੀ ਬੋਲਾਂ ਦੇ ਲਈ। ਸੋ ਵੱਡਾ ਧੰਨਵਾਦ ਬਾਈ ਹਰਿੰਦਰ ਮਾਂਗਟ। ਉਧਰ ਪੰਜਾਬ ਪ੍ਰਧਾਨ ਕੁਲਵੰਤ ਸਿੰਘ ਜੀ 2100 ਰੁਪਇਆ ਐਨ ਝਾਂਪੁਰ ਦੇ ਲਈ ਇਹਨਾਂ ਸਾਰੀ ਪ੍ਰਬੰਧਕੀ ਕਮੇਟੀ ਲਈ ਪੁੱਜਦੇ ਕਰਦੇ ਹੈ ਔਰ ਸਰਬ ਯੂਥ ਕਲੱਬ ਦੇ ਲਈ ਪੁੱਜਦੇ ਕਰਦੇ ਆ। ਵੱਡਾ ਧੰਨਵਾਦ। ਪੰਮਾ ਰੌਣੀ ਹੱਥ ਖੜਾ ਕਰਿਓ। ਗਾਮਾ ਸ੍ਰੀ ਚਮਕੌਰ ਸਾਹਿਬ, ਜਗਬੀਰ ਕੌਰ ਸਾਹਿਬ ਦੇ ਕੋਲ ਰਿਪੋਰਟ ਕਰੋ ਜੀ। ਪੰਮਾ ਤੇ ਗਾਮਾ ਚਮਕੌਰ ਸਾਹਿਬ ਆਪਾਂ ਕੁਸ਼ਤੀ ਜਿਹੜੀ ਕੰਟੀਨਿਊ ਕਰਾ ਦਾਂਗੇ। ਗੌਰਵ ਭੁੱਟਾ, ਕਮਲਜੀਤ ਪਥਰੇੜੀ, ਇਹ ਵੀ ਪਹਿਲਵਾਨ ਤਿਆਰ ਹੋ ਜੀ। ਉਧਰ ਪੰਜਾਬ ਪ੍ਰਧਾਨ ਕੁਲਵੰਤ ਸਿੰਘ ਜੀ 2100 ਰੁਪਏ ਦੇ ਨਾਲ ਐਨ ਜੇ ਗੱਲ ਕਰੀਏ ਵੱਡੀ ਮਦਦ ਕਰ ਰਹੇ ਹੈ। ਉਹ ਝਾਂਪੁਰ ਤੋਂ ਪੰਜਾਬ ਪ੍ਰਧਾਨ ਕੁਲਵੰਤ ਸਿੰਘ ਜੀ, ਵੱਡਾ ਧੰਨਵਾਦ। ਸਰਬ ਯੂਥ ਕਲੱਬ ਪਿੰਡ ਟੋਡਰਪੁਰ ਸਾਰੀ ਪ੍ਰਬੰਧਕੀ ਕਮੇਟੀ ਵੱਲੋਂ। ਹਾਂਜੀ, ਕਮਲਜੀਤ ਪਥਰੇੜੀ, ਕਮਲਜੀਤ ਹੱਥ ਖੜਾ ਕਰੇ ਬਈ। ਗੌਰਵ ਭੁੱਟਾ ਪਹੁੰਚੋ। ਪ੍ਰੀਤੂ ਰੌਣੀ ਅਗਲੀ ਕੁਸ਼ਤੀ ਤਿਆਰ ਰਹਿਣਗੇ। ਨਾਜ਼ਰ ਪਹਿਲਵਾਨ ਜੀ ਕਿੰਨੀਆਂ ਕੁਸ਼ਤੀਆਂ? ਤਿੰਨ ਨੇ ਜੀ। ਬਸ ਝੰਡੀਆਂ ਤੋਂ ਝੰਡੀ ਤੋਂ ਬਗੈਰ, ਬਟ ਝੰਡੀ ਤੋਂ ਬਗੈਰ ਠੀਕ ਹੋ ਗਿਆ ਜੀ। ਐਨ ਸਹੀ ਤਰੀਕੇ ਨਾਲ ਨਿਬੜ ਰਿਹਾ ਕੰਮ। ਬਸ ਠੀਕ ਹੈ, ਹਨੇਰਾ ਨਾ ਹੋਵੇ, ਆਪਾਂ ਹਨੇਰਾ ਨਹੀਂ ਹੋਣ ਦਿੰਦੇ। ਨਹੀਂ ਕਰਦੇ। ਹਾਂਜੀ, ਮੈਂ ਬੇਨਤੀ ਕਰਦਾ ਰਵੀ ਰੌਣੀ ਤਿਆਰ ਹੋ ਜਾਓ ਜੀ। ਜਤਿੰਦਰ ਪਹਿਲਵਾਨ ਜੀ, ਬਾਬਾ ਪੂਰਨਦਾਸ ਕੁਸ਼ਤੀ ਖਾਨਾ ਡੋਮਸ਼ੇੜੀ, ਇਹ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ ਜੀ। ਬਈ ਦਰਸ਼ਕ ਵੀਰੋ, ਕੁਸ਼ਤੀਆਂ ਵਧੀਆ ਲੱਗ ਰਹੀਆਂ ਨੇ, ਜ਼ੋਰਦਾਰ ਤਾੜੀ ਮਾਰੇ ਨੇ ਪਹਿਲਵਾਨਾਂ ਦੇ ਨਾਂ ਤੇ ਬਣਾ ਕੇ ਜੀ। ਵਾਹ ਬਈ ਵਾਹ। ਪਹਿਲਵਾਨੀ ਇੱਕ ਮਰਤਬਾ ਹੈ, ਮਿੱਠਾ ਬੋਲ ਤੇ ਰੱਬ ਨੂੰ ਯਾਦ ਰੱਖੇ। ਵਾਹ ਜੀ ਵਾਹ। ਪੱਬਾ ਭਗਤੀ ਭਗਵੰਤ ਦੀ ਕਰੇ ਜਿਹੜਾ, ਸੋਈ 184 ਪਾਰ ਹੋਇਆ। ਨਾਮਦੇਵ ਕਬੀਰ ਰਵਿਦਾਸ ਨੇ ਕਰੀ ਭਗਤੀ, ਰੋਸ਼ਨ ਜਿਨ੍ਹਾਂ ਦਾ ਨਾਮ ਸੰਸਾਰ ਹੋਇਆ। ਰੋਸ਼ਨ ਜਿਨ੍ਹਾਂ ਦਾ ਨਾਮ ਸੰਸਾਰ ਹੋਇਆ। ਭਗਤੀ ਕਰਨੀ ਪੈਂਦੀ ਹੈ, ਤਪੱਸਿਆ ਕਰਨੀ ਪੈਂਦੀ ਹੈ, ਤਾਂ ਕਿਤੇ ਜਾ ਕੇ ਪਹਿਲਵਾਨ ਬਣਿਆ ਜਾਂਦਾ ਹੈ। ਪਹਿਲਵਾਨ ਬਣਨਾ ਕੋਈ ਖਾਲਾ ਜੀ ਦਾ ਬਾੜਾ ਨਹੀਂ। ਵਾਹ ਬਈ ਵਾਹ। ਹਰਵਿੰਦਰ ਡੂਮਸ਼ੇੜੀ, ਗਿੰਦੀ ਚਮਕੌਰ ਸਾਹਿਬ। ਹਰਵਿੰਦਰ ਡੂਮਸ਼ੇੜੀ
ਹਰਵਿੰਦਰ ਗਿੰਦੀ ਚਮਕੌਰ ਸਾਹਿਬ। ਵਾਹ, ਉਧਰ ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਸੰਜੇ ਪਹਿਲਵਾਨ ਜੀ ਮਰਿੰਡੇ ਵਾਲਾ ਵੀ ਪਹੁੰਚਿਆ ਹੋਇਆ ਹੈ। ਸੰਜੇ ਪਹਿਲਵਾਨ ਮਰਿੰਡੇ ਵਾਲਾ ਵੀ ਪਹੁੰਚਿਆ ਹੈ। ਕੁਸ਼ਤੀ ਨੂੰ ਬੜਾ ਪਿਆਰ ਕਰਦਾ ਹੈ, ਭਲਵਾਨੀ ਕੀਤੀ ਹੈ। ਅੱਜ ਜੋ ਕਿ ਬਹੁਤ ਵਧੀਆ ਵਿਭਾਗ ਦੇ ਵਿੱਚ ਆਪਣਾ ਕਾਰੋਬਾਰ ਕਰ ਰਿਹਾ ਹੈ। ਸੰਜੇ ਪਹਿਲਵਾਨ ਜੀ ਮਰਿੰਡੇ ਵਾਲੇ ਵੀ ਪਹੁੰਚੇ ਨੇ, ਉਹਨਾਂ ਦੇ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਕਈ ਕੱਲ ਐਨੇ ਗੱਲ ਕਰੀਏ ਸੁਖੋ ਮਾਜਰੀ ਦੀ ਧਰਤੀ ਤੇ ਵੱਡੀ ਕੁਸ਼ਤੀ ਦਿਖਾਈ ਹੈ। ਸੰਜੇ ਪਹਿਲਵਾਨ ਜੀ ਵੀ ਜਿਹੜੇ ਪੁੱਜੇ ਹੈ, ਵੱਡਾ ਧੰਨਵਾਦ। ਅੱਜ ਦੇ ਕੁਸ਼ਤੀ ਦੰਗਲ ਦਾ ਸਿਰਮੌਰ ਜਿਹੜਾ ਮੁੱਢ ਬੰਨਿਆ ਹੈ। ਉਧਰੋਂ ਕੁਝ ਮਾਣ ਸਨਮਾਨ ਜਿਹੜੇ ਕੀਤੇ ਜਾਣੇ ਆ ਪਹਿਲਵਾਨ ਜੀ, ਅਗਰ ਕੁਸ਼ਤੀ ਬੋਲਣੀ ਹੈ ਤਾਂ ਬੋਲ ਦਿਓ। ਕੁਸ਼ਤੀ ਕਰਵਾ ਦੇ ਪਰਲੀ ਪ੍ਰੀਤੂ ਵਾਲੀ, ਕੋਈ ਰੈਫਰੀ ਭੇਜੋ। ਭਾਈ ਹਰਮਨ, ਭਾਈ ਹਰਿੰਦਰ ਮੰਗਟ, ਹਰਿੰਦਰ ਮੰਗਟ ਤੇ ਭਾਈ ਹਰਮਨ ਮੰਗਟ ਔਰ ਸਾਰੀ ਪ੍ਰਬੰਧਕੀ ਕਮੇਟੀ ਵੱਲੋਂ ਕੁਝ ਸਨਮਾਨ ਜਿਹੜੇ ਕੀਤੇ ਜਾਣਗੇ। ਉੱਤੇ ਆ ਜਾਓ ਬਾਈ, ਸਟੇਜ ਦੇ ਉੱਤੇ ਇੱਕ ਕੈਮਰਾਮੈਨ ਜਿਹੜਾ ਉਹ ਕੈਪਚਰ ਕਰਨ ਦੇ ਲਈ ਪਹੁੰਚੇਗਾ ਔਰ ਸਾਰੇ ਵੀਰ ਜਿਹੜੇ ਧਿਆਨ ਦੇਣਗੇ। ਔਰ ਸਟੇਜ ਦੇ ਉੱਤੇ ਕੋਈ ਵੀ ਵੀਰ ਨਾ ਆਵੇ, ਪਹਿਲਵਾਨਾਂ ਨੂੰ ਬੇਨਤੀ ਆਪਾਂ ਮਾਣ ਸਨਮਾਨ ਨੀਚੇ ਜਿਹੜੀ ਸਾਰੀ ਪ੍ਰਬੰਧਕੀ ਕਮੇਟੀ ਨੇ ਸੈੱਟ ਕੀਤਾ ਹੈ। ਸਰਪੰਚ ਲੋਹਾਰ ਮਾਜਰਾ ਉਹ ਆਪਣਾ ਮਾਣ ਸਨਮਾਨ ਪ੍ਰਾਪਤ ਕਰਨਗੇ। ਸਰਬ ਯੂਥ ਕਲੱਬ ਪਿੰਡ ਟੋਡਰ ਮਾਜਰਾ ਟੋਡਰਪੁਰ ਤੋਂ ਸਾਰੀ ਟੀਮ ਜਿਹੜੀ ਉਹ ਸਟੇਜ ਦੇ ਸਾਹਮਣੇ ਆ ਜਾਏਗੀ। ਸਾਰੀ ਟੀਮ ਸਰਬ ਯੂਥ ਕਲੱਬ ਟੋਡਰਪੁਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜਿਨ੍ਹਾਂ ਵੱਲੋਂ ਕੁਝ ਸਨਮਾਨ ਜਿਹੜੇ ਕੀਤੇ ਜਾਣੇ ਆ। ਪਹਿਲਾ ਕੁਸ਼ਤੀ ਦੰਗਲ, ਸੋ ਸਾਰੇ ਵੀਰ ਜਿਹੜੇ ਸਟੇਜ ਦੇ ਉੱਤੇ ਆ ਜਾਣਗੇ। ਸਰਪੰਚ ਲੋਹਾਰ ਮਾਜਰਾ ਜੀ, ਉਹਨਾਂ ਦਾ ਮਾਣ ਸਤਿਕਾਰ ਜਿਹੜਾ ਕੀਤਾ ਜਾ ਰਿਹਾ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸਰਪੰਚ ਲੋਹਾਰ ਮਾਜਰਾ, ਲਾਈਵ ਵਾਲੇ ਭਰਾ ਇੱਧਰ ਫੋਕਸ ਕਰ ਲਿਓ ਸਟੇਜ ਵਾਲੀ ਸਾਈਡ। ਵਾਕਈ ਇੰਡੋਜ਼ ਟੀਵੀ ਆਸਟ੍ਰੇਲੀਆ ਪਟਿਆਲੇ ਤੋਂ ਵੱਡੇ ਸਪਾਂਸਰ ਨੇ ਅੱਜ ਦੇ ਕੁਸ਼ਤੀ ਦੰਗਲ ਲਈ। ਰਸ਼ਪਾਲ ਹੇਅਰ ਜੀ ਔਰ ਸਤਪਾਲ ਕੋਨਰ ਡਾਇਰੈਕਟਰ ਸਾਹਿਬਾਨ। ਵਾਹ ਜੀ ਵਾਹ। ਉਧਰ ਰਾਜੂ ਪਹਿਲਵਾਨ ਜੀ, ਵਾਹ। ਉਧਰ ਸਰਪੰਚ ਭੱਟੀਆਂ, ਆਓ ਜੀ ਆਪਣਾ ਸਨਮਾਨ ਪ੍ਰਾਪਤ ਕਰਨਗੇ। ਸਰਪੰਚ ਸਾਹਿਬ ਭੱਟੀਆਂ ਤੋਂ ਸਾਡੇ ਦਰਮਿਆਨ ਪੁੱਜੇ ਸਵਰਨ ਸਿੰਘ ਜੀ, ਸਵਰਨ ਸਿੰਘ ਜੀ ਭੱਟੀਆਂ। ਉਧਰ ਪਨੈਚਾਂ ਤੋਂ ਕੁਝ ਹੀ ਸਮੇਂ ਪਹਿਲਾਂ ਜਿਹੜਾ ਪਨੈਚਾਂ ਤੋਂ ਵੱਡਾ ਕੁਸ਼ਤੀ ਦੰਗਲ ਦੀਆਂ ਬਾਤਾਂ ਹੋਈਆਂ ਹੈ। ਸਰਪੰਚ ਪਨੈਚਾਂ ਦਾ ਸਨਮਾਨ ਵੀ ਜਿਹੜਾ ਕੀਤਾ ਜਾ ਰਿਹਾ ਹੈ, ਉਹ ਵੀ ਆਪਣਾ ਸਨਮਾਨ ਜਿਹੜਾ ਪ੍ਰਾਪਤ ਕਰਨਗੇ। ਨਾਲ ਕੁਲਵੰਤ ਸਿੰਘ ਜੀ ਝਾਂਪੁਰ, ਸਤਿ ਸ੍ਰੀ ਅਕਾਲ। ਕੁਲਵੰਤ ਸਿੰਘ ਜੀ ਝਾਂਪੁਰ ਉਹ ਵੀ ਜਿਹੜਾ ਸਨਮਾਨ ਆਪਣਾ ਪ੍ਰਾਪਤ ਕਰਨਗੇ। ਨਾਲ ਦਰਸ਼ਨ ਸਿੰਘ ਜੀ ਬੌਂਦਲ, ਉਹ ਵੀ ਆਪਣਾ ਸਨਮਾਨ ਜਿਹੜਾ ਪ੍ਰਾਪਤ ਕਰਨਗੇ। ਸਵਰਨ ਸਿੰਘ ਜੀ ਭਾਗੋ ਮਾਜਰਾ, ਉਹ ਵੀ ਜਿਹੜਾ ਆਪਣਾ ਸਨਮਾਨ ਪ੍ਰਾਪਤ ਕਰ ਲੈਣਗੇ। ਸਵਰਨ ਸਿੰਘ ਜੀ ਭਾਗੋ ਮਾਜਰਾ। ਜੱਸਾ ਰਾਉਣੀ, ਮਨਦੀਪ ਚਮਕੌਰ ਸਾਹਿਬ। ਹਾਂ ਬਈ ਮਨਦੀਪ ਕਿੱਥੇ ਆ ਚਮਕੌਰ ਸਾਹਿਬ? ਜੱਸਾ ਰਾਉਣੀ ਜਗਬੀਰ ਕੋਚ ਸਾਹਿਬ ਦੇ ਕੋਲੇ ਰਿਪੋਰਟ ਕਰੋ। ਗੁਰਮੀਤ ਸਿੰਘ ਜੀ ਫਤਿਹਪੁਰ, ਉਹ ਵੀ ਆਪਣਾ ਸਨਮਾਨ ਜਿਹੜਾ ਪ੍ਰਾਪਤ ਕਰ ਲੈਣਗੇ। ਗੁਰਮੀਤ ਸਿੰਘ ਜੀ ਫਤਿਹਪੁਰ, ਬਾਕੀ ਮਾਣਮੱਤੀਆਂ ਸ਼ਖਸੀਅਤਾਂ ਦਾ ਸਟੇਜ ਦੇ ਉੱਤੇ ਵੱਡਾ ਸਨਮਾਨ। ਦਰਸ਼ਨ ਸਿੰਘ ਜੀ ਪੱਤਰਕਾਰ ਸਾਹਿਬ ਬੌਂਦਲੀ, ਆਜੋ ਕਿ ਆਪਣਾ ਸਨਮਾਨ ਜਿਹੜਾ ਪ੍ਰਾਪਤ ਕਰ ਲੈਣਗੇ। ਦਰਸ਼ਨ ਸਿੰਘ ਜੀ ਬੌਂਦਲੀ, ਇਲੈਕਟ੍ਰੋਨਿਕ ਪ੍ਰੈਸ ਮੀਡੀਆ ਤੋਂ ਜਿੰਨੇ ਯਾਰ ਪੁੱਜੇ ਹੈ, ਵੱਡਾ ਧੰਨਵਾਦ। ਸਾਰੇ ਰਵੀ ਰਾਉਣੀ, ਜਤਿੰਦਰ ਪਥਰੇੜੀ ਜੱਟਾਂ ਤਿਆਰ ਰਹਿਣ ਜੀ। 3 ਪਰਚੀਆਂ ਤੋਂ ਬਾਅਦ ਇਹ ਝੰਡੀ ਦੀ ਕੁਸ਼ਤੀ ਕਰਵਾਈ ਜਾਣੀ। ਉਸ ਤੋਂ ਬਾਅਦ ਪਰਮਿੰਦਰ ਪਹਿਲਵਾਨ ਜੀ ਡੂਮਛੇੜੀ, ਪਾਲਾ ਪਹਿਲਵਾਨ ਜੀ ਜੱਖੇਵਾਲ। ਇਹ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਹੋ ਜੀ। ਕੁਸ਼ਤੀ ਪ੍ਰੇਮੀਆਂ ਦੀ ਜਾਣਕਾਰੀ ਲਈ 5 ਕੁਸ਼ਤੀਆਂ ਸਾਡੇ ਕੋਲੇ ਬਾਕੀ ਨੇ। 5 ਕੁਸ਼ਤੀਆਂ ਸਾਡੇ ਕੋਲੇ ਬਾਕੀ ਨੇ, 3 ਕੁਸ਼ਤੀਆਂ ਚੱਲ ਰਹੀਆਂ ਨੇ। ਕੁਸ਼ਤੀ ਜਗਤਾਰ ਸਿੰਘ ਜੀ ਪੰਜਕੋਹਾ, ਉਹਨਾਂ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਸਤਿ ਸ੍ਰੀ ਅਕਾਲ। ਜਗਤਾਰ ਸਿੰਘ ਜੀ ਪੰਜਕੋਹਾ, ਹੈਪੀ ਬਲਾੜੀ ਹੱਥ ਖੜਾ ਕਰ ਬਈ। ਲਾਡੀ ਪਹਿਲਵਾਨ ਦੇ ਕੁਸ਼ਤੀ ਖਾੜੇ ਦਾ ਪਹਿਲਵਾਨ ਲਾਡੀ ਪਹਿਲਵਾਨ ਦੇ ਪਿਤਾ ਸ੍ਰੀ ਜੀ ਵੀ ਪਹੁੰਚੇ ਹੋਏ ਨੇ।
हेलो उधरों जिन्ने पुराने भलवान है सारे वीरां दा जिहड़ा वड्डा मान सन्मान आपो अपनी जगह ते ही बैठे रहांगे। आपां कुश्तियां जिहड़ियां कंटिन्यू होणगियां, सो सारे वीर जिहड़े ध्यान देणगे। उधरों भाई हरिंदर जानकारी च वाधा करता है कि वड्डा ऐन जे गल करिए वड्डा सहयोग है अज दे कुश्ती दंगल दे लई, और उधर सन्मान जिहड़ा है और अज दे कुश्ती दंगल दे लई 5-500 रुपए दे नाल वड्डियां झंडियां दी जिहड़ी वड्डे सन्मान होणगे। वाकई चलनी हुई कुश्ती और चलनी वड्डी कोई बात है। वाकई दिन चढ़ गया शाम होगी ते पै जानी शाम नूं फिर रात है। वाकई चलनी कुश्ती दी गल और वड्डी होनी गल बात है। अज दा कुश्ती दंगल ऐन टोडरपुर दी धरती जिला फतेहगढ़ साहब सरमौर दंगल और सरमौर कुश्तियां जिहड़ियां चलदियां जा रहीआं। हां जी उधर सरदार कुलवंत सिंह जी झामपुर प्रधान पंजाब नंबरदार जूनियर, उन्हां वालों भी साडे पंजाबी बोलां तो खुश होके बड़े मान सम्मान किए गए ने। मैं तहे दिलों धन्नवाद करदा। हैप्पी बलाड़ी जोत डूमशेड़ी ये भी पहलवान आपदे आप नूं गरमा के तैयार हो जाए। उधर भाई हरविंदर दे फादर साहब सरदार बलदेव सिंह जी 10,000 रुपए दे नाल वड्डी जिहड़ी गुरु घर दी ऐन सेवा करदे है, वड्डा मान करदे है, वड्डा दान करदे है। सो वड्डा धन्नवाद। परमात्मा के दुआए साडे वीरां दियां चढ़दियां कलामां रहण, आउण वाले समय दे विच बल्ले बल्ले होणी है। ऐन जे गल करिए उधर चलदी हुई कुश्ती ते गड्डी बात और सर्व धर्म यूथ क्लब टोडरपुर जिला फतेहगढ़ साहब की धरती के उत्ते वड्डा मेला है। अज दे कुश्ती दंगल का वड्डा सरमौर जिहड़ा मुੱਢ बन्निया है। उधर झंडी वाले 4 दे 4 मल और रेडी हो जाएंगे। अज दे कुश्ती दंगल दे विच होनी है हलचल कि 4 ने 51,000 ते पूरे सिरे दे मल कि होनी है झंडियां दे उत्ते होनी चक थल। वाकई वड्डा कुश्ती दंगल है कि लगदे जोर ते टुटदे संगल है। ऐन जे गल करिए एक पासे रवि रौणी और दूसरे पासे जतेंद्र पहलवान पथरेड़ी की वड्डी गल है होनी, और दूसरे पासे रुस्तम हिंद परमेंद्र पहलवान जी ते नाल पाला जखेवाल की वड्डी गलबात और इसे अखाड़े बादशाह दे विच आपां देखण नूं मिलांगे। बाकी वड्डी गल पहला कुश्ती दंगल साडे वीर ऐन हरमन मांगट ते हरिंदर मांगट होना ने वड्डी सरदर्दी लई है। बाकी वड्डी सरदर्दी की वड्डी गलबात विच अखाड़े दे चलदी हुई कुश्ती की बात। हाँ जी नाजर पहलवान जी छेड़ो। वाह भाई वाह, बहुत वधिया कुश्ती चलती हुई। कुश्ती प्रेमी कुश्ती का आनंद माणते हुए एक कवि ने बहुत सोहना लिखा है, सीन सबर कर भगत कबीर वांगू रुखी खावे पानी पी छड्डे, दुख सुख शरीर ते सही जावे, दुखी होवे तां मूंहों ना सी छड्डे, जैड़ बलद दे जान गरीब कोई, माड़ा होवे तां गड्डे दी ली छड्डे, उस मन ने कुश्तियां ढाउणियां की जेड़ा घुण तो पहला ही जी छड्डे, कहे कहा उस्तादां दा मोड़िए ना भावें बिच खराश दे पी छड्डे, मेहर दीना उस्तादां दे जे होण दर्शन, पानी धो के पैरां दा पी छड्डे, पानी धो के पैरां दा पी छड्डे। असीं उस्ताद लोकां दा भी तहे दिलों धन्नवाद करदे हां, गुरु लोकां दा भी तहे दिलों धन्नवाद करदे हां, अखाड़ियां दे मुखी संचालकां दा भी तहे दिलों धन्नवाद करदे हां जो कि बड़े बड़े अंतरराष्ट्रीय खिडारी तैयार करके साडे देश का नाम रोशन करते हैं। बहुत वधिया कुश्तियां चलदियां होईयां, कुश्ती प्रेमी कुश्ती का आनंद माणदे हुए। दर्शक वीरो जे स्वाद आ रहा वधिया कुश्तियां हो रही ने, जोरदार ताड़ी मार के ना पहलवानां दी हौसला बधाई जरूर करो। वाकई वड्डा कुश्ती दंगल अज टोडरपुर की धरती के उत्ते भाई हरिंदर मांगट होना वालों ऐन सारी ग्राम पंचायत पिंड टोडरपुर और सारा सर्व यूथ क्लब पिंड टोडरपुर वालों वड्डा कुश्ती दंगल जिहड़ा करवाया जा रहा है। बाकी लगातार चलदियां हुई कुश्तियां की बात कि अणमोले मान सन्मानां दी ओ खान है कि मेहनती बंदियां दा वधाउंदी जीमिया ओ जग ते ऐन शान है कि जीदारी नाल घुल के मल बनदे चोटी दे पहलवान है कि कुश्ती साडी जिंद ते कुश्ती साडी जान है कि कुश्ती साडी जिंद ते कुश्ती साडी जान है। वाकई
ਵਾਕਈ ਕੁਸ਼ਤੀਆਂ ਦੀ ਵੱਡੀ ਬਾਤ ਪੈ ਰਹੀ ਹੈ। ਟੋਡਰਪੁਰ ਦੀ ਧਰਤੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਐਨ ਸਰਮੌਰ ਧਰਤੀ ਤੇ ਵੱਡਾ ਮੇਲਾ ਜਿਹੜਾ ਲੱਗਿਆ ਹੈ। ਲਗਾਤਾਰ ਦੇਖੋ ਜਿਹੜਾ ਜ਼ੋਰ ਵੱਜਦਾ ਜਾ ਰਿਹਾ ਹੈ। ਤਿੰਨ ਤਿੰਨ ਕੁਸ਼ਤੀਆਂ, ਤਿੰਨ ਤਿੰਨ ਮੱਲ ਜਿਹੜੇ ਜੇਤਾ ਹਾਰਾਂ ਵੱਲ ਚੱਲਦੇ ਜਾ ਰਹੇ ਹੈ। ਉਧਰ ਹੈਪੀ ਐਨ ਅਮਰੀਕ ਪਹਿਲਵਾਨ ਦੀ ਰੌਣੀ ਹੋਣ ਦਾ ਪੱਠਾ ਹੈ, ਵੱਡਾ ਜ਼ੋਰ ਮਾਰਦਾ ਜਾ ਰਿਹਾ ਹੈ ਔਰ ਇਸ ਲਮਹਿਆਂ ਨੂੰ ਇਤਿਹਾਸ ਦੇ ਪੱਲਿਆਂ ਦੇ ਵਿੱਚ ਜੋੜਦਾ ਜਾ ਰਿਹਾ ਹੈ। ਵੱਡਾ ਧੰਨਵਾਦ ਬਾਈ ਹਰਿੰਦਰ ਮੰਗਟ। ਐਨ ਜੇ ਗੱਲ ਕਰੀਏ ਬਾਈ ਹਰਮਨ ਮੰਗਟ ਹੋਣਾ ਦਾ ਨਿੱਘੇ ਸੱਦੇ ਐਨ ਕਿਸਾਨੀ ਸੰਘਰਸ਼ ਨੂੰ ਸਮਰਪਿਤ ਅੱਜ ਦਾ ਕੁਸ਼ਤੀ ਦੰਗਲ ਔਰ ਸਰਮੌਰ ਲੱਗਦੇ ਜ਼ੋਰ ਤੇ ਟੁੱਟਦੇ ਵੇਖੋ ਸੰਗਲ ਐਨ ਕਿਸਾਨੀ ਸੰਘਰਸ਼ ਨੂੰ ਸਮਰਪਿਤ ਅੱਜ ਦਾ ਕੁਸ਼ਤੀ ਦੰਗਲ ਵਾਕਈ ਵੱਡਾ ਜ਼ੋਰ ਜਿਹੜਾ ਲੱਗਦਾ ਜਾ ਰਿਹਾ ਹੈ। ਹਾਂਜੀ ਨਾਜ਼ਰ ਫਰਮਾਨ। ਵਾਹ ਭਾਈ ਵਾਹ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਜਿਹੜੇ ਆਪਾਂ ਇਹ ਕੁਸ਼ਤੀ ਦੰਗਲ ਕਰਵਾਉਣੇ ਆ, ਇਹਦਾ ਮੇਨ ਮਕਸਦ ਹੀ ਆਪਾਂ ਕਿਉਂ ਕਰਵਾਉਣੇ ਆ। ਜਿਹੜੀ ਮਾਂ ਖੇਡ ਕੁਸ਼ਤੀ ਹੈ, ਇਹਨੂੰ ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਜੁਗਾ ਜਗਾਂਤਰਾ ਤੋਂ ਮਾਣ ਬਖਸ਼ਿਆ। ਇਹ ਸਾਡੀ ਪ੍ਰਾਚੀਨ ਖੇਡ ਹੈ ਜੀ। ਨੰਬਰ 2 ਤੇ ਅੱਜ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਕਰਾਹੇ ਪਈ ਹੋਈ ਹੈ, ਨਸ਼ਿਆਂ ਦੇ ਸਮੁੰਦਰ ਰੁੜਦੀ ਜਾ ਰਹੀ ਹੈ, ਨਸ਼ਿਆਂ ਦੀ ਘਲਾੜੀ ਵਿੱਚ ਪੀੜੀ ਜਾ ਰਹੀ ਹੈ। ਉਹਨਾਂ ਨੂੰ ਪ੍ਰੇਰਨਾ ਸਰੋਤ ਸੇਧ ਦੇਣ ਲਈ ਇਹੋ ਜਿਹੇ ਖੇਡ ਮੇਲੇ ਕੁਸ਼ਤੀ ਦੰਗਲ ਕਰਵਾਉਣੇ ਬਹੁਤ ਜ਼ਰੂਰੀ ਬਣ ਗਏ ਨੇ। ਇੱਕ ਸਾਡੇ ਛੋਟੇ ਛੋਟੇ ਬੱਚੇ ਨੇ, ਇਹਨਾਂ ਦੇ ਮੋਮ ਦਾ ਨੱਕ ਲੱਗਿਆ ਹੁੰਦਾ, ਇਹਨਾਂ ਦਾ ਮਨ ਹੈ ਜਿਹੜਾ ਪਵਿੱਤਰ ਹੁੰਦਾ, ਇਹ ਰੱਬ ਦਾ ਰੂਪ ਹੁੰਦੇ ਨੇ। ਬੱਚਿਆਂ ਨੂੰ ਜਿਹੇ ਜਿਹਾ ਆਪਾਂ ਬਣ ਜੀ ਇਨਸਾਨ ਬਣਾ ਸਕਦੇ ਹਾਂ। ਜਦੋਂ ਆਪਾਂ ਖੇਡ ਮੇਲੇ ਕਰਵਾਉਣੇ ਆ, ਬੱਚਿਆਂ ਦੀ ਰੁਚੀ ਖੇਡਾਂ ਵੱਲ ਬਣਦੀ ਹੈ, ਬੱਚੇ ਜਿਹੜੇ ਖੇਡਾਂ ਵੱਲ ਪ੍ਰੇਰਿਤ ਹੁੰਦੇ ਨੇ। ਇਸ ਲਈ ਇਹ ਕੁਸ਼ਤੀ ਦੰਗਲ ਕਰਵਾਉਣੇ ਬਹੁਤ ਜ਼ਰੂਰੀ ਬਣ ਗਏ ਨੇ। ਆਓ ਆਪਾਂ ਸਾਰੇ ਰਲ ਮਿਲ ਕੇ ਇੱਕ ਹੰਬਲਾ ਮਾਰੀਏ, ਸਾਡੀ ਨੌਜਵਾਨ ਪੀੜ੍ਹੀ ਨੂੰ ਨਸ਼ਾ ਮੁਕਤ ਹਿੱਤ ਕਰਨ, ਖੇਡਾਂ ਦੇ ਵੱਲ ਪ੍ਰੇਰੀਏ। ਉਧਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਮੇਰੇ ਸਤਿਕਾਰਯੋਗ ਬਾਪੂ ਨਿਰਮਲ ਸਿੰਘ ਜੀ ਡੂਮਸ਼ੇੜੀ, ਪਰਵਿੰਦਰ ਪਹਿਲਵਾਨ ਦੇ ਪਿਤਾ ਜੀ। ਅਕਸਰ ਹਰ ਕੁਸ਼ਤੀ ਦੰਗਲ ਦੇ ਵਿੱਚ ਦਾਸ ਦਾ ਮਾਣ ਕਰਦੇ ਨੇ। ਅੱਜ ਵੀ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ, ਕਮੈਂਟਰੀ ਤੋਂ ਖੁਸ਼ ਹੋ ਕੇ 200 ਰੁਪਏ ਦਾ ਵੱਡਾ ਮਾਣ ਸਨਮਾਨ ਕਰ ਰਹੇ ਨੇ ਬਾਪੂ ਨਿਰਮਲ ਸਿੰਘ ਜੀ ਡੂਮਸ਼ੇੜੀ। ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦਾ ਜੀ। ਵਾਕਈ ਵੱਡਾ ਕੁਸ਼ਤੀ ਦੰਗਲ, ਅੱਜ ਦੇ ਕੁਸ਼ਤੀ ਦੰਗਲ ਦਾ ਐਨ ਵੱਡਾ ਮੁੱਢ ਜਿਹੜਾ ਬੰਨਿਆ ਸਾਡੇ ਭਰਾਵਾਂ ਨੇ। ਉਧਰ ਸਿੰਘ ਜੀ ਕਿੰਗ ਗੁਰੂ ਕਾ ਖਾਲਸਾ ਹੈਪੀ ਦਾ ਅਖਾੜਾ ਬਲਾੜੀ ਹੈ ਤੇ ਦੂਸਰੇ ਪਾਸੇ ਕਿ ਵਿੱਚ ਕੁਸ਼ਤੀ ਦੇ ਕੰਮ ਉਲਟ ਪੁਲਟ ਕਰਦਾ ਹੈ। ਵਾਕਈ ਐਨ ਜੇ ਗੱਲ ਕਰੀਏ ਵਿੱਚ ਕੁਸ਼ਤੀ ਦੇ ਉਲਟ ਪੁਲਟ ਦੇਖੋ ਕੀ ਬਣ ਗਿਆ ਹੈ ਕਿ ਤੀਲੀ ਤੋਂ ਬਣ ਗਿਆ ਲੌਂਗ ਤੇ ਲੌਂਗ ਤੋਂ ਕੋਕਾ ਬਣ ਗਿਆ। ਨਹੀਂ, ਵਾਕਈ ਤੀਲੀ ਤੋਂ ਬਣ ਗਿਆ ਲੌਂਗ ਤੇ ਲੌਂਗ ਤੋਂ ਕੋਕਾ ਬਣ ਗਿਆ। ਸੁਪਰ ਡੂਪਰ ਫਾਸਟ ਕੁਸ਼ਤੀਆਂ ਵਾਕਈ ਐਨ ਕੇ ਨਾਲ ਅੱਖਾਂ ਦੇ ਜੋ ਕਰੇ ਚੋਰੀ ਕਿ ਦਿਲਾਂ ਦਾ ਚੋਰ ਹੁੰਦਾ ਏ। ਆ ਕਮੈਂਟਰ ਸਿਰਾ ਕਰਾਉਂਦਾ ਜੀਮਿਆ ਜੋ ਚੜਾਉਂਦਾ ਲੋਰ ਹੁੰਦਾ ਏ। ਜੋ ਤੋਰ ਮਸਤਾਨੀ ਚੱਲਦਾ ਸੱਜਣੋ ਉਹ ਮੋਰ ਹੁੰਦਾ ਏ ਕਿ ਮੱਲਾਂ ਦੇ ਪੱਟਾਂ ਡੌਲਿਆਂ 'ਚ ਅੰਨਾ ਜ਼ੋਰ ਹੁੰਦਾ ਏ ਕਿ ਮੱਲਾਂ ਦੇ ਪੱਟਾਂ ਡੌਲਿਆਂ 'ਚ ਐਨ ਜ਼ੋਰ ਹੁੰਦਾ ਏ। ਵਾਕਈ ਸੁਪਰ ਡੂਪਰ ਕੁਸ਼ਤੀਆਂ ਜਿਹੜੀਆਂ ਚੱਲਦੀਆਂ ਜਾ ਰਹੀਆਂ ਐਨ ਜ਼ੋਰ ਦੇਖੋ ਜਿਹੜਾ ਲੱਗਦਾ ਜਾ ਰਿਹਾ ਹੈ। ਵਾਕਈ ਐਨ ਚੱਲਦਾ ਹੋਇਆ ਕੁਸ਼ਤੀ ਦੰਗਲ ਹੈ। ਉਧਰ ਹਰਵਿੰਦਰ ਵੀ ਪਨੇਟਾਂ ਦਾ ਪੁੱਜ ਗਿਆ ਹੈ। ਬਾਬਾ ਪੂਰਨਦਾਸ ਰੈਸਲਿੰਗ ਅਖਾੜਾ ਡੂਮਸ਼ੇੜੀ ਦਾ ਮੱਲ ਵੀ ਜਿਹੜਾ ਪੁੱਜ ਗਿਆ ਹੈ ਔਰ ਦੂਸਰੇ ਪਾਸੇ ਐਨ ਕਹਿੰਦੀ ਚਮਕੌਰ ਸਾਹਿਬ ਦੇ ਨਾਲ ਟੱਕਰ ਹੈ ਔਰ ਹਰਵਿੰਦਰ ਡੂਮਸ਼ੇੜੀ ਤੇ ਕਹਿੰਦੀ ਚਮਕੌਰ ਸਾਹਿਬ ਦੀ ਦੋਨੇ ਦੇਖੋ ਫਸਵੀਂ ਟੱਕਰ ਚੱਲ ਰਹੀ ਹੈ। ਵਾਕਈ ਚੱਲਦਾ ਹੋਇਆ ਕੁਸ਼ਤੀ ਦੰਗਲ ਕਿ ਜਿਨ੍ਹਾਂ ਕੀਤੀ ਮਿਹਨਤ ਦਿਨ ਰਾਤ ਤੇ ਕੀਤਾ ਦਿਨ ਰਾਤ ਇੱਕ ਕਿ ਦਿਖਾਈ ਯੂਨਿਟੀ ਏਕਤਾ ਨਾ ਪਾਈ ਯਾਰੀ ਦੇ ਵਿੱਚ ਫਿੱਕ। ਜੇ ਫੜ ਮਾਈਕ ਚੀਮਿਆ ਬੋਲਣਾ ਤਾਂ ਪੱਲੇ ਕਲਾਕਾਰੀ ਚਾਹੀਦੀ ਹੈ। ਇਸ ਦੰਗਲ ਲਈ, ਇਸ ਕੁਸ਼ਤੀਆਂ ਲਈ ਅਗਰ ਖੁਸ਼ ਹੋ ਮਿੱਤਰੋ ਤਾਂ ਖੁੱਲ ਕੇ ਇੱਕ ਤਾੜੀ ਚਾਹੀਦੀ ਹੈ ਕਿ ਤਾੜੀ ਮਾਰ ਦਿਓ ਖੁੱਲ ਕੇ। ਵਾਕਈ ਦੰਗਲ ਦਾ ਸਰਮੌਰ ਮੋਢ ਬੰਨਿਆ ਸਾਡੇ ਭਰਾਵਾਂ ਨੇ। ਐਨ ਜੇ ਗੱਲ ਕਰੀਏ ਪਹਿਲ ਪਲੇਠੀ ਤੇ ਜੇਠੇ ਪੁੱਤ ਵਰਗੇ ਵੱਡੇ ਮੁਕਾਬਲੇ ਉਹ ਚੱਲ ਰਹੇ। ਹਾਜੀ ਨਾਜ਼ਰ ਭਲਵਾਨ ਵਾਹ ਵਾਹ, ਇਸ ਕੁਸ਼ਤੀ ਨੂੰ ਮਾਣ ਬਖਸ਼ਿਆ ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ। ਇਸ ਕੁਸ਼ਤੀ ਨੂੰ ਮਾਣ ਬਖਸ਼ਿਆ ਜੀ, ਵਾਹ ਜੀ ਵਾਹ। ਇਸ ਕੁਸ਼ਤੀ ਨੂੰ ਮਾਣ ਬਖਸ਼ਿਆ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ। ਰਾਗਾਂ ਵਿੱਚੋਂ ਸ੍ਰੀ ਰਾਗ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ 31 ਰਾਗ ਨੇ, ਸਭ ਤੋਂ ਵੱਡਾ ਸ੍ਰੀ ਰਾਗ ਹੈ। ਜਿਵੇਂ ਜਾਨਵਰਾਂ ਦੇ ਵਿੱਚੋਂ ਹਾਥੀ ਜਾਨਵਰ ਵੱਡਾ ਹੈ, ਨਦੀਆਂ ਨਾਲਿਆਂ ਦੇ ਵਿੱਚ ਸਮੁੰਦਰ ਵੱਡਾ ਹੈ, ਪਰਬਤਾਂ ਵਿੱਚੋਂ ਸਮੇਰ ਪਰਬਤ ਵੱਡਾ ਹੈ, ਰਾਗਾਂ ਦੇ ਵਿੱਚੋਂ ਸ੍ਰੀ ਰਾਗ ਵੱਡਾ ਹੈ। ਸ੍ਰੀ ਰਾਗ ਦੇ ਵਿੱਚ
ਇਹਨਾਂ ਪਹਿਲਵਾਨਾਂ ਦੇ ਖਾੜੇ ਦੀ ਬਾਬਤ ਸਾਬਤ ਅੰਕਿਤ ਕੀਤਾ ਹੈ। ਹਾਂ ਗੁਸਾਈ ਦਾ ਪਹਿਲਵਾਨੜਾ ਮੈਂ ਗੁਰਮੇਲੇ ਉਚਿਤ ਮੱਲੜਾ ਸਭ ਹੋਈ ਸਿੰਜ ਇਕੱਠੀ ਐ ਦੋਏ ਬੈਠੇ ਦੇਖਿਆ ਆਪ ਜੀਓ ਬਾਤ ਬੱਜਰ ਟਮਕ ਭੇਰੀਆਂ ਮੱਲ ਲੱਥੇ ਲੈਂਦੇ ਫੇਰੀਆਂ ਨਹੀਂ ਤਾਂ ਪੰਜ ਜਵਾਨ ਮੈਂ ਗੁਰਥਾਪੀ ਦਿੱਤੀ ਕੰਡ ਜੀਓ ਸਭ ਇਕੱਠੇ ਹੋਏ ਆਇਆ ਘਰ ਜਾਸਨ ਬਾਟ ਬਟਾਇਆ ਗੁਰਮੁਖ ਲਾਹਾ ਲੈ ਗਏ ਮਨਮੁਖ ਚੱਲੇ ਮੂਲ ਗਵਾਏ ਜੀਓ ਗੁਰਮੁਖ ਲਾਹਾ ਲੈ ਗਏ ਮਨਮੁਖ ਚੱਲੇ ਮੂਲ ਗਵਾਏ ਜੀਓ। ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ਼੍ਰੀ ਰਾਗ ਦੇ ਵਿੱਚ ਇਹਨਾਂ ਪਹਿਲਵਾਨਾਂ ਨੂੰ ਨਵਾਜਿਆ ਜੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਬਹੁਤ ਵਧੀਆ ਮਾਹੌਲ। ਵਾਕਈ ਵੱਡਾ ਜ਼ੋਰ ਔਰ ਵੱਡਾ ਕੁਸ਼ਤੀ ਦੰਗਲ ਜਿਹੜਾ ਅੱਜ ਦੇ ਸਰਮੌਰ ਲਮਿਆਂ ਨੂੰ ਜਿਹੜਾ ਵਧਦਾ ਜਾ ਰਿਹਾ ਹੈ। ਔਰ ਪੰਚ ਮਨਜੀਤ ਸਿੰਘ ਜੀ, ਪੰਚ ਮਨਜੀਤ ਸਿੰਘ ਜੀ ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਕਈ ਐਨ ਪਦਵੰਤੇ ਸੱਜਣ ਜਿਹੜੇ ਵੱਡੇ ਮਾਨ ਸਨਮਾਨਾਂ ਦੀ ਗੱਲ ਕਰ ਰਹੇ ਹੈ। ਸੋ ਅੱਜ ਦੇ ਕੁਸ਼ਤੀ ਦੰਗਲ ਦਾ ਵੱਡਾ ਸਰਮੌਰ ਸਾਡੀ ਐਨ ਜੇ ਗੱਲ ਕਰੀਏ ਇਹਨਾਂ ਕਮੈਂਟਰੀ ਦਾ ਵੀ ਜਿਹੜਾ ਵੱਡਾ ਸਨਮਾਨ ਸਾਡੇ ਭਰਾਵਾਂ ਨੇ ਹਰਿੰਦਰ ਮੰਗਟ ਤੇ ਹਰਮਨ ਮੰਗਟ ਹੋਣਾ ਨੇ ਵੱਡੇ ਮਾਣ ਦਿੱਤੇ ਹੈ। ਵਾਕਈ ਵੱਡਾ ਧੰਨਵਾਦ ਕਿ ਤਪਦੀਆਂ ਲੂਹਾਂ 'ਚ ਜਿੰਦ ਸਾੜਨੀ ਪੈਂਦੀ ਹੈ ਕਿ ਤਕੜੇ ਮੱਲਾਂ ਦੀ ਕੰਡ ਝਾੜਨੀ ਪੈਂਦੀ ਹੈ। ਹਰ ਜੋੜ ਤੇ ਚੀਮਿਆਂ ਮੱਲ ਮਾਰਨੀ ਪੈਂਦੀ ਹੈ ਕਿ ਸੌਖੇ ਨਹੀਂ ਮਿਲਦੇ ਮੱਲੀ 'ਚ ਖਿਤਾਬ ਮਿਹਨਤ ਕਰਨੀ ਪੈਂਦੀ ਹੈ ਕਿ ਸੌਖੇ ਨਹੀਂ ਮਿਲਦੇ ਮੱਲੀ 'ਚ ਖਿਤਾਬ ਕਿ ਮਿਹਨਤ ਕਰਨੀ ਪੈਂਦੀ ਹੈ। ਵਾਕਈ ਵੱਡੀਆਂ ਮਿਹਨਤਾਂ ਐਨ ਜੇ ਗੱਲ ਕਰੀਏ ਟੋਡਰਪੁਰ ਪਿੰਡ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਵੱਡਾ ਖਿੜਿਆ ਗੁਲਾਬ ਹੈ ਕਿ ਦਰਸ਼ਕ ਪੁੱਜੇ ਕਿ ਪੁੱਜੇ ਬੇਹਿਸਾਬ ਹੈ। ਮੈਂ ਧੰਨਵਾਦ ਕਰਦਾ ਪਿੰਡ ਟੋਡਰਪੁਰ ਦਾ ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਅਸੀਂ ਮਾਣ ਕਰਦੇ ਵੀ ਜਿਵੇਂ ਕਹਿੰਦੇ ਵੀ ਜੇ ਢੋਲ ਖੜਕਾਤਾ ਪਿੰਡ ਟੋਡਰਪੁਰ ਨੇ ਅੱਜ ਬੱਲੇ ਬੱਲੇ ਕਰਾਤੀ। ਉਹ ਤੋਂ ਬਾਅਦ ਮੈਂ ਇਹ ਕਹਿਣਾ ਚਾਹੁੰਦਾ ਵੀ ਬਹੁਤ ਵਧੀਆ ਉਪਰਾਲਾ ਕੀਤਾ ਜਿਹੜਾ ਕਿ ਇਹ ਉਪਰਾਲਾ ਕੀਤਾ। ਉਹ ਤੋਂ ਬਾਅਦ ਮੈਂ ਪਿੰਡ ਗੰਡੂਆ ਕਲੋਂ ਕਹਿਣਾ ਵੀ ਅਸੀਂ ਵੀ ਉਪਰਾਲਾ ਕਰੂੰਗੇ ਜਿਵੇਂ ਵੀ ਬਹੁਤ ਵਧੀਆ ਦੇਖੋ ਹਨਾ ਜੋ ਉਪਰਾਲਾ ਕੀਤਾ ਪਿੰਡ ਟੋਡਰਪੁਰ ਵੱਲੋਂ ਵੀ ਅਗਲੀ ਵਾਰੀ ਅਸੀਂ ਵੀ ਜੋ ਵੀ ਸਾਡੇ ਵੱਲੋਂ ਦਿਲ ਵੱਲੋਂ ਪਿੰਡ ਗੰਡੂਆ ਕਲਾਂ ਵੱਲੋਂ ਹੋਊਗਾ ਅਸੀਂ ਕਰੂੰਗੇ। ਪਰ ਅੱਜ ਬੱਲੇ ਬੱਲੇ ਕਰਾਤੀ ਪਿੰਡ ਟੋਡਰਪੁਰ ਨੇ ਬਹਿਜਾ ਕਰਾਤੀ। ਅਸੀਂ ਉਹਦੇ ਬਾਅਦ ਰਿਣੀ ਆ ਪਿੰਡ ਦੇ ਵੀ ਅਸੀਂ ਵੀ ਕੋਈ ਵੀ ਜਿਵੇਂ ਵੀ ਅਗਲੀ ਵਾਰੀ ਹੋਇਆ ਅਸੀਂ ਜੋ ਵੀ ਹੋਇਆ ਸਾਡੇ ਪਿੰਡ ਵੱਲੋਂ ਅਸੀਂ ਕਰੂੰਗੇ। ਧੰਨਵਾਦ ਆ ਪਿੰਡ ਟੋਡਰਪੁਰ ਦਾ ਜਿਹਨੇ ਅੱਜ ਬੱਲੇ ਬੱਲੇ ਕਰਾਤੀ। ਹਰੇਕ ਬੰਦਾ ਪਿੰਡ ਪੁੱਛਦਾ ਵੀ ਮੋਹਾਲੀ ਤੋਂ ਵੀ ਭਾਈ ਪਿੰਡ ਟੋਡਰਪੁਰ ਕਿੱਥੇ ਗਾ। ਅਸੀਂ ਕਿਹਾ ਵੀ ਭਾਈ ਇੱਥੇ ਖੜ ਦੇ ਨੇੜੇ ਆ ਪਿੰਡ ਆ ਜਿਓ। ਬਹੁਤ ਧੰਨਵਾਦ ਅਸੀਂ ਪਿੰਡ ਦਾ ਬੱਲੇ ਬੱਲੇ ਕਰਾਤੀ। ਧੰਨਵਾਦ ਆ ਪਿੰਡ ਟੋਡਰਪੁਰ ਦਾ। ਉਧਰੋਂ ਬਾਈ ਬਲਜਿੰਦਰ ਨਾਗਰਾ ਵੱਡਾ ਮਾਣ ਕਰਦਾ ਇਸ ਦੰਗਲ ਦੇ ਉੱਤੇ। ਬਾਈ ਅਗਲੀ ਵਾਰੀ ਇਦੋਂ ਤਕੜਾ ਦੰਗਲ ਕਰਾਉਣਾ ਤੇ ਸਾਡੇ ਭਰਾਵਾਂ ਦੇ ਨਾਲ ਮੋਢਾ ਜਾੜ ਕੇ ਉਹ ਜੁੜਨਾ ਹੈ ਔਰ ਤੁਰਨਾ ਇਸ ਦੰਗਲ ਨੂੰ ਵੱਡਾ ਰੂਪ ਦੇਣਾ। ਸੋ ਸਾਡੇ ਭਰਾਵਾਂ ਦਾ ਵੱਡਾ ਧੰਨਵਾਦ ਸਾਰੇ NRI ਭਰਾਵਾਂ ਦਾ। ਬਾਈ ਬਲਜਿੰਦਰ ਹੋਣਾ ਦਾ ਵੱਡਾ ਸਹਿਯੋਗ ਬਾਈ ਨਾਗਰਾ ਤੋਂ ਜਿਨੇ ਨਾਗਰਾ ਮੋਟਰਸ ਤੋਂ ਸਾਡੇ ਵੀਰ ਪੁੱਜੇ ਹੈ ਔਰ ਬਾਈ ਮਨੀ ਨਾਗਰਾ ਬਲਿਹਾਰ ਨਾਗਰਾ ਬਲਜਿੰਦਰ ਨਾਗਰਾ ਸਾਰੇ ਵੀਰਾਂ ਦਾ ਵੱਡਾ ਧੰਨਵਾਦ। ਉਧਰ ਸ਼ੇਰ ਸਾਡਾ ਵੀਰ ਸਰਦਾਰ ਕੁਲਦੀਪ ਸਿੰਘ ਜੀ, ਭਾਈ ਸਾਹਿਬ ਭਾਈ ਸਰਦਾਰ ਕੁਲਦੀਪ ਸਿੰਘ ਜੀ, ਭਾਈ ਸਾਹਿਬ ਭਾਈ ਸਰਦਾਰ ਹਰਜਿੰਦਰ ਸਿੰਘ ਜੀ, ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਮੰਗਟ। ਇਹ ਤਾਂ ਤਿੰਨਾਂ ਮਹਾਨ ਸ਼ਖਸੀਅਤਾਂ ਵੱਲੋਂ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਨੇ। ਗੁਰਬਾਣੀ ਦਾ ਸਤਿਕਾਰ ਕੀਤਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਸ ਠੀਕ ਹੈ ਜੀ, 2 ਹੋ ਗਈਆਂ। ਅਗਲੀ ਕੁਸ਼ਤੀ ਮੋਨੂ ਚਮਕੌਰ ਸਾਹਿਬ ਹਰਵਿੰਦਰ ਡੂਮਸੇੜੀ। ਹਾਂ ਬਈ ਹਰਵਿੰਦਰ ਪਹਿਲਵਾਨ ਜੀ ਡੂਮਸੇੜੀ ਗਿੰਦੀ ਚਮਕੌਰ ਸਾਹਿਬ ਚੱਲ ਰਹੀ ਹੈ। ਭਾਈ ਹਰਵਿੰਦਰ ਪਹਿਲਵਾਨ ਜੀ ਡੂਮਸੇੜੀ ਜਿਹੜਾ ਹਰਵਿੰਦਰ ਪਹਿਲਵਾਨ ਹੈ ਇਹ ਨਗਰ ਸਬੀਰ ਦਾ ਬਿਲਕੁਲ ਨੇੜੇ ਹੈ। ਪਨੈਚਾ ਨਗਰ ਹੈ ਪਿੱਛੇ ਜੇ ਬਹੁਤ ਵਧੀਆ ਪਨੈਚਾਂ ਦੇ ਵਿੱਚ ਕੁਸ਼ਤੀ ਦੰਗਲ ਕਰਵਾਇਆ ਗਿਆ। ਬਹੁਤ ਵਧੀਆ ਕੁਸ਼ਤੀ ਲੜਦਾ ਏਰੀਏ ਦਾ ਪਹਿਲਵਾਨਾਂ ਦੀ ਵੱਖ-ਵੱਖ ਦੰਗਲਾਂ 'ਚ ਬੱਲੇ ਬੱਲੇ ਕਰਵਾ ਰਿਹਾ। ਇੱਕ ਵਾਰ ਹਰਵਿੰਦਰ ਪਹਿਲਵਾਨ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੋ ਜੀ। ਦੂਜੇ ਪਾਸੇ ਗਿੰਦੀ ਪਹਿਲਵਾਨ ਚਮਕੌਰ ਸਾਹਿਬ ਇਸ ਪਹਿਲਵਾਨ ਨੇ ਸੁੱਖ ਪਹਿਲਵਾਨ ਦੇ ਨਾਲ ਵੀ ਵਧੀਆ ਕੁਸ਼ਤੀ ਲੜੀ ਹੈ। ਬਹੁਤ ਹੀ ਜ਼ਬਰਦਸਤ ਮੁਕਾਬਲਾ ਚੱਲਦਾ ਹੋਇਆ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ। ਵਾਹ ਵੀ ਵਾਹ। ਅਗਲੀ ਗੱਲ ਸਾਡੇ ਸਾਥੀ ਕਮੈਂਟੇਟਰ ਵੀ ਤੁਸੀਂ ਛਿੰਝ ਦਾ ਵੀਰ ਸ਼ਿੰਗਾਰ ਬਣਾਇਆ ਅੱਜ ਹਰਮਨ ਮੁੱਖ ਪ੍ਰਧਾਨ ਤਾਈਓ ਸਹਿਯੋਗ ਪੂਰੇ ਵੱਧ ਚੜ ਕੇ ਪਾਉਂਦੀ ਹਰਜਿੰਦਰ ਮੰਗਟ ਆਸਟ੍ਰੇਲੀਆ ਮੇਰੀ ਭੈਣ ਮੇਰੇ ਟੋਡਰਪੁਰ ਦੇ ਵੀਰ ਨੇ ਸਾਰੇ ਬਣਦੇ ਰਹਿਣ ਛਿੰਝ ਮੇਲੇ ਦੀ ਸ਼ਾਨ। ਗੱਲਾਂ ਜਸਵੰਤ ਮਨੈਲਾ ਸੱਚੀਆਂ ਲਿਖਦਾ
ਮੈਨੂੰ ਸਾਰੇ ਪਿੰਡ ਤੇ ਮਾਣ, ਗੱਲਾਂ ਜਸਵੰਤ ਮਨੇਲਾ ਸੱਚੀਆਂ ਲਿਖਦਾ, ਮੈਨੂੰ ਸਾਰੇ ਪਿੰਡ ਤੇ ਮਾਣ। ਬਈ ਉਧਰ ਸਰਦਾਰ ਬਲਕਾਰ ਸਿੰਘ ਜੀ ਗੰਗਤ ਭਾਂਡਿਆਂ ਵਾਲੇ ਸ਼ਹਿਰ ਤੋਂ, ਧੰਨ ਧੰਨ ਬਾਬਾ ਕਿਆਲੂ ਮਹਾਰਾਜ ਦੀ ਪਾਰ ਕਿਰਪਾ ਸਦਕਾ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ ਜਾਂਦਾ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਿੱਟਾ ਜੀ ਗੰਗਤ ਵਾਲੇ, ਬਿੱਟਾ ਜੀ ਗੰਗਤ ਵਾਲੇ ਉਹ ਵੀ ਲਾਈਵ ਦੇ ਜਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਕਈ ਬਹੁਤ ਹੀ ਸੋਹਣੀਆਂ ਚੱਲਦੀਆਂ ਹੋਈਆਂ ਕੁਸ਼ਤੀਆਂ। ਉਧਰ ਹਰਵਿੰਦਰ ਦਾ ਪਿੰਡ ਜਿਹੜਾ ਪਨੈਚਾ ਹੈ, ਐਨ ਜੇ ਗੱਲ ਕਰੀਏ ਜਿੱਥੇ ਦਾ ਜੱਗੀ ਹੁਣੀ ਯਾਰ ਵਸਦੇ ਐ, ਐਨ ਮੋਨੂ ਚਮਕੌਰ ਸਾਹਿਬ ਜਮਲਾ ਰੋਪੜ। ਇਹ ਲਾਸਟ ਕੁਸ਼ਤੀ, ਇਸ ਤੋਂ ਬਾਅਦ 2 ਕੁਸ਼ਤੀ ਦੀਆਂ ਜਿਹੜੀਆਂ ਝੰਡੀ ਦੀਆਂ ਕੁਸ਼ਤੀਆਂ ਨੇ ਇਹ ਤਿਆਰ ਰਹੋ ਜੀ। ਲਓ ਜੀ ਸਰਦਾਰ ਹਰਮਨ ਸਿੰਘ ਜੀ ਮੰਗਟ ਸਾਹਿਬ, ਸਰਦਾਰ ਹਰਮਨ ਸਿੰਘ ਜੀ ਮੰਗਟ, ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 500 ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ ਸਰਦਾਰ ਹਰਮਨ ਸਿੰਘ ਜੀ ਮੰਗਟ ਸਾਹਿਬ। ਉਧਰੋਂ ਮਨਵੀਰ ਖਮਾਣੋ, ਵੱਡਾ ਧੰਨਵਾਦ ਆ ਸਾਡੇ ਭਰਾ ਦਾ ਬਾਈ ਮਨਵੀਰ ਖਮਾਣੋ, ਜਿਨ੍ਹਾਂ ਨੇ ਐਨ ਜੇ ਗੱਲ ਕਰੀਏ ਇਸ ਕੁਸ਼ਤੀ ਨੂੰ 4 ਲਾਏ ਹੈ। ਬਾਈ ਹਰਮਨ ਹੁਣਾਂ ਨੇ ਵੱਡੇ ਮਾਨ ਸਤਿਕਾਰ ਦਿੱਤੇ ਇਸ ਵੱਡੀ ਕੁਸ਼ਤੀ ਤੋਂ ਖੁਸ਼ ਹੋ ਕੇ। ਜਤਿੰਦਰ ਭਲਵਾਨ ਜੀ ਲੰਗੋਟਾ ਪਾ ਲਓ, ਸਮਾਂ ਬਹੁਤ ਜ਼ਿਆਦਾ ਹੈ, ਲੰਗੋਟਾ ਪਾ ਲਓ। हाँ मैं बेनती 1 मिनट जी। हाँ नहीं लंगोटा पाओ, रवि पहलवान जी रौनी ते रवि पहलवान जी रौनी बेनती आ भी लंगोटा पा लो जी। रवि पहलवान जी रौनी, रवि पहलवान जी रौनी, जतिंदर पहलवान जी, बाबा पूर्णदास कुश्ती खाड़ा डूम शेड़ी। वाकई बहुत ही सोहना आए हाय हाय क्या बात है। उधर हरपिंदर दा पिंड पनैचा है कि मारदा धौला जिमें मारदा जिमें WWE दे विच ट्रिपल एच सुनैचा है। आइन ते गल करिए अखाड़ा बाबा पूरनदास जी डूब छड़ी ते पिंड पनैचा है। वाकई दुनिया ताड़ियां मारदी है। उधर हैप्पी ने भी लोर जेड़ी अंबरां नूं चाड़ी है कि आइन ते गल करिए बोली चल चल तू विच चल यार कुश्ती कर। जी सरदार मेजर सिंह जी सन ऑफ चरण सिंह जी माता जी वालों भी पंजाबी बोलों तो खुश होके 100 रुपये के बड़े मान सम्मान किए गए ने, तह दिलों धन्नवाद करते हैं जी। भाई भी एन फुल डेंजर जोन दे विच लै हरबिंदरा तेरा इलाका ते गवांडी पिंड है। दर्शकों एक ताड़ी बजनी चाहिए। बहुत डेंजर जोन च चलती हुई कुश्ती ते थल्ले चमकौर साहब आ एन जे गल करिए कहंदी एन पूरे बचा दे विचों निकले। हां जी आ हैप्पी वाली कुश्ती दा की रिजल्ट है को साहब बड़ा जा दस दिओ। बराबर कुश्ती है, एक ताड़ी मार दिओ। बहुत ही सोहनी चलती हुई। उधरों 1 नंबर झंडी दे दोनों मल रवि पहलवान रोणी ते जतिंदर पहलवान पथरेड़ी जल्दी दे नाल खड़ा पातशाह दे विच पुजणगे। उधर हरविंदर पहलवान पनैचा ते किंदी पहलवान चमकौर साहब दे विच पूरी फसवी टक्कर चल रही है कि रुस्तम हो गए ने इकट्ठे कि कहानी दा एंड होना है कि रिजल्ट इंडोज टीवी वाले ने डायरेक्ट देखियो सेंड होना है कि चलनी कुश्ती दी गल ते कुश्ती दा ट्रेंड होना है कि रुस्तम हो गए ने इकट्ठे कि कहानी दा एंड होना है। हां जी पॉइंट ते बराबर बराबर है जी कुश्ती। रेफरी साहब बराबर है जी। हाँ जी कुश्ती बराबर है, भी ताड़ियां मार दिओ। दोनों मल जेडे बराबर दे सीगे। वाकई रवि पहलवान रौणी आऊ करा खड़ा पातशाह दे विच ते नाल के रिश्तेदारां दा पिंड है। एन जतिंदर पहलवान बहुत ही निघे सुभाਅ दा मालक साडा वड्डा वीर एन मली दी दुनिया दे विच वड्डा धनातर मल खिड़िया है विच अखाड़े पातशाह दे विच आओ करा चल के अज वड्डे मल युद्ध दी वड्डी बात होनी है। वाकई वड्डी बात होनी है। हां जी हेलो हेलो हाँ जी साडे पिंड गंडूआ गल्लो वल्लों गुरमीत सिंह सन फौजा सिंह वल्लों अगली बारी 11000 दी कुश्ती साडा वीर आ खड़ा है गंडूआ कलां तो ਆਪਾਂ ਨਾਲ ਖੜੇ ਪਿੰਡ ਟੋਡਰਪੁਰ ਦੇ ਨਾਲ। ਅਗਲੀ ਵਾਰੀ ਇਹ ਲੌਸ ਆ 11000 ਰੁਪਏ ਦਾ। ਹਾਂ ਜੀ ਇੱਕ ਤਾੜੀ ਮਾਰ ਦੋ। 11000 ਰੁਪਿਆ ਮੇਲੇ ਨੂੰ ਜਿਹੜੇ ਭਾਗ ਲੱਗੇ ਆਉਣ ਵਾਲੇ ਸਮੇਂ ਦੇ ਵਿੱਚ ਵਾਢੀਆਂ ਜਿਹੜੀਆਂ। ਹਾਂ ਜੀ ਬੋਲੋ। ਹਾਂ ਜੀ ਵੀ ਜੀ ਇਹ ਇਟਲੀ ਤੋਂ ਪਰਿਵਾਰ ਬਿਲੋਂਗ ਕਰਦਾ। ਆਪਾਂ 11000 ਰੁਪਏ ਲੌਸ ਕਰ ਬਾਕੀ ਸਾਰੇ ਪਿੰਡ ਵੱਲੋਂ ਪੂਰਾ ਜਿੱਦਾਂ ਵੀ ਹੈਗਾ ਅਸੀਂ ਕਰੂੰਗੇ। ਜਿੱਦਾਂ ਟੋਡਰਪੁਰ ਪਿੰਡ ਨੇ ਆਪਣਾ ਨਾਮ ਚਮਕਾਇਆ ਸੀ ਵੀ ਨਾਲ ਖੜੇ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਕਰੂੰਗੇ ਪੂਰਾ ਜਿੱਦਾਂ ਵੀ ਹੋਇਆ। ਵਾਹ ਜੋ ਵੀ ਹੋਈ ਦੇ ਅਸੀਂ ਤਿਲ ਫੁੱਲ ਜਿੱਦਾਂ ਵੀ ਹੋਇਆ ਅਸੀਂ ਕਰੂੰਗੇ ਵੱਧ ਤੋਂ ਵੱਧ ਜ਼ੋਰ ਲਾ ਕੇ ਪੂਰਾ। ਵਾਹ ਜੀ ਵਾਹ। ਉਧਰ ਪਿੰਡਾਂ ਦੇ ਪਿਓ ਜਿਹੜੇ ਨਾਲ ਖੜ ਕੇ ਆਉਣ
ਵਾਲੇ ਸਮੇਂ ਦੇ ਵਿੱਚ ਦੰਗਲ ਦਾ ਰੂਪ ਜਿਹੜਾ ਵੱਜਣਾ ਹੈ ਕਿ ਵਿੱਚ ਹਵਾ ਦੇ ਮਿੱਤਰੋ ਗੂੰਜ ਗੱਜਣੀ ਚਾਹੀਦੀ ਹੈ ਔਰ ਗੰਡੂਆਂ ਪਿੰਡ ਦੇ ਨਾਂ ਤੇ ਵੀ ਤਾੜੀ ਵੱਜਣੀ ਚਾਹੀਦੀ ਹੈ। 11,000 ਦੇਣਾ ਅਗਲੇ ਸਾਲ ਦੇ ਲਈ, ਇੱਕ ਤਾੜੀ ਮਾਰ ਦਿਓ ਖੁੱਲ ਕੇ ਸਾਡੇ ਵੀਰਾਂ ਲਈ। ਫੁੱਲ ਖੜੇ ਆ ਜੀ, ਫੁੱਲ ਜਿੱਦਾਂ ਵੀ ਹੋਇਆ ਤਿਲ ਫੁੱਲ ਆਪਾਂ ਉਧਰੋਂ ਸਨਮਾਨ ਬਾਈ ਹਰਿੰਦਰ ਮੰਗਟ ਹੋਣਾ ਵੱਲੋਂ ਗੰਡੂਆਂ ਕਮੇਟੀ ਤੋਂ ਸਾਡੇ ਵੀਰ ਜਿੰਨੇ ਪੁੱਜੇ ਆ ਸਾਡੇ ਭਰਾਵਾਂ ਦਾ ਕਿ ਸਨਮਾਨ ਵੀ ਜਿਹੜਾ ਨਾਲ ਦੀ ਨਾਲ ਕਰਨਾ ਹੈ। ਬਹੁਤ ਹੀ ਸੋਹਣਾ ਚੱਲਦਾ ਹੋਇਆ ਕੁਸ਼ਤੀ ਦੰਗਲ ਰੈਡ ਲੰਗੋਟਾ ਹੈ। ਉਧਰ ਪ੍ਰਬੰਧਕੀ ਕਮੇਟੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ 51,000 ਦੀ ਮੇਨ ਝੰਡੀ ਹੈ ਕਿ ਸਾਰੀ ਪ੍ਰਬੰਧਕੀ ਕਮੇਟੀ ਇੱਕ ਵਾਰੀ ਅਖਾੜਾ ਬਾਦਸ਼ਾਹ ਦੇ ਵਿੱਚ ਆਏਗੀ ਔਰ ਇਸ ਕੁਸ਼ਤੀ ਦਾ ਆਸ਼ੀਰਵਾਦ ਜਿਹੜਾ ਦੇਗੀ। ਇੱਕ ਪਾਸੇ ਜਤਿੰਦਰ ਪਹਿਲਵਾਨ ਔਰ ਦੂਸਰੇ ਪਾਸੇ ਰਵੀ ਪਹਿਲਵਾਨ ਰੌਣੀ। ਆਓ ਕਰਾ ਜੀ ਸਾਰੀ ਪ੍ਰਬੰਧਕੀ ਕਮੇਟੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਸਾਰੇ ਪ੍ਰਬੰਧਕਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਦੁਨੀਆ ਦੀ ਮਹਾਨ ਝੰਡੀ ਦੀ ਕੁਸ਼ਤੀ ਦੀ ਵੱਡੀ ਗੱਲਬਾਤ ਉਹ ਸ਼ੁਰੂ ਹੋਣ ਜਾ ਰਹੀ ਹੈ। ਭਾਈ ਹਰਿੰਦਰ ਮੰਗਟ, ਭਾਈ ਹਰਵਿੰਦਰ ਮੰਗਟ ਤੇ ਨਾਲ ਭਾਈ ਹਰਮਨ ਮੰਗਟ, ਭਾਈ ਮਨਿੰਦਰ ਮੰਗਟ, ਭਾਈ ਸਤਵੀਰ ਹੁਣਾਂ ਨੂੰ ਸਾਰੇ ਜਿਹੜੇ ਪਲੇਅਰਾਂ ਨੂੰ ਬੇਨਤੀ ਹੈ, ਸਾਡੇ ਪਿਆਰੇ ਯਾਰਾਂ ਨੂੰ ਬੇਨਤੀ ਹੈ ਵੀ ਇਸ ਕੁਸ਼ਤੀ ਦੀ ਜਿਹੜੀ ਸ਼ੁਰੂਆਤ ਆਪਾਂ ਕਰਾ ਦੇਵਾਂਗੇ। ਉਧਰੋਂ ਗੰਡੂਆਂ ਕਮੇਟੀ ਦੇ ਜਿਹੜੇ ਸਨਮਾਨ ਕੀਤਾ ਜਾ ਰਿਹਾ ਪਦਵੰਤੇ ਸੱਜਣਾ ਦੇ ਆਉਣ ਵਾਲੇ ਸਮੇਂ ਦੇ ਵਿੱਚ 11,000 ਰੁਪਏ ਦੀ ਵੱਡੀ ਝੰਡੀ ਦੀ ਜਿਹੜੀ ਗੱਲ ਇਸੇ ਦੰਗਲ ਦੇ ਵਿੱਚ ਹੋਏਗੀ, ਗੱਲਾਂ ਸਮੇਂ ਦੀਆਂ ਹੋਣਗੀਆਂ। ਹੈਲੋ ਵੀਰ ਜੀ ਵੱਲੋਂ 51,000 ਰੁਪਇਆ ਮੈਂ ਕਰ ਦੂੰਗਾ, ਕੋਈ ਗੱਲ ਨਹੀਂ। ਚਲੋ ਪ੍ਰਮਾਤਮਾ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖੇ, ਚੜ੍ਹਦੀ ਕਲਾ ਰੱਖੇ, ਹਨਾ ਖਿੱਚ ਕੇ ਰੱਖੋ ਕੰਮ, ਕੋਈ ਗੱਲ ਨਹੀਂ। 51,000 ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਦਿੰਦੇ ਆਪਾਂ। ਖਿੱਚੋ ਖਿੱਚੋ। ਇਹ ਆਪਣੇ ਸਾਡੇ ਪਿੰਡ ਤੋਂ ਹੀ ਫੌਜਾ ਪਰਿਵਾਰ 11,020 ਦਾ 51,000 ਅਸੀਂ ਕਰ ਦੂੰਗੇ ਅਗਲੀ ਵਾਰੀ, ਕੋਈ ਗੱਲ ਨਹੀਂ। ਨਹੀਂ ਅਗਲੀ ਵਾਰ ਦੀ ਗੱਲ। ਹਰਮਨ ਤੇ ਹਰਵਿੰਦਰ ਮੰਗਟ ਸਾਹਿਬ, ਉਹ ਵੀ ਇੱਕ ਯਾਦਗਾਰੀ ਤਸਵੀਰ ਹੋਈ ਹੈ। ਸਰਦਾਰ ਕੁਲਵੰਤ ਸਿੰਘ ਜੀ ਪ੍ਰਧਾਨ ਪੰਜਾਬ ਨੰਬਰਦਾਰ ਯੂਨੀਅਨ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਲਾਈਵ ਵਾਲੀ ਸਾਈਡ ਇਧਰਲੇ ਪਾਸੇ ਸੀ ਬਣਾ ਲਿਓ ਜੀ, ਇਧਰ ਫੇਸ ਜਿਹੜਾ ਦੂਸਰੀ ਸਾਈਡ ਜਿਹੜਾ ਕਰਾ ਲਿਓ। ਉਧਰ 1 ਨੰਬਰ ਝੰਡੀ ਵਾਲੇ ਦੂਜੇ ਮੱਲ ਜਿਹੜੇ ਉਹਨਾਂ ਦੇ ਚਰਨਾਂ ਦੇ ਵਿੱਚ ਗੁਜ਼ਾਰਿਸ਼ ਹੈ ਉਹ ਵੀ ਜਿਹੜੀ ਆਪਣੀ ਜਿਹੜੀ ਫੋਟੋ ਕਰਾ ਲੈਣਗੇ ਔਰ ਉਸ ਤੋਂ ਬਾਅਦ ਥੋੜੇ ਸਮੇਂ ਬਾਅਦ ਪਰਮਿੰਦਰ ਪਹਿਲਵਾਨ ਜੀ ਡੂਮਛੜੀ ਵੀ ਜਿਹੜੇ ਅਖਾੜਾ ਪਾਤਸ਼ਾਹ ਦੇ ਸਾਹਮਣੇ ਆ ਜਾਣਗੇ। ਸਾਡੀ ਸਾਰੀ ਪ੍ਰਬੰਧਕੀ ਕਮੇਟੀ ਜਿਹੜੀ ਉਹ ਫਰੇਮ ਦੇ ਵਿੱਚ ਖੜੀ ਹੈ ਤੇ ਨਾਲ ਪਾਲਾ ਪਹਿਲਵਾਨ ਜੀ ਜਖੇਵਾਲ। ਆਓ ਕਿਰਾ ਅਖਾੜਾ ਪਾਤਸ਼ਾਹ ਦੇ ਵਿੱਚ ਵੱਡੀ ਝੰਡੀ ਦੇ ਦੋਨੋਂ ਵੱਲ ਐਵੇਂ ਖੜੇ ਰਹੋ ਜੀ, 1 ਮਿੰਟ ਐਵੇਂ ਖੜੇ ਰਹੋ, ਆਪਾਂ ਦੂਸਰੀ ਝੰਡੀ ਦੀ ਵੀ ਜਿਹੜੀ ਬਾਤ ਪਾਉਣੀ ਹੈ। ਹਾਂ ਜੀ ਪਰਮਿੰਦਰ ਪਹਿਲਵਾਨ ਜੀ ਡੂਮਛੜੀ, ਠੀਕ ਹੈ ਜੀ। ਹਾਂ ਜੀ ਜਤਿੰਦਰ ਪਹਿਲਵਾਨ ਜੀ ਪਥਰੇੜੀ ਜੱਟਾ, ਹੱਥ ਖੜਾ ਕਰੋ ਜੀ। ਬਾਬਾ ਪੂਰਨਦਾਸ ਕੁਸ਼ਤੀ ਖਾੜਾ ਡੂਮਛੜੀ ਤੇ ਦੂਜੇ ਪਾਸੇ ਰਵੀ ਪਹਿਲਵਾਨ ਜੀ ਰੌਣੀ। ਦਰਸ਼ਕ ਵੀਰੋ ਇਹ ਵੀ ਝੰਡੀ ਦੀ ਕੁਸ਼ਤੀ ਹੈ, ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਇਹਨਾਂ ਪਹਿਲਵਾਨਾਂ ਦੇ ਨਾਂ ਤੇ ਬਣਾ ਕੇ ਜੀ। ਉਧਰੋਂ ਵੱਡਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਔਰ ਫੋਟੋ ਜਿਹੜੀ ਖਿੱਚੀ ਜਾ ਰਹੀ ਹੈ ਭਾਈ ਹਰਵਿੰਦਰ ਮੰਗਟ ਐਨ ਸਰਵ ਯੂਥ ਕਲੱਬ ਐਨ ਸਰਵ ਧਰਮ ਕਲੱਬ ਪਿੰਡ ਟੋਡਰ ਮਾਜਰਾ ਰੈਡ ਲੰਗੋਟੇ ਦੇ ਵਿੱਚ ਰਵੀ ਪਹਿਲਵਾਨ ਰੌਣੀ ਐਨ ਦੇ ਗੱਲ ਕਰੀਏ ਜਤਿੰਦਰ ਪਹਿਲਵਾਨ ਡੂਮਛੜੀ ਔਰ ਦੋਨਾਂ ਨੀਆਂ ਦੇ ਉੱਤੇ ਨੀ ਕੈਬ ਚੜੇ ਨੇ। ਦਰਸ਼ਕ ਵੀਰੋ ਅਗਰ ਪ੍ਰਬੰਧ ਵਧੀਆ ਲੱਗਿਆ ਕਿ ਸਾਨੀ ਸੰਘਰਸ਼ ਨੂੰ ਸਮਰਪਿਤ ਦੰਗਲ ਵਧੀਆ ਲੱਗਿਆ, ਇੱਕ ਵਾਰੀ ਖੁੱਲ ਕੇ ਤਾੜੀ ਮਾਰ ਦਿਓ ਸਾਰੇ ਵੀਰ। ਅਗਲੇ ਸਾਲੇ ਤੋਂ ਤਗੜੀਆਂ ਕੁਸ਼ਤੀਆਂ ਹੋਣਗੀਆਂ, ਵੱਡੇ ਘੁੰਡ ਕੇ ਮੱਲ ਯੁੱਧ ਔਰ ਵੱਡੀਆਂ ਗੱਲਾਂ ਹੋਣਗੀਆਂ। ਵਾਕਈ ਚੱਲਦੀ ਹੋਈ ਕੁਸ਼ਤੀ ਦੀ ਬਾਤ ਐਨ ਤੇ ਕਦੇ ਦਿਨ ਤੇ ਕਦੇ ਰਾਤ ਵੱਡੀ ਕੁਸ਼ਤੀ। ਉਧਰ ਸਿੰਘ ਜਕਿੰਗ ਗੁਰੂ ਕਾ ਖਾਲਸਾ ਐਨ ਜੇ ਗੱਲ ਕਰੀਏ ਵੱਡੀ ਸਿਫਤ ਜਿਹੜੀ ਕਰਾਉਂਦਾ ਹੈ ਔਰ ਚੀਮੇ ਵਾਲਾ ਵੱਡਿਆ ਸਿਫਤਾਂ ਵਾਲੀ ਗੱਲ ਜਿਹੜੀ ਇਹਨਾਂ ਮੱਲਾਂ ਦੀ ਸੁਣਾਉਂਦਾ ਹੈ ਕਿ ਵਿੱਚ ਅਖਾੜੇ ਮੱਲ ਦੇਖੋ ਸਿਰਾ ਕਰਾਉਂਦਾ ਹੈ। ਹਾਂਜੀ ਨਾਜ਼ਰ ਪ੍ਰਵਾਜੀ ਛੇੜੋ ਕਹਾਣੀ, ਰੁਸਤਮ ਮੱਲ ਜਿਹੜੇ ਇਕੱਠੇ ਹੋ ਗਏ। ਵਾਹ ਭਾਈ ਵਾਹ, ਖਿੱਚ ਮਾਰੀ ਹੈ ਇਸ ਟਾਈਮ ਰਵੀ ਪਹਿਲਵਾਨ ਨੇ ਖਿੱਚ ਮਾਰੀ ਸੀ ਪਰ ਜਤਿੰਦਰ ਪਹਿਲਵਾਨ ਬਚਾ ਕਰ ਗਏ। ਦੋਨੇ ਪਹਿਲਵਾਨਾਂ ਦੀ ਕੁਸ਼ਤੀ ਸ਼ੁਰੂ ਹੋ ਗਈ ਹੈ। ਕਾਲਾ ਪਹਿਲਵਾਨ ਜੀ ਭੂਰੜੇ, ਸੰਤ ਬਾਬਾ ਪਿਆਰਾ ਸਿੰਘ ਕੁਸ਼ਤੀ ਖਾੜਾ ਚਮਕੌਰ ਸਾਹਿਬ ਮੁਨਸਬ ਦੀ ਸੇਵਾ ਨਿਭਾ ਰਹੇ ਨੇ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦਗਦੇ ਬਾਗ ਮਤਾਬੀ ਚਿਹਰੇ
ਦੇਖੋ ਪਰਬਤ ਵਰਗੇ ਜੇਰੇ ਹਿੱਕੜੀ ਵਿੱਚ ਨੇ ਜੋਰ ਬਥੇਰੇ ਦੱਸਿਆ ਰਾਜਲ ਹੇੜੀ ਨੇ ਵਿੱਚ ਮੈਦਾਨਾਂ ਫਿਰਨ ਸੂਕਦੇ ਬਾਗ ਹਨੇਰੀ ਦੇ ਵਿੱਚ ਮੈਦਾਨਾਂ ਫਿਰਨ ਸੂਕਦੇ ਬਾਗ ਹਨੇਰੀ ਉਧਰੋਂ ਜਿੰਨੇ ਸਾਡੇ ਸਾਹਮਣੇ ਕੈਮਰੇ ਦੇ ਭਰਾ ਜਿੰਨੇ ਵੀਰ ਉਹ ਕੈਪਚਰ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਸੋ ਸਾਰੇ ਵੀਰ ਜਿਹੜੇ ਆਪਾਂ ਸਾਈਡ ਤੇ ਹੋ ਜਾਾਂਗੇ। ਸੋ ਵੱਡੀ ਕੁਸ਼ਤੀ ਦੀ ਬਾਤ ਜਿਹੜੀ ਚੱਲ ਰਹੀ ਹੈ, ਐਨ ਵੱਡੇ ਕੁਸ਼ਤੀ ਤੇ ਗੱਲਬਾਤ ਜਿਹੜੀ ਅੱਜ ਉਹ ਚੱਲਦੀ ਜਾ ਰਹੀ ਹੈ। ਐਨ ਜੇ ਗੱਲ ਕਰੀਏ ਵੱਡੀਆਂ ਕੁਸ਼ਤੀਆਂ ਦੀ ਗੱਲ ਔਰ ਵਿੱਚ ਅਖਾੜੇ ਦੇ ਦੇਖੋ ਹੋਈ ਪਈ ਜਗ ਥਲ ਵੱਡੇ ਨਜ਼ਾਰੇ ਜਿਹੜੇ ਆਉਂਦੇ ਜਾ ਰਹੇ ਹੈ ਕਿ ਚੜ੍ਹਦੇ ਸੂਰਜ ਦੀ ਲਾਲੀ ਕਿ ਲਾਲੀ ਘਟ ਗਈ ਹੈ ਕਿ ਚੀਮੇ ਵਾਲੇ ਦੀ ਕਲਮ ਸਿਫਤ ਮੱਲਾਂ ਦੀ ਵਿੱਚ ਡਟ ਗਈ ਹੈ ਕਿ ਮਾਹੌਲ ਮਲੀ ਦਾ ਕਿ ਪਾਸੇ ਚਾਰੇ ਛਾ ਗਿਆ ਏ। ਆਓ ਦਰਸ਼ਕੋ ਇੱਕ ਤਾੜੀ ਮਾਰ ਦਿਓ ਜੇ ਨਜ਼ਾਰਾ ਆ ਰਿਹਾ ਏ, ਵਾਕਈ ਇੱਕ ਤਾੜੀ ਮਾਰ ਦਿਓ ਖੁੱਲ ਕੇ ਨਜ਼ਾਰਾ ਆ ਰਿਹਾ ਹੈ। ਸੁਪਰ ਡੁਪਰ ਕੁਸ਼ਤੀਆਂ ਜਿਹੜੀਆਂ ਚੱਲਦੀਆਂ ਜਾ ਰਹੀਆਂ। ਵਾਹ ਵਾਹ। ਉਧਰ ਸਾਡੇ ਵੀਰ ਜੀ ਪਹੁੰਚੇ ਨੇ ਗੰਗਤ ਭਾਂਡਿਆਂ ਵਾਲੇ ਸ਼ਹਿਰ ਤੋਂ। ਧੰਨ ਧੰਨ ਬਾਬਾ ਕਿਆਲੂ ਮਹਾਰਾਜ ਦੀ ਪਾਰ ਕਿਰਪਾ ਸਦਕਾ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ ਜਾਂਦਾ ਹੈ। ਉਹਨਾਂ ਵੱਲੋਂ ਵੀ ਸੰਤ ਬਾਬਾ ਕਿਆਲੂ ਜੀ ਮਹਾਰਾਜ ਜੀ ਦੇ ਨਾਂ ਤੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 200 ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਬਈ। ਦਰਸ਼ਕ ਵੀਰੋ ਕੁਸ਼ਤੀ ਬਹੁਤ ਵਧੀਆ ਚੱਲ ਰਹੀ। ਵਾਹ ਕੀ ਬਾਤ ਹੈ। ਕਹਿਰੀ ਲੱਗਿਆ ਸੀ ਵੀ ਪਹਿਲਵਾਨ ਖੁੱਚ ਕੱਢਣੀ ਤੇ ਕੁਸ਼ਤੀ ਚ ਮਾਰਨੀ ਔਖੀ ਹੁੰਦੀ। ਢਾਕ ਮਿੱਤਰੋ ਖਾ ਕੇ ਘਿਓ ਤੇ ਬਦਾਮ ਇਹ ਗੱਭਰੂ ਬਣ ਗਏ ਨੇ ਸੁਪਰਸਟਾਰ ਮਿੱਤਰੋ, ਬਣ ਗਏ ਨੇ ਸੁਪਰਸਟਾਰ ਮਿੱਤਰੋ। ਸੱਟ ਖੁੰਡਾਂ ਤੇ ਬਹਿਣਾ ਅੱਤ ਪੈਂਦੀ ਗੱਪਾਂ ਦੀ, ਡੰਡ ਬੈਠਕਾਂ ਲਾ ਲੈ ਕੁਸ਼ਤੀ ਹੋ ਗਈ ਲੱਖਾਂ ਦੀ, ਡੰਡ ਬੈਠਕਾਂ ਲਾ ਲੈ ਕੁਸ਼ਤੀ ਹੋ ਗਈ ਲੱਖਾਂ ਦੀ। ਵਾਕਈ ਵੱਡੀ ਕੁਸ਼ਤੀ ਦੀ ਬਾਤ ਜਿਹੜੀ ਵੱਡੀ ਕੁਸ਼ਤੀ ਦੀ ਚੱਲ ਰਹੀ ਹੈ, ਲਗਾਤਾਰ ਮਿਹਨਤ ਕਰਕੇ ਥਕਾ ਦਿੰਦਾ ਹੈ ਪੌੜੀ ਕਿ ਅਮਰੀਕ ਸਿੰਘ ਪਹਿਲਵਾਨ ਦਾ ਪੱਠਾ ਤੇ ਨਾਮ ਹੈ ਰਵੀ ਰੌਣੀ ਰੈੱਡ ਲੰਗੋਟੇ ਦੇ ਵਿੱਚ ਵੱਡੀ ਬਾਤ ਜਿਹੜੀ ਪਾ ਰਿਹਾ ਹੈ। ਔਰ ਦੂਸਰੇ ਪਾਸੇ ਜਤਿੰਦਰ ਪਹਿਲਵਾਨ ਡੂਮ ਛੜੀ। ਐਨ ਜੇ ਗੱਲ ਕਰੀਏ ਵੱਡੀ ਰਿਸ਼ਤੇਦਾਰੀ ਹੈ ਟੋਡਰਪੁਰ ਪਿੰਡ ਦੇ ਵਿੱਚ ਔਰ ਵੱਡੀ ਜਿਹੜੀ ਕੁਸ਼ਤੀ ਵੀ ਜਿਹੜੀ ਅੱਜ ਟੋਡਰਪੁਰ ਨਗਰੀ ਦੇ ਵਿੱਚ ਚੱਲਦੀ ਜਾ ਰਹੀ ਹੈ ਕਿ ਤਪਦੀਆਂ ਲੂਹਾਂ 'ਚ ਜਿੰਦ ਸਾੜਨੀ ਪੈਂਦੀ ਹੈ ਕਿ ਤਕੜੇ ਮੱਲਾਂ ਦੀ ਕੰਡ ਝਾੜਨੀ ਪੈਂਦੀ ਹੈ। ਹਰ ਜੋੜ 'ਚ ਚੀਮਿਆ ਮੱਲ ਮਾਰਨੀ ਪੈਂਦੀ ਹੈ ਕਿ ਸੌਖੇ ਨਹੀਂ ਮਿਲਦੇ ਮੱਲੀ 'ਚ ਖਿਤਾਬ, ਮਿਹਨਤ ਕਰਨੀ ਪੈਂਦੀ ਹੈ ਕਿ ਸੌਖੇ ਨਹੀਂ ਮਿਲਦੇ ਮੱਲੀ 'ਚ ਖਿਤਾਬ ਕਿ ਮਿਹਨਤ ਕਰਨੀ ਪੈਂਦੀ ਹੈ। ਪਰਮੇਂਦਰ ਪਹਿਲਵਾਨ ਜੀ ਡੂਮ ਛੇੜੀ ਤੇ ਪਾਲਾ ਪਹਿਲਵਾਨ ਜੀ ਜਖੇਵਾਲ ਉਹ ਵੀ ਰੈਡੀ ਹੋ ਜਾਣਗੇ। ਵਾਹ ਬਾਈ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਪਰਚੀ ਗਈ ਤੁਹਾਡੀ ਉਧਰ ਪੜਾਤੀਆਂ ਪਰਚੀਆਂ ਮੈਂ ਪੰਚਾਇਤ ਦੇ ਕੋਲ ਜਮ੍ਹਾਂ ਕਰਵਾਤੀਆਂ। 2 ਪਰਚੀਆਂ ਸੀ ਮੇਰੇ ਕੋਲੇ। ਹਰਵਿੰਦਰ ਭਲਵਾਨ ਜੀ ਮੈਂ ਪਰਚੀਆਂ ਕੁਲਦੀਪ ਪਹਿਲਵਾਨ ਨੂੰ ਫੜਾਤੀਆਂ ਨੇ। ਵਾਹ ਬਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ, ਪੰਜਾਬੀ ਲੋਕਾਂ ਵਿੱਚ ਨੁਕਸ ਪੈ ਗਿਆ ਵਿੱਚ ਨਸ਼ਿਆਂ ਦੇ ਵੜ ਗਏ, ਥਾਂ ਥਾਂ ਪਿੰਡਾਂ ਵਿੱਚ ਹੋ ਗਏ ਠੇਕੇ, ਜਾ ਤੜਕੇ ਹੀ ਖੜਦੇ ਦਿਨੇ ਰਾਤੇ ਪੀਂਦੇ ਦਾਰੂ, ਕਿਸੇ ਸਮੇਂ ਨਹੀਂ ਹਟਦੇ ਬਹੁਤੇ ਕਰਕੇ ਪੀਣ ਦਿਹਾੜੀ, ਜੱਟ ਜ਼ਮੀਨਾਂ ਧਰਦੇ ਹੁਣ ਦੀ ਪੀੜ੍ਹੀ ਵੜ ਗਈ ਨਸ਼ੇ ਵਿੱਚ, ਬਾਜ ਨਸ਼ੇ ਨਹੀਂ ਛੱਡਦੇ ਉਹ ਬਹੁਤੇ ਮੈਂ ਦੇਖੇ, ਖਾ ਕੇ ਗੋਲੀਆਂ ਮਰਦੇ ਬਹੁਤੇ ਮੈਂ ਦੇਖੇ, ਖਾ ਕੇ ਗੋਲੀਆਂ ਮਰਦੇ। ਇਹ ਨਸ਼ਿਆਂ ਨੂੰ ਭਜਾਉਣ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਵਾਕਈ ਉਧਰ ਬਾਈ ਹਰਮਨ ਜਾਣਕਾਰੀ ਚ ਵਾਧਾ ਕਰਦਾ ਹੈ ਸ਼ਵਿੰਦਰ ਸਿੰਘ ਆਸਟ੍ਰੇਲੀਆ ਵੱਲੋਂ ਐਨ ਜਤਿੰਦਰ ਪਹਿਲਵਾਨ ਪਥਰੇੜੀ ਦਾ ਜਿਹੜਾ ਇਸ ਕੁਸ਼ਤੀ ਤੋਂ ਬਾਅਦ ਗੋਲਡ ਰਿੰਗ ਦੇ ਨਾਲ ਵੱਡਾ ਸਨਮਾਨ ਕੀਤਾ ਜਾਣਾ। ਇੱਕ ਤਾੜੀ ਮਾਰ ਦਿਓ। ਵਾਕਈ ਰਿਸ਼ਤੇਦਾਰਾਂ ਦੇ ਪਿੰਡ ਦੇ ਵਿੱਚ ਵੱਡੀ ਕੁਸ਼ਤੀ ਚੱਲ ਰਹੀ ਹੈ, ਉਤੋਂ ਗੋਲਡ ਰਿੰਗ ਦੇ ਨਾਲ ਵੱਡਾ ਸਨਮਾਨ। ਐਨ ਵੱਡੀਆਂ ਕੁਸ਼ਤੀਆਂ ਦੀ ਚੱਲਦੀ ਹੋਈ ਦੇਖੋ ਵੱਡੀ ਜ਼ਿੰਦ ਜਾਨ ਲੱਗਦਾ ਹੋਇਆ ਜ਼ੋਰ ਐਨ ਬੱਲੇ ਬੱਲੇ ਦੇਖੋ ਐਨ ਹੋਈ ਜਾ ਰਹੀ ਹੈ। ਵਿੱਚ ਅਖਾੜੇ ਦੇਖੋ ਐਨ ਜੇ ਗੱਲ ਕਰੀਏ ਮਾਲੀ ਸਮੋਈ ਜਾ ਰਹੀ ਹੈ। ਵੱਡਾ ਚੱਲਦਾ ਹੋਇਆ ਕੁਸ਼ਤੀ ਦੰਗਲ ਹੈ ਕਿ ਲੱਗਦੇ ਜ਼ੋਰ ਤੇ ਟੁੱਟਦੇ ਸੰਗਲ ਹੈ। ਪਹਿਲਾ ਕੁਸ਼ਤੀ ਦੰਗਲ ਹੈ, ਵਾਕਈ ਲੱਗਦੇ ਜ਼ੋਰ ਤੇ ਟੁੱਟਦੇ ਸੰਗਲ ਹੈ। ਆ ਵੀ ਹਰਵਿੰਦਰਾ ਖੁਸ਼ ਹੈ ਤੇਰੇ ਪਿੰਡ ਦਾ ਮੇਲਾ ਸੁਪਰ ਡੂਪਰ ਹਿੱਟ ਹੋ ਗਿਆ ਹੈ। ਉਧਰੋਂ ਹਰਵਿੰਦਰ ਕੇ 5 ਵਾਕਈ ਦਾ ਤਾੜੀ ਮਾਰ ਦਿਓ ਕੁਸ਼ਤੀ ਫਾਸਟ ਚੱਲ ਰਹੀ ਹੈ। ਸਰਦਾਰ ਜਗਤਾਰ ਸਿੰਘ ਜੀ ਮਾਵੀ ਪੰਚਕੋਹੇ ਵਾਲੇ, ਸਰਦਾਰ ਜਗਤਾਰ ਸਿੰਘ ਜੀ ਮਾਵੀ ਚਮਕੋਹੇ ਪੰਚਕੋਹੇ ਵਾਲੇ, ਉਹਨਾਂ ਵੱਲੋਂ ਵੀ ਚੱਲਦੇ ਮਹਾ ਕੁਸ਼ਤੀ ਕੁੰਭ ਦੇ ਵਿੱਚ 5100 ਰੁਪਏ ਦਾ ਹਿੱਸਾ ਪਾਏਗਾ। ਪਰਚੀ ਕਟਾਈ ਗਈ ਹੈ ਤੇ ਅਗਲੇ ਸਾਲ 2022 ਦੇ ਵਿੱਚ ਜੋ ਕੁਸ਼ਤੀ ਦੰਗਲ ਹੋਣਾ 5100 ਰੁਪਏ।
ਇਸ ਕੁਸ਼ਤੀ ਦੰਗਲ ਦੇ ਵਿੱਚ ਹਿੱਸਾ ਪਾਉਣਗੇ। ਅਸੀਂ ਵੀਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਰਵੀ ਪਹਿਲਵਾਨ ਰਾਉਣੀ, ਲਾਲ ਮੋੜ ਜਤਿੰਦਰ ਪਹਿਲਵਾਨ ਜੀ ਪਥਰੇੜੀ ਜੱਟਾਂ ਜ਼ਿਲ੍ਹਾ ਰੋਪੜ ਤੇ ਜਸਵੀਰ ਪਹਿਲਵਾਨ ਦਾ ਬੇਟਾ ਹੈ। ਬਿਰਸੇ ਚੋਂ ਬਣੀਆ ਪਹਿਲਵਾਨੀ ਬਾਬਾ ਪੂਰਨਦਾਸ ਖਾੜੇ ਦਾ ਪਹਿਲਵਾਨ ਹੈ ਜੀ। ਦੂਜੇ ਪਾਸੇ ਪਹਿਲਵਾਨ ਅਮਰੀਕ ਸਿੰਘ ਜਰਾਉਣੀ ਉਹਨਾਂ ਦੇ ਖਾੜੇ ਦਾ ਪਹਿਲਵਾਨ ਹੈ। ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਤੋਂ ਜਿੱਤ ਪ੍ਰਾਪਤ ਕਰਦਾ ਹੈ। ਬਈ ਦੂਰ ਨੇੜੇ ਤੋਂ ਆ ਗਏ ਦਰਸ਼ਕ ਕਹਿੰਦੇ ਹੋ ਗਈ ਫੁੱਲ ਤਿਆਰੀ, ਜੋ ਦਿਨ ਰਾਤ ਸੀ ਇੱਕ ਹੈ ਕੀਤਾ, ਲੱਗੀ ਜਿਸ ਦੀ ਮਿਹਨਤ ਸਾਰੀ। ਸਾਰੇ ਧੰਨਵਾਦ ਸਹਿਯੋਗੀ ਵੀਰਾਂ ਦਾ, ਮੋਢੇ ਨਾਲ ਮੋਢਾ ਲਾਇਆ ਏ। ਤਾਈਓ ਹਰਮਨ ਪ੍ਰਧਾਨ ਹੋਰਾਂ ਨੇ ਤਗੜਾ ਛਿੰਝ ਮੇਲਾ ਕਰਵਾਇਆ ਏ। ਬਲਕਾਰ ਮਾਸਟਰ ਜੀ, ਅਮਰੀਕ ਮਾਸਕਟ, ਬਾਈ ਲਾਭ ਸਿੰਘ ਔਣੀ, ਬੱਬਰ ਸ਼ੇਰ ਸਪੈਨਾ ਦੇ ਜਸਵੰਤ ਮਨੈਲਾ ਦੁਨੀਆ ਛਿੰਝ ਮੇਲੇ ਨੂੰ ਤੱਕਦੀ। ਵੱਡੇ ਮਾਣ ਹੈ ਵੀਰ ਜਵਾਨਾਂ ਤੇ, ਜਸਵੰਤ ਮਨੈਲਾ ਦੁਨੀਆ ਛਿੰਝ ਮੇਲੇ ਨੂੰ ਤੱਕਦੀ। ਵੱਡੇ ਮਾਣ ਹੈ ਵੀਰ ਜਵਾਨਾਂ ਤੇ। ਸਵਰਨ ਸਿੰਘ ਜੀ ਭੱਟੀਆਂ ਸਰਪੰਚ ਸਾਹਿਬ ਜੀ ਵੱਲੋਂ 100 ਰੁਪਇਆ ਜਿੱਤਣ ਵਾਲੇ ਪਹਿਲਵਾਨ ਤੇ 100 ਰੁਪਇਆ ਝੰਡੀ ਤੇ ਵੱਡੀ ਜਿਹੜੀ ਝੰਡੀ ਹੋਣੀ ਹੈ ਉਹਦੇ ਜਿੱਤਣ ਵਾਲੇ ਪਹਿਲਵਾਨ ਨੂੰ ਇਨਾਮ ਦਿੱਤਾ ਜਾਣਾ ਹੈ। ਸੈਂਟਰ ਦੇ ਵਿੱਚ ਕਰਾ ਲਓ ਪਹਿਲਵਾਨ ਜੀ, ਸੈਂਟਰ ਦੇ ਵਿੱਚ ਆ ਜਾਓ। ਸਰਪੰਚ ਸਵਰਨ ਸਿੰਘ ਜੀ ਸੈਂਟਰ ਦੇ ਵਿੱਚ ਕਰਾ ਲਿਓ, ਬੇਨਤੀ ਹੈ। ਆਓ ਕਰਾ ਪਹਿਲਵਾਨ ਜੀ, ਬੇਨਤੀ ਹੈ ਸੈਂਟਰ ਦੇ ਵਿੱਚ ਹੋ ਜਾਓ। ਕੁਸ਼ਤੀ ਇਸੇ ਤਰ੍ਹਾਂ ਆਪਾਂ ਜਿਹੜੀ ਮੱਲੀ ਦੇ ਸਕੇਜੂਲ ਦੇ ਵਿੱਚ ਪ੍ਰੋਪਰ ਰੂਲ ਰੈਗੂਲੇਸ਼ਨਸ ਦੇ ਨਾਲ ਅੱਜ ਦੇ ਕੁਸ਼ਤੀ ਦੰਗਲ ਦਾ ਵੱਡਾ ਆਗਾਜ਼ ਬਣਿਆ ਗਿਆ ਹੈ। ਸੋ ਵੱਡਾ ਧੰਨਵਾਦ ਹੈ। ਪਹਿਲਾ ਕੁਸ਼ਤੀ ਦੰਗਲ ਸਰਵ ਯੂਥ ਕਲੱਬ ਟੋਡਰਪੁਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਮੂਹ ਨਗਰ ਨਿਵਾਸੀ ਔਰ ਗ੍ਰਾਮ ਪੰਚਾਇਤ ਵੱਡੀਆਂ ਝੰਡੀਆਂ ਦੀ ਗੱਲ ਬਾਈ ਮੰਗਟ ਹੋਣਾ ਦੇ ਨਾਲ ਐਨ ਹੋਈ ਪਈ ਚੱਕ ਤਾਲ। ਉਧਰ ਬਾਈ ਹਰਮਨ ਮੰਗਟ ਕਹਿੰਦਾ ਹੈ ਵੱਡਾ ਸਨਮਾਨ ਜਿਹੜਾ ਕੀਤਾ ਜਾਏਗਾ ਇਸ ਝੰਡੀ। ਉਧਰ 5-500 ਰੁਪਇਆ ਦੋਨਾਂ ਝੰਡੀਆਂ ਵਾਸਤੇ ਜਿਹੜਾ ਬਾਈ ਹਰਵਿੰਦਰ ਉਧਰ ਸਨਮਾਨ ਸਾਡੇ ਭਰਾਵਾਂ ਦੇ ਵੱਡੇ ਸਾਡੇ ਵੀਰ ਜਿਹੜੇ ਸ਼ੇਰ ਲਿਖਦੇ ਆ ਸਾਡੇ ਵੀਰਾਂ ਦਾ ਵੱਡਾ ਸਨਮਾਨ ਕੀਤਾ ਜਾ ਰਿਹਾ ਹੈ। ਵਾਕਈ ਚੱਲਦੀ ਹੋਈ ਕੁਸ਼ਤੀ ਦੀ ਬਾਤ ਨਿਰਾਲੀ ਹੈ। ਐਨ ਤੇ ਗੱਲ ਕਰੀਏ ਕਿ ਦੁਨੀਆ ਦੇਖੋ ਐਨ ਹਮ ਹਮਾ ਕੇ ਮਾਰਦੀ ਤਾਲੀ ਹੈ ਕੁਸ਼ਤੀ ਦੀ ਬਾਤ ਕਿ ਬਾਤ ਨਿਰਾਲੀ ਹੈ। ਵਾਹ ਬਾਈ ਵਾਹ, ਪਿਆਰ ਦੇ ਨਾਲ, ਪਿਆਰ ਦੇ ਨਾਲ। ਵਾਹ, ਕੱਦ ਸਰੂ ਤੇ ਜਿਸਮ ਫਲਾਦ ਵਰਗੇ, ਸਿੱਕਾ ਜੰਮਿਆ ਹਿੰਦੁਸਤਾਨੀਆਂ ਦਾ, ਤੱਕ ਦਿੰਦੇ ਤੂਫਾਨ ਪਹਾੜਾਂ ਨੂੰ। ਓਏ ਸਦਾ ਰਹਿੰਦਾ ਨਹੀਂ ਜ਼ੋਰ ਜ਼ਬਾਨੀਆਂ ਦਾ, ਸਦਾ ਰਹਿੰਦਾ ਨਹੀਂ ਜ਼ੋਰ ਜ਼ਬਾਨੀਆਂ ਦਾ, ਸਦਾ ਨਹੀਂ ਜਵਾਨੀਆਂ ਦੇ ਜ਼ੋਰ ਰਹਿੰਦੇ। ਟੋਡਰਪੁਰ ਦੀ ਪਵਿੱਤਰ ਧਰਤੀ ਦੇ ਉੱਤੇ ਅੱਜ ਜਿਹੜੀ ਨੌਜਵਾਨ ਪਹਿਲਵਾਨ ਨੇ ਮਿਹਣੇ ਮੇਣੀ ਹੋ ਰਹੇ ਨੇ। ਜਤਿੰਦਰ ਪਹਿਲਵਾਨ ਜੀ ਪਥਰੇੜੀ ਜੱਟਾਂ, ਰਵੀ ਪਹਿਲਵਾਨ ਰਾਉਣੀ ਦੇ ਵਿਚਕਾਰ ਬੜਾ ਜ਼ਬਰਦਸਤ ਮੁਕਾਬਲਾ ਚੱਲ ਰਿਹਾ ਹੈ। ਬੜੀ ਸੋਹਣੀ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ। ਉਧਰੋਂ ਜਾਣਕਾਰੀ ਦੇ ਵਿੱਚ ਵਾਅਦਾ ਕਰਦੀ ਹੈ ਅਵਤਾਰ ਸਿੰਘ ਜੀ ਪਹਿਲਵਾਨ ਸਾਹਿਬ ਅਗਲੀ ਵਾਰ ਕੁਸ਼ਤੀ ਦੰਗਲ ਲਈ 5100 ਦੇਣਗੇ। ਇੱਕ ਤਾੜੀ ਮਾਰ ਦਿਓ। ਵਾਕਈ ਦਰਸ਼ਕ ਵੀਰ ਜਿਹੜੇ ਜੁੜਨ ਲੱਗੇ ਨੇ। ਐਂ ਦੇ ਗੱਲ ਕਰੀਏ ਚੱਲਦੀ ਹੋਈ ਕੁਸ਼ਤੀ ਦੀ ਬਾਤ ਕਿ 10ਵੇਂ ਪਾਤਸ਼ਾਹ ਸਜਾ ਪੰਥ ਕਿ ਦਿੱਤੀ ਵੱਖਰੀ ਪਹਿਚਾਨ ਕਿ ਜ਼ੁਲਮਾਂ ਖਿਲਾਫ ਤੀਰ ਚੱਲੇ ਤੇ ਨਾਲੇ ਚੱਲੀ ਕਮਾਨ ਵਿੱਚ ਚਮਕੌਰ ਦੇ ਵੱਡੇ ਸ਼ਹੀਦ ਹੋਏ ਛੋਟੇ ਪੁਣੇ ਫਤਿਹਗੜ੍ਹ ਦੀ ਸ਼ਾਨ ਕਿ ਕੌਮ ਤੇ ਰਹੂਗਾ ਜੁਗਾ ਜੁਗਾ ਤੱਕ ਕਿ ਸਾਹਿਬਜ਼ਾਦਿਆਂ ਤੇ ਮਾਣ ਕਿ ਚੀਮਿਆ ਇਸ ਦੁਨੀਆ ਦੀ ਕਿਸ਼ਤੀ ਨੂੰ ਜੋ ਪਾਰ ਤਾਰ ਗਏ ਨੇ। ਇੱਕ ਤਾੜੀ ਉਹਨਾਂ ਲਈ ਮਾਰ ਦੋ ਜੋ ਸਾਡੇ ਲਈ ਪਰਿਵਾਰ ਵਾਰ ਗਏ ਨੇ ਕਿ ਇੱਕ ਤਾੜੀ ਉਹਨਾਂ ਲਈ ਮਾਰ ਲਓ। ਵਾਕਈ ਸਾਡੇ ਲਈ ਪਰਿਵਾਰ ਵਾਰ ਗਏ ਨੇ। 10ਵੇਂ ਪਾਤਸ਼ਾਹ ਦਾ ਸਰਬੰਸ ਵਾਰਿਆ ਤਾਂ ਇਹ ਜਿਹੜੀਆਂ ਧਰਤੀਆਂ ਮਿਲੀਆਂ ਔਰ ਵੱਡੀਆਂ ਸ਼ਹੀਦਾਂ ਸਿੰਘਾਂ ਦੀਆਂ ਗੱਲਾਂ ਔਰ ਅੱਜ ਜਿਹੜੀਆਂ ਵੱਡੀਆਂ ਕੁਸ਼ਤੀ ਦੀਆਂ ਗੱਲਾਂ ਚੱਲ ਰਹੀਆਂ। ਵਾਹ ਜੀ ਵਾਹ, ਕਲਗੀ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਕਾਰ ਵੱਡਾ, ਤੇਰੇ ਚੋਜ ਵੱਡੇ, ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ। ਕੋਈ ਇੱਕ ਵਾਰੇ ਕੋਈ ਦੋ ਵਾਰੇ ਤੈ ਦੇਸ਼ ਕੌਮ ਤੋਂ 7 ਵਾਰੇ, 7 ਵਾਰ ਕੇ ਵੀ ਕਹਿਣਾ ਭਾਣਾ ਮਿੱਠਾ ਲਾਗੇ ਤੇਰਾ। ਸਰਵੰਸ ਦਾਨੀਆਂ ਵੇ ਦੇਣਾ ਕੌਣ ਦਊਗਾ ਤੇਰਾ, ਸਰਵੰਸ ਦਾਨੀਆਂ ਵੇ ਦੇਣਾ ਕੌਣ ਦਊਗਾ ਤੇਰਾ। ਇੱਕ ਵਾਰ ਦਸਮੇਤ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਂ ਤੇ ਆਪਾਂ ਨੇ ਜਕਾਰਾ ਵਜਾਉਣਾ। ਤੁਸੀਂ ਜਕਾਰੇ ਦੇ ਜਕਾਰੇ ਦਾ ਜਵਾਬ ਜਕਾਰੇ ਦੇ ਵਿੱਚ ਦੇਣਾ। ਬੋਲੇ ਸੋ ਨਿਹਾਲ। ਆਓ ਵੀ ਦਰਸ਼ਕ ਵੀਰੋ ਮੇਲਾ ਕਿਵੇਂ ਆਇਆ ਤਾੜੀ ਮਾਰ ਦਿਓ ਇੱਕ ਵਾਰੀ
ਤਾੜੀ ਬਾਈ ਹਰਿੰਦਰ ਮੰਗਟ ਦੇ ਨਾਂ ਤੇ ਖੁੱਲ ਕੇ ਬਾਈ ਹਰਮਨ ਮੰਗਟ ਵੱਡੇ ਮਾਣ ਕਰਦੇ ਐ। ਅੱਜ ਦੇ ਕੁਸ਼ਤੀ ਦੰਗਲ ਦਾ ਵੱਡਾ ਜ਼ੋਰ ਲੱਗਿਆ ਪਿਆ ਹੈ। ਗੱਲਾਂ ਸਮੇਂ ਦੀਆਂ ਹੈ ਕਿ ਨਾ ਰੁਕਦਾ ਨਾ ਥੱਕਦਾ, ਬੜੀ ਤੇਜ਼ ਇਹਦੀ ਰਫ਼ਤਾਰ ਕਿ ਸਮੇਂ ਸਮੇਂ ਦੀ ਗੱਲ ਕਰਦਾ ਸਾਰਾ ਸੰਸਾਰ ਕਿ ਜਿਵੇਂ ਜੋ ਕਰਦਾ ਕਦਰੇ ਦੀ ਉਹਨੂੰ ਲਾ ਦਿੰਦਾ ਏ ਪਾਰ ਕਿ ਸਮਾਂ ਚੀਜ਼ਣ ਮੁੱਲੀ ਦੋਸਤੋ ਕਿ ਸ਼ੌਹਰਤ ਬਖਸ਼ ਦਾ ਬੇਸ਼ੁਮਾਰ ਕਿ ਸਮਾਂ ਚੀਜ਼ਣ ਮੁੱਲੀ ਦੋਸਤੋ ਕਿ ਸ਼ੌਹਰਤ ਬਖਸ਼ ਦਾ ਬੇਸ਼ੁਮਾਰ ਸੈਂਟਰ ਦੇ ਵਿੱਚ ਕਰ ਲਿਓ। ਵਾਹ ਸਰਦਾਰ ਬਲਕਾਰ ਸਿੰਘ ਜੀ, ਸਰਦਾਰ ਹਰਮਨ ਜੀ, ਹਰਮਨਪ੍ਰੀਤ ਸਿੰਘ ਜੀ, ਅਮਨ ਸਿੰਘ ਜੀ, ਅਮਨਦੀਪ ਸਿੰਘ ਜੀ, ਸਰਦਾਰ ਅਮਨਦੀਪ ਸਿੰਘ ਜੀ, ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹ ਬਈ ਬਹੁਤ ਹੀ ਜ਼ਬਰਦਸਤ ਮੁਕਾਬਲਾ ਚੱਲਦਾ ਹੋਇਆ। ਦਰਸ਼ਕ ਵੀਰੋ ਇੱਕ ਵਾਰ ਤਾੜੀ ਮਾਰੇ ਨਾ ਪਹਿਲਵਾਨਾਂ ਦੇ ਨਾਂ ਤੇ ਬਣਾ ਕੇ। ਬਹੁਤ ਹੀ ਸੰਘਰਸ਼ਮਈ ਕੁਸ਼ਤੀ ਚੱਲਦੀ ਹੋਈ, ਬੜਾ ਜ਼ਬਰਦਸਤ ਮੁਕਾਬਲਾ ਚੱਲਦਾ ਹੋਇਆ। ਰਵੀ ਪਹਿਲਵਾਨ ਜੀ ਰੌਣੀ, ਜਤਿੰਦਰ ਪਹਿਲਵਾਨ ਜੀ। ਵਾਹ ਜੀ ਵਾਹ, ਬਹੁਤ ਹੀ ਡੇਂਜਰ ਜ਼ੋਨ ਦੇ ਵਿੱਚ ਜਿਹੜੀ ਕੁਸ਼ਤੀ ਬਣੀ ਹੋਈ ਹੈ। ਸਮਾਂ ਪਹਿਲਵਾਨ ਜੀ ਕਿੰਨਾ ਹੋ ਗਿਆ, ਫੇਰ ਬਾਹਰ ਨੂੰ ਚਲੇ ਵਿੱਚ ਪੁਸ਼ ਕਰ ਦਿਓ ਜੀ। ਬਾਹਰ ਆਪਾਂ ਕੁਸ਼ਤੀ ਨਹੀਂ ਦੇਣੀ, ਪਲੀਜ਼ ਸਾਰੇ ਪਹਿਲਵਾਨ ਨੋਟ ਕਰਨਗੇ। ਰੂਲ ਰੈਗੂਲੇਸ਼ਨ ਦੇ ਪੈਨਲ ਦੇ ਹੈਡ ਆਪਾਂ ਜਿਹੜਾ ਕੁਸ਼ਤੀ ਦੰਗਲ ਕਰਾ ਦੇਵਾਂਗੇ। ਸਰਦਾਰ ਬਲਕਾਰ ਸਿੰਘ ਜੀ, ਅਮਨਦੀਪ ਸਿੰਘ ਜੀ, ਉਧਰ ਹਰਪ੍ਰੀਤ ਸਿੰਘ ਜੀ, ਇਹਨਾਂ ਤਿੰਨਾਂ, ਹਰਜੀਤ ਸਿੰਘ ਜੀ, ਸਰਦਾਰ ਹਰਜੀਤ ਸਿੰਘ ਜੀ, ਇਹਨਾਂ ਤਿੰਨਾਂ ਮਹਾਨ ਸ਼ਖਸੀਅਤਾਂ ਵੱਲੋਂ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰੋਂ ਬਾਈ ਹਰਵਿੰਦਰ ਕਹਿੰਦਾ 11,000 ਮੇਰੇ ਵੱਲੋਂ, ਤੇ ਬਾਈ ਅਮਰੀਕ ਸਿੰਘ ਮਾਸਕਟ ਕਹਿੰਦਾ 11,000 ਮੇਰੇ ਵੱਲੋਂ। ਦਰਸ਼ਕੋ ਛਿੰਝ ਨੂੰ 4 ਚੰਨ ਲਾਗੇ, ਇੱਕ ਤਾੜੀ ਮਾਰ ਦਿਓ। ਉਧਰ ਚੱਲਦੀ ਹੋਈ ਸੁਪਰ ਡੁਪਰ ਕੁਸ਼ਤੀ ਵਾਕਈ ਐਨ ਜੇ ਗੱਲ ਕਰੀਏ ਕਿ ਉਧਰ ਲਾਈਵ ਵਾਲੇ ਸਾਡੇ ਵੀਰ ਇੰਡੋਜ਼ ਟੀਵੀ ਤੋਂ ਐਨ ਜੇ ਗੱਲ ਕਰੀਏ ਸਾਡੇ ਭਰਾਵਾਂ ਨੇ ਸਵੇਰ ਦੇ ਉਤੋਂ ਵੱਡੀਆਂ ਜਿਹੜੀਆਂ ਸੇਵਾਵਾਂ ਦਿੱਤੀਆਂ। ਰਸ਼ਪਾਲ ਹੇਅਰ ਡਾਇਰੈਕਟਰ ਸਾਹਿਬਾਨ ਸਤਪਾਲ ਕੂਨਰ, ਐਨ ਜੇ ਗੱਲ ਕਰੀਏ ਸਾਡੀ ਭੈਣ ਹਰਜਿੰਦਰ ਕੌਰ ਮੰਗਟ, ਐਨ ਆਸਟ੍ਰੇਲੀਆ ਇੰਡੋਜ਼ ਟੀਵੀ ਤੋਂ ਸਾਡੇ ਭਰਾ ਜਿਹੜੇ ਜੁੜੇ ਆ ਇਸ ਵੱਡੇ ਕੁਸ਼ਤੀ ਦੰਗਲ ਨੂੰ, ਜਿਹੜੇ 4 ਚੰਨ ਲਾਏ ਹੈ ਕਿ ਜਿੱਥੇ ਸਜਦਾ ਕਰਦੀ ਕੁਦਰਤ ਕਿ ਗੁਰੂ ਦੀਆਂ ਛੋਟਿਆਂ ਲਾਲਾਂ ਨੂੰ, ਜਿੱਥੇ ਲੋਕ ਪਸੰਦ ਨੇ ਕਰਦੇ ਉੱਚੀ ਸੋਚ ਤੇ ਉੱਚੀਆਂ ਖਿਆਲਾਂ ਨੂੰ, ਜਿੱਥੇ ਹੱਸਦੇ ਚਿਹਰੇ ਵਸਦੇ ਨੇ ਨਾ ਮੱਥੇ ਤੇ ਕੋਈ ਵੱਟ ਨਹੀਂ। ਮੇਰਾ ਫਤਿਹਗੜ੍ਹ ਸਾਹਿਬ ਯਾਰੋ ਕਿਸੇ ਜੰਨਤ ਨਾਲੋਂ ਘੱਟ ਨਹੀਂ, ਕਿ ਮੇਰਾ ਫਤਿਹਗੜ੍ਹ ਸਾਹਿਬ ਯਾਰੋ ਕਿਸੇ ਜੰਨਤ ਨਾਲੋਂ ਘੱਟ ਨਹੀਂ। ਇੱਕ ਤਾੜੀ ਆਪਣੇ ਜ਼ਿਲ੍ਹੇ ਕਰਕੇ, ਦੁਨੀਆ ਦੇ ਮਹਾਨ ਸ਼ਹੀਦਾਂ ਸਿੰਘਾਂ ਕਰਕੇ ਜ਼ਰੂਰ ਲਾ ਦਿਓ ਕਿ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀਆਂ ਮਹਾਨ ਸ਼ਹਾਦਤਾਂ ਦਾ ਜ਼ਿਲ੍ਹਾ ਹੈ। ਵਾਕਈ ਚੱਲਦਾ ਹੋਇਆ ਟੋਡਰਪੁਰ ਦੇ ਵਿੱਚ ਵੱਡਾ ਕੁਸ਼ਤੀ ਦੰਗਲ ਹੈ ਕਿ ਲੱਗਦੇ ਜ਼ੋਰ ਤੇ ਟੁਰਦੇ ਸੰਗਲ ਹੈ। ਇੱਕ ਪਾਸੇ ਜਤਿੰਦਰ ਪਹਿਲਵਾਨ ਪਥਰੇੜੀ ਹੈ ਕਿ ਮਾਰ ਮਾਰ ਤੌਲਾ, ਹਾਏ ਉਹ ਦਰਸ਼ਕੋ ਤਾੜੀਆਂ ਮਾਰ ਦਿਓ। ਵਾਹ ਵਾਹ, ਬਹੁਤ ਜ਼ਬਰਦਸਤ ਮੁਕਾਬਲਾ ਚੱਲਦਾ ਹੋਇਆ। ਇਹਨੂੰ ਪ੍ਰਾਚੀਨ ਗ੍ਰੰਥਾਂ ਦੇ ਵਿੱਚ ਮੱਲ ਯੁੱਧ ਕਹਿੰਦੇ ਨੇ। ਅੱਜ ਟੋਡਰਪੁਰ ਦੀ ਪਵਿੱਤਰ ਧਰਤੀ ਦੇ ਉੱਤੇ ਸਰਦਾਰ ਹਰਵਿੰਦਰ ਸਿੰਘ ਜੀ ਮਾਂਗਟ ਸਾਹਿਬ ਕਿੱਥੇ ਨੇ? ਪ੍ਰਧਾਨ ਸਾਹਿਬ, ਵਾਹ ਬਈ ਵਾਹ। ਪ੍ਰਧਾਨ ਸਾਹਿਬ ਜੀ ਬਹੁਤ ਵਧੀਆ ਕੁਸ਼ਤੀ ਦੰਗਲ ਹੋ ਰਿਹਾ। ਸਰਦਾਰ ਹਰਵਿੰਦਰ ਸਿੰਘ ਜੀ ਮਾਂਗਟ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜੋ ਕਿ ਸਰਬ ਧਰਮ ਜੋ ਕਿ ਕਲੱਬ ਦੇ ਸਹਿਯੋਗ ਦੇ ਨਾਲ ਸਰਬ ਧਰਮ ਯੂਥ ਕਲੱਬ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਕੁਸ਼ਤੀ ਸਰਦਾਰ ਹਰਿੰਦਰ ਸਿੰਘ ਜੀ ਮਾਂਗਟ ਸਾਹਿਬ, ਵਾਹ ਜੀ, ਪ੍ਰਧਾਨ ਸਾਹਿਬ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਹੀ ਡੇਂਜਰ ਜ਼ੋਨ ਦੇ ਵਿੱਚ ਕੁਸ਼ਤੀ। ਉਧਰ ਬਾਪੂ ਨਿਰਮਲ ਜੀ ਵੀ ਪੂਰੇ ਐਕਟਿਵ ਹੋ ਕੇ ਕੁਸ਼ਤੀ ਦਾ ਆਨੰਦ ਮਾਣ ਰਹੇ ਹੈ। ਐਨ ਅਗਲੇ ਮੱਲਾਂ ਨੂੰ ਵੀ ਬੇਨਤੀ ਆਪਾਂ ਜਿਹੜਾ ਰੈਡੀ ਹੋ ਜਾਗੇ, ਕੁਝ ਹੀ ਸਮੇਂ ਦੇ ਵਿੱਚ ਕੁਸ਼ਤੀ ਹੈ। ਐਨ ਇੱਕ ਪਾਸੇ ਥੱਲੇ ਰਵੀ ਰੌਣੀ ਜਿਹੜਾ ਥੱਲੇ ਚੱਲ ਰਿਹਾ ਹੈ ਔਰ ਜਤਿੰਦਰ ਪਹਿਲਵਾਨ ਪਥਰੇੜੀ ਉੱਤੇ ਚੱਲ ਰਿਹਾ ਹੈ। ਵਾਕਈ ਵੱਡੀ ਗੱਲਬਾਤ ਕਿ ਅੱਖ ਸੀ ਬਾਜ ਵਰਗੀ ਕਿ ਤੱਕਣੀ ਨਾਲ ਧਾ ਲੈਂਦਾ ਕਿ ਜੰਗ ਵਿੱਚ ਦੁਸ਼ਮਣ ਮਕਾਏ ਬਿਨਾ ਉਹ ਨਹੀਂ ਸੀ ਕਦੇ ਸਾਹ ਲੈਂਦਾ, ਕਿ ਇੰਟਰਨੈਟ ਨਹੀਂ ਸੀ ਚੀਮਿਆ ਫਿਰ ਵੀ ਚੰਨ ਚਾੜਦਾ ਸੀ, ਕਿ ਹਰੀ ਸਿੰਘ ਨਲੂਏ ਨੇ ਸ਼ੇਰ ਦਾ ਜਵਾੜਾ ਪਾੜਤਾ ਸੀ, ਕਿ ਹਰੀ ਸਿੰਘ ਨਲੂਏ ਨੇ ਕਿ ਸ਼ੇਰ ਦਾ ਜਵਾੜਾ ਪਾੜਤਾ ਸੀ। ਸਾਡੀ ਉਹ ਮਹਾਨ ਕੌਮ ਜਿਹੜੇ
ਹੱਥਾਂ ਨਾਲ ਸ਼ੇਰਾਂ ਦੇ ਜਵਾੜੇ ਪਾੜਦੇ ਰਹੀ ਹੈ, ਉਹਨਾਂ ਕੌਮਾਂ ਦੇ ਬੱਬਰ ਸ਼ੇਰ ਜਿਹੜੇ ਵੱਡੀ ਕੁਸ਼ਤੀ ਕਰ ਰਿਹਾ ਹੈ। ਇੱਕ ਤਾੜੀ ਮਾਰ ਦੋ ਖੁੱਲ ਕੇ, ਕੁਝ ਹੀ ਸਮੇਂ ਦੇ ਵਿੱਚ ਵੱਡਾ ਰਿਜ਼ਲਟ ਔਰ ਵੱਡੀਆਂ ਕਹਾਣੀਆਂ ਹੋਣਗੀਆਂ, ਗੱਲਾਂ ਸਮੇਂ ਤੇ ਗੱਲਾਂ ਐਨ ਆਰ ਪਾਰ ਦੀਆਂ ਹੋਣਗੀਆਂ। ਹਾਂਜੀ ਨਾਜ਼ਰ ਭਲਵਾਨ ਜੀ, ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਜੰਗ ਵਿੱਚ ਲੜਦੇ ਹੋਏ ਸੂਰਬੀਰ ਜੋ ਮਰਦ ਦਲੇਰ ਹੁੰਦੇ, ਇੱਟਾਂ ਉਸੇ ਬੇਰੀ ਨੂੰ ਪੈਂਦੀਆਂ ਨੇ ਜਿਸ ਬੇਰੀ ਤੇ ਮਿੱਠੜੇ ਬੇਰ ਹੁੰਦੇ। ਕੌਣ ਪੁੱਛਦਾ ਕਾਮਾਂ ਤੇ ਗਿੱਦੜਾਂ ਨੂੰ, ਕੈਦ ਪਿੰਜਰੇ ਵਾਸਤੇ ਸ਼ੇਰ ਹੁੰਦੇ। ਬਦਲਾ ਲੈਣਾ ਸੀ ਕਿਹਨੇ ਫਰੰਗੀਆਂ ਤੋਂ, ਊਧਮ ਸਿੰਘ ਜੇ ਨਾ ਮਰਦ ਦਲੇਰ ਹੁੰਦੇ, ਊਧਮ ਸਿੰਘ ਜੇ ਨਾ ਮਰਦ ਦਲੇਰ ਹੁੰਦੇ। ਜੰਗ ਵਿੱਚ ਲੜਦੇ ਸੂਰਬੀਰ ਜੇ ਮਰਦ ਦਲੇਰ ਹੁੰਦੇ। ਪ੍ਰਾਚੀਨ ਗ੍ਰੰਥਾਂ ਦੇ ਵਿੱਚ ਇਹਨਾਂ ਪਹਿਲਵਾਨਾਂ ਨੂੰ ਯੋਧਿਆਂ ਦਾ ਖਿਤਾਬ ਦਿੱਤਾ ਗਿਆ। ਅੱਜ ਦੁੰਨੇ ਯੋਧੇ ਟੋਡਰਪੁਰ ਦੀ ਪਵਿੱਤਰ ਧਰਤੀ ਦੇ ਉੱਤੇ ਮੱਲ ਯੁੱਧ ਕਰਦੇ ਹੋ। ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੋਂ ਜਿੱਤ ਪ੍ਰਾਪਤ ਕਰਦਾ। ਦਰਸ਼ਨ ਸਿੰਘ ਜੀ ਬੌਂਦਲੀ ਪੱਤਰਕਾਰ ਭਾਈਚਾਰੇ ਦੇ ਵਿੱਚੋਂ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ। ਵਾਹ, ਉਧਰ ਜੁੜੀਏ ਕੁਸ਼ਤੀ ਦੇ ਨਾਲ ਕਿ ਕੁਸ਼ਤੀ AK-47 ਫਾਸਟ ਹੋਈ ਜਾਂਦੀ ਹੈ। ਵਾਕਈ ਐਨ ਬਲੱਡ ਪੰਪਿੰਗ ਮੱਲਾਂ ਦੇ ਸਰੀਰ ਦੇ ਵਿੱਚ ਫਾਸਟ ਹੁੰਦੀ ਜਾਂਦੀ ਹੈ ਕਿ ਕੁਸ਼ਤੀ ਸੁਪਰ ਡੂਪਰ ਹਿੱਟ ਤੇ ਬਲਾਸਟ ਹੁੰਦੀ ਜਾਂਦੀ ਹੈ। ਵੱਡਾ ਕੁਸ਼ਤੀ ਦੰਗਲ ਟੋਡਰਪੁਰ ਦੀ ਧਰਤੀ, ਐਨ ਜੇ ਗੱਲ ਕਰੀਏ ਗੱਲਾਂ ਕੁਸ਼ਤੀ ਦੀਆਂ ਚੱਲ ਰਹੀਆਂ। ਇੱਕ ਪਾਸੇ ਰਵੀ ਰੌਣੀ ਔਰ ਦੂਸਰੇ ਪਾਸੇ ਜਤਿੰਦਰ ਪਹਿਲਵਾਨ ਪਥਰੇੜੀ ਕਿ ਜਿਹਦਾ ਮੁੱਲ ਨਾ ਕੋਈ ਐਸੀ ਮੈਂ ਥਾਂ ਦੇਖੀ ਹੈ। ਐਨ ਦਲੇਰੀ ਬਖਸ਼ ਦੀ ਠੰਡੇ ਬੁਰਜ ਅੰਦਰ ਬੈਠੀ ਐਸੀ ਮੈਂ ਮਾਂ ਦੇਖੀ ਹੈ। ਜੀ ਮੈਂ ਰੱਬ ਦੇ ਇਸ਼ਕ 'ਚ ਹੋਈਆਂ ਨਿਲਾਮ, ਐਸੀਆਂ ਮੈਂ ਵਫਾਵਾਂ ਦੇਖੀਆਂ ਨੇ ਕਿ ਸ਼ਹਿਰ ਫਤਿਹਗੜ੍ਹ ਸਾਹਿਬ ਨੂੰ ਕਰਕੇ ਸਲਾਮ, ਜਾਂਦੀਆਂ ਮੈਂ ਹਵਾਵਾਂ ਦੇਖੀਆਂ ਨੇ ਕਿ ਸ਼ਹਿਰ ਫਤਿਹਗੜ੍ਹ ਸਾਹਿਬ ਨੂੰ ਕਰਕੇ ਸਲਾਮ, ਜਾਂਦੀਆਂ ਮੈਂ ਆ ਹਵਾਵਾਂ ਦੇਖੀਆਂ ਕਿ ਤਾੜੀ ਮਾਰ ਦੋ। ਦੇ ਵਿੱਚ ਕੁਸ਼ਤੀ ਬਈ ਮਿੱਤਰੋ, ਅੱਜ ਤੱਕ ਕੁਸ਼ਤ ਹੋ ਗਏ, ਬਹੁਤ ਜ਼ੋਰ ਲਾ ਰਹੇ ਨੇ ਦੋਨੇ ਪਹਿਲਵਾਨ, ਬਹੁਤ ਵਧੀਆ ਦੋਨੇ ਪਹਿਲਵਾਨ ਕੁਸ਼ਤੀ ਕਰਕੇ ਦਿਖਾ ਰਹੇ ਨੇ। ਬੜਾ ਜ਼ਬਰਦਸਤ ਮੁਕਾਬਲਾ ਚੱਲ ਰਿਹਾ, ਮਣਾ ਮੂੰਹੀ ਜ਼ੋਰ ਲੱਗ ਰਹੇ ਨੇ। ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੋਂ ਜਿੱਤ ਪ੍ਰਾਪਤ ਕਰਦਾ ਹੈ। ਜਗ੍ਹਾ ਜਗ੍ਹਾ ਤੇ ਕਰਕੇ ਕੁਸ਼ਤੀਆਂ, ਦੇਸ਼ ਦੀ ਸ਼ਾਨ ਵਧਾਈ, ਨਾਮ ਉਹਨਾਂ ਦੇ ਚਮਕਣ ਜੱਗ ਤੇ। ਕਹੇ ਦੇਵ ਸਿੰਘ ਭਾਈ ਉਹ ਜਿੰਨਾ ਮੱਲੀ ਦੀ ਰੱਖ ਕੇ ਸ਼ਾਨ ਦਿਖਾਈ, ਜਿੰਨਾ ਮੱਲੀ ਦੀ ਰੱਖ ਕੇ ਸ਼ਾਨ ਦਿਖਾਈ। ਵਾਕਈ ਵੱਡੀ ਛਿੜੀ ਸ਼ਾਨ ਹੈ। ਡੇਂਜਰ ਜ਼ੋਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਦੀ ਵੱਡੀ ਗੱਲਬਾਤ। ਜਤਿੰਦਰ ਪਹਿਲਵਾਨ ਪਥਰੇੜੀ, ਐਨ ਰਿਸ਼ਤੇਦਾਰਾਂ ਦਾ ਪਿੰਡ ਹੈ। ਅੱਜ ਰਿਸ਼ਤੇਦਾਰਾਂ ਦੇ ਪਿੰਡ ਦੇ ਵਿੱਚ ਵੱਡੀ ਕੁਸ਼ਤੀ ਚੱਲ ਰਹੀ ਹੈ ਕਿ ਗੂੰਜ ਹਵਾ ਦੇ ਵਿੱਚ ਮਿੱਤਰੋ ਗੱਜਣੀ ਚਾਹੀਦੀ ਹੈ। ਅਗਰ ਕੁਸ਼ਤੀ ਦਾ ਸਵਾਦ ਆਉਂਦਾ ਤਾੜੀ ਵੱਜਣੀ ਚਾਹੀਦੀ ਹੈ। ਇੱਕ ਦਰਸ਼ਕੋ ਥੱਲਿਓਂ ਨਿਕਲ ਗਿਆ ਰਵੀ, ਐਡੇ ਵੱਲ ਦੇ ਥੱਲੋਂ ਨਿਕਲਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ। ਇੱਕ ਤਾੜੀ ਮਾਰ ਦੋ ਰਵੀ ਪਹਿਲਵਾਨ ਰੌਣੀ ਦੇ ਨਾਲ। ਵਾਕਈ ਵਾਹ ਬਈ, ਉਧਰ ਸਰਬ ਧਰਮ ਜੂਥ ਕਲੱਬ ਦੇ ਪ੍ਰਧਾਨ ਸਰਦਾਰ ਹਰਮਨ ਸਿੰਘ ਜੀ ਮਾਂਗਟ, ਸਰਦਾਰ ਹਰਮਨ ਸਿੰਘ ਜੀ ਮਾਂਗਟ ਸਾਹਿਬ ਕਹਿੰਦੇ ਜਿਹੜਾ ਵੀ ਕੁਸ਼ਤੀ ਦੇ ਵਿੱਚੋਂ ਪਹਿਲਵਾਨ ਜਿੱਤ ਪ੍ਰਾਪਤ ਕਰੂਗਾ 1100 ਰੁਪਇਆ ਨਾਮ ਦੇ ਕੇ ਨਵਾਜੂਗਾ। ਜ਼ੋਰਦਾਰ ਤਾੜੀ ਮਾਰੋ ਪ੍ਰਧਾਨ ਸਾਹਿਬ ਦੇ ਨਾਂ ਤੇ ਬਣਾ ਕੇ ਜੀ। ਵਾਹ, 1100 ਰੁਪਇਆ ਕਹਿੰਦੇ ਉਸ ਪਹਿਲਵਾਨ ਦਾ ਮੈਂ ਮਾਣ ਕਰੂੰਗਾ। ਹਰਮਨ ਮਾਂਗਟ ਸਾਹਿਬ ਜੀ ਪ੍ਰਧਾਨ ਸਾਹਿਬ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ। ਵਾਹ ਜੀ ਵਾਹ। ਅੰਦਰ ਭਲਵਾਨ ਜੀ ਅੰਦਰ ਅਖਾੜਾ ਪਾਤਸ਼ਾਹ ਦੇ ਅੰਦਰ ਆਪਾਂ ਐਡਾ ਅਖਾੜਾ ਜਿਹੜਾ ਬਣਾਇਆ ਹੈ। ਸੋ ਸਾਰੇ ਪਹਿਲਵਾਨਾਂ ਨੂੰ ਬੇਨਤੀ ਹੈ ਆਪਾਂ ਅਖਾੜਾ ਪਾਤਸ਼ਾਹ ਦੇ ਅੰਦਰ। ਵਾਹ, ਦਰਸ਼ਕ ਵੀਰੋ ਜ਼ੋਰਦਾਰ ਤਾੜੀ ਮਾਰੋ ਨਾ ਪਹਿਲਵਾਨਾਂ ਦੇ ਨਾਂ ਤੇ ਬਣਾ ਕੇ। ਤਾੜੀ ਮਾਰ ਦੋ। ਬਹੁਤ ਹੀ ਤਕੜੀ ਕੁਸ਼ਤੀ ਚੱਲਦੀ ਹੋਈ। ਦਰਸ਼ਕੋ ਹਵਾ ਦੇ ਵਿੱਚ ਗੂੰਜ ਨਹੀਂ ਗੱਜੀ, ਜਿੱਡੇ ਮੱਲ ਨੇ ਉੱਤੇ ਤਾੜੀ ਨਹੀਂ ਵੱਜੀ। ਕਿ ਤਾੜੀ ਮਾਰੋ ਖੁੱਲ ਕੇ। ਵਾਕਈ ਉਧਰੋਂ ਹਰਵਿੰਦਰ ਮਾਂਗਟ ਕਹਿੰਦਾ 500 ਹੋਰ, ਹਰਿੰਦਰ ਮਾਂਗਟ ਸਾਡਾ ਵੀਰ ਕਹਿੰਦਾ 500 ਹੋਰ। ਵਾਕਈ ਚੱਲਦਾ ਹੋਇਆ ਕੁਸ਼ਤੀ ਦੰਗਲ ਕਿ ਫੁੱਲ ਸਵਾਦ ਆਉਂਦਾ। ਲਾ ਟੰਗੀ ਸੁੱਟ ਜਦ ਮੱਲ ਪਿੱਠ ਤੇ ਆਉਂਦਾ ਏ, ਰੱਖ ਗਰਦਨ ਤੇ ਗੋਡਾ ਕਿ ਦੂਜੇ ਮੱਲ ਨੂੰ ਪੁੱਠਾ ਅਸਮਾਨ ਦਿਖਾਉਂਦਾ ਏ ਕਿ ਰੱਬ ਦੇ ਬੰਦੇ ਕਰਦਾ ਨਾ ਹਿੱਕਾਂ ਪਹਿਲਵਾਨਾਂ ਦੀਆਂ ਠਾਰਦੇ ਨੇ ਕਿ ਜਦ ਵੱਜਦਾ ਢੋਬੀ ਪਟਕਾ ਲੋਕ ਫਿਰ ਤਾੜੀਆਂ ਮਾਰਦੇ ਨੇ ਕਿ ਤਾੜੀ ਮਾਰ ਦੋ ਖੁੱਲ ਕੇ। ਆਪਾਂ
गड़गा मरा देना है, ਐਨ ਲੋਰ ਅੰਬਰਾਂ ਨੂੰ ਚੜਾ ਦੇਣਾ। ਹਾਜੀ ਨਾਜ਼ਰ ਪਲਵਾਨ ਜੀ ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖਰਾਕਾਂ ਖਾਮਾਂ ਆਉਣੀਆਂ, ਆਪਣੇ ਸਰੀਰ ਬਾਝੋਂ ਹਾਣੀਓ ਲੱਗੀਆਂ ਨਾ ਕਿਸੇ ਨੇ ਨਿਭਾਉਣੀਆਂ, ਆਪਣੇ ਸਰੀਰ ਬਾਝੋਂ ਹਾਣੀਓ ਲੱਗੀਆਂ ਨਾ ਕਿਸੇ ਨੇ ਨਿਭਾਉਣੀਆਂ। ਕੁਲਦੀਪ ਪਹਿਲਵਾਨ ਜੀ ਕਿੱਥੇ ਨੇ? ਕੁਲਦੀਪ ਪਹਿਲਵਾਨ ਜੀ ਲੋਹਾਰ ਮਾਜਰਾ, आओ जी। कुलदीप पहलवान जी कितने ने? बाबा बहुत ही तगड़ी कुश्ती चलती हुई। वाकई चलता हुआ कुश्ती दंगल सुपर डुपर हिट कहानी जिहड़ी ऐन दे गल करिए बड़े ऐन जुल्मा वाली कहानी, ऐन बड़े इतिहासा वाली कहानी चल रही है। उधर सिंह किंग जतेंद्र पथरेड़ी वड्डियां गल्लां कर रहा है। ऐन दे गल करिए कि ईस्ट इंडिया तो के ईस्ट इंडिया कंपनी तो अंग्रेज आ गए सी कि 200 साल ते चीमिया के साउथ ते बढ़ के बना गए सी कि मामा दे बली पुत चुम चुम गलां च फंदे पा गए सी। असी ओ किसान आ सरकारे जिन्हां अंग्रेज मुरे लाले सी। दुनिया दे ऐन दे गल करिए इतिहास गवाह ने कि पूरे एशिया दे विच ऐन पूरे भारत दे अंदर 200 साल जिहड़ा साउथ ते राज कीता ईस्ट इंडिया कंपनी ने, पर साडे ते गिन के 40 साल राज कीते है। असी उन्हां महान शहीदां दे वारस हां। एक ताड़ी उन्हां ਸਿੰਘਾਂ दे नां ते जरूर मारियो। 89% कुर्बानियां दे के देश आजाद कराया है और दुनिया दे बड़ा इतिहास रचाया है। हाँ जी 3 मिनट बाकी है, 3 मिनट बाकी है। हाँ 3 मिनट कहते काला पहलवान जी वालों सारा हो गया है। 17 मिनट कुश्ती हो गई जी, 22 मिनट कुश्ती होगी जी, 20-25 मिनट टोटल लेके दे 22 मिनट कुश्ती हो गई, 3 मिनट बाकी 25 कर रहे पहलवान जी। हाँ जी 25 हाँ जी बाकी बहुत बढ़िया दोनों पहलवानों के विचकार कुश्ती चलती हुई। देखो किहड़ा पहलवान ने जित प्राप्त करता है। साडे वीरिया करनी रीस शराबियां दी और देख पटाके पैंदे कुश्ती खेड पंजाबियां दी और देख पटाके पैंदे कुश्ती खेड पंजाबियां दी। मां खेड कुश्ती है बड़ी प्यारी, किन्ने सोहने कुश्ती दे खिडारी, नशे पत्ते छड्ड के गभरू घर घर होई खेडां दी तैयारी, घर घर होई कुश्ती दी तैयारी। मां खेड कुश्ती बड़ी प्यारी, किन्ने सोहने कुश्ती दे खिडारी, किन्ने सोहने कुश्ती दे खिडारी। कुछ ही पल जेड़े इस कुश्ती दे बाकी है और कुछ ही लम्हे जेड़े इस कुश्ती दे बाकी है। दर्शक वीरो के 22-23 मिनट जेड़ी कुश्ती चल रही, कुछ ही 2 मिनट बाकी के एरिया च छिंजदे ने फुल चर्चे के मल टॉप टॉप दे सदे ने के कीते खुले खर्चे के चीमिया बेसबरे नहीं होईदा, नीत रजनी चाहिदी है। अगर खुश हो दंगल कमेटी तो ताड़ी बजनी चाहिदी है। 3 मिनट बाकी, खुल के ताड़ी ला दो। बहुत ही सोहनी कुश्ती तुहाडियां अखां दे सामने। वाह भाई वाह, बहुत ही जबरदस्त मुकाबला होया, ढिड भर गया कुश्ती देख के। क्योंकि रब वर्गे श्रोते कुश्ती प्रेमियों लास्ट पलां दे विच चल रही है, लास्ट पलां दे विच कुश्ती चलदी हुई। किन्ने मिनट बाकी जी? लास्ट पलां दे विच कुश्ती चलदी हुई। जतेंद्र पहलवान जी पथरेड़ी जट्टा, बाबा पूर्णदास कुश्ती खाड़ा डूमसेड़ी ते दूजे पासे रवि पहलवान रौनी दे विचकार बहुत ही जबरदस्त मुकाबला चलदा होया। बड़ी खूबसूरत कुश्ती चलती हुई, बड़ी सोहनी कुश्ती चलती हुई, कला मात्र कुश्ती चलती हुई। देखो किहड़ा पहलवान ने कुछ तो जित प्राप्त कर दे। सबनी साला मारियां करता करे सो होए, राम बधावे सो बधे, बल कर बधे न कोए, साहिब हथ वड्याइयां जिस भावे सो दे, साहिब हथ वड्याइयां जिस भावे सो दे। वाकई आयन 1 मिनट जो कुछ ही सेकंड बाकी रह गया है। चलती हुई कुश्ती की बात निराली है। आयन जे गल करिए अज दे थप्पड़ ते वजदी ताली है कि चलती हुई कुश्ती की बात निराली है। वाकई वाडा कुश्ती दंगल के पार्टी बाजी तो उठ के पैर उत्ते है धरदे पैना। आयन जे गल करिए हाँ जी 25 मिनट दर्शक वीरो पूरे हो गए कि ताड़ी मार दो। बहुत तगड़ा मल युद्ध दिखाया मल्ला ने। हुण जो पंचायत का फैसला उवें ही गल्लां होणगीआं। हरिंदर पहलवान जी हाँ जी
2 ਮਿੰਟ ਹੋਰ ਦੇਣੇ ਪ੍ਰਬੰਧਕ ਕਮੇਟੀ ਦੀ ਫੈਸਲਾ ਹੈ। ਉਧਰ ਦਰਸ਼ਕ ਵੀਰੋ ਦੁਨੀਆ ਦਾ ਐਨ ਜੇ ਗੱਲ ਕਰੀਏ ਵੱਡਾ ਮੱਲ ਖੜਾ ਪਾਸ਼ਾ ਦੇ ਵਿੱਚ ਪੁੱਜ ਗਿਆ ਹੈ। ਪਰਮੇਂਦਰ ਪਹਿਲਵਾਨ ਡੂਮ ਛੜੀ ਇੱਕ ਵਾਰੀ ਤਾੜੀ ਮਾਰ ਦਿਓ ਖੁੱਲ ਕੇ ਰੈੱਡ ਲੰਗੋਟਾ ਔਰ ਤੁਹਾਡੇ ਏਰੀਏ ਨਾਲ ਵਰਲਡ ਦੇ ਵਿੱਚ ਵਰਲਡ ਪੁਲਿਸ ਗੇਮ ਦੇ ਵਿੱਚ ਵੱਡਾ ਨਾਮ ਚਮਕਾਇਆ ਹੈ। ਐਨ ਵੱਡਾ ਰੈਂਕ ਔਰ ਵੱਡਾ ਰੈਂਕ ਡੀਐਸਪੀ ਦਾ ਪਾਇਆ, ਵੱਡੀ ਮਿਹਨਤ ਕੀਤੀ ਹੈ। ਐਨ ਵੱਡੇ ਤਜਰਬੇ ਔਰ ਨਾਲ ਤਾਰਾ ਪਹਿਲਵਾਨ ਦੀ ਜੱਖੇਵਾਲ ਉਹ ਵੀ ਐਨ ਜੇ ਗੱਲ ਕਰੀਏ ਉੱਚ ਕੋਟੀ ਦੇ ਮੱਲ ਹੈ। ਅੱਜ ਵਿੱਚ ਅਖਾੜੇ ਦੇ ਦੇਖੋ ਇਹ ਹੋਣੀ ਜੱਗ ਥਲ ਹੈ। ਜਲਦੀ ਫੈਸਲਾ ਲੈ ਲਈਏ ਜੀ, ਆਪਾਂ ਹਨੇਰਾ ਹੁੰਦਾ ਹੈ। ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ। ਵਾਹ ਸਰਦਾਰ ਕੁਲਵੰਤ ਸਿੰਘ ਜੀ ਲੰਬੜਦਾਰ ਸਾਹਿਬ, ਲੰਬੜਦਾਰ ਪੰਜਾਬ ਯੂਨੀਅਨ ਦੇ ਪ੍ਰਧਾਨ ਸਾਹਿਬ ਨੇ। ਠੀਕ ਹੈ ਬਈ, ਕਾਲਾ ਭਲਵਾਨ ਜੀ ਕਹਿੰਦੇ ਅੰਤ ਨਹੀਂ ਲੈਣਾ ਪਹਿਲਵਾਨਾਂ ਦਾ, ਬੜੇ ਜ਼ੋਰ ਲੱਗੇ ਨੇ, ਕੁਸ਼ਤੀ ਬਰਾਬਰ ਕਰਾਰ ਦਿੱਤੀ ਗਈ ਹੈ। ਦਰਸ਼ਕ ਵੀਰੋ ਜੇ ਪਹਿਲਵਾਨਾਂ ਨੇ ਕੁਸ਼ਤੀ ਵਧੀਆ ਕਰਕੇ ਦਿਖਾਈ ਹੈ, ਤੁਹਾਡੇ ਮਨ ਨੂੰ ਵਧੀਆ ਲੱਗੀ ਹੈ, ਤਾੜੀ ਮਾਰ ਕੇ ਦੋਨੇ ਪਹਿਲਵਾਨਾਂ ਦੀ ਹੌਸਲਾ ਵਧਾਈ ਜ਼ਰੂਰ ਕਰ ਦਿਓ। ਲਾਜੋਤਰ ਪ੍ਰਵਿੰਦਰ ਪਹਿਲਵਾਨ ਜੀ ਡੂਮ ਛੇੜੀ, ਹੱਥ ਖੜਾ ਕਰੋ ਪਹਿਲਵਾਨ ਜੀ। ਬਾਬਾ ਪੂਰਨਦਾਸ ਕੁਸ਼ਤੀ ਖਾੜਾ ਡੂਮ ਛੇੜੀ ਨਿਰੰਤਰ 2-3 ਦਹਾਕਿਆਂ ਤੋਂ ਪਹਿਲਵਾਨੀ ਵਿੱਚ ਬੱਲੇ ਬੱਲੇ ਕਰਵਾ ਰਹੇ ਨੇ। ਦੂਜੇ ਪਾਸੇ ਪਾਲਾ ਪਹਿਲਵਾਨ ਜੀ ਜੱਖੇਵਾਲ। ਦਰਸ਼ਕ ਵੀਰੋ ਇੱਕ ਵਾਰ ਝੰਡੀ ਵਾਲੇ ਪਹਿਲਵਾਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਕੇ ਨਾ ਪਹਿਲਵਾਨਾਂ ਦੀ ਹੌਸਲਾ ਵਧਾਈ ਕਰੋ। ਵਾਹ ਜੀ ਵਾਹ। ਲਓ ਵੀ ਦਰਸ਼ਕ ਵੀਰੋ ਦੁਨੀਆ ਦੀ ਵੱਡੀ ਕੁਸ਼ਤੀ ਦਾ ਵੱਡਾ ਆਗਾਜ਼, ਐਨ ਵੱਡੇ ਆਗਾਜ਼ ਦੀ ਜਿਹੜੀ ਗੱਲ ਹੋ ਰਹੀ ਹੈ। ਉਧਰੋਂ ਕਿ ਪਾਰਟੀ ਬਾਜੀ ਤੋਂ ਉੱਠ ਕੇ ਹੈ ਪੈਂਦਾ ਤੁਰਨਾ ਪੈਂਦਾ ਏ ਕਿ ਹਰ ਇੱਕ ਇਨਸਾਨ ਦਾ ਮਾਣ ਸਨਮਾਨ ਕਰਨਾ ਪੈਂਦਾ ਏ ਕਿ ਚੀਮਿਆ ਕਲਯੁਗ ਦੀ ਦੁਨੀਆ 'ਚ ਕਿ ਪੈਰ ਪੈਰ ਤੇ ਧੋਖੇ ਨੇ। ਆਹ ਦਰਸ਼ਕ ਵੀਰੋ ਇੱਕ ਤਾੜੀ ਮਾਰ ਦਿਓ ਦੰਗਲ ਕਮੇਟੀ ਲਈ, ਦੰਗਲ ਕਰਾਉਣੇ ਕਿਹੜਾ ਸੌਖੇ ਨੇ। ਬਾਈ ਹਰਵਿੰਦਰ ਹੁਣੀ ਐਂ ਜੇ ਗੱਲ ਕਰੀਏ, ਬਾਈ ਹਰਿੰਦਰ ਹੁਣੀ, ਬਾਈ ਹਰਮਨ ਹੁਣੀ, ਵਾਢਾ ਸਤਿਕਾਰ ਅੱਜ ਦੇ ਕੁਸ਼ਤੀ ਹਰਮਨ ਮਾਂਗਟ ਸਾਹਿਬ ਜੀ ਪ੍ਰਧਾਨ ਸਾਹਿਬ, ਹਰਮਨ ਮਾਂਗਟ ਪ੍ਰਧਾਨ ਸਾਹਿਬ ਜੀ ਕਹਿੰਦੇ ਵੀ ਜਿਹੜਾ ਪਹਿਲਵਾਨ ਕੁਸ਼ਤੀ ਜਿੱਤ ਪ੍ਰਾਪਤ ਕਰੂ 2100 ਰੁਪਇਆ ਦੇ ਕੇ ਨਵਾਜੂਗਾ। ਜ਼ੋਰਦਾਰ ਤਾੜੀ ਮਾਰੋ ਪ੍ਰਧਾਨ ਸਾਹਿਬ ਦੇ ਨਾਂ ਤੇ ਬਣਾ ਕੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਹੁਣ ਮੈਂ ਬੇਨਤੀ ਕਰਦਾ ਅਵਤਾਰ ਸਿੰਘ ਪਹਿਲਵਾਨ ਜੀ ਕਿੱਥੇ ਨੇ? ਅਵਤਾਰ ਸਿੰਘ ਪਹਿਲਵਾਨ ਜੀ ਟੋਡਰਪੁਰ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ ਜੀ। ਹਰਵਿੰਦਰ ਲਓ ਜੀ ਸਾਡੇ ਹਰਿੰਦਰ ਬਾਈ ਅਵਤਾਰ ਸਿੰਘ ਪਹਿਲਵਾਨ ਜੀ ਟੋਡਰਪੁਰ ਹਰਮਨ ਇਸ ਨਗਰ ਦੇ ਵੱਡੇ ਪਹਿਲਵਾਨ ਨੇ ਜਿਨ੍ਹਾਂ ਨੇ ਪਹਿਲਵਾਨੀ ਖੇਤਰ 'ਚ ਵੱਡੀਆਂ ਮੱਲਾਂ ਮਾਰੀਆਂ ਨੇ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਸਾਡੇ ਪਹਿਲਵਾਨ ਦੇ ਨਾਂ ਤੇ ਬਣਾ ਕੇ। ਤਹਿ ਦਿਲੋਂ ਧੰਨਵਾਦ ਕਰਦੇ ਆ ਜੀ ਸਾਡੇ। ਲਓ ਵੀ ਦਰਸ਼ਕ ਵੀਰੋ ਕਿ ਵਿੱਚ ਮੈਦਾਨ ਦੇ ਕਿ ਦੋਨਾਂ ਮਾਲਾਂ ਦੀ ਹਿੱਕ ਦੇਖੋ ਨਾਲ ਜੋਰਾਂ ਦੇ ਛਣਦੀ ਹੈ। ਹਰਵਿੰਦਰ ਮਾਂਗਟ ਨਾਲ ਖੜਾ ਹੈ ਔਰ ਸਾਡਾ ਭਰਾ ਹਰਮਨ ਨਾਲ ਖੜਾ ਹੈ। ਬਾਈ ਐਡਾ ਕੁਸ਼ਤੀ ਦੰਗਲ ਕਰਾਦਾ ਵੀਰਾਂ ਨੇ, ਤਾੜੀ ਦਾ ਬਣਦੀ ਹੈ। ਦੋਨਾਂ ਭਰਾਵਾਂ ਦੇ ਨਾਂ ਤੇ ਤਾੜੀ ਮਾਰ ਦੋ। ਵਾਕਈ ਕੁਸ਼ਤੀ ਦੰਗਲ ਦਾ ਸਰਾ ਕਰਾਇਆ ਸਾਡੇ ਵੀਰਾਂ ਨੇ। ਵਾਕਈ ਅੱਜ ਦੇ ਕੁਸ਼ਤੀ ਦੰਗਲ ਦਾ ਵੱਡਾ ਸਰਮਾਉਰ ਯੁੱਧ ਔਰ ਵੱਡਾ ਕੁਸ਼ਤੀ ਦੰਗਲ ਸਾਡੇ ਭਰਾ ਹਰਮਨ ਹੋਣਾ ਤੇ ਹਰਵਿੰਦਰ ਹੋਣਾ ਨੇ ਵੱਡੇ ਕੁਸ਼ਤੀ ਦੰਗਲ ਦੀ ਵੱਡੀ ਬਾਤ ਪਾਈ। ਹਾਂਜੀ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਖਾਂਦਾ ਪੀਂਦਾ ਹੱਸਦਾ ਖੇਡਦਾ ਲੱਪ ਗੜੱਪੀ ਖਾਵੇ ਉਹ ਕੀ ਮੱਲ ਬਣ ਜੂ ਜਿਹੜਾ ਸੁੰਘ ਕੇ ਖਰਾਕਾਂ ਖਾਵੇ। ਕੁੰਡਾ ਸੋਟਾ ਹੋਵੇ ਕੋਲੇ ਚੰਗੀਆਂ ਖਰਾਕਾਂ ਖਾਵੇ। ਇੱਕੋ ਰੱਖੇ ਯਾਦ ਖੁਦਾ ਨੂੰ ਪਲ ਨਾ ਮਨੋਂ ਭੁਲਾਵੇ। ਬਈ ਜੱਤੀ ਲੰਗੋਟੇ ਦਾ ਮੱਲ ਢਹਿ ਕੇ ਨਾ ਆਵੇ, ਜੱਤੀ ਲੰਗੋਟੇ ਦਾ ਮੱਲ ਢਹਿ ਕੇ ਨਾ ਆਵੇ। ਬਹੁਤ ਵਧੀਆ ਝੰਡੀ ਦੀ ਕੁਸ਼ਤੀ ਚੱਲਦੀ ਹੋਈ। ਪਰਮਿੰਦਰ ਪਹਿਲਵਾਨ ਜੀ ਡੂਮ ਛੜੀ ਦੋਨੇ ਗੋਡਿਆਂ ਤੇ ਨੀ ਕੱਪ ਚਾੜੇ ਨੇ। ਪਾਲਾ ਪਹਿਲਵਾਨ ਜੀ ਜੱਖੇਵਾਲ, ਕਾਲਾ ਪਹਿਲਵਾਨ ਜੀ ਭੂਰੜੇ ਮੁਨਸਬ ਦੀ ਸੇਵਾ ਕਰਦੇ ਹੋਏ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ। ਵਾਹ ਜੀ ਵਾਹ। ਅੱਜ ਦੇ ਕੁਸ਼ਤੀ ਦੰਗਲ ਦੀ ਸਰਮਾਉਰ ਕੁਸ਼ਤੀ ਚੱਲ ਰਹੀ ਹੈ ਕਿ ਪਵਿੱਤਰਤਾ ਧਾਰਮਿਕ ਸਥਾਨਾਂ ਵਿੱਚ ਹੁੰਦੀ ਹੈ ਕਿ ਤਬਾਹੀ ਸੱਜਣੋਂ ਭੁਚਾਲਾਂ ਵਿੱਚ ਹੁੰਦੀ ਹੈ ਕਿ ਯੋਧਿਆਂ ਦੀ ਪਰਖ ਚੀਮਿਆ ਮੈਦਾਨਾਂ ਵਿੱਚ ਹੁੰਦੀ ਹੈ ਤੇ ਹੀਰਕਿਆਂ ਦੀ ਪਰਖ ਖਾਨਾਂ ਵਿੱਚ ਹੁੰਦੀ ਹੈ। ਵਾਕਈ ਅੱਜ ਦਾ ਕੁਸ਼ਤੀ ਦੰਗਲ ਕਿ ਦਿਲਾਂ ਨਾਲ ਪਗਾ ਦਿੰਦੇ ਕਿ ਪਿਆਰਾਂ ਵਾਲੀ ਹਿੰਡ ਹੈ ਕਿ ਮਿੱਤਰਾਂ ਦਾ ਟੋਡਰ ਮਾਜਰਾ ਪਿੰਡ ਹੈ ਕਿ ਮਿੱਤਰਾਂ ਦਾ ਟੋਡਰ ਮਾਜਰਾ ਪਿੰਡ ਹੈ। ਇੱਕ ਤਾੜੀ ਟੋਡਰ ਮਾਜਰੇ ਪਿੰਡ ਦੇ ਲਈ
ਲਈ ਜਰੂਰ ਮਾ ਦਿਓ। ਵੱਡਾ ਕੁਸ਼ਤੀ ਦੰਗਲ ਚੱਲ ਰਿਹਾ ਹੈ। ਅੱਜ ਦੇ ਕੁਸ਼ਤੀ ਦੰਗਲ ਦਾ ਵੱਡਾ ਆਗਾਜ਼ ਜਿਹੜਾ ਹੋ ਰਿਹਾ ਹੈ। ਵਾਹ ਜੀ ਵਾਹ ਬਈ ਮੈਂ ਟੋਡਰਪੁਰ ਨਗਰ ਦੇ ਨਾਂ ਤੇ ਦੋ ਸ਼ਬਦ ਬੋਲਣ ਜਾ ਰਿਹਾ। ਸਮੂਹ ਨਗਰ ਨਿਵਾਸੀ ਪਿੰਡ ਟੋਡਰਪੁਰ ਦੇ ਕਲੱਬ ਨੇ ਸੰਗਤਾਂ ਦਾ ਇਕੱਠ ਕੀਤਾ, ਸੈਟਲਮੈਂਟ ਕੀਤਾ, ਬੈਠ ਸਾਰਿਆਂ ਨੇ ਲਿਖ ਚਿੱਠੀਆਂ ਫੇਰ ਬਿਆਨ ਕੀਤਾ। 7-11 ਦਿਨ ਐਤਵਾਰ ਵਾਲੇ ਪਹਿਲਵਾਨਾਂ ਨੇ ਸੱਦਾ ਪ੍ਰਵਾਨ ਕੀਤਾ। ਡੌਂਡੀ ਪਿੱਟ ਕੇ ਪਿੰਡਾਂ ਦੇ ਲੋਕ ਸੱਦੇ, ਇਕੱਠਾ ਕੁੱਲ ਸਿੱਖ ਹਿੰਦੂ ਮੁਸਲਮਾਨ ਕੀਤਾ। ਘਿਓ ਦੁੱਧ ਦੀ ਨਦੀ ਵਗਾ ਦਿੱਤੀ। ਨਗਰ ਵਾਲਿਆਂ ਧਨ ਦਾ ਦਾਨ ਕੀਤਾ, ਨਗਰ ਵਾਲਿਆਂ ਧਨ ਦਾ ਦਾਨ ਕੀਤਾ। ਹੋਈਆਂ ਕੁਸ਼ਤੀਆਂ ਸਿਫਤ ਨਾ ਕਰੀ ਜਾਵੇ, ਆਖਰ ਝੰਡੀ ਦੇ ਵੱਲ ਧਿਆਨ ਕੀਤਾ। ਇਹ ਆ ਪ੍ਰਵਿੰਦਰ ਪਹਿਲਵਾਨ ਜੀ ਡੂਮਸੇੜੀ, ਪਾਲਾ ਪਹਿਲਵਾਨ ਜੀ ਜੱਖੇਵਾਲ, ਦੋਨਾਂ ਪਹਿਲਵਾਨਾਂ ਦਾ ਨਾਂ ਐਲਾਨ ਕੀਤਾ। ਝੰਡੀ ਜਿੱਤੇਗਾ ਉਹੀ ਮੱਲ ਜਿਹਨੇ ਆਪਣੇ ਗੌਲਿਆਂ ਦੇ ਉੱਤੇ ਮਾਣ ਕੀਤਾ। ਘਿਓ ਦੁੱਧ ਦੀ ਨਦੀ ਵਗਾ ਦਿੱਤੀ। ਨਗਰ ਵਾਲਿਆਂ ਧਨ ਦਾ ਦਾਨ ਕੀਤਾ, ਨਗਰ ਵਾਲਿਆਂ ਧਨ ਦਾ ਦਾਨ ਕੀਤਾ। ਮੈਂ ਵੀ ਚੱਲ ਕੇ ਪਿੰਡ ਢਟੋਗਲ ਖੇੜੀ ਜ਼ਿਲ੍ਹਾ ਸੰਗਰੂਰ ਤੋਂ ਸਿਜਦਾ ਇਸ ਨਗਰ ਨੂੰ ਆਣ ਕੀਤਾ। ਘਿਓ ਦੁੱਧ ਦੀ ਨਦੀ ਵਗਾ ਦਿੱਤੀ। ਨਗਰ ਵਾਲਿਆਂ ਧਨ ਦਾ ਦਾਨ ਕੀਤਾ, ਨਗਰ ਵਾਲਿਆਂ ਧਨ ਦਾ ਦਾਨ ਕੀਤਾ। ਇੱਕ ਵਾਰ ਨਗਰ ਖੇੜੇ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਕੇ ਆਪੋ ਆਪਣੀ ਹਾਜ਼ਰੀ ਲਵਾਓ। ਵਾਹ ਜੀ ਵਾਹ। ਐਨ ਮੂੰਹ ਨਮਾਨੋ ਰਾ ਜਿਹੜਾ ਵੱਧ ਗਿਆ ਹੈ। ਹਲਕੀ ਹਲਕੀ ਜਿਹੜੀ ਐਨ ਸ਼ਾਮ ਦੀ ਸ਼ੁਰੂਆਤ ਹੋਈ। ਉਧਰ ਪ੍ਰਵਿੰਦਰ ਪਹਿਲਵਾਨ ਜੀ ਡੂਮਛੜੀ ਉੱਤੇ ਹੈ ਕਿ ਸਾਰਾ ਦਿਨ ਮੂੰਹ 'ਚ ਹੱਥ ਨੇ ਰੱਖਦੀਆਂ ਕਿ ਖੁਰਾਕ ਇਹਨਾਂ ਮਾਲਾਂ ਨੂੰ ਜੋ ਖਵਾਉਂਦੀਆਂ ਨਾ ਥੱਕਦੀਆਂ ਕਿ ਜਿਨ੍ਹਾਂ ਸਿਰ ਤੇ ਬਣ ਗਏ ਚੀਮਿਆ ਅੱਜ ਟੌਪ ਦੇ ਪਲੇਅਰ ਨੇ। ਮੈਂ ਸੱਚ ਆਖਾਂ ਮੇਰੇ ਮਿੱਤਰੋ, ਇਹਨਾਂ ਦੀਆਂ ਮਾਮਾ ਦਲੇਰ ਨੇ ਇੱਕ ਇੱਕ ਤਾੜੀ ਆਪੋ ਆਪਣੀ ਮਾਂ ਕਰਕੇ ਜ਼ਰੂਰ ਮਾਰਿਓ। ਜਗਤ ਦਿਖਾਇਆ ਹੈ ਔਰ ਦੁਨੀਆ ਤੇ ਵੱਡਾ ਰੋਲ ਸਾਡੀਆਂ ਮਾਵਾਂ ਦਾ ਅੱਜ ਦਾ ਚੱਲਦਾ ਹੋਇਆ ਕੁਸ਼ਤੀ ਦੰਗਲ ਔਰ ਵੱਡੇ ਮੁਕਾਬਲੇ ਜਿਹੜੇ ਚੱਲਦੇ ਜਾ ਰਹੇ ਹੈ। ਹਾਂਜੀ ਨਾਜ਼ਰ ਪਹਿਲਵਾਨ ਜੀ ਛੇੜੋ ਕਹਾਣੀ। ਵਾਹ ਬਈ ਵਾਹ। ਇਸ ਟਾਈਮ ਪ੍ਰਵਿੰਦਰ ਪਹਿਲਵਾਨ ਉੱਪਰ ਹੈ ਜੀ, ਪਾਲਾ ਪਹਿਲਵਾਨ ਜੱਖੇਵਾਲ ਅੱਗੇ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਖਾਂਦਾ ਪੀਂਦਾ ਹੱਸਦਾ ਖੇਡਦਾ ਲੱਪ ਗੜੱਪੀ ਖਾਵੇ, ਉਹ ਕੀ ਮੱਲ ਬਣ ਜੂ ਜਿਹੜਾ ਸੁੰਘ ਕੇ ਖਰਾਕਾਂ ਖਾਵੇ। 7 ਮਿੰਟ ਕਾਲੇ ਪਹਿਲਵਾਨ ਨੇ ਜਾਣਕਾਰੀ ਦਿੱਤੀ ਆ ਵੀ ਕੁਸ਼ਤੀ ਦੇ 7 ਮਿੰਟ ਸਮਾਪਤ ਹੋ ਗਏ ਨੇ। 25 ਮਿੰਟ ਕੁਸ਼ਤੀ ਕਰਵਾਈ ਜਾਣੀ ਹੈ। ਬਹੁਤ ਵਧੀਆ ਦੋਨੇ ਪਹਿਲਵਾਨਾਂ ਦੇ ਵਿਚਕਾਰ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ। ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ, ਘਰ-ਬਾਰ ਖਾ ਕੇ ਢਹਿ ਜੇ ਮੱਲ ਜੀ, ਏਦੂ ਦੁੱਖਾਂ ਵਾਲੀ ਕਿਹੜੀ ਗੱਲ ਜੀ। ਸਾਲ ਮਾਰ ਕੂਆ ਕਦੇ ਨਾ ਟੱਪੀਏ, ਬੱਸਾ ਚੁੰਗੇ ਗਊ ਕਦੇ ਨਾ ਦਸੀਏ। ਇਹ ਗੱਲਾਂ ਮੇਰੀਆਂ ਨਹੀਂ ਆਵਾ ਗਾਉਣ ਜੀ, ਮੰਜੇ ਵਿੱਚ ਪਾਈਏ ਨਾ ਪ੍ਰਾਣੀ ਦੌਣ ਜੀ, ਮੰਜੇ ਵਿੱਚ ਪਾਈਏ ਨਾ ਪ੍ਰਾਣੀ ਦੌਣ ਜੀ। ਘਰ-ਬਾਰ ਖਾ ਕੇ ਢਹਿ ਜੇ ਮੱਲ ਜੀ, ਏਦੂ ਦੁੱਖਾਂ ਵਾਲੀ ਕਿਹੜੀ ਗੱਲ ਜੀ, ਏਦੂ ਦੁੱਖਾਂ ਵਾਲੀ ਕਿਹੜੀ ਗੱਲ ਜੀ। ਉਧਰੋਂ ਬਿੰਨੀ ਸਾਡਾ ਵੀਰ ਚੱਕਲਾ ਤੋਂ ਸਾਡਾ ਭਰਾ ਪੁੱਜਿਆ ਹੈ ਭਾਈ ਬਿੰਨੀ ਚੱਕਲਾ ਤੋਂ। ਉਧਰ ਐਨ ਦੇ ਗੱਲ ਕਰੀਏ ਵੱਡਾ ਕੁਸ਼ਤੀ ਦੰਗਲ, ਐਨ ਵੱਡਾ ਕੁਸ਼ਤੀ ਮੁਕਾਬਲਾ ਚੱਲ ਰਿਹਾ ਹੈ। ਇੱਕ ਪਾਸੇ ਦੁਨੀਆ ਦਾ ਰੁਸਤਮ ਬੱਲ ਐਨ ਦੋਹਾਂ ਗੋਡਿਆਂ ਦੇ ਉੱਤੇ ਨੀ ਕੈਬ ਚਾੜਿਆ ਹੈ, ਵੱਡਾ ਤਜਰਬਾ ਹੈ। ਐਨ ਪੁਲਿਸ ਦੇ ਵਿੱਚ ਡੀਐਸਪੀ ਦੇ ਵੱਡੇ ਰੈਂਕ ਔਰ ਦੂਸਰੇ ਪਾਸੇ ਐਨ ਚੜ੍ਹਦੀ ਵਰੇਸ਼ ਦੇ ਵੱਡੇ ਜਿਹੜੀ ਗੱਲਾਂ ਦੇਖੋ ਬਈ ਪਿਆਰ ਦੇ ਨਾਲ ਸਰਪੰਚ ਭੱਟੀਆਂ। ਓਏ ਹੋਏ ਹੋਏ ਦਰਸ਼ਕ ਵੀਰੋ ਤਾੜੀ ਮਾਰੋ ਮਾਰੋ। ਜ਼ਬਰਦਸਤ ਮੁਕਾਬਲਾ ਹੁਣ ਗਰਮ ਹੋ ਗਏ ਜੀ। 8 ਸਿਲੰਡਰ ਗੱਡੀਆਂ ਹੁਣ ਗਰਮ ਹੋ ਗਈਆਂ ਨੇ। ਖੁੱਲਾ ਹੱਥ ਨਹੀਂ ਮਾਰਨਾ ਭਲਵਾਨ ਜੀ। ਕਾਲਾ ਪਹਿਲਵਾਨ ਜੀ ਮੁਨਸਬ ਦੀ ਜਿਹੜੀ ਇਹ ਸਾਰੇ ਨੂੰ ਸਮਝਣਾ ਆਪਾਂ ਪ੍ਰੋਪਰ ਐਨ ਸਟੈਮਨਾ ਔਰ ਸਪ੍ਰਿੰਟ ਤੇ ਨਾਲ ਪ੍ਰੋਪਰ ਸਕੈਡਿਊਲ ਦੇ ਨਾਲ ਜਿਹੜਾ ਕੁਸ਼ਤੀ ਦੰਗਲ ਲੜਨਾ ਹੈ। ਵਾਕਈ ਸੁਪਰ ਡੂਪਰ ਕਹਾਣੀਆਂ। ਇਧਰ ਪ੍ਰਵਿੰਦਰ ਪਹਿਲਵਾਨ ਜੀ ਡੂਮਛੜੀ। ਮਿੱਤਰੋ ਇਹ ਕੁਸ਼ਤੀ ਦਾ ਬਾਦਸ਼ਾਹ ਪਹਿਲਵਾਨ ਹੈ। ਇਸ ਪਹਿਲਵਾਨ ਨੇ ਕੁਸ਼ਤੀ ਖੇਤਰ ਦੇ ਦੇਖੋ ਡੇਂਜਰ ਜ਼ੋਨ ਦੇ ਵਿੱਚ ਆਏ ਹਾਏ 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 ਹੋਏ ਹੋਏ ਕਿ ਤਪਦੀਆਂ ਲੂਹਾਂ 'ਚ ਜਿੰਦ ਸਾੜਨੀ ਪੈਂਦੀ ਹੈ। ਤਾਕੜੇ ਮੱਲਾਂ ਦੀ ਕੰਡ ਝਾੜਨੀ ਪੈਂਦੀ ਹੈ। ਹਰ ਜੋੜ 'ਚ ਚੀਮਿਆਂ ਮੱਲ ਮਾਰਨੀ ਪੈਂਦੀ ਹੈ ਕਿ ਸੌਖੇ ਨਹੀਂ ਮਿਲਦੇ ਰੁਸਤਮਾਂ ਦੇ ਖਿਤਾਬ ਕਿ ਮਿਹਨਤ ਕਰਨੀ ਪੈਂਦੀ ਹੈ। ਦਰਸ਼ਕੋ ਅਗਰ ਕੁਸ਼ਤੀ ਵਧੀਆ ਲੱਗੀ ਖੁੱਲ ਕੇ ਤਾੜੀ ਲਾ ਦਿਓ। ਅਗਲੇ ਸਾਲ ਦੇ ਲਈ ਵੱਡੀਆਂ ਯਾਦਾਂ ਹੋਣਗੀਆਂ। ਬਾਕੀ ਉਧਰ ਇੰਡੋਸ ਟੀਵੀ ਵਾਲੇ ਸਾਡੇ ਵੀਰ ਇਲੈਕਟ੍ਰੋਨਿਕ ਪ੍ਰੈਸ ਮੀਡੀਆ ਤੋਂ ਜਿੰਨੇ ਯਾਰ ਸਾਰੇ ਵੀਰਾਂ ਦਾ ਵੱਡਾ ਧੰਨਵਾਦ ਅੱਜ ਦੇ ਕੁਸ਼ਤੀ ਦੰਗਲ ਦੇ ਲਈ। ਬਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਇੱਕ ਮਿੰਟ ਵੀ ਕਹੇ ਇੱਥੇ ਖੜ ਜਾਓ, ਇੱਥੇ ਖੜ ਜਾਓ ਬਈ ਸਮਾਂ ਬਹੁਤ ਜ਼ਿਆਦਾ ਹੋ ਗਿਆ। ਹੁਣ ਘਰੇ ਜਾ ਕੇ ਕਈ ਮੇਰੇ ਵੀਰਾਂ ਨੇ ਧਾਰਾਂ ਵੀ ਕੱਢਣੀਆਂ ਨੇ, ਕਈ ਮੇਰੇ ਵੀਰਾਂ ਨੇ ਡੰਗਰਾਂ ਨੂੰ ਕੱਖ ਕੰਡਾ ਵੀ ਪਾਉਣਾ, ਕਈ ਮੇਰੇ ਵੀਰਾਂ ਨੇ ਜੋਤ ਬੱਤੀ ਕਰਨੀ ਹੈ, ਕਈ ਮੇਰੇ ਵੀਰਾਂ ਨੇ ਰਹਿ ਰਾਸ ਦਾ ਪਾਠ ਕਰਨਾ ਤੇ
ਤੇ ਕਈ ਮੇਰੇ ਵੀਰ ਪਊਆ ਪਰੇਟ ਵਾਲੇ ਹੁਣ ਸਮਾਂ ਉਹਨਾਂ ਦਾ ਵੀ ਹੋ ਗਿਆ ਭਾਈ ਪਲੀਜ਼ ਬੇਨਤੀ ਆ ਦੂਰ ਰਹੋ ਬੇਨਤੀ ਆ ਚਰਨਾਂ ਦੇ ਵਿੱਚ ਵਾਕਈ ਬੱਲੇ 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 ਦੇਖੋ ਕੀ ਬਣਦਾ ਅੱਗੇ ਜ਼ੋਰ ਲੱਗੇ ਮੱਲਾਂ ਦੇ ਕਰਦੇ ਰੱਜ ਕੇ ਦਾਨ ਕਿ ਮਾਲਕ ਮਿਹਰ ਕਰੂਗਾ ਚੀਮਿਆਂ ਕਿ ਭਰ ਜਾਣੀ ਥੋੜੀ ਐਂ ਜੇ ਗੱਲ ਕਰੀਏ ਵਾਢੀ ਪੈਸੇ ਦੀ ਖਾਦ ਕਿ ਆਪਣੀ ਨੇਕ ਕਮਾਈ ਦਾ ਹਿੱਸਾ ਇਹਨਾਂ ਦੇ ਉੱਤੋਂ ਮਾਰ ਦਿਓ ਹੱਥ ਬਖਸ਼ਿਆ ਪ੍ਰਮਾਤਮਾ ਨੇ ਦੰਗਲ ਕਮੇਟੀ ਦੇ ਨਾਂ ਤੇ ਤਾੜੀ ਮਾਰ ਦਿਓ ਖੁੱਲ ਕੇ ਤਾੜੀ ਮਾਰ ਦਿਓ ਵਾਕਈ ਦੰਗਲ ਕਮੇਟੀ ਦਾ ਵੱਡਾ ਮੱਲ ਯੁੱਧ ਆ ਸਾਰੇ ਵੀਰਾਂ ਦੇ ਚਰਨਾਂ ਵਿੱਚ ਬੇਨਤੀ ਆਪਾਂ ਦੂਰ ਦੂਰ ਹੋ ਜੀ ਇੱਕ ਮਿੰਟ ਕਸੀਮਾ ਭਲਵਾਨ ਜੀ ਬਈ ਪਾਲਾ ਪਹਿਲਵਾਨ ਜੀ ਬੇਨਤੀ ਹੈ ਨੀ ਕੱਪ ਨਾ ਫੜੋ ਕਿ ਕਹਿੰਦੇ ਵੀ ਕੋਈ ਗੱਲ ਨਹੀਂ ਪਾਲਾ ਪਹਿਲਵਾਨਾਂ ਦੇ ਵਿੱਚ ਬੇਨਤੀ ਆ ਵੀ ਥੋੜਾ ਥੋੜਾ ਦੂਰ ਹੋ ਜਾਓ ਕਈ ਵਾਰ ਹੱਥ ਪੈ ਜਾਂਦਾ ਜੀ ਬਈ ਜ਼ੋਰਦਾਰ ਤਾੜੀ ਮਾਰੋ ਪਹਿਲਵਾਨਾਂ ਦੇ ਨਾਤੇ ਬਣਾ ਕੇ ਆਹਾ ਬਈ 10 ਮਿੰਟ ਸਮਾਂ ਬਤੀਤ ਹੋ ਗਿਆ ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ ਹੈ ਪ੍ਰਵਿੰਦਰ ਪਹਿਲਵਾਨ ਜੀ ਡੂਮ ਛੇੜੀ ਉਹ ਪਹਿਲਵਾਨ ਹੈ ਜਿਨੇ 2 ਦਹਾਕੇ ਪਹਿਲਾਂ 11 ਆਲਟੋ ਗੱਡੀਆਂ ਜਿੱਤੀਆਂ ਨੇ ਸੈਂਕੜੇ ਮੋਟਰਸਾਈਕਲ ਜਿੱਤੇ ਨੇ ਇਸ ਪਹਿਲਵਾਨ ਨੇ ਵਰਲਡ ਪੁਲਿਸ ਦੇ ਵਿੱਚੋਂ 골ਡ ਮੈਡਲ ਜਿੱਤੇ ਨੇ ਆ ਬੱਲੇ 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 ਕਿ ਪਰਮੇਂਦਰ ਪਹਿਲਵਾਨ ਛੇੜੀ ਡੂਮ ਛੇੜੀ ਹੈ ਪ੍ਰਵਿੰਦਰ ਪਹਿਲਵਾਨ ਜੀ ਡੂਮ ਛੇੜੀ ਵਾਕਈ ਪ੍ਰਵਿੰਦਰ ਪਹਿਲਵਾਨ ਜੀ ਡੂਮ ਛੇੜੀ ਇਹ ਉੱਚੀ ਉੜਦੇ ਨੇ ਯਾਰ ਤੇ ਉੱਚਾ ਰਡਾਰ ਕਹਿੰਦੀ ਹੈ ਕਿ ਮਿੱਤਰਾਂ ਨੂੰ ਦੁਨੀਆ ਸਟਾਰ ਕਹਿੰਦੀ ਹੈ ਮਿੱਤਰਾਂ ਨੂੰ ਦੁਨੀਆ ਸਟਾਰ ਕਹਿੰਦੀ ਹੈ ਸਾਊਂਡ ਵਾਲਿਆ ਕਰਾਂ ਕੀ ਸਿਫਤ ਤੇਰੀ ਨਵੇਂ ਬਕਸੇ ਲਾਏ ਹੋਏ ਨੇ ਆ ਦੂਰੋਂ ਦੂਰੋਂ ਕੁਸ਼ਤੀ ਪ੍ਰੇਮੀ ਸਾਡੇ ਬੋਲਾਂ ਨੂੰ ਸੁਣਨ ਨੂੰ ਆਏ ਹੋਏ ਨੇ ਬਈ ਸਾਊਂਡ ਏਰੀਆ ਦਾ ਬੜਾ ਮਸ਼ਹੂਰ ਸਾਊਂਡ ਹੈ ਬਹੁਤ ਵਧੀਆ ਸਾਊਂਡ ਦੀ ਸੈਟਿੰਗ ਕੀਤੀ ਹੈ ਸਾਊਂਡ ਵਾਲੇ ਵੀਰ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਹਰਮਨ ਸਿੰਘ ਜੀ ਮੰਗਟ ਪ੍ਰਧਾਨ ਸਾਹਿਬ ਜੀ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਵਤਾਰ ਸਿੰਘ ਪਹਿਲਵਾਨ ਜੀ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਪੱਟੀ ਸਰਪੰਚ ਸਾਹਿਬ ਜੀ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਬਲਕਾਰ ਸਿੰਘ ਕੁਲਵੰਤ ਸਿੰਘ ਜੀ ਸਰਦਾਰ ਕੁਲਵੰਤ ਸਿੰਘ ਜੀ ਜੋ ਕਿ ਪ੍ਰਧਾਨ ਸਾਹਿਬ ਨੇ ਲੰਬੜਦਾਰ ਯੂਨੀਅਨ ਪੰਜਾਬ ਦੇ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਹੈ ਹਾਂ ਸਾਰੇ ਨਗਰ ਨਿਵਾਸੀਆਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਕੱਤਰਤ ਹੋ ਕੇ ਬਹੁਤ ਵਧੀਆ ਕੁਸ਼ਤੀ ਦੰਗਲ ਕਰਵਾਇਆ ਹੈਲੋ ਸਰਦਾਰ ਬਲਕਾਰ ਸਿੰਘ ਜੀ ਸਰਦਾਰ ਹਰਜੀਤ ਸਿੰਘ ਜੀ ਸਰਦਾਰ ਬਲਕਾਰ ਸਿੰਘ ਜੀ ਸਰਦਾਰ ਹਰਜੀਤ ਸਿੰਘ ਜੀ ਗੰਗਤ ਭਾਂਡਿਆਂ ਵਾਲਾ ਸ਼ਹਿਰ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਹੁਤ ਵਧੀਆ ਕੁਸ਼ਤੀ ਦੰਗਲ ਹੋਇਆ ਉਹ ਨਗਰ ਕਰਮਾਂ ਵਾਲੇ ਨੇ ਨਗਰ ਭਾਗਾਂ ਵਾਲੇ ਨੇ ਜਿਹੜੇ ਸਿੰਝ ਕਰਾਉਂਦੇ ਦਸਾਂ ਨਾਹੋਂ ਦੀ ਕਿਰਤ ਕਮਾਈ ਢੋਲਾ ਉੱਤੇ ਲਾਉਂਦੇ ਦਸਾਂ ਨਾਹੋਂ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ ਹੈਲੋ ਉਹ ਵੀਰ ਜੀ ਨੇ ਲੰਗਰ ਨਹੀਂ ਛੱਡ ਕੇ ਆ ਭਾਈ ਲੰਗਰ ਬਹੁਤ ਪਿਆ ਕੋਈ ਵੀਰ ਭੁੱਖਾ ਨਾ ਜਾਵੇ ਲੰਗਰ ਛੱਕ ਕੇ ਜਾਵੇ ਜਿਹਨੂੰ ਜ਼ਰੂਰਤ ਆ 4 ਰੋਟੀਆਂ ਲੈ ਕੇ ਵੀ ਜਾ ਸਕਦਾ ਵਾਧੂ ਲੰਗਰ ਪਿਆ ਵੀਰੇ ਲਓ ਜੀ ਇੱਕ ਵਾਰ ਸਮਾਪਤੀ ਦਾ ਜਕਾਰਾ ਗਜਾਈਏ ਤੁਸੀਂ ਜਕਾਰੇ ਦਾ ਜਵਾਬ ਜਕਾਰੇ ਦੇ ਵਿੱਚ ਦੇਣਾ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ
ਹੈਲੋ ਹੈਲੋ ਹੈਡਫੋਨ ਦੇਖੋ ਭਾਈ ਆ ਵੀ ਲੈ ਲਿਓ ਭਾਜੀ ਭਾਜੀ ਆ ਵੀ ਲੈ ਲਿਓ ਚੱਲ ਨਹੀਂ ਰਿਹਾ ਜੀ ਭਾਜੀ ਇਹ ਫੜ ਲੈਣਾ ਹੈਲੋ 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 ਹਾਂਜੀ ਕਮੇਟੀ ਮੈਂਬਰਾਂ ਨੂੰ ਕਲੱਬ ਦੇ ਮੈਂਬਰਾਂ ਸਾਰਿਆਂ ਨੂੰ ਬੇਨਤੀ ਹੈ ਭਾਈ ਸਟੇਜ ਪਰ ਪੁੱਜੋ ਜੋ ਭਲਵਾਨਾਂ ਦਾ ਮਾਣ ਸਤਿਕਾਰ ਕਰਨਾ ਜੋ ਕੁਸ਼ਤੀਆਂ ਬਰਾਬਰ ਰਹੀਆਂ ਇੱਕ ਦੋ ਮਤਲਬ ਜਿਹੜੇ ਜਿੱਤੀਆਂ ਉਹਨਾਂ ਦਾ ਮਾਣ ਸਨਮਾਨ ਕਰਨਾ ਸਾਰੇ ਸਰਬੱਤ ਨੂੰ ਦੂਜੇ ਕਲੱਬਾਂ ਨੂੰ ਮਤਲਬ ਸਾਰੇ ਮੈਂਬਰਾਂ ਨੂੰ ਬੇਨਤੀ ਆ ਹਾਂਜੀ ਉਹ ਆ ਚੱਲਦਾ ਲਾਈਵ ਚੋਰੀ ਅੱਛੀ ਕਰਾਉਂਦੇ ਆਪਾਂ ਹਾਂਜੀ ਪਹੁੰਚਣ ਦੀ ਕਿਰਪਾਲਤਾ ਕਰੋ ਜੀ ਭਾਈ ਨੀਚੇ ਕਰ ਲੈਂਦੇ ਹੈਲੋ भैया पढ़ लोगे हाँ मैग ले लो मेरा तोड़ दिए बाकी भी आप कम कर ਹਾਂਜੀ ਹੈਲੋ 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 ਅੱਛਾ ਦਿਓ ਜੀ ਮੈਂ ਕਿੱਥੇ ਮੈਨੂੰ ਸਾਰੀ ਲਾਈਟ ਨਹੀਂ ਦਿਖਦੀ ਮੈਨੂੰ ਤਾਂ ਇੱਕ ਮਿੰਟ ਜਿਹਦਾ ਤੁਸ ਰਹਿ ਜਾ ਸਾਈਡ ਮੋੜ ਤੇ ਚਲੇ ਚਲੇ ਹੁਣ ਚੱਲਿਆ ਔਰੇ ਜੇ ਮਾਰੇ ਜਾਂਦੇ ਆ ਉਰੇ ਜੇ ਆਹ ਬੰਦ ਹੋ ਗਿਆ ਕਰੰਟ ਅੱਛਾ ਲਾਈਟ ਬੰਦ ਹੋ ਗਿਆ ਇੱਕ ਮਿੰਟ ਕਰ ਫਰੈਸ਼ ਖੜ ਜਾ ਬਾਈ ਕੌਣ ਆਈ ਲੈਟ ਆ ਇਹ ਪਤਾ ਕਿਆ ਹੈ ਇਹ ਟ੍ਰਿਪ ਮਰਾਤਾ ਹੁਣ ਚੱਲੋ ਆ ਗਿਆ ਬਾਈ ਬੋਲੋ ਜੀ ਚਲੇ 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 ਉਹ ਆ ਉਰੇ ਦੇ ਹਿਲਾਈ ਦੀ ਨਹੀਂ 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 ਚਲੇ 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 ਪੂਰਾ ਮਾਈਕ ਲਾਉਣਾ ਪੈਣਾ ਇੱਕ ਮਿੰਟ ਜ਼ਿਆਦਾ ਇਹਨੇ ਬੋਲ ਉਹਦੇ ਇੱਕ ਮਿੰਟ ਖੜ ਜਾਓ ਚਲੋ ਐਂ ਕਰ ਦਿਓ ਜੀ ਫਿਰ ਆ ਜਾਓ ਤੁਸੀਂ ਬ੍ਰਦਰ ਆ ਜਾਓ ਆ ਰਹੀ ਆਵਾਜ਼ ਭਾਈ ਫੜ ਲਓ ਕੋਈ ਗੱਲ ਤੁਸੀਂ ਨਹੀਂ ਹੁਣ ਮੈਂ ਥੋੜੀ ਪਰ ਮੈਂ ਤਾਂ ਹੁਣ ਪੈਸੇ ਦੇ ਲਿਆ ਨਾ ਅੱਛਾ ਕਿਸੇ ਹੋਰ ਨੂੰ ਦੇ ਦਿਓ मैं बोल देना जी ਇਹ ਮਤਲਬ ਟੀਵੀ ਮਤਲਬ ਚਾਉ ਨੂੰ ਨਹੀਂ ਸੁਣਨਾ ਹੈਗਾ ठीक है चलो मैं बोल देना लो जी उधर पहलवान अमरीक सिंह जी रौनी पहलवान अमरीक सिंह जी रौनी इधर मुंह कर लो जी हैं हाँ झंडी वाले रवि पहलवान जी रौनी जतिंदर पथरेड़ी उन्हों का ਇਹ ਵੀ ਕੋਲੇ ਰੱਖੋ ਜੀ ਇਹ ਲੋਗੋ ਆ ਟੀਵੀ ਦਾ उधर रवि पहलवान जी रौनी ਜਿਵੇਂ ਤੇ ਜਤਿੰਦਰ ਪਹਿਲਵਾਨ ਜੀ ਪਥਰੇੜੀ ਜੱਟਾਂ ਦੋਨਾਂ ਝੰਡੀ ਦੇ ਪਹਿਲਵਾਨਾਂ ਦਾ ਸਰਬ ਧਰਮ ਯੂਥ ਕਲੱਬ ਵੱਲੋਂ ਇਨਾਮ ਦੇ ਕੇ ਨਵਾਜਿਆ ਗਿਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੁਸ਼ਤੀ ਬਰਾਬਰ ਹੋਈ ਹੈ 25 ਮਿੰਟ ਕੁਸ਼ਤੀ ਬਰਾਬਰ ਹੋਈ ਹੈ। ਬੜਾ ਜ਼ਬਰਦਸਤ ਮੁਕਾਬਲਾ ਹੋਇਆ ਹੈ। ਇੱਕ ਵਾਰ ਝੰਡੀ ਵਾਲੇ ਪਹਿਲਵਾਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ। ਵਾਹ ਅੱਗੇ ਤੇ ਖਿੱਚਦੇ ਫੋਟੋ ਖਿਚਾ ਲਓ। ਆਲਮ ਪਹਿਲਵਾਨ ਜਿਗਰੇ ਪੰਜਾਬੀਆਂ ਦੇ ਫੇਸਬੁੱਕ ਤੇ ਕੁਸ਼ਤੀ ਦਾ ਪੇਜ ਵੀ ਚਲਾਉਂਦੇ ਨੇ। ਹੁਣ ਰਿਪੋਰਟ 5-10 ਮਿੰਟ ਬਾਅਦ ਪੈ ਜਾਣੀ ਹੈ। ਟੋਡਰਪੁਰ ਦੀ ਜਿਹੜੀ ਰਿਪੋਰਟ ਹੈ ਉਹ ਵੀ ਪਹਿਲਵਾਨਾਂ ਵੱਲੋਂ ਪੜ੍ਹੀ ਜਾਣੀ ਹੈ। ਅਸੀਂ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਹਿਲਵਾਨ ਅਮਰੀਕ ਸਿੰਘ ਜੀ ਰੌਣੀ ਜਿਹੜਾ ਜਤਿੰਦਰ ਪਹਿਲਵਾਨ ਉਹਨੂੰ ਮੁੰਦਰੀ ਨਾਲ ਸਨਮਾਨਿਤ ਕੀਤਾ ਜਾਊਗਾ ਆਸਟ੍ਰੇਲੀਆ ਦਾ ਸ਼ਵਿੰਦਰ ਸਿੰਘ ਨੂੰ ਸਰਦਾਰ ਸ਼ਵਿੰਦਰ ਸਿੰਘ ਜੀ ਆਸਟ੍ਰੇਲੀਆ ਵੱਲੋਂ ਹਾਂ ਸ਼ਵਿੰਦਰ ਸਿੰਘ ਜਤਿੰਦਰ ਪਹਿਲਵਾਨ ਨੂੰ ਸੋਨੇ ਦੀ ਮੁੰਦਰੀ ਦੇ ਕੇ ਨਵਾਜਿਆ ਜਾ ਰਿਹਾ। ਸੋਨੇ ਦੀ ਮੁੰਦਰੀ ਦੇ ਕੇ ਨਵਾਜਿਆ ਜਾ ਰਿਹਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਸ਼ਵਿੰਦਰ ਸਿੰਘ ਜੀ ਆਸਟ੍ਰੇਲੀਆ ਵੱਲੋਂ। ਲਓ ਜੀ ਮੈਂ ਜਤਿੰਦਰ ਪਹਿਲਵਾਨ ਨੂੰ ਬੇਨਤੀ ਆਪਣੀ ਮੁੰਦਰੀ
ਗੋਲਡਨ ਜੇਤੂ ਪਹਿਲਵਾਨ ਬਣਾਇਆ ਜਾ ਰਿਹਾ ਟੋਡਰਪੁਰ ਦੇ ਵਿੱਚ। ਜ਼ੋਰਦਾਰ ਤਾੜੀ ਮਾਰ ਦਿਓ ਜੀ। ਜਤਿੰਦਰ ਪਹਿਲਵਾਨ ਜੀ ਆਪਣੀ ਸੋਨੇ ਦੀ ਮੁੰਦਰੀ ਜੋ ਤੁਹਾਨੂੰ ਮਾਣ ਆਇਆ ਆਸਟ੍ਰੇਲੀਆ ਦੇ ਵਿੱਚੋਂ, ਉਹ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲਿਓ। ਬੇਨਤੀ ਹੈ ਖਾੜੇ ਪਾਤਸ਼ਾਹ ਵਿੱਚ ਪਹੁੰਚੋ। ਮਾਰ ਦੋ ਅਨਾਉਂਸ ਕਰ ਦੋ ਜਤਿੰਦਰ ਨੂੰ। ਜਤਿੰਦਰ ਪਹਿਲਵਾਨ ਜੀ ਪਥਰੇੜੀ ਜੱਟਾਂ ਆ ਜਾਓ ਪਹਿਲਵਾਨ ਜੀ। ਜਤਿੰਦਰ ਪਹਿਲਵਾਨ ਜੀ ਪਥਰੇੜੀ ਜੱਟਾਂ ਜਿਵੇਂ ਆ ਜਾ ਆਪਣਾ ਮਾਨ ਸਨਮਾਨ ਪ੍ਰਾਪਤ ਕਰੋ। ਸਾਡੇ ਚੀਮਾ ਜੀ ਬਹੁਤ ਵਧੀਆ, ਉਹਨਾਂ ਨੇ ਬੋਲ ਸਾਂਝੇ ਕੀਤੇ ਨੇ, ਬਹੁਤ ਵਧੀਆ ਕਮੈਂਟੇਟਰ ਨੇ। ਛੋਟਾ ਭਰਾ ਹੈ ਭਾਈ ਆਪਣਾ। ਠੀਕ ਹੈ ਚੀਮਾ ਜੀ। ਜਤਿੰਦਰ ਤੇ ਰਵੀ ਆ ਜਾਓ ਜੀ। ਖਿੱਚ ਲਿਓ ਫੋਟੋ ਜਤਿੰਦਰ ਭਲਵਾਨ ਜਤਿੰਦਰ ਉਹ ਪ੍ਰਧਾਨ ਸਾਹਿਬ ਆ ਗਈ ਸਾਈਡ ਤੇ ਆਇਓ ਆਇਓ ਫੋਟੋ ਖਿੱਚੀ ਬਈ ਆਲਮ ਆ ਖਿੱਚਦੇ ਰਿੰਗ ਵਾਲੀ ਫੋਟੋ। ਥੋੜਾ ਜਿਹਾ ਭਲਵਾਨ ਪਿੱਛੇ ਨੂੰ ਹੋ ਜਾ, ਪਿੱਛੇ ਨੂੰ ਪਿੱਛੇ ਨੂੰ ਭਲਵਾਨ ਜੀ ਪਿੱਛੇ ਨੂੰ ਆਲਮ ਕਿੱਥੇ? ਆਲਮ ਫੋਟੋ ਖਿੱਚੀ ਮੁਕੇ ਇੱਧਰ ਆ ਭਾਈ ਇੱਧਰ ਖਿੱਚ ਲੈ। ਸੋਹਣਾ ਸ੍ਰੀ ਅਕਾਲ। ਜਤਿੰਦਰ ਜੋਰਦਾਰ ਤਾੜੀਆਂ। ਜਤਿੰਦਰ ਪਟੇੜੀ ਜੱਟਾ, ਜਤਿੰਦਰ ਪਟੇੜੀ ਜੱਟਾ ਸੋਨੇ ਦੀ ਮੁੰਦਰੀ ਦੇ ਕੇ ਨਵਾਜਿਆ ਜਾ ਰਿਹਾ। ਪਹਿਲਵਾਨ ਨੂੰ ਮਾਣ ਕੀਤਾ ਜਾ ਰਿਹਾ। ਠੀਕ ਹੈ ਇਹਦਾ ਰਵੀ ਪਹਿਲਵਾਨ ਰੌਣੀ ਦਾ ਵੀ ਮਾਨ ਸਨਮਾਨ ਕਰੋ। ਬੜਾ ਜ਼ਬਰਦਸਤ ਮੁਕਾਬਲਾ ਹੋਇਆ ਹੈ। ਸਤਿ ਸ੍ਰੀ ਅਕਾਲ। ਸੋਹੀ ਕੋਲ ਸਾਹਿਬ ਸੋਹੀ ਕੋਲ ਸਾਹਿਬ ਜੀ ਉਹਨਾਂ ਦਾ ਮਾਨ ਸਨਮਾਨ ਕਰੋ। ਨਿਕਲੋ ਫਿਰ ਹੁਣ ਤੁਸੀਂ। ਠੀਕ ਹੈ ਜੀ ਭਾਜੀ ਓਕੇ। ਆ ਜਾ ਜਿਵੇਂ ਫਿਰ ਆ ਜਾ ਯਾਰ ਇੱਧਰ ਨੂੰ ਆਇਓ। ਆ ਜਾਓ ਜੀ ਸੋਹੀ। ਪਿੱਛੇ ਖੜਦੀ ਓਏ ਆਪੇ ਪਾ ਦਈਏ ਪਾ ਜੀ ਕੋਈ ਨਹੀਂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੁਲਾਓ ਬੁਲਾਓ ਜਿਵੇਂ ਵੀਰ ਆ ਜਾ। ਨਹੀਂ ਕੋਈ ਨਹੀਂ ਅੱਗ ਹੋ ਜਾ। ਉਹ ਆਇਆ ਆਇਆ ਫਿਰ ਨੂੰ ਉਹ ਆ ਕਿੱਦਾਂ ਬਣਾਈ ਆ। ਉਹ ਆ ਜਾ ਉੱਪਰ ਤੇ ਪਵਾ ਦੋ। ਉਹ ਆ ਗਈ ਸਾਡੀ ਕੈਸ਼ ਕਮੇਟੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੈਸ਼ ਕਮੇਟੀ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਪੂ ਜੀ ਨੇ ਪਾ ਦਿਓ ਕੋਈ ਨਹੀਂ। ਚਲੋ ਪਾ ਦਿਓ। ਸਤਿ ਸ੍ਰੀ ਅਕਾਲ। ਇੱਕ ਮਿੰਟ ਚਲੋ ਸਤਿ ਸ੍ਰੀ ਅਕਾਲ। ਗੁਰੂ ਕਰਦੇ ਇੱਕ ਮਿੰਟ ਬਾਅਦ ਚ ਕੱਲ ਨੂੰ ਪੇਜਾਂ 'ਚ ਪਾ ਦਾਂਗੇ ਸਾਡੇ ਬਾਬੀ ਸ਼ਾਬਾਸ਼। ਚਲੋ ਕੋਈ ਨਹੀਂ। ਕੁਲਦੀਪ ਪਹਿਲਵਾਨ ਜੀ ਦਾ ਕਰੋ ਜੀ। ਸਾਡੇ ਕੁਲਦੀਪ ਪਹਿਲਵਾਨ ਜੀ ਲਹਾਰ ਦੇਵਤਾ ਪਹਿਲਵਾਨ ਹੈ ਜੀ। ਇਹ ਦੇਵਤਾ ਪਹਿਲਵਾਨ। ਪਾਲਾ ਪਹਿਲਵਾਨ ਜੀ ਚੱਕੇਵਾਲ। ਦਰਸ਼ਨ ਸਿੰਘ ਜੀ ਹੋ ਗਿਆ। ਠੀਕ ਹੈ ਹੋ ਗਿਆ। ਆ ਜਾ ਵੀ ਆਲਮ ਖੇੜੀ ਜਿਗਰੇ ਪੰਜਾਬੀਆਂ ਦੇ ਕੁਸ਼ਤੀ ਪੇਜ ਤੇ ਪੇਜ ਆ ਰਹੀ ਨਹੀਂ ਕੁਸ਼ਤੀ ਦਾ। ਆਲਮ ਖੇੜੀ। ਸਤਿ ਸ੍ਰੀ ਅਕਾਲ। ਹਰਵਿੰਦਰ ਮਾਂਗਟ ਸਾਡੇ ਭਾਈਆਂ ਨੇ ਭਾਈਆਂ ਨੇ ਪਹਿਲਾਂ ਉੱਤਾ ਚੱਕਿਆ। ਬਹੁਤ ਬਹੁਤ ਮੁਬਾਰਕਬਾਦ ਆ। ਹਰਵਿੰਦਰ ਮਾਂਗਟ ਸਾਹਿਬ ਜੀ।
ਸ੍ਰੀ ਅਕਾਲ। ਹਰਮਨ ਮਾਂਗੜ ਪ੍ਰਧਾਨ ਹੈ ਸਾਡਾ ਭਾਈ। ਹਾਂ ਠੀਕ ਹੈ ਜੀ, ਪ੍ਰਧਾਨ ਸਾਹਿਬ ਜੀ ਹਰਮਨ ਮਾਂਗੜ ਸਾਹਿਬ। ਤਾੜੀ ਮਾਰ ਦਿਓ ਭਾਈ। ਸਤਿ ਸ੍ਰੀ ਅਕਾਲ। ਨਵੇਂ ਦੰਗਲ ਨੂੰ ਜਾਗ ਲੱਗਿਆ ਹੈ, ਸਭ ਨੂੰ ਧੰਨਵਾਦ ਭਾਈ। ਠੀਕ ਹੈ ਜੀ, ਸਮਾਪਤੀ ਸਕਾਰ ਲਾਈਏ। ਲਾਈਵ ਚੱਲ ਰਿਹਾ। ਬੋਲੇ ਦਰਸ਼ਨ ਸਿੰਘ ਜੀ ਖੜੀ ਖੜੀ। ਸਤਵੀਰ ਭਾਈ, ਸਤਵੀਰ ਭਾਈ ਬੋਲੀ। ਸਤਵੀਰ ਬਾਜੀ ਕਾਲਾ ਪਹਿਲਵਾਨ ਜੀ। ਸਤਵੀਰ ਵੀਰ ਜੀ ਕਾਲਾ ਪਹਿਲਵਾਨ ਜੀ ਕਰੋ। ਸਤਵੀਰ ਭਾਈ, ਸਤਵੀਰ ਭਾਈ ਜੀ ਸਤਿ ਸ੍ਰੀ ਅਕਾਲ। ਕਾਲਾ ਭਾਈ ਜੀ ਕਾਲੇ ਦਾ ਕਰੋ ਜੀ। ਕਿਹਨੇ ਕਾਲਾ ਕਾਲਾ ਵੀਰ ਕਾਲਾ ਪਹਿਲਵਾਨ ਜੀ। ਕਾਲਾ ਪਹਿਲਵਾਨ ਜੀ ਬਹੁਤ ਰੈਫਰੀ ਖੜੇ। ਕੋਈ ਕੋਈ ਨਹੀਂ। ਬਲਿਹਾਰ ਨਾਗਰ ਹੈ। ਬਲਿਹਾਰ ਲੰਬੜਦਾਰ ਸਾਹਿਬ। ਬਲਿਹਾਰ ਲੰਬੜਦਾਰ ਸਾਹਿਬ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਆਜੋ ਭਾਈ ਇੰਡੋਲ ਟੀਵੀ ਵਾਲੇ ਆਜੋ। ਇੰਡੋਲ ਟੀਵੀ ਹੈਲੋ ਆਜੋ। ਕਿੰਨੇ ਬੋਲ ਹੈ ਇੰਡੋਲ ਟੀਵੀ ਵਾਲੇ ਸਾਡੇ ਭਰਾ ਬਾਕੀ ਆਸਟ੍ਰੇਲੀਆ ਤੋਂ ਸਾਡੇ ਵੀਰ ਬੋਲੇ ਆ ਲਓ ਸਨਮਾਨ ਆਉਣਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਵੱਡਾ ਜੋਗਾ ਪਹਿਲਵਾਨ ਜੀ ਰੈਫਰੀ ਸਾਹਿਬਾਨ ਦੀਆਂ ਸੇਵਾਵਾਂ ਜਿਹੜੀਆਂ ਅੱਜ ਕੀਤੀਆਂ। ਆਜੋ ਇੱਕ ਜੋਗਾ ਪਹਿਲਵਾਨ। ਠੀਕ ਹੈ ਬਲਿਹਾਰ ਨੰਬਰਦਾਰ ਬੋਲ। ਠੀਕ ਹੈ ਕਹਿ ਦੇ। ਠੀਕ ਹੈ ਮਨਵੀਰ ਆਪਣਾ ਐਜਰ ਜੋਗਾ ਪਹਿਲਵਾਨ ਜੀ। ਵੱਡਾ ਧੰਨਵਾਦ ਸਾਰੀ ਅੱਜ ਦੀ ਪ੍ਰਬੰਧਕ ਕਮੇਟੀ। ਜਗਵੀਰ ਪਹਿਲਵਾਨ ਜੀ ਕੋ ਸਭ ਅੱਜ ਦੀ ਰੈਫਰ ਸੇਵਾਵਾਂ ਦੀਆਂ ਸਾਡੇ ਵੀਰਾਂ ਨੇ ਜਿਹੜੀਆਂ ਰੈਫਰਿੰਗ ਕੀਤੀ ਹੈ ਇਹਨਾਂ ਨੂੰ। ਮਨਵੀਰ ਖਮਾਣੋ, ਖਮਾਣੋ ਵਾਲਾ ਮਨਵੀਰ, ਉਹਨਾਂ ਦਾ ਵੀ ਸਨਮਾਨ। ਚੀਮਾ ਭਾਈ ਚੱਲ ਚੱਲੀਏ ਫਿਰ ਹੋਰ ਕੀ ਕਰੇ। ਉਧਰੋਂ ਇੰਡੋਸ ਟੀਵੀ ਵਾਲੀ ਸਾਰੀ ਟੀਮ। ਇੱਕ ਦਿਓ ਦੋਨੇ ਕੋਚ ਸਾਹਿਬ ਰਹਿ ਗਏ ਆਪਣੇ। ਉਧਰੋਂ ਕਲਵੀਰ ਜੀ, ਹਰਮਨ ਭਾਈ ਕੋ ਆਪਣੇ ਰੈਫਰੀ ਸਾਹਿਬਾ, ਪ੍ਰਬੰਧਕ ਕਮੇਟੀ ਪ੍ਰਧਾਨ ਗੁਰਦੁਆਰਾ। ਉਧਰੋਂ ਦਾਰਾ ਪਹਿਲਵਾਨ ਜੀ, ਰਣਧੀਰ ਸਿੰਘ ਜੀ ਆਓ। ਇੱਕ ਮਿੰਟ ਦਾਰਾ ਪਹਿਲਵਾਨ ਜੀ ਆਹੋ ਰੈਫਰੀ ਸਾਹਿਬ। ਬਹੁਤ ਬਹੁਤ ਧੰਨਵਾਦ ਭਾਈ। ਕੋਈ ਗੱਲ ਨਹੀਂ, ਰਹਿਣ ਦੋ ਵੈਸੇ। ਕੀ ਨਾਮ ਹੈ? ਗੁਰਦੁਆਰੇ ਦੇ ਪ੍ਰਬੰਧਕ ਕਮੇਟੀ ਸੀ। ਅਸੀਂ ਦਿੱਲੀ ਦਾ ਉਧਰੋਂ ਵੱਡਾ ਧੰਨਵਾਦ। ਹੋਰ ਹੋ ਗਏ ਸਾਰਿਆਂ ਦੇ। ਜਸਵੀਰ ਬਾਬੂ ਪੜੋ। ਜਸਵੀਰ ਕਰਤਾ ਜੀ, ਜਸਵੀਰ ਉਹਨਾਂ ਦਾ ਕਰਤਾ। ਮੈਂ ਨਾ ਭਲਵਾਨ ਨੂੰ ਆਪਣੇ ਨੂੰ ਹਾਂਜੀ ਕਰਤਾ ਹੋ ਗਿਆ। ਰੈਫਰੀ ਸਾਹਿਬਾਨਾਂ ਦਾ ਹੋ ਗਿਆ। ਓਕੇ ਰਿਪੋਰਟ ਹੈ। ਪਾਵਨ ਪਹਿਲਵਾਨ ਜਗਰਾਵਾਂ। ਇਧਰ ਦਿੱਲੀ ਵਾਲੇ ਨੂੰ ਇੱਕ ਹੈ ਮਨਜੀਤ ਸਿੰਘ। ਮਨਜੀਤ ਸਿੰਘ ਦਿੱਲੀ ਅਖਾੜਾ ਕਰਿਓ ਜੀ ਸਨਮਾਨ ਇਹਨਾਂ ਦਾ। ਮਨਜੀਤ ਨਾਗਰ ਨਵਾਦਾ। ਮੇਰਾ ਭਾਈ ਬਹੁਤ ਯੋਗਦਾਨ ਹੈ ਨਾ। ਵੱਡਾ ਧੰਨਵਾਦ ਹੈ ਤੁਹਾਡਾ ਅੱਜ ਦੇ ਕੁਸ਼ਤੀ ਦੰਗਲ ਦੇ ਵਿੱਚ। ਕੀ ਕਰਨਾ ਕੀ ਨਾਮ ਹੈ? ਮਨਜੀਤ। ਮਨਜੀਤ ਲੈ ਲਓ ਜੀ, ਇਹਨੂੰ ਦੇ ਦਿਓ। ਨਾਗਰ ਨਵਾਦਾ। ਮਨਜੀਤ ਨਾਗਰ ਨਵਾਦਾ ਦਿੱਲੀ ਤੋਂ ਪਹੁੰਚਿਆ ਹੈ। ਉੱਥੇ ਹੋ ਜਾਓ। ਲਓ ਜੀ ਸਾਰੀ ਪ੍ਰਬੰਧਕ ਕਮੇਟੀ ਦਾ ਵੱਡਾ ਧੰਨਵਾਦ। ਸਤਿ ਸ੍ਰੀ ਅਕਾਲ। ਅਗਲੇ ਸਾਲ ਇਸੇ ਤਰ੍ਹਾਂ ਦੇ ਸਾਧਨ ਲਈ ਪਰਮਾਤਮਾ ਨੇ ਤਾਂ ਜ਼ਰੂਰ ਮਿਲਾਂਗੇ। ਸੁਰਮੁਖ ਸਿੰਘ ਜੀ ਆਗੇ ਸਨਮਾਨ ਪ੍ਰਾਪਤ ਕਰਨਗੇ ਆਪਣਾ। ਆ ਕਾਲਾ ਪਹਿਲਵਾਨ ਆ ਭਾਈ ਸੁਰਮੁਖ ਸਿੰਘ ਜੀ ਹੋ ਗਿਆ ਇਹਦਾ ਸਨਮਾਨ ਹੋ ਗਿਆ। ਉੱਪਰ ਰਹਿ ਗਿਆ ਉੱਪਰ ਆਇਓ ਜੀ। ਸਾਰੇ ਵੀਰਾਂ ਦਾ ਸਨਮਾਨ ਜਿਹੜਾ ਹੋ ਗਿਆ ਸੋ ਵੱਡੀ ਮਿਹਰਬਾਨੀ ਹੈ। ਅਗਲੇ ਸਾਲ ਜਿੰਨੇ ਰਹਿ ਗਏ ਦੇਖ ਵੀ ਲਿਓ। ਵਾਹ ਜੀ ਵਾਹ। ਇੱਧਰ ਸਵੇਰ ਤੋਂ ਸੇਵਾਵਾਂ ਬਾਈ ਦੀ ਇਹਨਾਂ ਦਾ ਵੀ ਭਾਈ। ਉਹ ਸਾਊਂਡ ਵਾਲੀ ਬਹੁਤ ਪਿਆਰੀ ਸਾਊਂਡ ਹੈ ਯਾਰ। ਵੱਡਾ ਸਨਮਾਨ। ਆਜੋ ਵੀ ਅਰਸ਼ ਸਾਊਂਡ ਵਾਲੇ ਇਹਨਾਂ ਨੂੰ ਵੀ ਦੋ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆ ਸਾਊਂਡ ਵਾਲੇ ਵੀਰ ਨੂੰ ਵੀ ਦੋ। ਇਹਨਾਂ ਦਾ ਵੀ ਦੋ। ਸਾਊਂਡ ਵਾਲੇ ਸਾਡੇ ਵੀਰ ਜਿਨ੍ਹਾਂ ਨੇ ਸਵੇਰ ਤੋਂ ਬਿਹਤਰੀਨ ਸਾਊਂਡ ਜਿਹੜੀ ਉਹ ਸਾਡੇ ਭਰਾਵਾਂ ਨੇ, ਜਿਨ੍ਹਾਂ ਕਰਕੇ ਕਮੈਂਟਰੀ ਸਾਨੂੰ ਚੰਗੀ ਲੱਗਦੀ ਹੈ। ਵਾਕਈ ਐਂ ਦੀ ਗੱਲ ਕਰੀਏ ਸਾਊਂਡ ਵਾਲੇ ਭਰਾਵਾਂ ਦਾ ਵੀ ਵੱਡਾ ਧੰਨਵਾਦ। ਸੋ ਸਾਰੇ ਵੀਰਾਂ ਦਾ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਟੈਂਟ ਵਾਲੇ ਭਰਾ ਵੀ ਜਿਹੜਾ ਆਪਣਾ ਸਨਮਾਨ ਪ੍ਰਾਪਤ ਕਰ
ਚੰਗਾ ਬਈ ਅਗਲੇ ਸਾਲ ਦੇ ਸਾਰਾ ਇਹ ਤਾਂ ਪਰਮਾਤਮਾ ਜ਼ਰੂਰ ਲੈਂਦੇ ਹੋਣਗੇ।